ਲੈਟਰ ਦੇਖੋ ਜੀ ਧਿਆਨ ਨਾਲ। You have a friend who lives in a different country. ਤੁਹਾਡਾ ਕੋਈ ਫਰੈਂਡ ਹੈ ਜੋ ਕਿ ਕੋਈ ਹੋਰ ਕੰਟਰੀ 'ਚ ਰਹਿ ਰਿਹਾ। You will organize a party soon and ਤੁਸੀਂ ਜਲਦ ਹੀ ਪਾਰਟੀ organize ਕਰਨ ਜਾ ਰਹੇ ਹੋ and have thought to use a foreign recipe and ਤੁਹਾਡੇ ਦਿਮਾਗ 'ਚ ਆਈਡੀਆ ਚੱਲ ਰਿਹਾ ਵੀ ਤੁਸੀਂ ਕੋਈ foreign recipe use ਕਰਨੀ ਆ। Write a letter to the friend asking for a recipe। ਹੁਣ ਤੁਹਾਡਾ ਫਰੈਂਡ ਹੈ ਜਿਹੜਾ ਉਹ ਅਦਰ ਕੰਟਰੀ 'ਚ ਰਹਿ ਰਿਹਾ ਤਾਂ ਤੁਸੀਂ ਉਸ ਤੋਂ ਰੈਸਪੀ ਪੁੱਛਣੀ ਹੈ his or her country for the party you are organizing। ਸੋ ਜਿਹੜੀ ਪਾਰਟੀ ਤੁਸੀਂ ਆਰਗੇਨਾਈਜ਼ ਕਰਨ ਜਾ ਰਹੇ ਹੋ ਉਹਦੇ ਵਿੱਚ ਤੁਸੀਂ ਹੈਲਪ ਲੈਣੀ ਹੈ ਆਪਣੇ ਫਰੈਂਡ ਤੋਂ ਕਿਸ ਦੇ ਰਿਗਾਰਡਿੰਗ ਰੈਸਪੀ ਦੇ ਰਿਗਾਰਡਿੰਗ। ਟੈਲ ਯੂਰ ਫਰੈਂਡ ਅਬਾਊਟ ਦ ਪਾਰਟੀ ਤੁਸੀਂ ਆਪਣੇ ਫਰੈਂਡ ਨੂੰ ਦੱਸਣਾ ਹੈ ਪਾਰਟੀ ਬਾਰੇ ਆਸਕ ਫॉर द ਰੈਸਪੀ ਪੁੱਛਣੀ ਹੈ ਐਂਡ ਐਕਸਪਲੇਨ ਵਾਈ ਯੂ ਨੀਡ ਦ ਰੈਸਪੀ ਫਰਮ ਹਿਸ ਔਰ ਹਰ ਕੰਟਰੀ ਐਂਡ ਤੁਸੀਂ ਉਹਨੂੰ ਦੱਸਣਾ ਹੈ ਕਿ ਤੁਹਾਨੂੰ ਉਹਦੀ ਕੰਟਰੀ ਦੀ ਰੈਸਪੀ ਹੀ ਕਿਉਂ ਚਾਹੀਦੀ ਹੈ। ਠੀਕ ਹੈ ਜੀ। ਇਨਫਾਰਮਲ ਲੈਟਰ ਆਪਾਂ ਨੂੰ ਇੱਥੋਂ ਪਤਾ ਚੱਲ ਰਿਹਾ ਫਰੈਂਡ ਨੂੰ ਜਿਹੜੀ ਵੀ ਲੈਟਰ ਲਿਖਦੇ ਹਾਂ ਇਨਫੋਰਮਲ ਚ ਕਾਊਂਟ ਹੁੰਦੀ ਹੈ। ਸਟਾਰਟਿੰਗ ਕਿੱਦਾਂ ਕਰਾਂਗੇ ਡੀਅਰ ਫਰੈਂਡ ਦੇ ਨੇਮ ਤੋਂ ਸਟਾਰਟ ਕਰਾਂਗੇ। ਪਹਿਲੀ ਲਾਈਨ ਕੀ ਆਊਗੀ ਆਈ ਹੋਪ ਦਿਸ ਲੈਟਰ ਫਾਈਂਡਸ ਯੂ ਇਨ ਗ੍ਰੇਟ ਸਪਿਰਿਟਸ। ਠੀਕ ਹੈ। I am writing to share some exciting news with you। ਸੋ ਕਹਿੰਦੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਮੈਂ ਇੱਕ ਐਕਸਾਈਟਿੰਗ ਨਿਊਜ਼ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਜਦੋਂ ਵੀ ਤੁਸੀਂ ਆਪਣੇ ਫਰੈਂਡ ਨੂੰ ਲੈਟਰ ਲਿਖਦੇ ਹੋ ਆਹ ਲਾਈਨ ਤਾਂ ਤੁਸੀਂ ਲਿਖ ਹੀ ਸਕਦੇ ਹੁੰਦੇ ਹੋ। ਠੀਕ ਹੈ। ਐਜ਼ ਸੇਮ ਐਜ਼ I am in the process of organizing a party। ਸੋ ਕਹਿੰਦੇ ਮੈਂ ਇੱਕ ਪ੍ਰੋਸੈਸ ਜਾਂ ਵੀ ਇੱਕ ਪਾਰਟੀ ਆਰਗੇਨਾਈਜ਼ ਕਰਨ ਜਾ ਰਿਹਾ and I have decided to add a special twist by featuring dishes from different countries। ਸੋ ਮੈਂ ਇਹਦੇ ਵਿੱਚ ਇੱਕ ਟਵਿਸਟ ਲਿਆਉਣਾ ਚਾਹੁੰਦਾ। ਟਵਿਸਟ ਕੀ ਹੈ ਕਿ ਮੈਂ ਅਲੱਗ-ਅਲੱਗ ਦੇਸ਼ਾਂ ਦੀਆਂ ਡਿਸ਼ਸ ਐਡ ਕਰਨਾ ਚਾਹੁੰਦਾ। ਨੈਚੁਰਲੀ I immediately thought of you and your wonderful homeland cuisine। ਸੋ ਇਮੀਡੀਏਟਲੀ ਕਹਿੰਦੇ ਮੇਰੇ ਮਨ ਵਿੱਚ ਕੀ ਆਇਆ ਤੁਹਾਡੇ ਵੀ ਤੁਹਾਡੇ ਬਾਰੇ ਆਈਡੀਆ ਆਇਆ ਵੀ ਤੁਸੀਂ ਬਾਹਰ ਰਹਿੰਦੇ ਹੋ ਫੋਰਨ ਕੰਟਰੀ 'ਚ ਰਹਿੰਦੇ ਹੋ ਤੇ ਤੁਹਾਡੇ ਹੀ ਲਾਈਕ ਉੱਥੋਂ ਕੰਟਰੀ ਦਾ ਕੁਜ਼ੀਨ ਕਹਿੰਦੇ ਵੀ ਮੈਂ ਚਾਹੁੰਦਾ ਵੀ ਹੋਵੇ। ਸੋ ਸਟਾਰਟਿੰਗ ਅਗਲਾ ਪੈਰਾਗ੍ਰਾਫ ਕਰੋਗੇ ਕਹਿੰਦੇ ਸਿੰਸ ਯੂ ਆਰ ਫਰੋਮ ਠੀਕ ਹੈ ਵੀ ਤੁਸੀਂ ਉਸ ਕੰਟਰੀ 'ਚ ਇੰਨੇ ਟਾਈਮ ਤੋਂ ਰਹਿ ਰਹੇ ਹੋ ਆਈ ਬਲੀਵ ਯੂਅਰ culinary ਹੁੰਦਾ ਕੁਕਿੰਗ ਸਕਿੱਲਸ ਜਾਂ ਕੁਕਿੰਗ ਐਕਸਪੀਰੀਅੰਸ culinary heritage would be a fantastic addition to the menu। ਸੋ ਮੈਨੂੰ ਲੱਗਦਾ ਵੀ ਤੁਹਾਡਾ ਜਿਹੜੀ ਵੀ ਇਹ culinary experience ਹੋਊਗਾ ਕਹਿੰਦੇ ਮੈਨੂ ਦੇ ਲਈ ਇਹ ਕੀ ਹੋਊਗਾ ਬਹੁਤ ਹੀ ਜ਼ਿਆਦਾ ਵਧੀਆ ਹੋਊਗਾ। your country's cuisine food ਨੂੰ ਹੀ ਕਿਹਾ ਜਾਂਦਾ is renowned ਹੁੰਦਾ popular renowned for its unique flavors and traditional recipes and I can't think of a better way to celebrate than by incorporating an authentic dish from your culture। ਤੇ ਮੈਂ ਸੋਚ ਵੀ ਨਹੀਂ ਸਕਦਾ I can't think ਦਾ ਮਤਲਬ ਵੀ ਤੁਹਾਡੇ ਜਿਹੜੀ ਲਾਈਕ ਤੁਹਾਡੀ ਕੰਟਰੀ ਦੀ ਡਿਸ਼ ਹੈ ਉਹ ਤੋਂ ਬਿਨਾਂ ਕਹਿੰਦੇ ਮੈਂ ਸੋਚ ਵੀ ਨਹੀਂ ਸਕਦਾ ਕਿ ਮੈਂ ਕੁਝ ਹੋਰ ਐਡ ਕਰਾਂ। ਲਾਸਟ ਤੇ ਕਹਿੰਦੇ would you be willing to share one of your favorite recipes with me। ਕੀ ਤੁਸੀਂ ਇੱਛਾ ਰੱਖਦੇ ਹੋ ਵਿਲਿੰਗਨੈਸ ਹੁੰਦਾ ਇੱਛਾ ਕਹਿੰਦੇ ਕੀ ਤੁਸੀਂ ਇੱਛਾ ਰੱਖਦੇ ਹੋ ਵੀ ਤੁਹਾਡੀ ਕੋਈ ਫੇਵਰੇਟ ਰੈਸਪੀ ਹੈ ਜਿਹੜੀ ਮੇਰੇ ਨਾਲ ਸ਼ੇਅਰ ਕਰਨ ਦੀ। ਇਟ ਕੁਡ ਬੀ ਅ ਬਿਲਵਡ ਫੈਮਿਲੀ ਰੈਸਪੀ ਠੀਕ ਹੈ or a popular dish that represents your country culinary identity ਜੋ ਕਿ ਉੱਥੋਂ ਦੀ ਪਹਿਚਾਣ ਬਾਰੇ ਦੱਸੇ ਕੋਈ favorite dish ਹੋਵੇ renowned dish ਹੋਵੇ। your contribution would not only add depth to the party ਤੁਹਾਡਾ ਕਹਿੰਦੇ ਸਹਿਯੋਗ contribution ਹੁੰਦਾ ਸਹਿਯੋਗ ਨਾ ਤਾਂ ਸਿਰਫ ਕਹਿੰਦੇ ਪਾਰਟੀ ਦੀ ਗੰਭੀਰਤਾ ਨੂੰ ਕਹਿੰਦੇ ਵਧਾਊਗਾ but also allow us to experience a taste of your heritage। ਸੋ ਕਹਿੰਦੇ ਸਾਨੂੰ ਤੁਹਾਡੇ ਕੰਟਰੀ ਦਾ ਹੈਰੀਟੇਜ ਲਾਈਕ ਜਿਹੜੀ ਡਿਸ਼ ਹੈ ਉਹ ਟੇਸਟ ਕਰਨ ਦਾ ਮੌਕਾ ਮਿਲੂਗਾ। ਲਾਸਟ ਤੇ I'm eagerly looking forward to hearing from you। eagerly ਹੁੰਦਾ ਮੈਂ ਬਹੁਤ ਜ਼ਿਆਦਾ ਉਤਸੁਕਤਾ ਦੇ ਨਾਲ ਬੇਚੈਨੀ ਦੇ ਨਾਲ ਕਹਿੰਦਾ ਤੁਹਾਡਾ ਵੇਟ ਕਰ ਰਹੇ ਹਾਂ and to trying out the recipe you choose ਜਿਹੜੀ ਰੈਸਪੀ ਤੁਸੀਂ ਚੂਜ਼ ਕਰੋਗੇ ਉਸ ਦਾ thank you in advance for your help। ਤੇ ਮੈਂ ਕਹਿੰਦੀ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਐਡਵਾਂਸ ਹੈਲਪ ਦੇ ਲਈ ਠੀਕ ਹੈ ਵੀ ਤੁਸੀਂ ਮੇਰੀ ਇੰਨੀ ਮਦਦ ਕੀਤੀ ਉਹਦਾ ਕਹਿੰਦੇ ਮੈਂ ਬਹੁਤ ਜ਼ਿਆਦਾ ਥੈਂਕਫੁਲ। ਲਾਸਟ ਤੇ ਵਾਰਮ ਰਿਗਾਰਡਸ ਤੇ ਤੁਸੀਂ ਆਪਣਾ ਨੇਮ ਮੈਂਸ਼ਨ ਕਰੋ। ਤਾਂ ਤੁਸੀਂ 2 ਮਿੰਟ ਨੇ ਹੁਣ ਤੁਹਾਡੇ ਕੋਲ ਇਹਨੂੰ ਰੀਡ ਕਰੋ ਕੁਝ ਵੀ ਨਹੀਂ ਸਮਝ ਆਇਆ ਤਾਂ ਦੁਬਾਰਾ ਪੁੱਛੋ। ਪਹਿਲਾਂ ਕੁਐਸਚਨ ਸਟੇਟਮੈਂਟ ਮੈਂ ਸ਼ੇਅਰ ਕਰ ਰਹੀ ਹਾਂ ਦੈਨ ਰੀਡ ਕਰੋ।
हाँ जी स्टूडेंट्स कोई डाउट है तो दसो रीडिंग नंबर ਜਿਹੜੀ ਹੁਣ ਮੈਨੂੰ ਨੈਕਸਟ ਦੱਸੋ ਜਿਹੜੀ ਅਟੈਂਪਟ ਕਰਨ ਨੂੰ ਮੌਕ ਟੈਸਟ ਦਿੱਤੀ ਸੀ ਉਹਦੇ ਵਿੱਚ ਤੁਹਾਡਾ ਕੋਈ ਵੀ ਡਾਊਟ ਰਿਹਾ ਤਾਂ ਉਹ ਵੀ ਪੁੱਛੋ ਜੀ ਅਦਰਵਾਈਜ਼ ਆਪਾਂ 18 ਦਿੱਤੇ ਸੀ ਮੈਨੂੰ ਲੱਗਦਾ ਤੁਹਾਨੂੰ ਰੀਡਿੰਗ ਅਟੈਂਪਟ ਕਰਨ ਦੇ ਲਈ ਟੈਸਟ ਨੰਬਰ 18 ਦਿੱਤਾ ਸੀਗਾ ਮੌਕ ਟੈਸਟ ਦੇ ਵਿੱਚ ਅਟੈਂਪਟ ਕੀਤੀ ਹੈ ਮੈਨੂੰ ਦੱਸੋ ਪਹਿਲਾਂ ਤਾਂ ਐਂਡ ਜੇ ਤੁਹਾਡਾ ਡਾਊਟ ਹੈ ਉਸ ਰੀਡਿੰਗ ਚੋਂ ਤਾਂ ਵੀ ਦੱਸੋ ਮੈਨੂੰ एंड अगेन मैं ਤੁਹਾਨੂੰ ਦੱਸ ਰਹੀ ਹਾਂ ਵਾਰੀ-ਵਾਰੀ ਠੀਕ ਹੈ ਮੇ ਬੀ ਅੱਜ ਦੂਸਰੇ ਸਟੂਡੈਂਟ 10 ਵਜੇ ਜੁਆਇਨ ਕਰਨਗੇ ਜੀਟੀ ਵਾਲੇ ਵੀ ਜਿਹੜੀ ਆ ਬੁੱਕ ਦੇ ਵਿੱਚ ਤੁਹਾਨੂੰ ਵੋਕੈਬ ਸਿਨੋਨਿਮਸ ਦਿੱਤੇ ਆ ਨਾ ਇਹ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੇ ਤੁਸੀਂ ਚਾਹੁੰਦੇ ਹੋ ਦੇਖ ਲਓ ਜੀਟੀ ਦਾ ਸਕੋਰ ਤੁਹਾਨੂੰ ਆ ਇਹਦੇ ਵਿੱਚ ਐਡ ਕੀਤਾ ਗਿਆ ਜੀਟੀ ਦਾ ਸਕੋਰ ਜਾ ਕੇ ਬਣਨਾ ਹੈ ਅਗਰ ਤੁਹਾਡਾ 6 ਬੈਂਡ ਦੀ ਰਿਕੁਆਇਰਮੈਂਟ ਆ 30 ਕਰੈਕਟ ਹੋਣੇ ਚਾਹੀਦੇ ਆ 30 ਪਲੱਸ ਕਰੈਕਟ ਹੋ ਜਾਣਗੇ ਜੇ ਤੁਸੀਂ ਆਹ ਵੋਕੈਬ ਨੂੰ ਚੰਗੀ ਤਰ੍ਹਾਂ ਸਿਨੋਨਿਮਸ ਨੂੰ ਰੀਡ ਕਰ ਲੈਂਦੇ ਹੋ ਈਵਨ ਇਹ ਰਾਈਟਿੰਗ ਸਪੀਕਿੰਗ ਹਰੇਕ ਕਿਤੇ ਤੁਹਾਡੇ ਵਰਕ ਕਰਨਗੇ ਸਿਰਫ ਰੀਡਿੰਗ ਲਈ ਨਹੀਂ ਆ ਹਰੇਕ ਕਿਤੇ ਹੀ ਤੁਹਾਨੂੰ ਇਹ ਕੰਮ ਕਰਨਗੇ ਸੋ ਇਸ ਕਰਕੇ ਰੀਡ ਕਰ ਲਓਗੇ ਤਾਂ ਤੁਹਾਡੇ ਲਈ ਬਹੁਤ ਚੰਗੀ ਗੱਲ ਹੋਊਗੀ ਠੀਕ ਹੈ ਜਦੋਂ ਵੀ ਤੁਹਾਨੂੰ ਫ੍ਰੀ ਟਾਈਮ ਮਿਲਦਾ ਹੈ ਇਹਨਾਂ ਨੂੰ ਰੀਡ ਕਰ ਲਿਆ ਕਰੋ ਨੋਟਬੁੱਕ ਤੇ 10-10 ਲਿਖ ਕੇ ਦੇਖ ਲਓ ਤੁਹਾਡੇ ਲਈ ਬਹੁਤ ਜ਼ਿਆਦਾ ਹੈਲਪਫੁਲ ਨੇ ਇਹ ਵਰਡਸ ਸੋ ਰੀਡਿੰਗ ਨੰਬਰ 18 ਦਿੱਤਾ ਸੀ ਆਈ ਥਿੰਕ ਦੇਖ ਲੈਣੇ ਆ ਬਾਕੀ ਮੈਂ ਨਹੀਂ 18 ਦਾ ਆਪਾਂ ਕਲਾਸ ਚ ਕਰ ਲਿਆ ਸੀ 19 ਸੀਗਾ ਟੈਸਟ 19 ਸੀਗਾ ਈਵਨਿੰਗ ਕੋਰਸਿਸ ਪਹਿਲੇ 14 ਕੁਐਸਚਨਸ ਦੇ ਵਿੱਚ ਅਗਰ ਤੁਹਾਨੂੰ ਕੋਈ ਵੀ ਡਾਊਟ ਹੈ ਜੀ ਦੱਸੋ मैम 22 the first fill-ups 22 fill-ups 20 सेकंड फिल अप ओके जी मैं चेक कर लेंगे सो देखो जी ਆਪਾਂ ਇਹਦਾ ਦੇਖਦੇ ਹਾਂ ਕੁਐਸਚਨ ਨੰਬਰ 22 ਓਕੇ ਇਹ ਸੀਗਾ ਆਪਾਂ ਨੂੰ ਦਿੱਤਾ ਹੋਇਆ ਰੀਡਿੰਗ ਪੈਸੇਜ ਸੀਗਾ ਪਰਫਾਰਮੈਂਸ ਰਿਲੇਟਡ ਪੇ ਇਹਦੀ ਫਰਸਟ ਫਿਲਅਪ ਚ ਡਾਊਟ ਹੈ ਦੇਖਦੇ ਹਾਂ ਜੀ ਆਪਾਂ ਕੀ ਕਹਿ ਰਿਹਾ ਕਹਿੰਦੇ one of the reasons for introducing performance related pay is in order to dash existing employees existing employees ਕਿਹੜੇ ਹੁੰਦੇ ਆ ਪਹਿਲਾਂ ਤਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ existing employees ਹੁੰਦੇ ਆ ਜਿਹੜੇ ਹੁੰਦੇ ਆ ਜੀ ਪੁਰਾਣੇ employees ਹਨਾ ਸੋ ਆਪਣਾ ਹੁਣ ਇਹਦਾ ਆਨਸਰ ਬਣਦਾ ਸੀਗਾ retain ਰਿਟੇਨ ਦਾ ਮਤਲਬ ਹੁੰਦਾ ਕੀਪ ਕਰਕੇ ਰੱਖਣਾ ਵੀ ਉਹਨਾਂ ਨੂੰ ਰੱਖਣਾ ਕੰਮ ਦੇ ਉੱਤੇ ਕੀਪ ਜਿਵੇਂ ਆਪਾਂ ਕਹਿੰਦੇ ਵੀ ਕੀਪ ਦਿਸ ਹਨਾ ਸੋ ਰਿਟੇਨ ਦਾ ਮਤਲਬ ਵੀ ਕੀਪ ਹੁੰਦਾ ਐਂਡ ਈਵਨ ਇਹ ਸਿਨੋਨਿਮਸ ਦੇ ਵਿੱਚ ਤੁਹਾਨੂੰ ਦਿੱਤਾ ਹੋਇਆ ਤਾਂ ਹੀ ਮੈਂ ਤੁਹਾਨੂੰ ਕਹਿੰਦੀ ਆ ਰੀਡ ਕਰਿਆ ਕਰੋ 22 ਦਾ ਆਨਸਰ ਰਿਟੇਨ ਹੀ ਆ ਹਾਂਜੀ ਬਿਲਕੁਲ ਕਿਉਂ ਆਇਆ ਹੁਣ ਇਹ ਰਿਟੇਨ ਆਨਸਰ ਫਰਸਟ ਪੈਰਾਗ੍ਰਾਫ ਦੇ ਵਿੱਚ ਹੀ ਉਹਨਾਂ ਨੇ ਤੁਹਾਨੂੰ ਲਿਖਿਆ ਹੋਇਆ ਸੀਗਾ ਆਨਸਰ ਦੇਖੋ ਜੀ ਕੀ ਲਿਖਿਆ ਹੋਇਆ ਇਹਨਾਂ ਨੇ ਦਿੱਤਾ ਹੋਇਆ ਹੈ ਤੁਹਾਨੂੰ ਇਨੀਸ਼ੀਅਲ ਪੈਰਾਗ੍ਰਾਫ ਦੇ ਵਿੱਚ ਹੀ देयर आर plenty logic reasons ਦੀ ਗੱਲ ਕੀਤੀ ਹੋਈ ਹੈ ਆ ਵਾਲੀ ਲਾਈਨ ਨਹੀਂ ਲਿਖੀ ਦਾ employer may be eager and fervent to retain current staff ਦਾ ਮਤਲਬ ਕੀ ਆ
ਠੀਕ ਹੈ। ਰਿਟੇਨ ਦਾ ਮਤਲਬ ਇਹ ਕੀ ਹੈ ਕਿ ਉਹਨਾਂ ਨੂੰ ਰਿਟੇਨ ਕੀਪ ਕਰਕੇ ਰੱਖਣ, ਜਿਹੜਾ ਕਰੰਟ ਪਹਿਲੀ ਲਾਈਨ ਹੀ ਆ ਇੱਥੇ। ਅੱਛਾ ਕੱਟਿਆ ਹੋਇਆ ਸੀਗਾ ਕੀਪ ਟੂ, ਠੀਕ ਆ ਠੀਕ ਆ। ਇਹ ਪੀਡੀਐਫ ਚ ਤੁਹਾਨੂੰ ਵੀ ਕੱਟਿਆ ਹੋਇਆ ਏਦਾਂ ਹੀ ਲਿਖਿਆ ਹੋਇਆ, RET ਲਿਖਿਆ ਹੋਇਆ? ਜੀ मैम ਤਾਂ ਹੀ ਉਹ ਤੇ ਤਾਂ ਲੱਭਿਆ ਹੀ ਹੀ ਨਹੀਂ। ਤਾਂ ਹੀ ਨਹੀਂ ਲੱਭਿਆ, ਠੀਕ ਹੈ ਜੀ ਠੀਕ ਆ। ਇੱਥੇ ਨਾ ਪੂਰਾ ਨਹੀਂ ਲਿਖਿਆ ਹੋਇਆ, ਸੋ ਤੁਹਾਡੀ ਗਲਤੀ ਨਹੀਂ ਹੈਗੀ ਇੱਥੇ, ਪ੍ਰਿੰਟਿੰਗ 'ਚ ਉਹ ਹੋਈ ਹੋਈ ਹੈ ਇਹ ਮਿਸਟੇਕ। ਸੋ ਮਿਸ ਆਂਸਰ ਪ੍ਰਿੰਟ ਇਜ਼ ਹੋਈ ਸੀ। ਰਿਟੇਨ, ਠੀਕ ਹੈ, ਤਾਂ ਹੀ ਗਲਤ ਹੋ ਗਿਆ, ਅਦਰਵਾइज ਨਹੀਂ ਸੀ ਹੋਣਾ। ਓਕੇ ਨੈਕਸਟ ਦੱਸੋ ਜੀ, ਇਸ ਤੋਂ ਇਲਾਵਾ 22 ਤੋਂ ਇਲਾਵਾ। ਓਕੇ ਲਾਸਟ ਮੈਰੀਨ ਇਕੋਸਿਸਟਮ ਵਾਲਾ ਪੈਸੇਜ ਹੈ। ਕਿੰਨੇ ਕੁਐਸਚਨਸ ਠੀਕ ਹੋਏ ਸੀ ਜੀ, ਰੀਡਿੰਗ ਅਟੈਂਪਟ ਕੀਤੀ ਸੀ ਅਗਰ ਤੁਸੀਂ? ਹਾਂਜੀ नेहा, कुलवीर, फुल रीडिंग में से कितने क्वेश्चंस ठीक हुए थे आपके? ओके 25 कुलवीर दे एंड नेहा 30। नेहा आपकी रिक्वायरमेंट क्या है? 7। फिर 30 हले घट ने जी, 30 तो प्लस थोड़े ठीक होने चाहिए, 34 33 तक ठीक होने चाहिए। सो ध्यान नाल, ठीक है। सो हुण आपां नेक्स्ट रीडिंग करते हैं क्लास दे विच स्टार्ट। नेक्स्ट रीडिंग हैगी आ 5 रिव्यूज ऑफ द वेलिंगटन होटल। हाँ जी स्टूडेंट्स, सो देखो नेक्स्ट रीडिंग है टेस्ट नंबर 20 5 रिव्यूज ऑफ द वेलिंगटन होटल। ਇਹਦੇ 7 क्वेश्चन फटाफट ਹੁਣੇ ਅਟੈਂਪਟ ਕਰੋ। ਜਸਟ ਤੁਹਾਡੇ ਕੋਲ 7 ਮਿੰਟਸ ਹੀ ਨੇ, 1 ਮਿੰਟ ਲਗਾਉਣਾ ਕੁਐਸਚਨ ਨੂੰ ਐਂਡ ਤੁਸੀਂ ਹੀ ਆਨਸਰ ਕਰਨੇ ਆ। 7 ਕੁਐਸਚਨਸ ਨੇ, ਫਟਾਫਟ ਅਟੈਂਪਟ ਕਰੋ ਜੀ ਹੁਣੇ। ਟਾਈਮਿੰਗ ਤੁਹਾਡੀ ਹੈਗੀ ਆ 22 ਹੋਏ ਨੇ, 30 ਤੱਕ ਟਾਈਮਿੰਗ ਆ, 23 ਹੋਣ ਵਾਲੇ ਆਲਮੋਸਟ। 7 ਮਿੰਟਸ ਨੇ, 7 ਮਿੰਟਸ ਦੇ ਵਿੱਚ ਦੇਖੋ ਵੀ ਤੁਸੀਂ ਕਿੰਨੇ ਕੁਐਸਚਨਸ ਠੀਕ ਕਰ ਪਾਉਨੇ ਹੋ। ਫਸਟ 7 पहला क्वेश्चन है यू मे यूज एनी लेटर मोर देन वंस। ਇਹ ਧਿਆਨ ਰੱਖਿਓ ਉਹਨਾਂ ਨੇ ਲਿਖਿਆ ਹੋਇਆ ਕਿ ਤੁਸੀਂ ਇੱਕ ਤੋਂ ਜ਼ਿਆਦਾ ਲਗਾ ਸਕਦੇ ਹੋ। क्वेश्चन कह रहा है लाइकिंग द व्यू फ्रॉम द बेडरूम विंडो। बेडरूम विंडो तो व्यू लाइक करने की गल की है। फाइंडिंग द रिसेप्शनिस्ट वेलकमिंग। नेक्स्ट है बीइंग प्लेस्ड विद द बेडरूम। प्लेस का मतलब होता बहुत ज्यादा खुश होना। नेक्स्ट है बिकमिंग कंफ्यूज व्हेन बुकिंग अ रूम। ਜਦੋਂ बुक कर रहे सी बहुत ज्यादा कंफ्यूजन सी। बीइंग इंप्रेस्ड बाय द वाइड चॉइस ऑफ, बहुत ज्यादा इंप्रेस हुए वाइड चॉइस ऑफ फूड कारण। नेक्स्ट है स्टेइंग इन द होटल रेगुलरली। नेक्स्ट है फाइंडिंग इट इनकन्वीनियंट दैट द होटल वाज क्राउडेड। सो एक इनकन्वीनियंट ਹੁੰਦਾ ਵੀ ਸਹੀ ਨਾ ਲੱਗਣਾ क्योंकि होटल ਕੀ ਸੀਗਾ, क्राउडेड ਸੀ, ਬਲਕਿ ਕੋਈ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਵੇ ਜਦੋਂ ਤੋਂ। ਸੋ ਕਰੋ ਫਟਾਫਟ ਇਹ ਕੁਐਸਚਨਸ, 7 ਕੁਐਸਚਨਸ ਨੇ, ਅਟੈਂਪਟ ਕਰੋ। ਐਗਜ਼ੈਕਟ 7 ਮਿੰਟਸ ਨੇ ਤੁਹਾਡੇ ਕੋਲ।
ਹਾਂਜੀ ਸਟੂਡੈਂਟਸ, ਸੋ ਕੁਲਵੀਰ ਨੇ ਆਨਸਰਸ ਸੈਂਡ ਕਰ ਦਿੱਤੇ ਆ, ਸੋ ਆਪਾਂ ਚੈੱਕ ਕਰ ਲੈਂਦੇ ਆ। ਨੇਹਾ ਨੇ ਨਹੀਂ ਸੈਂਡ ਕੀਤੇ ਹੈਗੇ, ਸੋ ਮੈਂ ਇੱਕ ਵਾਰੀ ਆਨਸਰਸ ਤੁਹਾਨੂੰ ਸਕਰੀਨ ਤੇ ਹੀ ਸ਼ੇਅਰ ਕਰ ਦਿੰਨੀ ਆ ਜੀ, ਇੱਕ ਵਾਰੀ ਚੈੱਕ ਕਰ ਲਿਓ। ਫਸਟ 7 ਚੈੱਕ ਕਰੋ ਜੀ, ਨੇਹਾ ਐਂਡ ਕੁਲਵੀਰ ਆਪਣਾ ਆਪਣਾ ਆਨਸਰ। ਜੀ ਮੈਮ। ਕੁਲਵੀਰ ਤੁਹਾਡਾ ਫਸਟ ਆਨਸਰ ਰੋਂਗ ਆ ਬੱਚੇ, ਸੈਕਿੰਡ ਵੀ ਰੋਂਗ ਆ। ਕੀ ਕਰਤਾ ਇਹ ਤੁਸੀਂ, ਨੰਬਰਿੰਗ ਨਹੀਂ ਪਾਈ ਹੋਈ, ਇੱਕ ਤਾਂ ਨੰਬਰਿੰਗ ਉਲਟ ਫੁਲਟ ਕਰਕੇ ਪਤਾ ਨਹੀਂ ਕੀ ਕਰਕੇ ਤੁਸੀਂ। ਚਲੋ ਜੀ ਮੈਂ ਮੈਮ ਸੀਕੁਐਂਸ ਤੇ ਲਿਖਿਆ ਸੀਗਾ। ਓਕੇ ਸੀਕੁਐਂਸ, ਚਲੋ ਫਿਰ ਜਿਹੜੇ ਗਲਤ ਆ ਮੈਂ ਤੁਹਾਨੂੰ ਇੱਕ ਵਾਰੀ ਕਰਵਾਉਣੀ ਆ। ਪਹਿਲਾ ਕੁਐਸਚਨ ਕੀ ਕਹਿ ਰਿਹਾ, ਕਹਿੰਦੇ ਲਾਈਕਿੰਗ ਦਾ ਵਿਊ ਫਰੋਮ ਦਾ ਬੈਡਰੂਮ ਵਿੰਡੋ, ਸੋ ਇਹਦਾ ਆਨਸਰ ਸੀਗਾ ਸੀ ਦੇ ਵਿੱਚ ਉਹਨਾਂ ਨੇ ਕਿਹਾ ਹੋਇਆ, ਕਹਿੰਦੇ ਵੀ ਮੇਡ ਆਰ ਰਿਜ਼ਰਵੇਸ਼ਨ ਬਾਈ ਫੋਨ ਵਿਦਆਊਟ ਪ੍ਰੋਬਲਮ, ਬਟ ਵੈਨ ਵੀ ਅਰਾਈਵ the receptionist couldn't see it on the computer system. Luckily there was a room available. It wasn't quite that we would have chosen, but it was a pleasure to sit in with a cup of tea. ਇਹਦਾ ਮਤਲਬ ਕੀ ਹੈ ਵੀ ਬਹੁਤ ਖੁਸ਼ੀ ਦੀ ਗੱਲ ਹੈ ਵੀ ਇੱਕ ਕੱਪ ਆਫ ਟੀ ਲੈ ਕੇ ਬੈਠਣਾ, ਐਂਡ ਲੁੱਕ ਆਊਟ ਦਾ ਸਵਿਮਰਸ, ਲਾਈਕ ਬਾਹਰ ਸਵਿਮਿੰਗ ਕਰਦੇ ਹੋਏ ਨੂੰ ਦੇਖਣਾ, ਸਰਫਰਸ ਇਨ ਦਾ ਸੀ ਦੇ ਵਿੱਚ ਜੋ ਸਰਫਿੰਗ ਕਰਦੇ ਆ ਉਹਨਾਂ ਨੂੰ ਦੇਖਣਾ, ਸਰਫਿੰਗ ਦਾ ਮਤਲਬ ਜੋ ਪਾਣੀ ਦੀ ਡੂੰਘਾਈ 'ਚ ਜਾਂਦੇ ਆ ਉਹਨਾਂ ਨੂੰ ਦੇਖਣਾ। ਸੋ ਆਪਣਾ ਇੱਥੋਂ ਆਨਸਰ ਕਵਰ ਹੋ ਗਿਆ। ਆਨਸਰ ਕੀ ਆ ਗਿਆ ਜੀ, ਫਸਟ ਵਾਲੇ ਦਾ ਸੀ। ਸੈਕਿੰਡ ਮੈਂ ਕੁਐਸਚਨ ਕੀ, ਪਹਿਲਾਂ ਵੀ ਸੀ ਲਾਇਆ ਸੀਗਾ, ਫਿਰ ਮੈਂ ਆ ਦੇਖ ਕੇ ਨਾ ਸੈਕਿੰਡ ਲਾਈਨ ਨਹੀਂ ਨਹੀਂ ਡੀ ਨਹੀਂ, ਵਾਲੇ ਦੀ। ਆਨਸਰ ਕਦੇ ਵੀ ਚੇਂਜ ਨਾ ਕਰੋ। ਡੀ ਵਾਲੇ ਦੀ ਜਿਹੜੀ ਸੈਕਿੰਡ ਲਾਈਨ ਆ ਉਹਦੇ ਵਿੱਚ ਤਾਂ ਉਹਨਾਂ ਨੇ ਨਹੀਂ, ਉਹਦੇ ਵਿੱਚ ਕੋਈ ਵਿਊ ਦੀ ਗੱਲ ਹੀ ਨਹੀਂ ਹੋਈ। ਹਾਂ ਮੈਮ, ਕੋਮਾ ਤੋਂ ਅੱਗੇ ਦਾ ਵਿਊ ਫਰੋਮ ਦਾ ਲੌਂਜ ਇਜ਼ ਲਵਲੀ। ਉਹਨਾਂ ਨੇ ਫਰੋਮ ਦਾ ਲਿਖਿਆ ਨਾ। ਲੌਂਜ ਲਿਖਿਆ ਹੋਇਆ ਜੀ, ਫਰੋਮ ਦਾ ਲੌਂਜ ਇਜ਼ ਲਵਲੀ, ਬਟ ਉਹਨਾਂ ਨੇ ਇਹ ਨਹੀਂ ਕਿਹਾ ਵੀ ਤੁਸੀਂ ਆਊਟਸਾਈਡ ਦੇਖੋ ਕਿਤੇ। ਲੁੱਕ ਆਊਟ ਦਾ ਮਤਲਬ ਹੁੰਦਾ ਬਾਹਰ, ਲੌਂਜ ਤਾਂ ਅੰਦਰ ਹੀ ਹੁੰਦਾ ਨਾ, ਹਾਲ ਨੂੰ ਕਿਹਾ ਜਾਂਦਾ ਬੱਚੇ ਲੌਂਜ ਤਾਂ, ਠੀਕ ਹੈ। ਸੈਕਿੰਡ ਆਨਸਰ ਦੇਖੋ, ਕੁਐਸਚਨ ਕੀ ਸੀ, ਕਹਿੰਦੇ ਫਾਈਂਡਿੰਗ ਦਾ ਰਿਸੈਪਸ਼ਨਿਸਟ ਵੈਲਕਮਿੰਗ, ਹਨਾ, ਰਿਸੈਪਸ਼ਨਿਸਟ ਕੀ ਕਰ ਰਹੇ, ਤੁਹਾਡਾ ਵੈਲਕਮ ਕਰ ਰਹੇ ਨੇ। ਇਹ ਪੈਰਾਗ੍ਰਾਫ ਰੀਡ ਕਰੋ, ਕਹਿੰਦੇ ਮਾਈ ਹਸਬੈਂਡ ਐਂਡ ਆਈ first stayed the Wellington a few years ago and we have returned every year since then. When we arrive and check in, we are always treated like old friends by the staff, so we very much feel at home. Our one disappointment during our last visit was that our room overlooked the car park, but that didn't spoil our stay. फिर यही क्वेश्चन ਸੀਗਾ। ਸੈਕਿੰਡ ਕੁਐਸਚਨ ਦੇ ਵਿੱਚ ਹੁਣ ਇਹ ਆਨਸਰ ਕਿਉਂ ਆਇਆ, ਉਹਨਾਂ ਨੇ ਲਿਖਿਆ ਹੋਇਆ ਸੀਗਾ, ਕਹਿੰਦੇ when we arrive and check in, ਜਦੋਂ ਕਹਿੰਦੇ ਅਸੀਂ ਅਰਾਈਵ ਕੀਤੇ, ਚੈੱਕ ਇਨ ਕੀਤਾ। ਹੁਣ ਚੈੱਕ ਇਨ ਕਿੱਥੇ ਕਰਦੇ ਆ, ਰਿਸੈਪਸ਼ਨਿਸਟ ਤੇ। ਕਹਿੰਦੇ ਵੀ ਆ ਰਿਸੈਪਸ਼ਨ ਏਰੀਆ ਤੇ ਹੀ ਕਰਦੇ ਆ, ਕਿਤੋਂ ਵੀ ਆਪਾਂ ਆਉਨੇ ਆ, ਕੋਈ ਵੀ ਹੈਲਪ ਡੈਸਕ ਬਣਿਆ ਹੁੰਦਾ ਉਹ ਰਿਸੈਪਸ਼ਨ ਏਰੀਆ ਹੈ। ਕਹਿੰਦੇ ਵੀ ਆਰ ਆਲਵੇਸ ਟ੍ਰੀਟਡ ਲਾਈਕ ਓਲਡ ਫਰੈਂਡਸ ਬਾय ਦ ਸਟਾਫ, ਸੋ ਸਟਾਫ ਨੇ ਕਹਿੰਦੇ ਸਾਨੂੰ ਕਿੱਦਾਂ ਟ੍ਰੀਟ ਕੀਤਾ ਜਿਵੇਂ ਉਹ ਸਾਡੇ ਪੁਰਾਣੇ ਦੋਸਤ ਹੁੰਦੇ ਆ। ਸੋ ਸਾਨੂੰ ਕਹਿੰਦੇ ਘਰ ਦੀ ਤਰ੍ਹਾਂ ਹੀ ਫੀਲ ਹੋਇਆ। ਸੋ ਨੈਕਸਟ ਦੇਖੋ ਜੀ, ਹੁਣ ਥਰਡ ਕੁਐਸਚਨ, ਕਹਿੰਦੇ ਬੀਇੰਗ ਪਲੇਸਡ ਵਿਦ ਦਾ ਬੈਡਰੂਮ, ਸੋ ਇਹਦਾ ਆਨਸਰ ਕੀ ਹੋਣਾ ਸੀ, ਥਰਡ ਦਾ ਬੀ। ਕਹਿੰਦੇ the hotel hardly seems to have changed in the last 100 years and we prefer that to many modern hotels which tend to look the same as each other. The Wellington has character. Our room was very comfortable and quite spacious. ਸਾਰਾ ਕੁਝ ਉਹਨਾਂ ਨੇ ਰੂਮ ਦੀ ਹੀ ਗੱਲ ਕੀਤੀ ਹੈ ਵੀ ਬੈਡਰੂਮ ਸਭ ਕੁਝ ਵਧੀਆ ਸੀਗਾ, ਬਹੁਤ ਹੀ ਜ਼ਿਆਦਾ ਵਧੀਆ ਸੀ। ਸੋ ਉਧਰ ਕਿਹਾ ਸੀ ਪਲੈਸਡ ਮਿਲ ਕੇ ਰੂਮ ਨੂੰ ਦੇਖ ਕੇ ਬਹੁਤ ਖੁਸ਼ ਹੋਏ। ਨੈਕਸਟ ਸੀ ਬਿਕਮਿੰਗ ਕਨਫਿਊਜ਼ਡ ਵੈਨ ਬੁਕਿੰਗ ਅ ਰੂਮ, ਕਨਫਿਊਜ਼ ਹੋਏ ਕਹਿੰਦੇ ਜਦੋਂ ਅਸੀਂ ਬੁੱਕ ਕਰ ਰਹੇ ਸੀ ਰੂਮ। ਫੋਰਥ ਦਾ ਆਨਸਰ ਈ ਆਏਗਾ ਜੀ। ਈ ਕਿਉਂ ਆਇਆ, ਕਹਿੰਦੇ staff all did their jobs efficiently and we were very helpful when we asked for information about the area. The only difficulty we had was making our reservation online. So main difficulty ਕੀ ਸੀ, ਜੇ ਅਸੀਂ online reservation ਕਰੀਏ, is wasn't clear, ਸਾਨੂੰ clear ਹੀ ਨਹੀਂ ਸੀ ਵੀ ਕਿਵੇਂ ਕਰੀਏ, whether payment for our deposit went through or not, and I had to call the hotel to find out. Still once we
had arrived, everything went very smoothly. So ਆ ਚੀਜ਼ 'ਚ confusion ਸੀ ਉਹਨਾਂ ਨੂੰ, ਵੈਦਰ ਲੱਗਿਆ ਸੀ। ਇਹ ਹਮੇਸ਼ਾ ਉਦੋਂ ਹੀ ਲਗਾਉਂਦੇ ਆ ਜਦੋਂ ਆਪਾਂ ਨੂੰ ਕੋਈ ਨਾ ਕੋਈ ਡਾਊਟਫੁਲ ਹੋਵੇ ਜਾਂ ਕੋਈ ਆਪਾਂ ਕਹਿ ਦਈਏ ਲਾਈਕ ਜਿਵੇਂ ਕਹਿੰਦੇ ਹੁੰਦੇ ਆ ਕੋਈ ਆਰਗੂਮੈਂਟ ਹੋਇਆ ਹੋਵੇ। ਨੈਕਸਟ ਸੀ 5th ਦਾ ਆਨਸਰ ਡੀ, ਕਹਿੰਦੇ ਬੀਇੰਗ ਇੰਪ੍ਰੈਸਡ ਬਾय ਦਾ ਵਾਈਡ ਚੁਆਇਸ ਆਫ ਫੂਡ। ਸੋ ਇਹਦੇ ਵਿੱਚ ਵਾਈਡ ਚੁਆਇਸ ਆਫ ਫੂਡ ਦੱਸਿਆ ਸੀ। ਬ੍ਰੇਕਫਾਸਟ ਕੀ ਕਰ ਰਿਹਾ ਸੀ, ਹਾਈਲਾਈਟ ਦੱਸ ਰਿਹਾ ਸੀ, ਸੋ ਮਚ ਔਨ ਆਫਰ ਵੀ ਕੁਡ ਹਾਰਡਲੀ ਡਿਸਾਈਡ ਵਾਟ ਟੂ ਈਟ। ਕਹਿੰਦੇ ਅਸੀਂ ਬਹੁਤ ਔਖੇ ਹੋਏ ਵੀ ਅਸੀਂ ਕੀ ਖਾਈਏ ਕਿਉਂਕਿ ਬਹੁਤ ਜ਼ਿਆਦਾ ਸੀ ਖਾਣ ਦੇ ਲਈ, ਅ ਲੋਟ ਆਫ ਸੀ। ਠੀਕ ਹੈ ਜੀ, ਸੋ ਇੱਥੋਂ ਆਪਣਾ ਆਨਸਰ ਕਲੀਅਰ ਹੋ ਗਿਆ। ਨੈਕਸਟ ਦੇਖਦੇ ਹਾਂ ਹੁਣ 6th ਕੁਐਸਚਨ, ਕਹਿੰਦੇ ਸਟੇਇੰਗ ਇਨ ਦਾ ਹੋਟਲ ਰੈਗੂਲਰਲੀ। ਸੋ ਇਹਦੀ ਗੱਲ ਹੋਈ ਹੈ ਇਹ ਪੈਰਾਗ੍ਰਾਫ ਦੇ ਵਿੱਚ, ਰੈਗੂਲਰਲੀ ਸਟੇ ਕਰਦੇ ਸੀ ਉਹ। My husband and first stayed the Wellington a few years ago. We have returned every year since then. Every year ਹੀ ਉੱਥੇ ਆਉਂਦੇ ਸੀ। Every year ਦਾ ਮਤਲਬ ਇੱਕ ਰੈਗੂਲਰ ਕਸਟਮਰ। ਨੈਕਸਟ ਆਨਸਰ ਦੇਖੋ ਜੀ 7th ਲਾਸਟ ਵਾਲਾ, ਬਹੁਤ ਸੌਖੇ ਸੀ, ਤੁਸੀਂ ਉਹੀ ਕਨਫਿਊਜ਼ ਹੋ ਗਏ। ਨੈਕਸਟ ਸੀ ਫਾਈਂਡਿੰਗ ਇਟ ਇਨਕਨਵੀਨੀਐਂਟ ਦੈਟ ਦਾ ਹੋਟਲ ਵਾਸ ਕਰਾਊਡਡ। ਇਨਕਨਵੀਨੀਐਂਟ ਲੱਗਣਾ ਕਿਉਂਕਿ ਹੋਟਲ ਕੀ ਸੀ, ਬਹੁਤ ਹੀ ਜ਼ਿਆਦਾ ਕਰਾਊਡਡ ਸੀ। ਆਨਸਰ ਸੀਗਾ ਬੀ ਦੇ ਵਿੱਚੋਂ। ਕਰਾਊਡਡ ਦੀ ਗੱਲ ਕੀ ਹੋਈ ਸੀ ਦੇਖੋ, so full, bit annoying, there was also now ਕਹਿੰਦੇ ਕੀ ਹੋਇਆ ਸੀ, nowhere to sit in the lounge, ਕੋਈ ਜਗ੍ਹਾ ਹੀ ਨਹੀਂ ਸੀ ਬੈਠਣ ਲਈ, ਇਹ ਸੀਗਾ crowded। ਠੀਕ ਹੈ ਜੀ, ਬਹੁਤ ਸੌਖੇ ਕੁਐਸਚਨ ਸੀ। ਕੀ ਹੋ ਗਿਆ, ਪ੍ਰੈਸ਼ਰਾਈਜ਼ ਹੋ ਕੇ ਕੀਤੇ ਨੇ ਤਾਂ ਕਰਕੇ ਨਹੀਂ ਸਹੀ ਹੋਏ ਹੈਗੇ ਇਹ ਕੁਐਸਚਨ, ਅਦਰਵਾਈਜ਼ ਗਲਤ ਹੋਣ ਵਾਲੇ ਕੁਐਸਚਨ ਨਹੀਂ ਸੀ ਇਹ। ਓਕੇ, ਹੁਣ 8 to 14 ਵੀ ਕਰੋ। ਪ੍ਰੈਸ਼ਰਾਈਜ਼ ਹੋ ਕੇ ਨਹੀਂ ਕਰਨਾ, ਆਰਾਮ ਨਾਲ ਕਰੋ, ਜਿੰਨਾ ਟਾਈਮ ਤੁਹਾਨੂੰ ਲੱਗਦਾ ਤੁਸੀਂ ਲਗਾਓ। ਠੀਕ ਹੈ, ਮੈਂ ਰੀਡ ਕਰਦੀ। ਹਾਂਜੀ, ਸਕਰੀਨ ਤੇ ਥੋੜਾ ਔਖਾ ਹੁੰਦਾ ਹੈ, ਉਂਝ ਹਾਰਡ ਕਾਪੀ ਹੋਵੇ ਨਾ ਫਿਰ ਠੀਕ ਹੋ ਤੁਸੀਂ ਜਾਂਦਾ। ਹਾਰਡ ਕਾਪੀ ਲੈ ਕੇ ਰੱਖੋ ਇਹਨਾਂ ਦੀਆਂ ਕੁਲਵੀਰ। ਹਾਂਜੀ ਮੈਮ, ਦਿੱਤੇ ਹੋਏ ਆ ਪ੍ਰਿੰਟ ਵਾਸਤੇ। ਹਾਂ, ਹਾਰਡ ਕਾਪੀ ਤੋਂ ਬਿਨਾਂ ਤਾਂ ਹੋ ਹੀ ਨਹੀਂ ਸਕਦੀ ਰੀਡਿੰਗ। ਹਾਂਜੀ ਠੀਕ ਹੈ, ਤੁਸੀਂ ਹਾਰਡ ਕਾਪੀ ਤਾਂ ਜ਼ਰੂਰ ਲੈ ਕੇ ਹੀ ਰੱਖੋ। ਰੀਡਿੰਗ ਦਾ ਅਸਲ ਸਕੋਰ ਹੀ ਆਪਾਂ ਨੂੰ ਤਾਂ ਪਤਾ ਲੱਗਦਾ, ਬਾਕੀ ਇਹਦੇ ਜਿੰਨੇ ਵੀ ਟੈਸਟ ਰਹਿ ਗਏ ਤੁਸੀਂ ਸਾਰਿਆਂ ਦੀ ਹਾਰਡ ਕਾਪੀ ਨਿਕਲਵਾ ਲਓ। ਇਵਨ ਠੀਕ ਜਿਹੜੇ ਹੈ ਹੋ ਵੀ ਗਏ ਉਹਨਾਂ ਦੀ ਵੀ ਦੁਬਾਰਾ ਪ੍ਰੈਕਟਿਸ ਕਰ ਲਓ। ਮੈਮ। ਲਿਸਨਿੰਗ ਦਾ ਮਟੀਰੀਅਲ ਕਿਵੇਂ ਮਿਲੂਗਾ ਜੀ? ਬਾਏ ਲਿਸਨਿੰਗ ਦੀ ਕਰਨਾ ਮੈਂ ਪੈਣਾ? ਤੁਹਾਨੂੰ ਫਾਈਲ ਭੇਜ ਦੂੰਗੀ, ਜੇ ਤੁਹਾਨੂੰ ਲੱਗਦਾ ਹੈ ਕਿ ਪ੍ਰਿੰਟ ਆਊਟਸ ਕਢਵਾ ਕੇ ਤੁਸੀਂ ਪ੍ਰੈਕਟਿਸ ਕਰਨੀ ਆ ਤਾਂ ਮੈਂ ਤੁਹਾਨੂੰ ਇੱਕ ਫਾਈਲ ਭੇਜ ਦੂੰਗੀ, ਉਹਦੀ ਆਡੀਓ ਜਸਟ ਤੁਸੀਂ YouTube ਤੋਂ ਕੱਢ ਲਿਆ ਕਰੋ ਤੇ ਪ੍ਰੈਕਟਿਸ ਤੁਸੀਂ ਪੇਪਰ ਤੋਂ ਕਰ ਲਿਆ ਕਰੋ, ਕਿਉਂਕਿ ਲਿਸਨਿੰਗ ਦਾ ਮਟੀਰੀਅਲ ਕੋਈ ਵੀ ਸਟੂਡੈਂਟ ਲੈਂਦਾ ਨਹੀਂ ਹੈ ਨਾ। ਲਿਸਨਿੰਗ ਤੁਹਾਨੂੰ ਆਲਰੇਡੀ ਮਿਲ ਹੀ ਜਾਂਦੀ ਆ, ਮਤਲਬ ਕਿ YouTube ਤੋਂ ਮਿਲ ਜਾਂਦੀ ਆ, ਇਹ ਡੈਮੋ ਲਈ ਆਇਆ। ਜੀ ਮੈਮ। ਤੇ ਮੈਮ ਮੌਕ ਟੈਸਟ ਦੇ ਵਿੱਚ ਸਿਰਫ ਰਾਈਟਿੰਗ ਹੀ ਦਾ ਹੀ ਲੈਂਦੇ ਹੋ, ਸਪੀਕਿੰਗ ਨਹੀਂ ਹੁੰਦੀ ਸ਼ਾਮ ਨੂੰ? ਨਹੀਂ, ਸਪੀਕਿੰਗ ਹੁੰਦੀ ਹੈ ਕੁਲਵੀਰ, ਤੁਹਾਨੂੰ ਟਾਈਮਿੰਗ ਮਿਲਿਆ ਨਹੀਂ ਹੋਇਆ। ਕੱਲ ਨਹੀਂ ਹੋਈ ਸੀਗੀ। ਸੈਟਰਡੇ ਨਹੀਂ ਹੁੰਦੀ ਜੀ, ਠੀਕ ਹੈ। ਮੰਡੇ ਟੂ ਫਰਾਈਡੇ ਹੁੰਦੀ ਆ, ਸੈਟਰਡੇ ਨਹੀਂ ਹੁੰਦੀ ਹੈ। ਨਹੀਂ ਵੈਸੇ ਡੇਲੀ ਕੱਲ ਨਹੀਂ ਸੀ ਹੋਈ ਮੈਂ। ਨਹੀਂ, ਸੈਟਰਡੇ ਹੁੰਦੀ ਹੀ ਨਹੀਂ ਆ, ਮੰਡੇ ਟੂ ਫਰਾਈਡੇ ਹੁੰਦੀ ਆ। ਠੀਕ ਜੇ। ਠੀਕ ਹੈ, ਸੋ ਮੈਂ ਵੈਸੇ ਤੁਹਾਨੂੰ ਪੀਡੀਐਫ ਭੇਜ ਦੂੰਗੀ, ਉਹ ਪੀਡੀਐਫ ਬਸ ਤੁਸੀਂ ਉਹ ਇੱਕ ਸਰਚ ਕਰ ਲਿਆ ਕਰਿਓ ਮੇਨ ਹੈਡਿੰਗ ਤੇ ਉਹ ਤੁਸੀਂ ਆਪਣਾ, ਜੇ ਤੁਸੀਂ ਪ੍ਰਿੰਟ ਆਊਟਸ ਕਢਾ ਕੇ ਕਰਨੀ ਆ ਇੱਕ ਵਾਰੀ ਵੀਕ ਟੈਸਟ ਦੀ ਪ੍ਰੈਕਟਿਸ ਉਦਾਂ ਕਰ ਲਓ, ਅਦਰਵਾਈਜ਼ ਤਾਂ ਵੈਸੇ ਲਿਸਨਿੰਗ ਦੇ ਲਈ ਕੋਈ ਪ੍ਰਿੰਟ ਆਊਟਸ ਦੀ ਜ਼ਰੂਰਤ ਨਹੀਂ ਹੁੰਦੀ। ਲਿਸਨਿੰਗਸ ਤੁਹਾਨੂੰ ਮੋਸਟਲੀ YouTube ਤੇ ਮਿਲ ਜਾਂਦੀਆਂ ਜਾਂ ਗੂਗਲ ਤੇ ਮਿਲ ਜਾਂਦੀਆਂ ਨੇ, ਸਿਰਫ ਤੁਹਾਨੂੰ ਲਿਸਨਿੰਗਸ ਦੇ ਨੇਮ ਪਤਾ ਹੋਣੇ ਚਾਹੀਦੇ। ਮੈਂ ਪੀਡੀਐਫ ਭੇਜ ਦੂੰਗੀ, ਤੁਸੀਂ ਉਸ ਤੋਂ ਟਰਾਈ ਕਰ ਲਿਓ। ਠੀਕ ਹੈ, ਮੈਮ ਪੇਪਰ ਸੇਮ ਹੀ ਹੁੰਦੇ ਆ ਹਨਾ, ਕੋਈ ਏਡਾ ਖਾਸ ਚੇਂਜ? ਜਿਹੜੀ ਲਿਸਨਿੰਗ ਭੇਜਾਂਗੇ, ਜਿਹੜੀ ਤੁਹਾਨੂੰ ਕਲਾਸ ਚ ਹੁੰਦੀ ਆ ਬੱਚੇ, ਉਹਨਾਂ ਚੋਂ ਸੈਕਸ਼ਨ ਰਿਪੀਟ ਹੋਏ ਹੁੰਦੇ ਆ, ਤਾਂ ਹੀ ਤੁਹਾਨੂੰ ਕਿਹਾ ਹੁੰਦਾ ਵੀ ਹੈਡਿੰਗ ਦੁਬਾਰਾ ਲਿਖ ਲਓ, ਵੀ ਤੁਸੀਂ ਉਹੀ ਹੈਡਿੰਗ ਸਰਚ ਕਰਕੇ ਦੁਬਾਰਾ ਪ੍ਰੈਕਟਿਸ ਕਰ ਲਓ। ਜਿਹੜੀ ਤੁਹਾਨੂੰ ਕਲਾਸ ਹਾਂਜੀ ਚ ਰੀਡਿੰਗ ਚ ਲਿਸਨਿੰਗ ਵੀ। ਹੁੰਦੀ ਹੈ, ਹਾਂ ਰੀਡਿੰਗ ਚ ਵੀ ਹੁੰਦੇ ਆ ਡੈਫੀਨੇਟਲੀ। ਮੈਂ ਇਹ ਨਹੀਂ ਕਹਿੰਦੀ ਵੀ 40 ਦੇ 40 ਕੁਐਸਚਨ ਹੁੰਦੇ ਆ, ਬਟ ਇੱਕ ਦਾ ਇੱਕ ਸੈਕਸ਼ਨ ਬਹੁਤ ਜ਼ਿਆਦਾ ਰਿਪੀਟ ਹੁੰਦਾ। ਜਿਹੜੀਆਂ ਲਿਸਨਿੰਗਸ ਤੁਹਾਨੂੰ ਕਲਾਸ ਚ ਕਰਾਉਂਦੇ ਆ ਉਹਦੇ ਵਿੱਚੋਂ ਜਾਂ ਤਾਂ ਕਈ ਵਾਰ 4 ਕੁਐਸਚਨ ਸੇਮ ਆ ਜਾਂਦੇ ਆ ਜਾਂ 5 ਕੁਐਸਚਨ ਸੇਮ ਆ ਜਾਂਦੇ ਆ। ਇਸੇ ਕਰਕੇ ਤੁਹਾਨੂੰ ਕਿਹਾ ਜਾਂਦਾ ਵੀ ਲਿਸਨਿੰਗ ਦੀ ਤਾਂ ਹੋਰ ਪ੍ਰੈਕਟਿਸ ਕਰਨ ਦੀ ਜ਼ਰੂਰਤ ਹੀ ਨਹੀਂ, ਜਿਹੜੀ ਤੁਹਾਨੂੰ ਕਲਾਸ 'ਚ ਹੋ ਜਾਂਦੀ ਆ ਉਹਦਾ ਬਸ ਪਹਿਲਾ ਹੈਡਿੰਗ ਹੈ ਜਿਹੜਾ ਉਹ ਸਰਚ ਕਰ ਲਓ, ਤੁਹਾਨੂੰ ਗੂਗਲ ਤੇ ਮਿਲ ਜੂ। ਹਾਂਜੀ ਮੈਮ, ਮੈਂ ਦਿੱਤਾ ਸੀਗਾ ਕਰੋਨਾ ਟਾਈਮ ਟੈਸਟ ਦਿੱਤਾ ਸੀਗਾ ਤੇ ਸਾਰੀ ਰਿਪੀਟ ਆ ਗਈ। ਫਿਰ ਉਹੀ 6.
ਤਾਂ ਹੀ ਕਹਿ ਰਹੀ ਹਾਂ ਨਾ, ਲਿਸਨਿੰਗ ਤਾਂ ਆਲਮੋਸਟ ਉਹੀ ਆਉਂਦੀ ਹੈ ਬੱਚੇ। ਆ ਦੇਖੋ ਮੈਂ ਤੁਹਾਨੂੰ ਸਕਰੀਨ ਸ਼ੇਅਰ ਕਰਕੇ, ਵੈਸੇ ਜੇ ਤੁਹਾਨੂੰ ਪੀਡੀਐਫ ਦੀ ਲੋੜ ਪਈ ਤਾਂ ਤੁਸੀਂ ਪੀਡੀਐਫ ਵੀ ਲੈ ਲਿਓ, ਬਟ ਅਦਰਵਾਈਜ਼ ਜ਼ਰੂਰਤ ਹੀ ਨਹੀਂ ਪੈਂਦੀ ਹੁੰਦੀ ਪੀਡੀਐਫ ਦੀ। ਮੈਂ ਤੁਹਾਨੂੰ ਸ਼ੇਅਰ ਕਰਕੇ ਦੱਸਦੀ ਹਾਂ ਵੀ ਤੁਸੀਂ ਕਿਵੇਂ ਕਰਨਾ ਹੁੰਦਾ। ਮੈਂ रीडिंग मेरे आगे ही 6.5 है। ਗੁੱਡ। ਆ ਦੇਖੋ ਮੈਂ ਗੂਗਲ ਤੇ ਨਾ, ਗੂਗਲ ਖੋਲਿਆ ਹੈ ਨਾ, ਇਹਦੇ ਤੁਸੀਂ ਕੀ ਸਰਚ ਕਰਨਾ ਹੈ, ਜਸਟ ਲਿਸਨਿੰਗ ਸਰਚ ਕਰਨੀ ਆ, ਠੀਕ ਹੈ। ਜਦੋਂ ਤੁਸੀਂ ਲਿਸਨਿੰਗ ਸਰਚ ਕਰੋਗੇ ਤਾਂ ਤੁਹਾਨੂੰ ਨਾ ਲਿਸਨਿੰਗ ਦੇ ਬਹੁਤ ਸਾਰੇ ਟੈਸਟ ਖੁੱਲ ਜਾਣਗੇ, जी ਠੀਕ ਹੈ। ਲਿਸਨਿੰਗ ਪ੍ਰੈਕਟਿਸ ਟੈਸਟ ਸਰਚ ਕਰ ਦੋ ਬਸ, ਉਹ ਤਾਂ ਤੁਸੀਂ ਏਦਾਂ ਹੀ ਪ੍ਰੈਕਟਿਸ ਕਰ ਲਿਆ ਕਰੋ, ਉਹ ਵੀ ਇਨਫ ਆ। ठीक ਆਪਾਂ है। ਲਿਸਨਿੰਗ ਮੋਸਟਲੀ ਉਹੀ ਕਰਾਉਂਦੇ ਆ ਵੀ ਜਿਹੜੀ ਮੋਸਟਲੀ ਆਪਾਂ ਨੂੰ ਪਤਾ ਵੀ ਐਗਜ਼ਾਮ ਦੇ ਵਿੱਚ ਇਹ ਆ ਸਕਦੀ ਆ, ਠੀਕ ਹੈ। ਇਹ ਤੋਂ ਪ੍ਰੈਕਟਿਸ ਕਰ ਲਓ। ਪੀਡੀਐਫ ਭੇਜਣ ਚ ਤਾਂ ਮੈਨੂੰ ਕੋਈ ਦਿੱਕਤ ਨਹੀਂ, ਮੈਂ ਤੁਹਾਨੂੰ ਪੀਡੀਐਫ ਵੀ ਭੇਜ ਦੂੰ, ਉਹ ਜੋ ਪ੍ਰੈਕਟਿਸ ਕਰਨੀ ਹੁੰਦੀ ਆ ਉਹ ਜੋ ਕਰ ਲੈ, ਠੀਕ ਹੈ। हाँ जी। ਸੋ ਹੁਣ ਇਹਦੇ ਨੈਕਸਟ ਕੁਐਸਚਨ ਦੇਖਦੇ ਆ ਆਪਾਂ। 8 ਤੇ 9 ਕੁਐਸਚਨ ਹੀ ਅਟੈਂਪਟ ਕਰੋ ਹੁਣ ਤੁਸੀਂ। 8 9 ਕਰੋ ਪਹਿਲਾਂ ਤਾਂ ਦੋਨੇ। ਕੀ ਕੁਐਸਚਨਸ ਦਿੱਤੇ ਗਏ ਆ ਮੈਨੂੰ ਜਸਟ ਦੱਸਣਾ ਕਿ ਟਰੂ ਫਾਲਸ ਨਾਟ ਗਿਵਨ ਕੀ ਆ। ਕਹਿੰਦੇ ਵਾਕਿੰਗ ਫੁੱਟਬਾਲ ਬਿਕੇਮ ਵੈਲ ਨੋਨ ਵੈਨ ਅ ਕਲੱਬ ਫੀਚਰਡ ਇਨ ਅ ਟੀਵੀ ਪ੍ਰੋਗਰਾਮ ਅਬਾਊਟ ਦ ਸਪੋਰਟ। ਕਹਿੰਦੇ ਫੁੱਟਬਾਲ, ਵਾਕਿੰਗ ਫੁੱਟਬਾਲ ਬਿਕੇਮ ਵੈਲ ਨੋਨ, ਕਹਿੰਦੇ ਕੀ ਸੀ ਫੁੱਟਬਾਲ, ਕੀ ਬਣ ਚੁੱਕਿਆ ਸੀ, ਵੈਲ ਨੋਨ ਬਣ ਚੁੱਕਿਆ ਸੀ ਜਦੋਂ ਕਹਿੰਦੇ ਕਲੱਬ ਨੇ ਕੀ ਫੀਚਰ ਕੀਤਾ ਸੀ, ਟੀਵੀ ਪ੍ਰੋਗਰਾਮ ਅਬਾਊਟ ਦਾ ਸਪੋਰਟ, ਠੀਕ ਹੈ। ਸੋ ਨੈਕਸਟ ਹੈ ਦਾ ਮੈਜੋਰਿਟੀ ਆਫ ਵਾਕਿੰਗ ਨੈਟਬਾਲ ਪਲੇਅਰਸ ਆਰ ਮੈਨ। 8 ਤੇ 9 ਕੁਐਸਚਨ ਮੈਨੂੰ ਹੁਣੇ ਸਰਚ ਕਰਕੇ ਦੱਸੋ ਜੀ। ਦੋ ਕੁਐਸਚਨਸ ਨੇ, ਦੋਨਾਂ ਦਾ ਆਨਸਰ ਹੁਣੇ ਦੱਸੋ ਫਟਾਫਟ ਕਰੋ। मैम फर्स्ट ट्रू सेकंड फॉल्स। ਓਕੇ, ਤੁਹਾਡਾ ਦੋਨਾਂ ਦਾ 9th ਕੁਐਸਚਨ ਤਾਂ ਠੀਕ ਹੈ, ਬਟ ਦੋਨਾਂ ਨੇ 8th ਕੁਐਸਚਨ ਗਲਤ ਕੀਤਾ। 8th ਕੁਐਸਚਨ ਦੁਬਾਰਾ ਦੇਖੋ ਜੀ। ਵਾਕਿੰਗ ਫੁੱਟਬਾਲ ਬਿਕੇਮ ਵੈਲ ਨੋਨ, ਕਹਿੰਦੇ ਵਾਕਿੰਗ ਫੁੱਟਬਾਲ ਵੈਲ ਨੋਨ ਬਣ ਚੁੱਕਿਆ ਸੀ ਜਦੋਂ ਵੈਨ ਅ ਕਲੱਬ, ਜਦੋਂ ਕਲੱਬ ਕੀ ਪ੍ਰੋਵਾਈਡ ਕਰ ਰਿਹਾ ਸੀ, ਟੀਵੀ ਪ੍ਰੋਗਰਾਮ ਅਬਾਊਟ ਦਾ ਸਪੋਰਟ। क्लब नहीं दिता विच, कमर्शियल। ਤੁਸੀਂ ਇੱਥੇ ਤੱਕ ਰੀਡ ਕਰੋ ਚੰਗੀ ਤਰ੍ਹਾਂ, ਆਹ ਵਾਲੀਆਂ ਸਾਰੀਆਂ ਲਾਈਨਸ ਵੀ ਕੀ ਮਿਲ ਰਹੀ ਹੈ ਲੋਕੇਸ਼ਨ। ਆ ਤਾਂ ਤੁਹਾਨੂੰ ਈਜ਼ੀਲੀ ਮਿਲ ਗਿਆ, ਉਹਨਾਂ ਨੇ ਕਹਤਾ ਵੀ ਮੈਨ ਤੇ ਵਿਮਨ ਪਲੇ ਕਰਦੇ ਸੀ। ਪਹਿਲਾ ਕੁਐਸਚਨ ਦੇਖੋ ਵੀ ਕੀ ਬਣਨਾ ਚਾਹੀਦਾ। ਉਹ ਕੀ ਕਹਿ ਰਹੇ ਆ, ਬਿਕੇਮ ਵੈਲ ਨੋਨ ਬਣ ਚੁੱਕਿਆ ਸੀ, ਪਾਸਟ ਦੀ ਗੱਲ ਕਰ ਰਿਹਾ, ਪਰ ਉਹ ਕਹਿੰਦਾ ਨਹੀਂ ਵੀ ਰੀਸੈਂਟ ਈਅਰਸ ਚ ਵੈਲ ਨੋਨ ਬਣਿਆ ਹੈ, ਤੇ ਸਿਰਫ ਕੱਲਾ ਵਾਕਿੰਗ ਫੁੱਟਬਾਲ ਨਹੀਂ ਬਣਿਆ, ਨੈਟਬਾਲ ਵੀ ਬਣਿਆ ਸੀ। ਸੋ ਆਨਸਰ ਕੀ ਹੋ ਗਿਆ, ਫਾਲਸ ਹੋ ਗਿਆ। ਨਾਟ ਗਿਵਨ ਤਾਂ ਲਗਾਉਂਦੇ ਜੇ ਉਹਨਾਂ ਨੇ ਵਾਕਿੰਗ ਫੁੱਟਬਾਲ ਦੀ ਗੱਲ ਹੀ ਨਾ ਕੀਤੀ ਹੋਵੇ ਤੇ ਵੈਲ ਨੋਨ ਦੀ ਵੀ ਗੱਲ ਨਾ ਕੀਤੀ ਹੋਵੇ। ਹੁਣ ਉਹਨਾਂ ਨੇ ਵੈਲ ਨੋਨ ਦੀ ਵੀ ਗੱਲ ਕੀਤੀ ਹੋਈ ਆ, ਟੀਵੀ ਪ੍ਰੋਗਰਾਮ ਦੀ ਵੀ ਗੱਲ ਕੀਤੀ ਹੋਈ ਆ, ਸੋ ਇਸ ਕਰਕੇ ਨਾਟ ਗਿਵਨ ਤਾਂ ਨਹੀਂ ਬਣਿਆ। ਫਾਲਸ ਕਿਉਂ ਹੋਇਆ, ਉਹ ਕਹਿੰਦੇ ਪਹਿਲਾਂ ਪਪੂਲਰ ਸੀ, ਉਹ ਕਹਿੰਦੇ ਹੁਣ ਪਪੂਲਰ ਹੋਇਆ, ਸੋ ਆਨਸਰ ਕੀ ਹੋ ਗਿਆ, ਫਾਲਸ।
ट्रू क्यों नहीं होया? क्योंकि ट्रू तां हुंदा जे वो पास्ट दी ही गल कर। नेक्स्ट टू भी फाइंड करो जी दोनों। फॉल्स सीगे ये दोनों आंसर। नेक्स्ट करो, मोस्ट क्लब अरेंज सोशल एक्टिविटीज फॉर देयर मेंबर्स। नेक्स्ट है, प्लेयर्स आर टेस्टेड रेगुलरली टू मेजर चेंजेस इन देयर फिटनेस। ये भी दोनों क्वेश्चंस करो जी फटाफट। मैम नॉट गिवन ते फॉल्स। ओके, सो चेक कर लेने हैं। एक ठीक है, 10th बिल्कुल सही है, 11th भी देखो दोबारा। मैम ये ट्रू हो सकता है वैसे। 11th है, प्लेयर्स आर टेस्टेड रेगुलरली टू मेजर चेंजेस इन देयर फिटनेस। कितने गल की है उन्होंने? ये भी आंसर नॉट गिवन आ चाहिए, 11th भी कितने उन्होंने क्लियरली दस्या ही नहीं भी उन्होंने रेगुलरली टेस्ट किया जाता है। जो भी उन्होंने जो भी उन्होंने ਵਿੱਚ ਚੇਂजेस ਆਉਂਦੀਆਂ ਨੇ, ਜਦੋਂ ਤੁਹਾਨੂੰ ਐ ਲੱਗੇ ਨਾ ਵੀ ਨਾ ਤਾਂ ਟਰੂ ਦੀ ਲੋਕੇਸ਼ਨ ਸਹੀ ਤਰੀਕੇ ਨਾਲ ਦਿੱਤੀ ਹੈ ਨਾ ਤਾਂ ਕੰਟਰਡਿਕਸ਼ਨ ਹੋ ਰਹੀ ਆ, ਉਦੋਂ ਆਨਸਰ ਨਾਟ ਗਿਵਨ ਹੈ। ਜਦੋਂ ਆਪਾਂ ਨੂੰ ਸਾਰਾ ਕੁਝ ਮਿਲ ਰਿਹਾ ਬਟ ਆਪਾਂ ਉਦੋਂ ਆਨਸਰ ਨਾਟ ਗਿਵਨ ਵੀ ਨਹੀਂ ਲਗਾਉਂਦੇ, ਉਦੋਂ ਆਨਸਰ ਫਾਲਸ ਹੁੰਦਾ, ਜਿਵੇਂ ਹੁਣ ਆਪਣੀ ਪਹਿਲੀ ਸਿਚੁਏਸ਼ਨ ਹੋਈ ਆ। ਹੁਣ ਆ ਫਟਾਫਟ 3 ਕੁਐਸਚਨ ਰਹਿ ਗਏ ਜੀ, ਇਹ ਵੀ ਅਟੈਂਪਟ ਕਰੋ। ਪੀਪਲ ਹੂ ਹੈਵ ਨੈਵਰ ਪਲੇਡ ਫੁੱਟਬਾਲ ਆਰ ਇਨਕਰੇਜਡ ਟੂ ਪਲੇ ਵਾਕਿੰਗ ਫੁੱਟਬਾਲ। People can take part in the active lifestyles team sessions whenever they wish. Next, the active lifestyles team intends to start clubs in the future. So फटाफट करो जी ये भी। 3 क्वेश्चन है, तिन्ने बड़े ध्यान नाल करियो। मैम 12th ट्रू। इकट्ठे आंसर ही दस दो, ठीक है जी। थोड़ा 12th ट्रू आ, इकट्ठे ही दस्यो, ठीक है। 13 14
ਮੈਮ 13 ਟਰੂ ਤੇ 14 ਫਾਲਸ। 12 ਤੇ 13 ਤੁਹਾਡਾ ਕਰੈਕਟ ਆ ਕੁਲਵੀਰ। 14 ਦੁਬਾਰਾ ਦੇਖੋ। ਮੈਮ ਇਹਦਾ ਆਨਸਰ ਲਾਸਟ ਲਾਈਨ 'ਚ ਆ, ਪਰ ਇਹਦੀ ਸਮਝ ਨਹੀਂ ਲੱਗਣ ਦੀ। ਦੇਖੋ ਫਿਰ 1 ਮਿੰਟ ਲਓ ਫਟਾਫਟ, ਟਰਾਈ ਕਰੋ ਇੱਕ ਵਾਰੀ ਖੁਦ। ਮੈਮ ਨਾਟ ਗਿਵਨ। ਹਾਂਜੀ, ਸੋ ਆਂਸਰ ਟਰੂ ਆ। ਦਾ ਐਕਟਿਵ ਲਾਈਫਸਟਾਈਲ 12 ਵੀ true, 13 ਵੀ true, 14 ਵੀ true. The active lifestyles team intends to start clubs in the future. ਮੈਂ ਵਿੱਚ ਫਿਊਚਰ ਦੀ ਵੀ ਗੱਲ ਕੀਤੀ, ਰੈਗੂਲਰ ਪਲੇਅਰਸ ਦੀ ਵੀ ਕੀਤੀ ਸੀਗੀ। Our aim, ਸਾਡਾ ਏਮ ਕੀ ਹੈ ਕਹਿੰਦੇ? ਏਮ ਹਮੇਸ਼ਾ ਆਪਾਂ ਕਦੋਂ ਰੱਖਦੇ ਆ? ਫਿਊਚਰ ਤੇ ਹੀ ਰੱਖਦੇ ਨਾ, ਵੀ ਮੇਰਾ ਇਹ ਏਮ ਆ, ਉਹਨੂੰ ਮੈਂ ਪੂਰਾ ਕਰਨਾ। Our aim is to set up netball and football clubs as soon, ਜਿੰਨਾ ਜਲਦ ਹੋ ਸਕੇ। ਹੁਣ ਤਾਂ ਉਹਨਾਂ ਨੇ ਕੀਤਾ ਨਹੀਂ, ਜਲਦ ਹੋ ਸਕੇ। So there are enough regular players. So active lifestyle team, ਆ ਟੀਮ ਦੀ ਹੀ ਗੱਲ ਹੋ ਰਹੀ ਹੈ। ਕਹਿੰਦੇ ਅਸੀਂ ਕੀ ਸੈਟਅਪ ਕਰਨਾ ਚਾਹੁੰਦੇ ਹਾਂ? Intends to start ਲਿਖਤਾ, ਇਹਦਾ ਲਿਖਤਾ as soon as, ਵੀ ਜਿੰਨਾ ਜਲਦ ਹੋ ਸਕੇ। ਸੋ ਆਨਸਰ ਕੀ ਆ ਗਿਆ? ਫਿਊਚਰ ਨੂੰ ਉਹਨਾਂ ਨੇ ਇਸ ਵਿੱਚ ਮੈਂਸ਼ਨ ਕੀਤਾ, ਜਿੰਨਾ ਜਲਦ ਹੋ ਸਕੇ। ਸੋ ਆਪਣਾ ਆਨਸਰ ਇਹ ਵੀ ਕੀ ਹੋ ਗਿਆ ਜੀ? ਠੀਕ ਹੈ। ਸੋ ਇਸ ਤਰ੍ਹਾਂ ਧਿਆਨ ਨਾਲ, ਲੋਕੇਸ਼ਨ ਤੁਹਾਨੂੰ ਸਹੀ ਸੀ ਪਰ ਤੁਹਾਡਾ ਆਨਸਰ ਨਹੀਂ ਸੀ ਸਹੀ ਲੱਗ ਰਿਹਾ। ਠੀਕ ਹੈ ਜੀ। ਸੋ ਆਪਣੇ ਕਲਾਸ ਦੇ ਵਿੱਚ 14 ਕੁਐਸਚਨ ਹੋ ਗਏ ਕਵਰ। ਹੁਣ ਨੈਕਸਟ ਜਿਹੜੇ ਰਹਿ ਗਏ ਇਹਦੇ ਰੈਸਟ ਆਫ ਦਾ ਕੁਐਸਚਨ 15 ਤੋਂ 27 ਤੱਕ ਤੁਸੀਂ ਅਟੈਂਪਟ ਕਰੋਗੇ ਐਂਡ ਥਰਡ ਪੈਸੇਜ ਆਪਾਂ ਕੱਲ ਨੂੰ ਕਲਾਸ ਦੇ ਵਿੱਚ ਕਰਾਂਗੇ। ਸਿਰਫ 27 ਤੱਕ ਹੀ ਇਹ ਰੀਡਿੰਗ ਕਵਰ ਕਰਨੀ ਆ। ਸੈਨ ਫਰਾਂਸਿਸਕੋ ਗੋਲਡਨ ਗੇਟ ਬ੍ਰਿਜ ਆਪਾਂ ਕਰਾਂਗੇ ਕਲਾਸ ਦੇ ਵਿੱਚ। ਠੀਕ ਹੈ ਜੀ। ਸੋ ਜਸਟ ਹੁਣ ਥੋੜਾ ਜਿਹਾ ਟਾਈਮ ਵੇਟ ਕਰੋ, ਉਹਨੇ ਨੂੰ ਆਪਣੇ ਆਹ ਵਾਲੇ ਵਰਡਸ ਜਿੰਨਾ ਟਾਈਮ ਤੁਹਾਡੇ ਕੋਲ ਕਲਾਸ 'ਚ ਹੀ ਹੁੰਦਾ ਨਾ, ਉਦਾਂ ਦਾ ਤੁਸੀਂ ਰੀਡ ਕਰਦੇ ਨਹੀਂ ਹੈਗੇ। ਜਿੰਨਾ ਟਾਈਮ ਤੁਹਾਡੇ ਕੋਲ ਕਲਾਸ 'ਚ ਹੁੰਦਾ ਉਸੇ ਟਾਈਮ ਦੇ ਵਿੱਚ ਭਾਵੇਂ ਰੀਡ ਕਰ ਲਿਆ ਕਰੋ। ਆ ਸਕਰੀਨ ਸ਼ੇਅਰ ਕੀਤੀ ਆ, ਜਿੰਨਾ ਟਾਈਮ ਤੁਹਾਡੇ ਕੋਲ ਹੈਗਾ ਰੀਡ ਕਰੋ ਫਟਾਫਟ ਕੁਐਸਚਨ ਜਿਹੜੇ ਆ ਵਰਡਸ ਦਿੱਤੇ ਗਏ ਨੇ।
Hello, ma'am. Good morning, students. May I audible? Good Good morning. morning, ma'am. ਹਾਂਜੀ Good ma'am. morning ਜੀ, good morning ਸਾਰਿਆਂ ਨੂੰ। ਸੋ ਸਭ ਤੋਂ ਪਹਿਲਾਂ ਅੱਜ ਆਪਾਂ ਤੁਹਾਡੀ ਅਟੈਂਡੈਂਸ ਕਰਾਂਗੇ, ਬਾਕੀ ਰੈਸਟ ਆਫ ਕਲਾਸ ਫੇਰ ਸ਼ੁਰੂ ਕਰਦੇ ਹਾਂ। ਮਲਿਕਾ, ਗਗਨਦੀਪ ਉੱਤਰ ਪ੍ਰਦੇਸ਼, Present, ma'am. ਦੈਨ ਰਮਨ ਲੁਧਿਆਣਾ, Yes, ma'am. ਮਨਜੋਤ ਸਿਰਸਾ, Yes, ma'am. ਜਸਪ੍ਰੀਤ ਮੋਹਾਲੀ, ਜਸਪ੍ਰੀਤ ਕੌਰ ਮੋਹਾਲੀ, ਸ਼ਰਨ ਤਰਨਤਾਰਨ। Present, ma'am. ਸ਼ਰਨ, ਤੁਹਾਡੀ ਫੀਸ ਮੈਮ ਮੈਂ ਫਿਲ ਕਰਤੀ ਸੀ। ਓਕੇ। ਦੈਨ ਅਮਨ ਫਰੀਦਕੋਟ, ਅਮਨ ਫਰੀਦਕੋਟ, ਸਰਬਜੀਤ ਮੁਕਤਸਰ, ਸਰਬਜੀਤ ਮੁਕਤਸਰ, ਅਮਨ ਫਤਿਹਗੜ੍ਹ ਸਾਹਿਬ, ਅਮਨ ਫਤਿਹਗੜ੍ਹ ਸਾਹਿਬ, ਅਰਸ਼ਦੀਪ ਨਵਾਂ ਸ਼ਹਿਰ, ਆਸ਼ਨ ਲੁਧਿਆਣਾ, Present, ma'am. ਸਰਬਜੀਤ ਜੰਡ, ਰੁਪਿੰਦਰ SBS ਨਗਰ, ਜਸ਼ਨ ਫਿਰੋਜ਼ਪੁਰ, ਜਸ਼ਨ ਫਿਰੋਜ਼ਪੁਰ, ਰਾਜਵਿੰਦਰ ਲੁਧਿਆਣਾ, ਜਸਪ੍ਰੀਤ ਮਾਨਸਾ, ਜਸਪ੍ਰੀਤ ਕੌਰ ਮਾਨਸਾ, ਮਨਪ੍ਰੀਤ ਫਰੀਦਕੋਟ, ਨੇਹਾ ਦੁਬਈ, ਅਮਰਿਤਪਾਲ, Present, ma'am. Present, ma'am. ਪਵਨੀਤ, Present, ma'am.
ਸ਼ਰਨ ਗੁਰਦਾਸਪੁਰ। ਸ਼ਰਨ ਗੁਰਦਾਸਪੁਰ। ਰਾਜਵਿੰਦਰ ਨਾਭਾ। ਰੁਪਿੰਦਰ ਕੌਰ ਜੀਟੀ। ਵਿਪਨ। Present, ma'am. ਗੁਰਿੰਦਰ। ਕੁਲਵੀਰ। Present, ma'am. ਜਸਪ੍ਰੀਤ ਰੱਲਾ। Present, ma'am. ਤੁਹਾਡੀ ਫੀਸ ਬੱਚੇ? ਮੈਮ ਅੱਜ ਫਿਲ ਕਰਨੀ ਹੈ ਜੀ। ਨਹੀਂ ਬੱਚੇ, ਤੁਸੀਂ ਡੇਲੀ ਇਹ ਚੀਜ਼ ਕਹਿ ਦਿੰਦੇ ਹੋ। ਕਿੰਨੇ ਦਿਨ ਹੋ ਗਏ? ਨਹੀਂ ਮੈਮ, ਮੈਂ ਨਾ ਸੈਟਰਡੇ ਤੱਕ ਕਿਹਾ ਸੀਗਾ ਉਸ ਦਿਨ, ਬਟ ਉਸ ਦਿਨ ਬੈਂਕ ਦੇ ਵਿੱਚ ਛੁੱਟੀ ਸੀ ਤਾਂ ਅੱਜ ਕਰਨੀ ਹੈ। ਬੱਚੇ ਅੱਜ ਹੋ ਜਾਣੀ ਹੈ, ਕੱਲ ਤੋਂ ਕਲਾਸ ਹਾਂਜੀ, ਬਿਲਕੁਲ ਹੀ ਹਾਂਜੀ। ਨਹੀਂ ਜੁਆਇਨ। ਨਹੀਂ ਮੈਮ, ਅੱਜ ਕਰ ਦਾਂਗੇ। ਅਨਮੋਲ। ਰਮਨਦੀਪ ਸੰਗਰੂਰ। ਦੀਪਾਲੀ। Present, ma'am. ਬਲਜੀਤ। ਬਲਜੀਤ। ਵੀਰਾ ਰਾਣੀ। Present, ma'am. ਅਟੈਂਡੈਂਸ ਸਿਰਫ 12 ਬੱਚਿਆਂ ਨੇ ਬੋਲੀ ਹੈ। ਰੈਸਟ ਆਫ ਸਟੂਡੈਂਟਸ ਜੀ, ਤੁਹਾਡੀ ਅਟੈਂਡੈਂਸ? ਨੇਹਾ ਤੁਸੀਂ ਕਲਾਸ ਚੋਂ ਨਹੀਂ, ਤੁਸੀਂ ਆਪਣੀ ਅਟੈਂਡੈਂਸ ਨਹੀਂ ਬੋਲੀ। हेलो मैम, मेरी होगी। ਨਾਮ? सरबजीत कौर ही मुक्तसर। ਕੋਈ ਬੱਚਾ ਹੋਵੇ ਜਿਹਨੇ ਕਲਾਸ ਦੇ ਵਿੱਚ ਅਟੈਂਡੈਂਸ ਨਾ ਬੋਲੀ ਹੋਵੇ ਜੀ? ਸੋ ਹੁਣ ਗੱਲ ਕਰਦੇ ਹਾਂ ਜੀ ਪਹਿਲਾਂ ਤੁਹਾਡੇ ਮੌਕ ਟੈਸਟ ਦੀ। ਕਲਾਸ ਦੇ ਵਿੱਚ ਬੱਚੇ ਤੁਹਾਨੂੰ ਸਮਝ ਨਹੀਂ ਆਉਂਦਾ? ਇਹ ਦੱਸੋ, ਸਾਰੇ ਜਾਣੇ ਬੋਲੋਗੇ ਜੀ? ਕੋਈ ਵੀ ਜਾਣਾ ਮਿਊਟ ਕਰਕੇ ਨਹੀਂ ਬੈਠੂਗਾ ਕਲਾਸ ਦੇ ਵਿੱਚ? मैम। ਗਗਨ ਸਮਝ ਨਹੀਂ ਆਉਂਦੀ ਕਲਾਸ ਦੇ ਵਿੱਚ? मैम समझ तो आਉਂਦਾ, पता नहीं मैम की हो गया सर। ਬੱਚੇ ਪਤਾ ਨਹੀਂ ਤਾਂ ਕੋਈ ਜਵਾਬ ਨਹੀਂ, ਕਿਉਂਕਿ ਤੁਹਾਨੂੰ ਕਿੰਨੇ ਵਾਰੀ ਕਲਾਸ ਦੇ ਵਿੱਚ ਇਹੀ ਚੀਜ਼ ਮੈਂਸ਼ਨ ਕਰੀ ਹੈ ਵੀ ਰਜੇ ਜੇ ਪੁਆਇੰਟ ਨਹੀਂ ਸਮਝ ਆਉਂਦਾ ਤਾਂ ਵੀ ਦੱਸ ਦਿਓ। ਜੇ ਕਲਾਸ 'ਚ ਕੋਈ ਡਾਊਟ ਰਹਿੰਦਾ ਤਾਂ ਤੁਸੀਂ ਕਲਾਸ ਦੇ ਵਿੱਚ ਉਹਨੂੰ ਐਟ ਦਾ ਟਾਈਮ ਕਲੀਅਰ ਕਰੋ ਹੀ ਕਰੋ ਜੀ। ਅੱਜ ਮੈਂ 1 ਬਾਏ 1 ਸਾਰਿਆਂ ਨੂੰ ਦੱਸੂਗੀ। ਗਗਨ ਪਹਿਲਾਂ ਤੁਹਾਡੀ ਟਰਨ ਹੈ ਜੀ। ਤੁਹਾਡਾ ਮੌਕ ਟੈਸਟ ਬਿਲਕੁਲ ਹੀ ਗਲਤ ਸੀ। ਟੀਚਰ ਦੇ ਅਕੋਰਡਿੰਗ ਤੁਹਾਡਾ ਟਾਸਕ ਬਿਲਕੁਲ ਹੀ ਆਊਟ ਆਫ ਟੌਪਿਕ ਸੀ, ਜਿਹਦੇ ਵਿੱਚ ਨਾ ਤੁਹਾਨੂੰ ਆਰ ਨਾ ਆਫ ਤੇ ਨਾ ਫॉर ਦਾ ਯੂਜ਼ ਪਤਾ, ਤੇ ਜਿਹੜੀ ਤੁਹਾਡੀ ਥੀਸਿਸ ਲਾਈਨ ਸੀ ਉਹ ਵੀ ਬਿਲਕੁਲ ਗਲਤ ਸੀ, ਤੇ BP2 ਉਹ ਸਾਰਾ ਇਰਰੈਲੇਵੈਂਟ ਸੀ। ਤੇ ਕਹਿੰਦੇ ਫਾਰਮਰ ਤੇ ਇੰਡੀਵਿਜੂਅਲਸ, ਲੋਕ ਤੇ ਕਿਸਾਨ, ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਫਰਕ ਹੈ ਉਹਨਾਂ ਦੀ ਆਕਿਊਪੇਸ਼ਨ ਦਾ। ਤੇ ਤੁਹਾਡਾ ਟਾਸਕ ਜਿਹੜਾ ਦੂਸਰਾ ਗਾ ਮੌਕ ਟੈਸਟ ਦੇ ਵਿੱਚ, ਉਹ ਵੀ ਸਾਰੇ ਦੇ ਵਿੱਚ ਆਰ, ਵਿਲ, ਐਟ, ਆਰ ਟੈਕਨੀਕਲ ਚੀਜ਼ਾਂ ਦੀ ਤੁਹਾਨੂੰ ਇਹ ਨਹੀਂ ਪਤਾ ਵੀ ਕਿਹੜਾ ਪੁਆਇੰਟ ਕਿੱਥੇ ਲੱਗੂ। ਸਾਰੇ ਮਿਊਟ ਕਰੋ ਜੀ ਅਨਨੈਸੈਸਰੀ। सॉरी मैम। ਤੇ ਤੁਹਾਨੂੰ ਇਹ ਨਹੀਂ ਪਤਾ ਵੀ ਤੁਹਾਡੇ ਪੁਆਇੰਟਸ ਕੀ ਨੇ ਕੀ ਨਹੀਂ। ਤੇ ਟਾਸਕ 1 ਕਲਾਸ ਦੇ ਵਿੱਚ ਸਟਰਕਚਰਸ ਦੇ ਨਾਲ ਗਗਨ ਪ੍ਰੋਪਰ ਕਰਾਇਆ ਜਾਂਦਾ, ਜਿਹਦੇ ਵਿੱਚ ਤੁਹਾਨੂੰ ਕੋਈ ਚੀਜ਼ ਇਹੋ ਜਿਹੀ ਨਹੀਂ ਹੁੰਦੀ। ਸਟਰਕਚਰਸ ਦੇ ਵਿੱਚ ਕੱਲੀਆਂ ਲਾਈਨਾਂ ਫਿਟ ਕਰਨੀਆਂ ਸੀ, ਉਹਦੇ ਵਿੱਚ ਵੀ ਤੁਹਾਨੂੰ ਆਫ ਨਾ ਫॉर ਨਾ ਪਾਸਟ ਤੇ ਪ੍ਰੈਜ਼ੈਂਟ ਦਾ ਪਤਾ ਹੈ। ਤੁਹਾਨੂੰ ਟਾਸਕ 1 ਦੇ ਵਿੱਚੋਂ ਬਿਲਕੁਲ ਹੀ ਸਕੋਰ ਨਹੀਂ ਆਇਆ, ਨਾ ਹੀ ਟਾਸਕ 2 ਦੇ ਵਿੱਚੋਂ।
यस मैम। मैम ਅੱਗੇ ਤੋਂ ਵਧੀਆ ਕਰੂੰਗੀ, ਇਸ ਵਾਰ ਹੋ ਗਿਆ, ਸੌਰੀ ਮੈਮ। ਬੱਚੇ ਬਹੁਤ ਗਲਤ ਹੈ, ਇੰਨੀ ਡਿਸਅਪਾਇੰਟਮੈਂਟ ਹੋਈ ਇਸ ਵਾਰ ਤੁਹਾਡੇ ਟਾਸਕ ਦੇਖ ਕੇ। ਨੈਕਸਟ ਰਮਨ ਦੀ ਕਲਾਸ ਦੇ ਵਿੱਚ ਹੈਗੇ ਨੇ ਸੰਗਰੂਰ ਤੋਂ। ਓਕੇ, ਦੈਨ ਸ਼ਰਨਜੀਤ ਤਰਨਤਾਰਨ ਤੋਂ ਹੈਗੇ ਨੇ ਕਲਾਸ ਦੇ ਵਿੱਚ। यस मैम। ਓਕੇ, ਸੋ ਤੁਹਾਡੇ ਟਾਸਕ 1 ਦਾ ਦੇਖੋ ਜੀ, ਅੰਡਰ ਲੈਂਥ ਸੀ, ਲੈਂਥ ਘੱਟ ਸੀ, ਜਿਹਦੇ ਵਿੱਚ ਤੁਹਾਨੂੰ 2 ਮਾਈਨਸ ਮਿਲ ਰਹੇ ਨੇ। यस मैम। ਟਾਸਕ 1 ਫਿਲਹਾਲ ਫਿਰ ਵੀ ਠੀਕ ਸੀਗਾ। ਟਾਸਕ 2 ਦੇ ਵਿੱਚੋਂ ਵੀ ਤੁਹਾਡੇ ਐਰਰ ਸੀ, ਜਿਹਦੇ ਵਿੱਚ ਤੁਸੀਂ ਸ਼ਾਰਟ ਫਾਰਮ ਯੂਜ਼ ਕਰ ਰਹੇ ਹੋ। ਕਿੰਨੇ ਵਾਰੀ ਦੱਸਿਆ ਵੀ ਸ਼ਾਰਟ ਫਾਰਮ ਯੂਜ਼ ਨਹੀਂ ਹੋਣਗੀਆਂ ਜੀ, ਉਸ ਚੀਜ਼ ਦੇ ਬਾਵਜੂਦ ਵੀ ਆਪਾਂ ਉਹ ਚੀਜ਼ ਦੀ ਗਲਤੀ ਕਰਦੇ ਹਾਂ। ਹੁਣ ਤੁਹਾਨੂੰ ਕਲਾਸ ਦੇ ਵਿੱਚੋਂ ਕਿੰਨੇ ਵਾਰੀ ਦੱਸਿਆ ਗਿਆ ਵੀ ਸ਼ਾਰਟ ਫਾਰਮ ਨਹੀਂ ਯੂਜ਼ ਕਰਨੀ, ਨਹੀਂ ਕਰਨੀ। यस मैम। ਦੈਨ ਸ਼ਰਨਜੀਤ ਗੁਰਦਾਸਪੁਰ ਪ੍ਰੈਜ਼ੈਂਟ ਨੇ ਕਲਾਸ ਦੇ ਵਿੱਚ। ਸ਼ਰਨਜੀਤ ਗੁਰਦਾਸਪੁਰ। ਰਾਜਵਿੰਦਰ ਕੌਰ ਨਾਭਾ। ਰਾਜਵਿੰਦਰ ਕੌਰ ਨਾਭਾ ਕਲਾਸ ਦੇ ਵਿੱਚ ਹੈਗੇ ਨੇ। Vivo V23 ਤੋਂ ਕੌਣ ਜੁਆਇਨ ਹੋਇਆ ਜੀ? Vivo V ਤੋਂ ਕੌਣ ਜੁਆਇਨ ਹੋਇਆ ਕਲਾਸ ਦੇ ਵਿੱਚ? ਮੈਮ ਬਲਜੀਤ ਆ, ਮੇਰੇ ਕੋਲ ਨੈਟਵਰਕ ਇਸ਼ੂ ਸੀ ਸਵੇਰ ਦਾ ਮੈਮ। ਠੀਕ ਹੈ ਜੀ। ਦੈਨ ਉਸ ਤੋਂ ਬਾਅਦ ਸਰਬਜੀਤ ਮੁਕਤਸਰ ਹੈਗੇ ਨੇ ਕਲਾਸ ਦੇ ਵਿੱਚ। ਸਰਬਜੀਤ ਮੁਕਤਸਰ। हाँ जी मैम। ਓਕੇ, ਸੋ ਦੇਖੋ ਜੀ, ਤੁਹਾਡਾ ਟਾਸਕ ਦੇ ਵਿੱਚ ਤੁਹਾਨੂੰ ਟਰੈਵਲਰ ਦੇ ਸਪੈਲਿੰਗ ਨਹੀਂ ਆ ਰਹੇ, ਸਪੈਲਿੰਗ ਐਰਰਸ ਨੇ, ਵਿਜ਼ਿਟਰਸ ਦੇ ਸਪੈਲਿੰਗ ਗਲਤ ਨੇ, these ਤੇ those ਦਾ ਫਰਕ ਨਹੀਂ ਪਤਾ, ਅਪਰੋਕਸੀਮੇਟਲੀ ਦੇ ਸਪੈਲਿੰਗ ਗਲਤ ਨੇ, ਟੂ ਨਹੀਂ ਪਤਾ ਕਿੱਥੇ ਲੱਗਣਾਗਾ। ਪਹਿਲਾਂ ਤਾਂ ਜੀ ਆਪਣੇ ਸਪੈਲਿੰਗਸ ਤੇ ਸੈਂਟੈਂਸ ਫਾਰਮੇਸ਼ਨ ਤੇ ਤੁਹਾਨੂੰ ਵਰਕ ਕਰਨ ਦੀ ਲੋੜ ਆ, ਕਿਉਂਕਿ ਤੁਹਾਡਾ ਟਾਸਕ 1 ਦੇ ਵਿੱਚੋਂ ਕੋਈ ਸਕੋਰ ਨਹੀਂ। ਸੇਮ ਐਜ਼ ਇਟ ਇਜ਼ ਟਾਸਕ 2 ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਹੀ ਨੇਗੀਆਂ ਵੀ ਕੀ ਪ੍ਰੋਬਲਮ ਨੇ। ਤੇ ਤੁਹਾਡਾ ਮੌਕ ਟੈਸਟ ਦਾ ਟਾਸਕ 2 मैम आज भेजिया सी, ओदे ही घरे प्रॉब्लम सी थोड़ी जी। मैम आज सुबह सेंड करता सी मैं। ਫਿਰ ਸ਼ਾਇਦ ਹੀ ਚੱਕ ਹੋਵੇ, ਕਿਉਂਕਿ ਬੱਚੇ ਉਸ ਦਿਨ ਕਿਹਾ ਗਿਆ ਸੀ। ਬਾਅਦ ਚੋਂ ਤੁਸੀਂ ਸੰਡੇ ਨੂੰ ਭੇਜ ਦਿੰਦੇ। ਸੈਟਰਡੇ ਸੰਡੇ 2 ਦਿਨ ਸੀਗੇ ਤੇ ਤੁਸੀਂ ਮੰਡੇ ਨੂੰ ਭੇਜ ਦਿਓ। मैम संडे तो नहीं किया, मैं क्या शायद ऑफ हो गया मैम। WhatsApp ਥੋੜੀ ਉਹ ਕਰ ਜੀ। ਪਵਨੀਤ ਪਵਨ ਹੈਗੇ ਨੇ। ਪਵਨ, यस मैम। यस मैम। ਆਪਾਂ ਨੂੰ ਯੂਜ਼ ਤੇ ਯੂਸੇਜ ਦੇ ਵਿਚਾਲੇ ਵਾਲਾ ਫਰਕ ਨਹੀਂ ਹਲੇ ਤੱਕ ਪਤਾ ਲੱਗਿਆ। ਕੈਨ ਕਿੱਥੇ ਲੱਗਦਾ ਉਹ ਨਹੀਂ ਸਮਝ ਆਇਆ। ਠੀਕ ਹੈ ਜੀ। ਤੇ ਸਿਲੀ ਐਰਰਸ ਨੇ। ਟਾਸਕ 2 ਹਲੇ ਠੀਕ ਸੀ। 1 ਦੇ ਵਿੱਚੋਂ ਤੁਸੀਂ ਐਟ, ਯੂਜ਼ਡ ਇਹੋ ਜਿਹੇ ਵਰਡਸ ਦਾ ਧਿਆਨ ਰੱਖੋਗੇ। ਠੀਕ ਹੈ ਜੀ। ਓਕੇ ਮੈਮ। ਮੈਮ ਬਟ ਮੈਂ ਉਹਦੇ ਵਿੱਚ ਫਰਸਟ ਐਂਡ ਫੋਰਮੋਸਟ ਦਿੱਤਾ ਸੀ ਵੀ ਇੰਡੀਵਿਜੂਅਲਸ ਮਲਟੀਟਾਸਕਿੰਗ ਬਣ ਜਾਣਗੇ ਤੇ ਆਪਾਂ ਤੋਂ ਕਮੇ ਲਗਾਵਾਂਗੇ। ਬੱਚੇ ਉਹ ਸੈਂਟੈਂਸ ਦੇ ਹਿਸਾਬ ਨਾਲ ਐਕੂਰੇਟ ਨਹੀਂ ਲੈ ਕੇ ਆਉਣਾ ਟੀਚਰ ਨੂੰ। ਓਕੇ ਮੈਮ। ਤੇ ਟਾਸਕ 1 ਦੇ ਵਿੱਚ ਨੇਹਾ ਹੈਗੇ ਨੇ। ਨੇਹਾ, ਨੇਹਾ ਤੁਸੀਂ ਕਲਾਸ ਦੇ ਵਿੱਚ ਹੋ ਕੇ ਵੀ ਬੋਲ ਨਹੀਂ ਰਹੇ ਜੀ। ਮਨਜੋਤ ਸਿਰਸਾ, ਮਨਜੋਤ ਤੁਹਾਡਾ ਜੀ ਟਾਸਕ 2 ਬਿਲਕੁਲ ਹੀ ਇਰਰੈਲੀਵੈਂਟ ਸੀ। ਤੁਹਾਡੇ ਸੈਂਟੈਂਸ ਫਾਰਮੇਸ਼ਨ ਬਿਲਕੁਲ ਗਲਤ ਹੈ, ਕੋਈ ਪ੍ਰੂਫ ਰੀਡਿੰਗ ਨਹੀਂ ਹੈਗੀ। ਤੁਹਾਡਾ ਟਾਸਕ 2 ਦਾ ਬਿਲਕੁਲ ਹੀ ਗਲਤ ਹੈ ਜਿਹੜਾ ਤੁਸੀਂ ਭੇਜਿਆ ਸੀ। ਉਸ ਤੋਂ ਬਾਅਦ ਨੇਹਾ, ਤੁਹਾਡਾ ਜੀ ਟਾਸਕ 1 ਦੇ ਵਿੱਚੋਂ ਤੁਹਾਡੀ ਨਾ ਪ੍ਰੂਫ ਰੀਡਿੰਗ ਸੀ ਤੇ ਹੋਰ ਸੈਂਟੈਂਸ ਵੇਰੀਏਸ਼ਨ ਲਵਾ ਸਕਦੇ ਸੀ। ਟਾਸਕ 2 ਦੇ ਵਿੱਚ ਐਰਰਸ ਕਾਫੀ ਜ਼ਿਆਦਾ ਨੇ। ਇਰਰੈਲੀਵੈਂਟ ਪੁਆਇੰਟ ਦਾ ਯੂਸੇਜ ਕੀਤਾ ਹੋਇਆ ਸੀ, ਸਪੈਲਿੰਗ ਐਰਰ ਸੀ ਤੇ ਸਿਲੀ ਐਰਰਸ ਬਹੁਤ ਜ਼ਿਆਦਾ ਸੀ।
ਜਸਪ੍ਰੀਤ ਕੌਰ ਮਾਨਸਾ ਹੈਗੇ ਨੇ ਕਲਾਸ ਦੇ ਵਿੱਚ? ਵਿਪਨ? ਮੈਮ ਟਾਸਕ 2 ਆਪਾਂ ਜਿੱਦਾਂ ਆਇਲਸ ਅਕੈਡਮਿਕ ਦਾ ਲਿਖਦੇ ਆ ਆਪਾਂ ਉਦਾਂ ਹੀ ਲਿਖਦੇ ਆ ਸੇਮ? ਬਿਲਕੁਲ ਸੇਮ ਹੁੰਦਾ ਜੀ ਟਾਸਕ 2। ਓਕੇ ਮੈਮ ਜਿਵੇਂ ਟਾਈਪਸ ਉਹਦੇ ਵਿੱਚ ਆਉਂਦੀਆਂ ਸੇਮ ਆਉਂਦੀਆਂ ਇਹਦੇ ਚ? ਹਾਂਜੀ। ਅਰਸ਼ਪ੍ਰੀਤ ਕੌਰ ਲੁਧਿਆਣਾ ਹੈਗੇ ਨੇ? ਅਸ਼ਨ? ਯੈਸ ਮੈਮ। ਦੇਖੋ ਜੀ ਤੁਹਾਡੇ ਸਪੈਲਿੰਗ ਐਰਰਸ ਨੇਗੇ, ਉਸ ਤੋਂ ਬਾਅਦ ਤੁਹਾਨੂੰ ਇਹ ਨਹੀਂ ਪਤਾ ਇਫੈਕਟ ਔਨ ਸੇਲ ਕਾਦੀ ਸੇਲ, ਵੱਟ ਸੇਲ ਤੁਸੀਂ ਉਹ ਵੀ ਦੱਸੋਗੇ। ਸਟਰਕਚਰ ਦਾ ਕੋਈ ਯੂਜ਼ ਨਹੀਂ, ਸੈਂਪਲ ਪੜਿਆ ਕਰੋ ਜੀ ਆਈਡੀਆ ਦੇ ਲਈ। ਤੇ ਜਿਹੜਾ ਟਾਸਕ 1 ਹੈ ਉਹਦੀਆਂ ਲਾਈਨਾਂ ਬਿਲਕੁਲ ਗਲਤ ਸੀ, ਤੁਹਾਨੂੰ ਉੱਪਰ ਦੱਸੀਆਂ ਵੀ ਹੋਈਆਂ ਨੇ ਵੀ ਤੁਸੀਂ ਕਿਵੇਂ ਉਹਨਾਂ ਨੂੰ ਲਿਖ ਸਕਦੇ ਹੋ। ਤੇ ਲਾਈਨਸ ਨੂੰ ਇਨਕੰਪਲੀਟ ਤੇ ਇਰਰੈਲੀਵੈਂਟ ਨਹੀਂ ਲਿਖਣਾ। ਤੇ ਜਿਹੜਾ ਟ੍ਰੈਂਡ ਹੋ ਰਿਹਾ ਇਨਕਰੀਜ਼ ਵਾਲਾ ਹੋ ਰਿਹਾ ਡਿਕਰੀਜ਼ ਵਾਲਾ ਹੋ ਰਿਹਾ ਉਹ ਤੁਸੀਂ ਮੈਂਸ਼ਨ ਕਰੋਗੇ। ਤੇ ਜਿਹੜੀ ਤੁਸੀਂ ਟਾਸਕ 2 ਦੇ ਵਿੱਚ ਗਲਤੀ ਕਰੀ ਹੈ, ਥੀਸਿਸ ਦਾ ਮਤਲਬ ਕੀ ਹੁੰਦਾ ਜੀ? ਥੀਸਿਸ ਲਾਈਨ ਦਾ ਵੀ ਜਿਹਦੇ ਵਿੱਚ ਆਪਾਂ ਦੱਸਣਾ ਵੀ ਟਾਸਕ ਦੇ ਵਿੱਚ ਅਸੀਂ ਕਿਹੜੀ ਸਾਈਡ ਜਾ ਰਹੇ ਹਾਂ। ਥੀਸਿਸ ਤੁਸੀਂ ਕਹੀ ਵੀ ਇਹ ਇੱਕ ਨੈਗੇਟਿਵ ਡਿਵੈਲਪਮੈਂਟ ਹੈ, ਠੀਕ ਹੈ। ਉਸ ਤੋਂ ਬਾਅਦ ਤੁਹਾਡੀ BP 1 ਦੀ ਪਹਿਲੀ ਲਾਈਨ ਸੀ, ਕਹਿੰਦੇ ਵਿਦ ਦਾ ਵਿਊ ਟੂ ਡਿਸਕਸ ਵਾਈ, ਕਹਿੰਦੇ ਜਿਹੜੀਆਂ ਐਕਟੀਵਿਟੀਜ਼ ਨੇ ਹੋਮ ਐਕਟੀਵਿਟੀਜ਼ ਆਰ ਪ੍ਰਾਇੋਰਟਾਈਜ਼ ਟੂ ਕੰਪਲੀਟਡ ਬਾਈ ਰੋਬੋਟਸ। ਉਹਨਾਂ ਨੇ ਵਾਈ ਤਾਂ ਪੁੱਛਿਆ ਹੀ ਨਹੀਂ, ਰੀਜ਼ਨਸ ਕੀ ਨੇ ਇਹਦੇ ਪਿੱਛੇ ਵੀ ਉਹ ਕਿਉਂ ਕਰਾ ਰਹੇ ਨੇ। ਤੁਸੀਂ ਤਾਂ ਸਿੰਪਲ ਦੱਸਣਾ ਸੀ ਵੀ ਇਜ਼ ਇਟ ਅ ਪੋਜ਼ਿਟਿਵ ਔਰ ਨੈਗੇਟਿਵ। ਜੇ ਇਹ ਪੋਜ਼ਿਟਿਵ ਹੁੰਦੀ ਫਿਰ ਤੁਸੀਂ ਪੋਜ਼ਿਟਿਵ ਵਾਲੀ ਸਾਈਡ ਜਾਂਦੇ, ਜੇ ਉਹ ਡਿਵੈਲਪਮੈਂਟ ਹੁੰਦੀ ਨੈਗੇਟਿਵ ਤਾਂ ਦੋਨੇ BP ਤੁਹਾਡੇ ਨੈਗੇਟਿਵ ਦੇ ਬਣਦੇ। ਉਹਦੇ ਵਿੱਚ ਤੁਸੀਂ ਥੀਸਿਸ ਕਹਿ ਰਹੇ ਹੋ ਵੀ ਇਹ ਨੈਗੇਟਿਵ ਆ। ਉਸ ਤੋਂ ਬਾਅਦ ਪਹਿਲਾ BP ਤੁਸੀਂ ਰੀਜ਼ਨ ਦਾ ਦੇ ਰਹੇ ਹੋ, ਤੇ ਜਿਹੜਾ BP 2 ਦੇ ਰਹੇ ਹੋ ਉਹ ਤੁਸੀਂ ਦੇ ਰਹੇ ਹੋ ਵੀ ਇਹ ਪੋਜ਼ਿਟਿਵ ਡਿਵੈਲਪਮੈਂਟ ਹੈ। ਇਹ ਤਾਂ ਟੋਟਲੀ ਤੁਹਾਡਾ ਟਾਸਕ ਰੋਂਗ ਹੈ ਜੀ, ਤੁਹਾਨੂੰ ਤਾਈਓ ਕੋਈ ਸਕੋਰ ਨਹੀਂ ਦਿੱਤਾ। ਤੁਸੀਂ ਆਪਣੀ ਥੀਸਿਸ ਦੇ ਨਾਲ ਕੀ ਕਰੀ ਜਾਂਦੇ ਹੋ, ਕੰਟਰਾਡਿਕਟ ਕਰੀ ਜਾਂਦੇ ਹੋ, ਤੇ ਇਹ ਕੰਟਰਾਡਿਕਸ਼ਨ ਬਿਲਕੁਲ ਹੀ ਗਲਤ ਹੁੰਦੀ ਹੈ। ਠੀਕ ਹੈ ਜੀ। ਯੈਸ ਮੈਮ। ਉਸ ਤੋਂ ਬਾਅਦ ਜਸਪ੍ਰੀਤ ਹੈਗੇ ਨੇ? ਹੈਲੋ ਮੈਮ ਮੈਮ। ਕਿੱਥੋਂ? ਹਾਂਜੀ ਮੈਮ ਇੱਕ ਕੁਐਸਚਨ ਪੁੱਛਣਾ ਸੀ। ਪੁੱਛੋ ਜੀ। ਮੈਮ ਜਦੋਂ ਆਪਾਂ ਪੋਜ਼ਿਟਿਵ ਤੇ ਨੈਗੇਟਿਵ ਜਦੋਂ ਇੱਕ ਸਾਈਡ ਜਿੱਦਾਂ ਲਿਖਾਂਗੇ ਜਾਂ ਪੋਜ਼ਿਟਿਵ ਜਾਂ ਨੈਗੇਟਿਵ, ਫਿਰ ਮੈਮ ਆਪਾਂ ਵਾਈ ਵਾਲਾ ਕੁਐਸਚਨ ਤਾਂ ਬਣਾਵਾਂਗੇ ਹੀ ਨਾ ਵਿਦ ਦੀ ਵਿਊ ਟੂ ਡਿਸਕਸ ਤੋਂ ਬਾਅਦ। ਤੁਸੀਂ ਕੀ ਕਹਿ ਕੀ ਰਹੇ ਹੋ? ਮੈਮ ਮੈਮ ਉਹ ਜੇ ਵਿੱਚ ਫਾਈਲ ਲੱਗੂਗਾ ਆਪਾਂ ਕਿ ਨਹੀਂ? ਸਾਈਡ ਜਾਂਦੇ ਆ ਤਾਂ ਫਿਰ ਆਪਾਂ ਵਾਈ ਵਾਲਾ ਕੁਐਸਚਨ ਬਣਾਵਾਂਗੇ ਕਿ ਨਹੀਂ? ਵਾਈ ਵਾਲਾ ਇਹ ਬਣ ਜੂਗਾ ਵੀ ਵਾਈ ਇਜ਼ ਇਟ ਅ ਪੋਜ਼ਿਟਿਵ। ਇਹ ਥੋੜੀ ਬਣੂ ਵੀ ਵਾਈ ਉਹਨੂੰ ਯੂਜ਼ ਕਰ ਰਹੇ ਨੇ। ਜੇ ਵਾਈ ਉਹਨੂੰ ਯੂਜ਼ ਕਰ ਰਹੇ ਨੇ ਤਾਂ ਮਤਲਬ ਕੀ ਆ, ਉਹ ਤੁਸੀਂ ਰੀਜ਼ਨ ਦੇ ਰਹੇ ਹੋ ਵੀ ਰੋਬੋਟਸ ਕਿਉਂ ਯੂਜ਼ ਹੋ ਰਹੇ ਨੇ। ਇੰਸਟੈਡ ਆਫ ਤੁਸੀਂ ਇਹ ਕਹੋ ਵੀ ਵਾਈ ਇਟ ਇਜ਼, ਜਾਂ ਇੱਥੇ ਮੇਨਲੀ ਹਾਊ ਵਾਲਾ ਲੱਗਦਾ ਹੁੰਦਾ ਵੀ ਹਾਊ ਇਟ ਇਜ਼ ਯੂਜ਼ਫੁਲ ਜਾਂ ਹਾਊ ਇਟ ਇਜ਼ ਪੋਜ਼ਿਟਿਵ। ਯੈਸ ਮੈਮ। ਠੀਕ ਹੈ ਜੀ। ਯੈਸ ਮੈਮ। ਸੋ ਕਿਸੇ ਦੀ ਰਾਈਟਿੰਗ ਦਾ ਉਹਨਾਂ ਨੂੰ ਰਿਵਿਊ ਨਾ ਮਿਲਿਆ ਹੋਵੇ। ਮੈਮ ਜਸਪ੍ਰੀਤ ਰੱਲਾ ਜੀ। ਦਾ ਜਿਹੜਾ ਉਦੋਂ ਡਾਟਾ ਸੀਗਾ ਉਹ ਨੰਬਰ ਦੇ ਵਿੱਚ ਸੀ ਮੌਕ ਵਾਲਾ। ਨੰਬਰਸ ਦੇ ਵਿੱਚ ਸੀ, ਹਾਂਜੀ ਉਹ ਤਾਂ ਉੱਪਰ ਮੈਂ ਲਿਖੇ ਹੀ ਹੋਏ ਸੀ। ਇਸ ਕੇ ਲਾਇਆ ਕਿ ਤੁਸੀਂ ਨੰਬਰ 'ਚ ਲਿਖਿਆ ਡਾਟਾ ਪਰਸੈਂਟੇਜ 'ਚ ਆਊਗਾ। ਮੈਂ ਮੈਮ ਨੂੰ ਮੈਸੇਜ ਕੀਤਾ ਕਿ ਮੈਮ ਨੰਬਰ 'ਚ ਲਿਖਿਆ ਹੋਇਆ ਡਾਟਾ ਤੇ ਮੈਮ ਨੇ ਰਿਪਲਾਈ ਨਹੀਂ। ਠੀਕ ਹੈ ਜੀ, ਕੋਈ ਗੱਲ ਨਹੀਂ। ਦਿਨ ਕਿਹਨਾਂ ਦਾ ਰਹਿ ਗਿਆ ਜੀ ਟੈਸਟ? ਮੈਮ ਮੈਮ ਮੇਰਾ। ਜਸਪ੍ਰੀਤ ਰੱਲਾ ਜੀ। ਜਸਪ੍ਰੀਤ ਰੱਲਾ। ਮੈਮ ਜਸਪ੍ਰੀਤ ਮੋਹਾਲੀ। ਜਸਪ੍ਰੀਤ ਮੋਹਾਲੀ। ਜਸਪ੍ਰੀਤ ਮੋਹਾਲੀ ਦੇਖੋ ਜੀ, ਤੁਹਾਡਾ ਜਿਹੜਾ ਟਾਸਕ 1 ਸੀਗਾ ਉਹ ਠੀਕ ਸੀ, ਬਟ ਉਹਦੇ ਵਿੱਚ ਸਿਲੀ ਐਰਰਸ ਹੀ ਆ ਰਹੀਆਂ ਸੀ। ਟਾਸਕ 2 ਵੀ ਠੀਕ ਸੀ, ਬਟ ਇਹ ਨਹੀਂ ਪਤਾ ਡੂ ਹੂਮ ਇਹੋ ਜਿਹੇ ਵਰਡ ਕਿੱਥੇ ਲੱਗਣਗੇ। ਜਿਹੜੀਆਂ ਤੁਹਾਡੇ ਸਿਲੀ ਐਰਰਸ ਨੇ ਉਹ ਇੰਪਰੂਵ ਕਰੋ, ਨੀਅਰ 4 ਤੱਕ ਤੁਸੀਂ ਚੱਲ ਜਾਓਗੇ ਜੀ। ਓਕੇ ਮੈਮ। ਜਸਪ੍ਰੀਤ ਰੱਲਾ, ਤੁਸੀਂ ਉੱਪਰ ਮਾਨਸਾ ਲਿਖਿਆ ਹੋਇਆ ਸੀ ਆਪਣੇ ਟੈਸਟ ਦੇ ਉੱਪਰ। ਨਹੀਂ ਮੈਮ ਰੱਲਾ ਜੀ। ਠੀਕ ਹੈ ਜੀ। ਤਾਂ ਤੁਹਾਡਾ ਦੇਖੋ ਜੀ, ਤੁਹਾਡਾ ਟਾਸਕ 1 ਠੀਕ ਸੀਗਾ, ਇੱਕ ਲਾਈਨ ਦੀ ਉਹਦੇ ਵਿੱਚ ਗੜਬੜ ਮਿਲੀ ਸੀ
ਤੇ ਟਾਸਕ 2 ਦੇ ਵਿੱਚ ਤੁਹਾਡੀ ਸੈਂਟੈਂਸ ਫਾਰਮੇਸ਼ਨ ਤੇ ਪ੍ਰੂਫ ਰੀਡਿੰਗ ਨਹੀਂ ਸੀਗੀ, ਤਾਂ ਕਰਕੇ ਤੁਹਾਨੂੰ ਘੱਟ ਸਕੋਰ ਮਿਲੇ ਨੇ। ਉਹਦੇ ਵਿੱਚ ਗੜਬੜ ਓਕੇ ਕੀਤੀ ਮੈਮ। ਹੋਈ ਸੀ, ਜਿਵੇਂ ਡਿਪੈਂਡ ਔਨ ਅਸੀਂ ਉੱਤੇ ਡਿਪੈਂਡੈਂਟ ਲਿਖਤਾ, ਸੈਂਟੈਂਸ ਦੇ ਹਿਸਾਬ ਨਾਲ ਹਾਂਜੀ ਵਰਡਸ ਮੈਮ। ਯੂਜ਼ ਹੁੰਦੇ ਨੇ। ਠੀਕ ਹੈ ਜੀ, ਓਕੇ ਮੈਮ। ਕੋਈ ਹੋਰ ਹੋਵੇ? ਮੈਮ ਕੁਲਵੀਰ। ਕੁਲਵੀਰ, ਓਕੇ ਜੀ। ਹਾਂਜੀ ਕੁਲਵੀਰ, ਦੇਖੋ ਤੁਸੀਂ ਨਵੇਂ ਹੀ ਬੱਚੇ ਹੋ, ਤੁਹਾਡੀ ਜਿਹੜੀ ਜੀਟੀ ਦੀ ਲੈਟਰ ਸੀ ਉਹ ਠੀਕ ਸੀ, ਉਹਦੇ ਵਿੱਚ ਇੰਨੀਆਂ ਐਰਰਸ ਨਹੀਂ, ਬਟ ਤੁਸੀਂ ਉਹਨੂੰ ਹੋਰ ਇੰਪ੍ਰੈਸਿਵ ਦੇ ਲਈ ਆਪਣੀਆਂ ਸੈਂਟੈਂਸ ਫਾਰਮੇਸ਼ਨ ਐਡ ਕਰੋ, ਵੇਰੀਏਸ਼ਨ ਐਡ ਕਰੋ, ਲੈ ਕੇ ਇਫ ਵਾਲੀ, ਵੈਨ ਵਾਲੀ, ਨਾਟ ਓਨਲੀ ਵਾਲੀ, ਤਾਂ ਹੀ ਤੁਹਾਡਾ ਸਕੋਰ 2.5 ਪਲੱਸ ਤੇ ਜਾਊਗਾ। ਤੇ ਟਾਸਕ 1 ਮੈਮ ਦੇ ਵਿੱਚ ਜਦੋਂ ਆਪਾਂ ਮੈਨ ਲਿਖਦੇ ਆ, ਮੈਨ ਵਰਡ ਆਪਾਂ ਨਹੀਂ ਯੂਜ਼ ਕਰ ਸਕਦੇ ਜੀ, ਉੱਥੇ ਹਿਊਮਨ ਯੂਜ਼ ਹੋਊਗਾ। ਤੇ ਜਿਹੜੇ ਤੁਹਾਡੀ ਇੰਟਰੋ ਸੀ ਉਹ ਵੀ ਉੱਡੀ, ਤੁਹਾਡਾ ਬੀਪੀ ਵੀ ਉੱਡਾ, BP2 ਵੀ ਉੱਡਾ, ਤੇ ਕਨਕਲੂਜਨ ਵੀ ਲਗਭਗ ਉੱਡਾ ਸੀ। BP ਤੇ BP1 ਤੇ BP2 ਥੋੜੇ ਜਿਹੇ ਵੱਡੇ ਹੁੰਦੇ ਨੇ, 10 ਤੋਂ 11 ਲਾਈਨਾਂ ਦੇ। ਇੰਟਰੋ ਹਾਲਾਂਕਿ 3 ਤੋਂ 4 ਲਾਈਨਾਂ ਦੀ ਹੁੰਦੀ ਹੈ ਜੀ। ਤੁਸੀਂ ਹੋਰ ਵਧੀਆ ਕਰ ਸਕਦੇ ਹੋ, ਕਿਉਂਕਿ ਤੁਸੀਂ ਸਟਰਕਚਰਸ ਨਹੀਂ ਲਾਉਂਦੇ ਤੇ BP ਦਾ ਰਿਜ਼ਲਟ ਨਹੀਂ ਦਿੰਦੇ, ਤੇ ਲੈਂਥ ਮੈਮ ਮੇਨਟੇਨ ਕਰਨੀ ਤਾਂ ਮੇਰੀ ਜ਼ਰੂਰੀ ਹੈ। ਪਰਸਨਲੀ ਪ੍ਰੋਬਲਮ ਸੀਗੀ, ਹਾਂਜੀ ਮੈਂ ਜ਼ਿਆਦਾ ਲਿਖ ਰਹੀ ਸੀ ਤੇ ਬੇਬੀ ਮੇਰਾ ਬਹੁਤ ਰੋ ਰਿਹਾ ਸੀ, ਇਸ ਕਰਕੇ ਮੈਂ ਜਲਦੀ ਜਲਦੀ ਛੋਟਾ ਛੋਟਾ ਲਿਖਦਾ। ਓਕੇ ਜੀ, ਹਾਂਜੀ, ਤੋਂ ਨੈਕਸਟ ਟਾਈਮ ਤੋਂ ਆਪਣੀ BP ਦੀ ਲੈਂਥ ਮੇਨਟੇਨ ਕਰਕੇ ਰੱਖਿਓ। ਤੇ ਅੱਜ ਤੱਕ ਹਾਂਜੀ ਕਦੇ ਵੀ ਬੱਚੇ ਇਹ ਚੀਜ਼ ਦੀ ਲੋੜ ਨਹੀਂ ਪਈ ਸੀ ਵੀ ਕਲਾਸ ਦੇ ਵਿੱਚ ਤੁਹਾਨੂੰ ਇਹ ਮੌਕ ਟੈਸਟ ਬਾਰੇ ਦੱਸਿਆ ਜਾਵੇ। ਬਸ ਇਸ ਵਾਰ ਇੰਨਾ ਸੌਖਾ ਮੌਕ ਟੈਸਟ, ਕਹਿੰਦੇ ਵੀ ਜਿਹੜਾ ਅੱਜ ਕੱਲ ਘਰ ਦਾ ਕੰਮ ਆ ਉਹ ਕੌਣ ਕਰ ਰਿਹਾ, ਰਿਬੋਰਟਸ ਕਰ ਰਹੇ ਨੇ। ਕੀ ਇਹ ਪੋਜ਼ਿਟਿਵ ਡਿਵੈਲਪਮੈਂਟ ਆ, ਕੀ ਇਹ ਨੈਗੇਟਿਵ? ਸਿੱਧਾ ਪੋਜ਼ਿਟਿਵ ਵਾਲੀ ਸਾਈਡ ਜਾਂਦੇ ਕਿਉਂ? ਪਹਿਲਾ BP ਬਣਦਾ, ਉਹਨਾਂ ਦੀ ਲਾਈਫ ਕੀ ਬਣਾ ਰਹੇ ਨੇ, ਕੰਫਰਟੇਬਲ ਤੇ ਕਨਵੀਨੀਅੰਟ ਬਣਾ ਰਹੇ ਨੇ। ਪੀਪਲ ਮਲਟੀਟਾਸਕਿੰਗ ਬਣ ਜਾਂਦੇ ਨੇ ਜਦੋਂ ਇਫ ਰਿਬੋਟ ਉਹਨਾਂ ਦਾ ਕੰਮ ਕਰੂ, ਦੈਨ ਉਹਨਾਂ ਕੋਲ ਐਕਸਟਰਾ ਟਾਈਮ ਬਚੂਗਾ। ਸੈਕਿੰਡ ਕੀ ਹੈ, BP ਚ ਲਿਖ ਦਿੰਦੇ ਟਾਈਮ ਸੇਵਿੰਗ ਸੀ, ਕਿਉਂ? ਜੇ ਰਿਬੋਟ ਕੰਮ ਕਰੂ ਉਹ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰ ਲੈਣਗੇ, ਜਿੰਨਾ ਉਹਨਾਂ ਦੇ ਫੈਮਿਲੀ ਬੌਂਡ ਸਪੈਂਡ ਫੈਮਿਲੀ ਬੌਂਡਸ ਸਟਰੋਂਗ ਹੋ ਜਾਣਗੇ। ਉਸ ਤੋਂ ਇਲਾਵਾ ਤੁਸੀਂ ਹੋਰ ਵੀ ਕੀ ਕਹਿ ਸਕਦੇ ਸੀ, ਉਹ ਆਪਣੇ ਵਰਕ ਲਾਈਫ ਤੇ ਹੋਰ ਜ਼ਿਆਦਾ ਧਿਆਨ ਦੇ ਸਕਣਗੇ, ਆਪਣੀ ਪ੍ਰੋਡਕਟਿਵਿਟੀ ਬੂਸਟ ਕਰ ਲੈਣਗੇ, ਟਾਈਮ ਸੇਵਿੰਗ ਹੋਊਗਾ। ਦੋ ਬਿਲਕੁਲ ਸੌਖੇ ਪੁਆਇੰਟ ਸੀ, ਦੋ ਹੀ BP ਬਣਾਉਣੇ ਸੀ। ਮੈਮ ਇੱਕੇ ਸਹੀ ਚਲੇ ਜਾਂਦਾ ਹੈ, ਇਸ ਵਾਰ ਪਤਾ ਨਹੀਂ ਕੀ ਹੋ ਗਿਆ। ਇਸ ਵਾਰ ਤਾਂ ਤੁਸੀਂ ਬਹੁਤ ਜ਼ਿਆਦਾ, ਮੈਂ ਤੁਹਾਨੂੰ ਖੁਦ ਕਹਿ ਰਹੀ ਹਾਂ ਬੱਚੇ, ਕਲਾਸ 'ਚ ਡਾਊਟ ਹੈ ਹੋਰ ਪੁੱਛੋ, 2 ਵਾਰੀ ਪੁੱਛੋ, 3 ਵਾਰੀ ਪੁੱਛੋ, ਬਟ ਮੌਕ ਟੈਸਟ ਇਹ ਹਾਲ ਨਾ ਕਰਿਆ ਕਰੋ ਜੀ। ਫਿਰ ਤੁਸੀਂ ਕਹਿ ਦਿਓ ਮੈਮ ਪੇਪਰ ਭਰਨਾ। ਹੁਣ ਪੇਪਰ ਭਰਨ ਦੀ ਕੰਡੀਸ਼ਨ 'ਚ ਮੈਨੂੰ ਕੋਈ ਨਹੀਂ ਲੱਗਿਆ ਵੀ ਜਿਹੜਾ ਤੁਹਾਡੇ 'ਚੋਂ ਪੇਪਰ ਭਰਨ ਤੇ ਹੋਵੇ ਵਧੀਆ ਸਕੋਰ ਲੈ ਗਿਆ। ਸਾਰਿਆਂ ਨੇ ਇੰਨੀ ਗੜਬੜ ਕਰੀ, ਇੰਨੀ ਜ਼ਿਆਦਾ। ਸੋ ਨੈਕਸਟ ਟਾਈਮ ਤੋਂ ਪਲੀਜ਼ ਕਿਸੇ ਦੀ ਕੰਪਲੇਨ ਮੈਮ ਨਾ ਆਵੇ। ਜਿਹੜੀ ਮੈਮ ਲੈਟਰ ਸੀਗੀ ਉਹਦੇ ਚ ਹੋਰ ਕੀ ਪ੍ਰੋਬਲਮਸ ਲਿਖ ਸਕਦੇ ਸੀ ਅਸੀਂ ਆਫੀਸ਼ੀਅਲੀ? ਬੱਚੇ ਉਹ ਤੁਹਾਨੂੰ ਰੂਪ ਮੈਮ ਹੀ ਕਨਫਰਮ ਕਰਨਗੇ, ਬਟ ਜਿਹੜੀ ਐਕਚੁਅਲ ਚੀਜ਼ ਸੀ ਤੁਸੀਂ ਆਪਣੀ ਪ੍ਰੋਬਲਮ ਦਿਓਗੇ, ਫਿਰ ਉਹਨੂੰ ਸੋਲੂਸ਼ਨ ਕਰਨ ਦਾ ਹੱਲ ਦਿਓਗੇ। ਠੀਕ ਹੈ। ਠੀਕ ਹੈ ਜੀ। ਸੋ ਅੱਜ ਆਪਾਂ ਟਾਸਕ ਦੇਖਦੇ ਹਾਂ, ਪਹਿਲਾਂ ਆਪਣੀ ਕਲਾਸ ਤੇ ਜਾਂਦੇ ਹਾਂ। ਅੱਜ ਟਾਸਕ ਆ, ਕਹਿੰਦੇ ਇਨ ਸਮ ਕੰਟਰੀਜ਼, ਕੰਟਰੀਜ਼ ਨੂੰ ਹੋਰ ਕੀ ਕਹਿ ਸਕਦੇ ਹੁੰਦੇ ਆ? ਨੇਸ਼ਨ। ਨੇਸ਼ਨ। ਕਹਿੰਦੇ ਕੁਝ ਕੁ ਕੰਟਰੀਜ਼ ਦੇ ਵਿੱਚ ਜਿਹੜੀ ਗਵਰਨਮੈਂਟ ਆ ਇਨਕਰੇਜ ਕਰਨਾ ਆਪਾਂ ਨਹੀਂ ਕਹਿੰਦੇ ਕਿਸੇ ਬੰਦੇ ਨੂੰ ਬੜਾਵਾ ਦਿੰਦੇ ਨੇ ਵੀ ਇਹ ਚੀਜ਼ ਕਰ, ਇਹ ਚੀਜ਼ ਕਰ। ਕਹਿੰਦੇ ਇੰਡਸਟਰੀਜ਼ ਐਂਡ ਬਿਜ਼ਨਸ ਟੂ ਮੂਵ ਟੂ ਰੀਜਨਲ ਏਰੀਆਜ਼ ਆਊਟਸਾਈਡ ਦਾ ਬਿਗ ਸਿਟੀਜ਼। ਰੀਜਨਲ ਏਰੀਆਜ਼ ਕੀ ਹੁੰਦੇ ਨੇ? ਵਿਲੇਜਰ। ਵਿਲੇजेस। ਕਹਿੰਦੇ ਵੱਡੀਆਂ ਸਿਟੀਜ਼ ਨੂੰ ਛੱਡ ਕੇ ਤੁਸੀਂ ਕਿੱਥੇ ਵਗ ਜਾਓ? villages, ਵਿਲੇजेस ਦੇ ਵਿੱਚ ਵਗ ਜਾਓ। ਕਹਿੰਦੇ ਡੂ ਦਾ ਐਡਵਾਂਟੇਜ ਆਫ ਦਿਸ ਟ੍ਰੈਂਡ ਆਊਟਵੇ ਦਾ ਡਿਸਐਡਵਾਂਟੇਜ। ਕਹਿੰਦੇ ਜਿਹੜੀ ਚੀਜ਼ ਆ ਵੀ ਇਸ ਚੀਜ਼ ਦੇ ਐਡਵਾਂਟੇਜ ਤੇ ਡਿਸਐਡਵਾਂਟੇਜ ਦਾ ਆਊਟਵੇ ਦੀ ਟਰਮ ਸਮਝਾਉਣੀ ਹੈ ਜੀ। ਆਊਟਵੇ ਕੀ ਹੁੰਦਾ? ਵੀ ਕਹਿੰਦੇ ਡੂ ਦਾ ਐਡਵਾਂਟੇਜ ਆਊਟਵੇ ਦਾ ਡਿਸਐਡਵਾਂਟੇਜ, ਵੀ ਕੀ ਜਿਹੜੀਆਂ ਐਡਵਾਂਟੇਜ ਨੇ ਡਿਸਐਡਵਾਂਟੇਜ ਨੂੰ ਆਊਟਵੇ ਕਰਦੀਆਂ ਨੇ, ਉਹਨਾਂ ਤੋਂ ਜ਼ਿਆਦਾ ਨੇ। ਜਿਹੜੀ ਚੀਜ਼ ਜ਼ਿਆਦਾ ਹੋ ਉਹ ਪਹਿਲਾਂ ਲਿਖੀ ਜਾਊ, ਜਿਹੜੀ ਚੀਜ਼ ਬਾਅਦ ਚੋਂ ਆ ਉਹ ਪਿੱਛੋਂ ਲਿਖੀ ਜਾਊਗੀ। ਠੀਕ ਹੈ ਜੀ, ਕਲੀਅਰ? yes ma'am, ਜੇ ਡੂ ਦਾ ਹਾਂਜੀ ਮੈਮ। ਐਡਵਾਂਟੇਜ, ਜੇ ਤੁਸੀਂ ਕਹੋਗੇ ਵੀ ਯੈਸ ਐਡਵਾਂਟੇਜ ਆਊਟਵੇ ਦਾ ਡਿਸਐਡਵਾਂਟੇਜ, 2 BP ਐਡਵਾਂਟੇਜ ਤੇ 1
ਡਿਸਐਡਵਾਂਟੇਜ ਦਾ। ਜੇ ਕਹੋਗੇ ਡਿਸਐਡਵਾਂਟੇਜ ਜ਼ਿਆਦਾ ਹੈ ਤਾਂ ਇੱਕ BP ਡਿਸਐਡਵਾਂਟੇਜ ਦਾ, ਇੱਕ ਦੋ ਐਡਵਾਂਟੇजेस ਦੇ। ਸੋ ਪਹਿਲਾਂ ਆਪਾਂ ਰੀਜਨਲ ਏਰੀਆਜ਼ ਦਾ ਕੰਸੈਪਟ ਕਲੀਅਰ ਕਰਾਂਗੇ। ਇਹਨਾਂ ਨੂੰ ਬੱਚੇ ਆਪਾਂ ਮੇਨਲੀ ਰੂਰਲ ਏਰੀਆਜ਼ ਨਹੀਂ ਕਹਿ ਸਕਦੇ, ਸ਼ਹਿਰੀ ਏਰੀਆ ਤੋਂ ਜਿਹੜੇ ਬਾਰ-ਬਾਰ ਖੁੱਲੇ ਜਿਹੇ ਇਲਾਕੇ ਹੋ ਜਾਂਦੇ ਨੇ ਉਹਨਾਂ ਨੂੰ ਕਹਿ ਦਿੰਦੇ ਆ, ਵੀ ਜਿਹੜੇ ਸ਼ਹਿਰਾਂ ਦੇ ਵਿੱਚ ਨਹੀਂ ਆਉਂਦੇ। ਠੀਕ ਹੈ ਜੀ। Yes, ਜੀ ma'am. ਮੈਮ। ਯੈਸ ਮੈਮ। ਸੋ ਪੁਆਇੰਟਸ ਦੱਸੋ ਇਹਦੇ ਕੀ ਬਣ ਸਕਦੇ ਨੇ। ਸੋਚੋ ਜੀ, 2 ਮਿੰਟ ਨੇ ਤੁਹਾਡੇ ਕੋਲ। ਮੈਮ ਪੋਲਿਊਸ਼ਨ ਰਿਡਿਊਸ ਹੋ ਜਾਊਗਾ ਇਹਦੇ ਨਾਲ In ਸਿਟੀਜ਼ cities, ਵਿੱਚ। ਪਹਿਲਾਂ ਤਾਂ ਐਡਵਾਂਟੇਜ ਦੱਸੋ ਇਹਦੀਆਂ ਕੀ ਹੁੰਦੀਆਂ ਨੇ। employment ਵਿਲੇਜ ਏਰੀਆ ਵਧੇਗਾ। ਡਿਵੈਲਪ ਹੋ ਜਾਣਗੇ ਹਾਂਜੀ ਮੈਮ। ਜਿਹੜੇ ਉੱਥੇ ਨੇਟਿਵ ਹੈ ਵਿਲੇਜ ਦੇ ਉਹਨਾਂ ਨੂੰ ਜੋਬ ਅਪਰਚੂਨਿਟੀਜ਼ Employment। ਪ੍ਰੋਵਾਈਡ ਹੋਣਗੀਆਂ। Job, ma'am, ਹਾਂਜੀ employment ਮੈਮ and ਲਿਵਿੰਗ ਆਫ ਸਟੈਂਡਰਡ। ਹਾਂਜੀ ਇਹ ਵੀ ਆਜੂ। improve. ਮੈਮ ਇਕਨੋਮਿਕਲੀ ਗਰੋਥ ਹੋਊਗੀ ਉਹਨਾਂ ਦੇ ਏਰੀਏ ਦੀ। ਓਕੇ ਸੋ ਠੀਕ ਹੈ ਜੀ। ਐਡਵਾਂਟੇਜ ਕੀ ਹੋ ਸਕਦੀਆਂ ਨੇ, ਉਹ ਜਿਹੜਾ ਸਿਟੀ ਦਾ ਪੋਲਿਊਸ਼ਨ ਆ ਉਹ ਘਟ ਜਾਊਗਾ। ਜਦੋਂ ਇੰਡਸਟਰੀਜ਼ ਉਦੋਂ ਵਗ ਜਾਣਗੇ, ਜਿਹੜੇ ਅਨਡਿਵਲਪਡ ਏਰੀਆ ਨੇ ਉਹ ਡਿਵਲਪ ਹੋ ਜਾਣਗੇ। ਠੀਕ ਹੈ ਜੀ। ਹੁਣ ਪਹਿਲਾਂ ਸਟਾਰਟ ਕਰਦੇ ਹੁੰਦੇ ਆਪਣਾ ਟਾਸਕ ਕਾਹਦੇ ਨਾਲ ਜੀ, ਇੰਟਰੋ ਦੇ ਨਾਲ। ਇੰਟਰੋ ਕੀ ਹੁੰਦੀ ਹੈ, ਜਿਹੜੀ ਆਪਣੇ ਟਾਸਕ ਦੀ ਇੰਟਰੋਡਕਸ਼ਨ ਹੁੰਦੀ ਆ, ਜਿਹਦੇ ਵਿੱਚ ਆਪਾਂ ਪਹਿਲਾਂ ਕੀ ਦਿੰਦੇ, ਜਰਨਲ ਲਾਈਨ ਜਿਹੜੀ ਆਪਸ਼ਨਲ ਹੁੰਦੀ ਆ। ਫਿਰ ਕੀ ਕਰਦੇ ਹੁੰਦੇ ਆ, ਰੀਫਰੇਜ਼ਿੰਗ, ਦਿੱਤੇ ਹੋਏ ਕੁਐਸਚਨ ਨੂੰ ਰੀਫਰੇਜ਼ ਕਰ ਦਿੰਦੇ ਆ। ਤੇ ਥੀਸਿਸ ਲਾਈਨ ਦਿੰਦੇ ਹੁੰਦੇ ਵੀ ਮੈਂ ਕਿਹੜੀ ਸਾਈਡ ਜਾ ਰਿਹਾ, ਮੈਂ ਅਗਰੀ ਆ ਕਿ ਮੈਂ ਡਿਸਅਗਰੀ ਆ। ਠੀਕ ਹੈ ਜੀ। Yes, ma'am. ਸੋ ਸਟੇਟਮੈਂਟ ਇਹੀ ਕਹਿੰਦੀ ਹੈ ਵੀ ਜਿਹੜੀਆਂ ਖੁਸ਼ਕ ਕੰਟਰੀਜ਼ ਨੂੰ ਕਹਿੰਦੀ ਹੈ ਗਵਰਨਮੈਂਟ ਵੀ ਇਹ ਕਰੋ, ਜਿਹੜੀਆਂ ਤੁਹਾਡੇ ਬਿਜ਼ਨਸ ਨੇ ਜਾਂ ਤੁਹਾਡੀਆਂ ਇੰਡਸਟਰੀਜ਼ ਨੇਗੀਆਂ ਉਹਨਾਂ ਨੂੰ ਕੀ ਕਰੋ, ਸਿਟੀਜ਼ ਤੋਂ ਛੱਡ ਕੇ ਰੀਜਨਲ ਏਰੀਆਜ਼ ਦੇ ਵਿੱਚ ਰੱਖ ਦਿਓ, ਜਿਹੜੇ ਵੱਡੀਆਂ ਸਿਟੀਜ਼ ਤੋਂ ਬਾਹਰ ਹੁੰਦੇ ਨੇ। ਮਤਲਬ ਨਾ ਰੂਰਲ ਏਰੀਆ ਹੁੰਦਾ, ਖੁੱਲੀਆਂ ਜਿਹੀਆਂ ਜਗ੍ਹਾਵਾਂ ਹੁੰਦੀਆਂ ਨੇ। ਠੀਕ ਹੈ ਜੀ। Yes, ma'am, ਅਗਰ ਇਹਦੀ ਜੀ ਰੈਂਟ ਤੋਂ ਸਟਾਰਟਿੰਗ ਕਰਦੇ ਫਿਰ ਕੀ ਲਾਈਨ ਬਣਦੀ? ਜਰਨਲ ਲਾਈਨ ਤੁਸੀਂ ਕੋਈ ਵੀ ਦੇ ਸਕਦੇ ਹੋ ਵੀ ਨੰਬਰ ਆਫ ਚੇਂजेस ਦੇਖੇ ਜਾ ਰਹੇ ਨੇ। Yes, ਠੀਕ ਹੈ ਜੀ। yes, ma'am. ਸੋ ਜਰਨਲ ਲਾਈਨ ਤੁਸੀਂ ਆਪਣੀ ਇੱਛਾ ਦੁਆਰਾ ਦੇ ਸਕਦੇ ਹੋ ਜੇ ਤੁਸੀਂ ਦੇਣੀ ਚਾਹੁੰਦੇ ਹੋਗੇ। ਦੇਖੋ ਜੀ, ਕਹਿੰਦੇ ਇਨ ਦਾ ਮੋਸਟ ਪਾਰਟਸ ਆਫ ਦਾ ਗਲੋਬ, ਦੁਨੀਆ ਭਰ ਦੇ ਕੁਝ ਹਿੱਸਿਆਂ ਦੇ ਵਿੱਚ। ਹੁਣ ਇਨ ਸਮ ਨੇਸ਼ਨਸ ਲਿਖਣ ਦੀ ਜਗ੍ਹਾ ਕੀ ਲਿਖਦਾ, ਇਨ ਮੋਸਟ ਪਾਰਟਸ ਆਫ ਦਾ ਗਲੋਬ। ਅਥਾਰਟੀਜ਼ ਮਤਲਬ ਗਵਰਨਮੈਂਟ, ਉਹਨੂੰ ਕੀ ਕਹਿ ਸਕਦੇ ਆ, ਪਾਵਰ ਹੋਲਡਰਸ ਵੀ ਕਹਿ ਸਕਦੇ ਆ, ਹੋਰ ਕੀ ਕਹਿ ਸਕਦੇ ਆ, ਰੂਲ ਮੇਕਰਸ, ਹੋਰ ਮੈਮ ਸੀਨੀਅਰ ਅਥਾਰਟੀਜ਼। ਸੀਨੀਅਰ ਅਥਾਰਟੀਜ਼। ਕਹਿੰਦੇ ਵਾਂਟ ਟੂ ਰੀਲੋਕੇਟ ਇੱਕ ਜਗ੍ਹਾ ਨੂੰ ਇੱਕ ਥਾਂੋਂ ਚੱਕ ਕੇ ਦੂਸਰੀ ਥਾਵੇਂ ਲੈ ਜਾਣਾ। ਕਹਿੰਦੇ ਉਹ ਚਾਹੁੰਦੀ ਹੈ ਵੀ ਜਿਹੜੀਆਂ ਇੰਡਸਟਰੀਜ਼ ਨੇ ਤੇ ਬਿਜ਼ਨਸ ਨੇ ਉਹ ਅਰਬਨ ਏਰੀਆਜ਼ ਤੋਂ ਚੱਕ ਕੇ ਰੂਰਲ ਏਰੀਆਜ਼ ਦੇ ਵਿੱਚ ਵਗ ਜਾਣ। ਵੀ ਜਿਹੜੀ ਹੁਣ ਕਿੱਥੇ ਫੈਕਟਰੀ ਕੋਈ ਵੀ ਲਾ ਲਓ, ਕੋਈ ਫੈਕਟਰੀ ਆ ਕੱਪੜੇ ਦੀ, ਵੀ ਉਹ ਵੱਡੀ ਸਿਟੀ ਦੇ ਵਿੱਚ, ਸਿਟੀ ਚ ਉੱਠ ਕੇ ਉਹ ਕਿੱਧਰ ਵਗ ਜਾਏ, ਰੂਰਲ ਏਰੀਆਜ਼ ਦੇ ਵਿੱਚ ਵਗ ਜਾਏ। ਇਹੀ ਚੀਜ਼ ਕੀ ਕਹਿ ਰਿਹਾ ਸੀ ਆਪਣਾ ਕੁਐਸਚਨ, ਤੇ ਉਹਨੂੰ ਆਪਾਂ ਰੀਫਰੇਜ਼ ਕਿਵੇਂ ਕਰਤਾ, ਜਿਹੜੇ ਵਰਡਸ ਦੇ ਸਿਨੋਨਮ ਯੂਜ਼ ਕਰਕੇ। ਹੁਣ ਲਾਈਨ ਸੇਮ ਆ ਬਟ ਆਪਾਂ ਕੀ ਕਰਿਆ, ਸਿਨੋਨਮਸ ਲਿਖਤਾ। ਹੁਣ ਸਿਟੀਜ਼ ਨੂੰ ਲਿਖਤਾ ਅਰਬਨ ਏਰੀਆਜ਼, ਰੂਰਲ ਏਰੀਆਜ਼ ਮਾਨੇ ਰੀਜਨਲ ਏਰੀਆਜ਼। ਠੀਕ ਹੈ ਜੀ। Yes, ma'am. ਹੁਣ ਆਪਾਂ ਆਪਣੀ ਥੀਸਿਸ ਦੇਵਾਂਗੇ, ਥੀਸਿਸ ਜਿਹੜੀ ਹੋਊਗੀ ਉਹਦੇ ਹਿਸਾਬ ਨਾਲ ਹੀ ਅੱਗੇ ਕੰਟੀਨਿਊ। ਕਹਿੰਦੇ ਆਈ ਬਿਲੀਵ ਦੈਟ, ਮੈਂ ਮੰਨਦਾ ਹਾਂ, ਦ ਡੀਮੈਰਿਟਸ ਆਫ, ਕਹਿੰਦੇ ਦ ਡੀਮੈਰਿਟਸ ਆਫ ਦਿਸ ਟ੍ਰੈਂਡ, ਮਤਲਬ ਜਿਹੜੇ ਨੈਗੇਟਿਵਸ ਨੇ, ਡਿਸਐਡਵਾਂਟੇਜ ਨੇ
are far more superior than its merits। ਹੁਣ ਆਪਾਂ ਦੱਸਣਾ ਸੀ ਵੀ ਕਿਹੜੀ ਵੇ ਕੀ ਚੀਜ਼ ਆਊਟਵੇ ਕਰਦੀ ਹੈ, ਤਾਂ ਮੈਂ ਕੀ ਕਹਤਾ ਵੀ ਜਿਹੜੇ ਇਹਦੇ ਨੁਕਸਾਨ ਨੇ ਉਹ ਜ਼ਿਆਦਾ ਨੇ ਕਿਹਦੇ ਨਾਲੋਂ, ਉਹਦੇ ਮੈਰਿਟਸ ਨਾਲੋਂ। ਡਿਊ ਟੂ ਮਲਟੀਫੇਰੀਅਸ ਦਾ ਮਤਲਬ ਕੀ ਹੁੰਦਾ, ਮੈਨੀ ਜਾਂ ਪੈਥੋਰਾ, ਕੋਈ ਵੀ ਲਿਖ ਸਕਦੇ ਹੋ। ਕਹਿੰਦੇ ਜੀ ਫੈਕਟਰਸ ਵਿਚ I will explained, which will be explained in upcoming paragraphs, ਜਿਹੜੇ ਆਉਣ ਵਾਲੇ ਪੈਰਾਗ੍ਰਾਫ ਦੇ ਵਿੱਚ ਡਿਸਕਸ ਕੀਤੇ ਜਾਣਗੇ ਜਾਂ ਐਕਸਪਲੇਨ ਕਰੇ ਜਾਣਗੇ। ਅਪਕਮਿੰਗ ਦਾ ਮਤਲਬ ਹੁੰਦਾ ਆਉਣ ਵਾਲਾ, ਇਹਦੀ ਜਗ੍ਹਾ ਇੱਕ ਵਰਡ ਕਿਹੜਾ ਯੂਜ਼ ਹੋ ਜਾਂਦਾ, ਫੋਰਥ ਕਮਿੰਗ। ਤੇ ਜੇ ਉੱਪਰ ਲਿਖਣਾ above mentioned ਜਾਂ afore mentioned, ਠੀਕ ਹੈ ਜੀ। ਮੈਮ ਸਬਸੀਕੁਐਂਟ ਵੀ ਆ ਸਕਦਾ ਜੀ। ਹਾਂਜੀ ਸਬਸੀਕੁਐਂਟ ਵੀ ਆ ਸਕਦਾ, ਉਹ ਤੁਹਾਡੀ ਇੱਛਾ। ਸੋ ਹੁਣ ਇਹਦੇ ਲਈ ਆਪਾਂ ਕੀ ਕਰਾਂਗੇ, ਪਹਿਲਾਂ ਦੇਖਦੇ ਆ BP ਬਣਾਉਣੇ ਆ ਵਿਦ ਦਾ ਵਿਊ ਟੂ ਡਿਸਕਸ, ਜਿਹੜਾ ਆਪਾਂ ਕਨੈਕਟਰ ਲਾਉਣੇ ਆ। ਕਹਿੰਦੇ ਵਾਈ ਦਾ ਰਿਪਲੇਸਮੈਂਟ ਆਫ ਇੰਡਸਟਰੀਜ਼ ਐਂਡ ਬਿਜ਼ਨੈਸਿਸ ਹੈਜ਼ ਸਮ ਇਨਫਲੂਐਂਸ਼ੀਅਲ effects either on industries or enormous organizations। ਇਨਫਲੂਐਂਸ਼ੀਅਲ ਕੀ ਹੁੰਦੇ ਨੇ, ਪ੍ਰਭਾਵ। ਹਾਂਜੀ ਕਹਿੰਦੇ ਦਾ ਪ੍ਰੈਵਲੈਂਟ ਵਨ ਮੇਨ ਕੀ ਆ, ਇਟ ਕੈਨ ਇਮੈਲਿਓਰੇਟ ਹੁੰਦਾ ਜੀ, ਇੰਪਰੂਵ ਕਰਨਾ, ਡਿਵੈਲਪ ਕਰਨਾ। ਕਹਿੰਦੇ ਡਿਵੈਲਪ ਕਰੂਗਾ the condition of those cities which are underdeveloped from long time period। ਮੈਂ ਪਹਿਲਾਂ ਕੀ ਦੱਸਿਆ ਸੀ ਵੀ undeveloped ਏਰੀਏ ਕੀ ਹੋ ਜਾਣਗੇ, ਡਿਵੈਲਪ ਹੋ ਜਾਣਗੇ। ਹੁਣ ਮੈਂ ਦੇਖੋ ਥੀਸਿਸ ਚ ਮੈਂ ਕਹਤਾ ਵੀ ਇਹਦੀਆਂ ਜੀ ਡਿਸਐਡਵਾਂਟੇਜ ਵੱਧ ਨੇ ਐਡਵਾਂਟੇਜ ਨਾਲੋਂ। ਹੁਣ ਮੈਂ ਕੀ ਕਰੂੰ, ਪਹਿਲਾ BP ਐਡਵਾਂਟੇਜ ਦਾ ਬਣਾ ਦੂੰ ਵੀ ਜਿਹੜੇ ਮੇਰੇ ਪਿੱਛੇ ਵਾਲੇ ਦੋ ਰਹਿ ਗਏ ਉਹ ਕਾਹਦੇ ਬਣ ਜਾਣਗੇ, ਡਿਸਐਡਵਾਂਟੇजेस ਦੇ ਬਣ ਜਾਣਗੇ। ਜੇ ਤੁਸੀਂ ਕਹੋਗੇ ਐਡਵਾਂਟੇਜ ਜ਼ਿਆਦਾ ਨੇ ਤਾਂ ਪਹਿਲਾ BP ਡਿਸਐਡਵਾਂਟੇਜ ਆ, ਪਿਛਲੇ ਦੋ ਐਡਵਾਂਟੇजेस ਦੇ। ਸਮਝ ਗਏ ਜੀ? ਯੈਸ ਮੈਮ। ਠੀਕ ਹੈ, ਤਾਂ ਉਸ ਤੋਂ ਬਾਅਦ ਕਹਿੰਦੇ ਵੀ ਜਿਹੜੇ ਅਨਡਿਵੈਲਪਡ ਏਰੀਏ ਨੇ ਉਹ ਡਿਵੈਲਪ ਹੋ ਜਾਣਗੇ। ਪਰਹੈਪਸ ਕਹਿੰਦੇ ਇਹਦੇ ਨਾਲ ਕੀ ਹੋਊਗਾ, ਜਿਹੜੇ ਕਦੇ ਵੀ ਟੂਵਰਡਸ ਹੋ ਜਾਊਗਾ ਅਪਲਿਫਟਮੈਂਟ। ਅਪਲਿਫਟਮੈਂਟ ਕੀ ਹੁੰਦਾ, ਉੱਪਰ ਉੱਪਰ ਨੂੰ ਮਤਲਬ ਉੱਪਰ ਉੱਭਰ ਕੇ ਆ ਜਾਊਗਾ, ਡਿਵੈਲਪਮੈਂਟ ਤੇ ਆ ਜਾਊਗਾ। ਡਿਊ ਟੂ ਇੰਟਰੋਡਕਸ਼ਨ ਆਫ ਇੰਡਸਟਰੀਜ਼ ਐਂਡ ਇੰਫਰਾਸਟਰਕਚਰਲ ਫੈਸਿਲਿਟੀਜ਼, ਕਾਹਦੇ ਕਰਕੇ, ਨਵੀਆਂ ਇੰਡਸਟਰੀਜ਼ ਖੁੱਲ ਜਾਣਗੀਆਂ, ਜਿਹੜੇ ਇੰਫਰਾਸਟਰਕਚਰ ਫੈਸਿਲਿਟੀਜ਼ ਆ ਜਾਣਗੀਆਂ, ਨਵੀਆਂ ਚੀਜ਼ਾਂ, ਨਵੀਆਂ ਬਿਲਡਿੰਗਸ ਬਣ ਜਾਣਗੀਆਂ। ਠੀਕ ਹੈ, ਕਹਿੰਦੇ ਮਲਟੀਟਿਊਡਸ ਆਫ ਦੈਟ ਪਰਟੀਕੁਲਰ ਏਰੀਆਸ ਕੈਨ ਸਟੇ ਹੈਪੀ। ਤੇ ਉਹ ਕੀ ਕੈਨ ਸਟੇ ਨਹੀਂ, ਆਪਾਂ ਇੱਥੇ ਕੀ ਲਿਖਾਂਗੇ, ਦੇ ਬਿਕਮ particular areas become happy, खुश हो जाएंगे, क्योंकि वो चीज हले होगी ना जी। become happy after receiving that sort of, ਇਹ ਆਪਾਂ ਇਹਦੇ ਵਿੱਚ ਐਡ ਕਰ ਲੈਨੇ ਆ। ਕਹਿੰਦੇ ਉਹ ਏਰੀਆ ਦੇ ਖੁਸ਼ ਹੋ ਜਾਣਗੇ, ਕਿਉਂ, ਕਿਉਂਕਿ ਉਹਨਾਂ ਨੂੰ ਕੀ ਮਿਲ ਜਾਣਗੀ, ਇਹ ਸਾਰੀਆਂ ਫੈਸਿਲਿਟੀ ਮਿਲਣ ਤੋਂ ਬਾਅਦ, ਜਾਂ ਆਫਟਰ ਰਿਸੀਵਿੰਗ, ਜਾਂ ਕੀ ਲਿਖ ਸਕਦੇ ਹੋ, ਓਇੰਗ ਟੂ, ਜਿਹੜੀਆਂ ਫੈਸਿਲਿਟੀਜ਼ ਹੋ ਜਾਣਗੀਆਂ, ਜਾਂ ਡਿਊ ਟੂ ਜਿਹੜੀਆਂ ਉਹਨਾਂ ਨੂੰ ਫੈਸਿਲਿਟੀਜ਼ ਮਿਲਣਗੀਆਂ। ਠੀਕ ਹੈ ਜੀ? ਯੈਸ ਮੈਮ। ਸੋ ਅੱਗੇ ਮੈਮ ਮੇਰੀ ਵਰਡ ਲਿਮਿਟ ਸਹੀ ਹੈ ਇੰਨੀ? ਨਹੀਂ ਬੱਚੇ, ਇੱਕ ਸੈਂਪਲ ਆਏਗਾ ਤਾਂ ਸਿਰਫ 5 ਲਾਈਨਾਂ ਬਣੀਆਂ ਨੇ, ਤੁਸੀਂ ਇਹਨੂੰ ਅੱਗੇ ਲਿਖੋਗੇ, ਹੋਰ ਵਧੀਆ ਐਕਸਪਲੇਨ ਕਰੋਗੇ। ਅੱਗੇ ਦੇਖੋ ਜੀ, ਡਿਸਪਾਈਟ ਦਾ ਅਫੋਰਮੈਂਸ਼ਨਡ ਵਿਊ, ਡਿਸਪਾਈਟ ਕਦੋਂ ਲੱਗਦਾ, ਜਦੋਂ ਉਲਟ ਗੱਲ ਹੋਵੇ। ਕਹਿੰਦੇ ਉੱਪਰ ਦਿੱਤੇ ਵਿਊ ਦੇ ਬਾਵਜੂਦ, ਹੈਵਿੰਗ ਮੈਨੀ ਫੋਲਡ ਆਫ ਐਮਿਕੇਬਲ ਆਊਟਕਮਸ, ਮਤਲਬ ਇਹਦੇ ਬਹੁਤ ਸਾਰੇ ਮਾੜੇ ਪ੍ਰਭਾਵ ਵੀ ਨੇ। ਇਟ ਐਨਟੇਲਸ ਸਮ ਡੈਲੇਟੇਰੀਅਸ ਰਿਜ਼ਲਟ, ਇਹਦੇ ਨਾਲ ਕੀ ਹੁੰਦਾ, ਕਹਿੰਦੇ ਬਹੁਤ ਸਾਰੇ ਮਾੜੇ ਸਿੱਟੇ ਵੀ ਨਿਕਲ ਕੇ ਆਉਂਦੇ ਨੇ।
ਟੂ ਬੀ ਮੋਰ ਪ੍ਰੀਸਾਈਜ਼ ਉਹਨੂੰ ਐਕਸਪਲੇਨ ਕਰਨ ਦੇ ਲਈ ਆਪਾਂ ਆਪਣੇ ਪੁਆਇੰਟ ਨੂੰ ਐਕਸਪਲੇਨ ਕਰਨ ਦੀ ਓਇੰਗ ਟੂ ਇਸਟੈਬਲਿਸ਼ਮੈਂਟ ਕਿਹਦੇ ਕਰਕੇ ਓਇੰਗ ਟੂ ਕਿਹਦੇ ਕਰਕੇ ਜਿਹੜੀਆਂ ਨਵੀਆਂ ਐਸਟੈਬਲਿਸ਼ਮੈਂਟ ਹੋ ਜਾਣਗੀਆਂ ਨਵੀਆਂ ਕੰਟਰੀਜ਼ ਸੌਰੀ ਕੰਪਨੀਜ਼ ਆ ਜਾਣਗੀਆਂ ਇੰਡਸਟਰੀਜ਼ ਆ ਜਾਣਗੀਆਂ ਜਿਹੜੀਆਂ ਨਵੀਆਂ ਖੁੱਲ ਜਾਣਗੀਆਂ ਕਹਿੰਦੇ ਕਸਟਮਰ ਵੁੱਡ ਨਾਟ ਓਨਲੀ ਫੇਸ ਡਿਫਿਕਲਟੀਜ਼ in assessing such places and the workers will also be suffer ਕਹਿੰਦੇ ਇਹਦੇ ਨਾਲ ਜਿਹੜੇ ਗ੍ਰਾਹਕ ਨੇ ਹੁਣ ਉਹਨਾਂ ਨੂੰ ਵੀ ਪ੍ਰੋਬਲਮ ਆਊਗੀ ਤੇ ਜਿਹੜੇ ਉੱਥੇ ਕੰਮ ਕਰਦੇ ਨੇ ਉਹਨਾਂ ਨੂੰ ਵੀ ਦੂਰ ਦਰਾਡੇ ਜਾਣਾ ਪਊਗਾ ਠੀਕ ਹੈ ਉਹ ਵੀ ਕਹਿੰਦੇ ਸਫਰ ਕਰਨਗੇ ਉਸ ਚੀਜ਼ ਤੋਂ ਕਹਿੰਦੇ when they have to commute to those industries ਕਹਿੰਦੇ ਜਦੋਂ ਉਹਨਾਂ ਨੂੰ ਉਹ ਇੰਡਸਟਰੀਜ਼ ਤੋਂ ਕਮਿਊਟ ਕਰਨਾ ਪਊ ਜਾਂ ਉਹ ਆਰਗੇਨਾਈਜੇਸ਼ਨ ਤੇ ਜਾਣਾ ਪਊ then it become an onerous for individuals along with employee ਉਹਨਾਂ ਲਈ ਕੀ ਹੋ ਜੂ ਇੱਕ ਪ੍ਰੋਬਲਮ ਬਣ ਜੂਗੀ ਮੁਸੀਬਤ ਬਣ ਜੂਗੀ ਠੀਕ ਹੈ ਮੈਮ ਆਨਰਸ ਦਾ ਮਤਲਬ ਪ੍ਰੋਬਲਮ ਮੇਨਲੀ ਆਪਾਂ ਪ੍ਰੋਬਲਮ ਕਹਿ ਦਿੰਦੇ ਆ ਇਹਨੂੰ ਜੀ ਬਰਡਨ ਨਹੀਂ ਕਹਿੰਦੇ ਵੀ ਇੱਕ ਬਰਡਨ ਜਾਂ ਬਣ ਜੂਗੀ ਹਾਏ ਮੈਂ ਇੱਥੋਂ ਉੱਠ ਕੇ ਉੱਥੇ ਜਾਊਂਗਾ ਠੀਕ ਹੈ then ਅੱਗੇ ਕਿਵੇਂ explain ਕਰਾਂਗੇ they would have to spend a lot of time in order to commute to their destination ਹੁਣ ਆਪਣੀ ਦਿੱਤੀ ਹੋਈ ਜਗ੍ਹਾ ਤੇ ਪਹੁੰਚਣ ਦੇ ਲਈ ਉਹਨਾਂ ਨੂੰ ਕੀ ਕਰਨਾ ਪਊ ਬਹੁਤ ਜ਼ਿਆਦਾ ਸਮਾਂ ਬਤੀਤ ਕਰਨਾ ਪਊਗਾ consequently ਕਹਿੰਦੇ ਇਹਦਾ ਸਿੱਟਾ ਕੀ ਨਿਕਲ ਕੇ ਆਊਗਾ ਉਹਨਾਂ ਨੂੰ ਬਹੁਤ ਸਾਰੇ ਮੁਸੀਬਤ ਦਾ ਸਾਹਮਣਾ ਕਰਨਾ ਪਊ ਠੀਕ ਹੈ ਜੀ ਬਹੁਤ ਸਾਰੇ ਉਹਨਾਂ ਨੂੰ ਪ੍ਰੋਬਲਮ ਫੇਸ ਕਰਨੀਆਂ ਪੈਣਗੀਆਂ ਕਲੀਅਰ यस मैम ਪਹਿਲੇ 2 ਬੀਪੀ ਰੀਡ ਕਰੋ ਜੀ ਫਿਰ ਆਪਾਂ ਅੱਗੇ ਕੰਟੀਨਿਊ ਕਰਾਂਗੇ मैम एमिकेबल का मतलब क्या है? हेलो मैम ਅਮਿਲੀਓਰੇਟ हेलो मैम ठीक है जी कोई डाउट मैम एमिकेबल का मतलब क्या है? ਅਨਪਲੇਜ਼ੈਂਟ ਜੀ ਕੋਈ ਆਰਗੂਇੰਗ ਵਾਲੀ ਚੀਜ਼ ਮਤਲਬ ਇਹਨੂੰ 네ਗੇਟਿਵ ਟਰਮਸ ਤੇ ਯੂਜ਼ ਕਰਦੇ ਆ इंटेल मैम ਕਿਹੜਾ ਜੀ इंटेल ਸਮ ਡਿਟੇਲ मैम कुछ लिखे हो तो बाद इंटेल सम दैट ਇੰਪੋਜ਼ ਕਰਨਾ impose ओके मैम ਠੀਕ ਹੈ ਜੀ ਅੱਗੇ ਹੋਈਏ ਮੂਵ यस मैम ਕਹਿੰਦੇ ਐਡੀਸ਼ਨਲੀ ਸ਼ਿਫਟਿੰਗ Sample ਵੀ ਇੰਡਸਟਰੀਜ਼ ਟੂ ਕੰਟਰੀ ਸਾਈਡ ਕਹਿੰਦੇ ਹੁਣ ਜਿਹੜੀਆਂ ਸ਼ਿਫਟ ਕਰਾਂਗੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਗੀਆਂ ਜਿਹੜੀਆਂ ਕੰਟਰੀ ਸਾਈਡ ਏਰੀਆਜ਼ ਨੇ ਕ੍ਰੀਏਟ ਕੀ ਕਰੂਗਾ ਐਡਵਰਸ ਇਫੈਕਟ ਮਾੜੇ ਪ੍ਰਭਾਵ ਕਿਹਦੇ ਉੱਤੇ ਨੈਚੁਰਲ ਹੈਬਿਟੈਟਸ ਕੀ ਹੁੰਦੇ ਨੇ ਰਹਿਣ ਬਸੇਰੇ ਸ਼ਿਫਟਿੰਗ ਮੀਨਸ ਕਲੀਨਿੰਗ ਮਾਸਿਵ ਫੋਰੈਸਟ ਲਾਈਫ ਕਹਿੰਦੇ ਇੱਕ ਜਗ੍ਹਾ ਤੋਂ ਦੂਜੀ ਜਾਣ ਦਾ ਮਤਲਬ ਕੀ ਹੋ ਗਿਆ ਵੀ ਜਿਹੜੇ ਦੂਰ ਉੱਥੇ ਰਹਿੰਦੇ ਨੇ ਉਹਨਾਂ ਦੀ ਲਾਈਫ ਤਾਂ ਕਲੀਅਰ ਹੋ ਜੂ ਹੁਣ ਜੇ ਕਿਤੇ ਵੀ ਗਏ ਉੱਥੋਂ ਵਾਲਿਆਂ ਨੂੰ ਤਾਂ ਲਾਈਫ ਪ੍ਰੋਬਲਮ ਆਉਣਗੀ ਹੀ ਆਉਣਗੀਆਂ ਟੂ ਇਨੈਨੀਕੇਟ ਮਤਲਬ ਇਹਦਾ ਮਤਲਬ ਕਿ ਉਹਨਾਂ ਨੂੰ ਐਕਸਪਲੇਨ ਕਰ ਲੈ ਦਿਸ ਮੂਵਮੈਂਟ ਕੈਨ ਕ੍ਰੀਏਟ ਅਨਬੈਲੈਂਸ ਬਿਟਵੀਨ ਮੈਨਕਾਈਂਡ ਐਂਡ ਨੇਚਰ ਕਹਿੰਦੇ ਇਹਦੇ ਨਾਲ ਕੀ ਸਮੱਸਿਆ ਖੜੀ ਹੋ ਕੀ ਕ੍ਰੀਏਟ ਹੋਊਗਾ ਇਹ ਅਨਬੈਲੈਂਸ ਮਤਲਬ ਇੱਕ ਬੈਲੈਂਸ ਨਹੀਂ ਰਹਿਣਾ ਮੈਨਕਾਈਂਡ ਤੇ ਨੇਚਰ ਦੇ ਵਿਚਾਲੇ ਫॉर इंस्टेंस कहने many animal species are vanishing होना खत्म हो जाना कहने बहुत सारी animal species vanishing हो रही ने because they do not have a place to live क्योंकि उन्होंने कोल रहने ਲਈ ਜਗ੍ਹਾ ਹੀ ਨਹੀਂ ਹੋਣੀ ਹੁਣ ਉਹਨਾਂ ਦੀ ਜਗ੍ਹਾ ਤੇ ਜਾ ਕੇ ਤਾਂ ਇੰਡਸਟਰੀਜ਼ ਖੁੱਲ ਗਈਆਂ also the natural balance of
purifying air from the toxic gases released by these industries will be affected। ਤੇ ਕਹਿੰਦੇ ਜਿਹੜਾ ਹੁਣ ਨੈਚੁਰਲ ਬੈਲੈਂਸ ਬਣਿਆ ਹੋਇਆ ਤੇ ਜਿਹੜੀ ਫਿਰ ਇਹ ਹਵਾ ਆਊਗੀ ਜਿਹੜੀ ਇਹਨਾਂ ਦੇ ਵਿੱਚੋਂ ਪੋਲਿਊਸ਼ਨ ਨਿਕਲੂਗਾ ਉਹ ਤਾਂ ਉਸ ਚੀਜ਼ ਨੂੰ ਵੀ ਖਰਾਬ ਕਰ ਦੂਗਾ। ਠੀਕ ਹੈ, ਸੋ ਕਹਿੰਦੇ ਹੈਂਸ ਸਿੱਟਾ ਕੀ ਦੇਤਾ, ਕਹਿੰਦੇ ਦਿਸ ਕੁਡ ਰਾਈਜ਼ ਗਲੋਬਲ ਵਾਰਮਿੰਗ, ਇਹਦੇ ਨਾਲ ਕੀ ਹੋ ਜੂ, ਗਲੋਬਲ ਵਾਰਮਿੰਗ ਹੋ ਜੂਗੀ ਜੀ। ਕਿਉਂ? ਕਿਉਂਕਿ ਵਾਤਾਵਰਨ ਹੀ ਖਰਾਬ ਹੋ ਗਿਆ, ਜਦੋਂ ਗੈਸਿਸ ਰਿਲੀਜ਼ ਹੋ ਜਾਣਗੀਆਂ ਫਿਰ ਟੈਂਪਰੇਚਰ ਹਾਈ ਹੋ ਜੂ, ਟੈਂਪਰੇਚਰ ਹਾਈ ਹੋਣਾ ਮਤਲਬ ਗਲੋਬਲ ਵਾਰਮਿੰਗ ਹੋਣੀ। ਠੀਕ ਹੈ ਜੀ, ਡਨ। ਯੈਸ ਮੈਮ। ਉਸ ਤੋਂ ਬਾਅਦ ਆਪਣਾ ਰਹਿ ਜਾਂਦਾ ਕਨਕਲੂਜਨ, ਜਿਹਦੇ ਵਿੱਚ ਆਪਾਂ ਆਲਦੋ ਵਾਲੀ ਸਟਰਕਚਰ ਲਾਈ ਹੈ। ਆਲਦੋ ਮਤਲਬ ਹਾਲਾਂਕਿ, ਕਹਿੰਦੇ ਇਨ ਕਨਕਲੂਜਨ ਹਾਲਾਂਕਿ ਰਿਪਲੇਸ ਕਰਨਾ ਇੰਡਸਟਰੀਜ਼ ਨੂੰ ਜਾਂ ਲਾਰਜ ਕੰਪਨੀਜ਼ ਨੂੰ ਉਹਦੇ ਕੁਝ ਕੁ ਫਾਇਦੇ ਹੈਗੇ ਨੇ, ਬਟ ਦੀ ਜਗ੍ਹਾ ਕੀ ਲਾਇਆ, ਕੋਮਾ, the disaster impact of this tendency cannot be neglect। ਪਰ ਕਹਿੰਦੇ ਜਿਹੜੇ ਦੇ ਮਾੜੇ ਪ੍ਰਭਾਵ ਨੇ ਉਹਨਾਂ ਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ, cannot be ignored ਜਾਂ cannot be neglected। ਠੀਕ ਹੈ ਜੀ, ਫਿਰ ਜਿੱਧਰ ਅਸੀਂ ਆਊਟਵੇ ਜਾਣਾ ਹੈ ਸੈਕਿੰਡ ਲਿਖਾਂਗੇ, ਪਹਿਲਾਂ ਦੂਸਰਾ। ਹਾਂਜੀ, ਜਿਹੜੀ ਚੀਜ਼ ਜ਼ਿਆਦੇ ਹੈ ਉਹਦੇ ਨੀਚੇ ਵਾਲੇ 2 BP, ਜਿਹੜੀ ਚੀਜ਼ ਘੱਟ ਹੈ ਉਹਦਾ ਪਹਿਲਾ BP। ਤੁਸੀਂ ਜੇ ਕਹਿ ਰਹੇ ਹੋ the advantage outweigh the disadvantage, ਤਾਂ 2 BP ਐਡਵਾਂਟੇਜ ਦੇ, 1 ਡਿਸਐਡਵਾਂਟੇਜ ਦਾ। the disadvantage outweigh advantage, ਤਾਂ 2 BP ਡਿਸਐਡਵਾਂਟੇਜ ਦੇ, 1 ਐਡਵਾਂਟੇਜ ਦਾ। ਠੀਕ ਹੈ ਜੀ, ਮੈਮ ਜਦੋਂ ਆਪਾਂ ਕਨਕਲੂਜਨ ਲਿਖਾਂਗੇ ਇਟ ਇਜ਼ ਕੁਆਇਟ ਐਵੀਡੈਂਟ ਤੋਂ ਬਾਅਦ ਵੀ ਆਲਥੋ ਲਾ ਸਕਦੇ ਹਾਂ। ਹਾਂਜੀ, it is quite evident that ਮੈਮ ਦੁਬਾਰਾ ਐਕਸਪਲੇਨ ਕਰਿਓ ਕਿਵੇਂ ਜੀ? ਮੈਮ ਦੁਬਾਰਾ ਐਕਸਪਲੇਨ ਕਰਿਓ ਕਿੱਦਾਂ ਆਉਂਦੇ ਬੀਪੀ। ਬੀਪੀ ਬੱਚੇ ਇਸ ਤਰ੍ਹਾਂ ਆਉਣਗੇ, ਜੇ ਤੁਸੀਂ ਕਹਿ ਰਹੇ ਜਿਹੜੀਆਂ ਐਡਵਾਂਟੇਜ ਆਊਟਵੇ ਦਾ ਡਿਸਐਡਵਾਂਟੇਜ, ਤਾਂ ਦੂਜਾ ਤੇ ਤੀਜਾ ਬੀਪੀ ਐਡਵਾਂਟੇਜ ਦਾ, ਪਹਿਲਾ ਬੀਪੀ ਡਿਸਐਡਵਾਂਟੇਜ ਦਾ, ਕਿਉਂਕਿ ਉਹ ਘੱਟ ਨੇ। ਜੇ ਕਹਿ ਰਹੇ ਹੋ ਡਿਸਐਡਵਾਂਟੇਜ ਆਊਟਵੇ ਐਡਵਾਂਟੇजेस, ਤਾਂ 2 BP ਡਿਸਐਡਵਾਂਟੇਜ ਦੇ ਤੇ ਪਹਿਲਾ BP ਐਡਵਾਂਟੇਜ ਦਾ। ਠੀਕ ਹੈ ਜੀ, ਮੈਂ ਇੱਕ ਤਾਂ ਹੈਬਿਟੇਟ ਦਾ ਮੀਨਿੰਗ ਕੀ ਦੱਸਿਆ ਸੀ? ਕਿਹਦਾ ਜੀ? ਹੈਬਿਟੇਟਸ ਸਕੈਨ ਲਾਈਨ ਚ ਹੈਬਿਟੇਟ ਰਹਿਣ ਵਾਲੇ ਘਰ, ਰਹਿਣ ਬਸੇਰੇ। ਸੋ ਇੱਕ ਵਾਰੀ ਜੀ ਟਾਸਕ ਐਨਾਲਾਈਜ਼ ਕਰ ਲਓ ਮੈਮ ਸਾਰਾ। ਕਨਕਲੂਜਨ ਤੇ BP1 BP2 ਪੁਆਇੰਟ ਨਹੀਂ ਮੈਂਸ਼ਨ ਕਰਨੇ। ਕਿਵੇਂ ਜੀ? ਮੈਮ ਜਿਵੇਂ ਐਗਜ਼ਾਮਪਲ ਕਰਦੇ ਆ BP1 ਜੋ ਪੁਆਇੰਟ ਲਿਖਿਆ ਹੁੰਦਾ ਆਪਾਂ। ਕਨਕਲੂਜਨ ਆਪਣੇ BPs ਦਾ ਨਿਚੋੜ ਹੁੰਦਾ, ਜਿਹੜੀ ਚੀਜ਼ BP1 BP2 ਦੇ ਵਿੱਚ ਲਿਖੀ ਉਹੀ ਦੱਸਣੇ ਹੁੰਦੇ ਆ। ਇਹਦਾ ਕਨਕਲੂਜਨ ਕੀ ਬਣਦਾ ਵੀ ਹਾਲਾਂਕਿ ਇਹਦੇ ਕੁਝ ਕੁ ਫਾਇਦੇ ਹੈਗੇ ਨੇ, ਪਰ ਜਿਹੜੇ ਤੇ ਮਾੜੇ ਪ੍ਰਭਾਵ ਉਹ ਅਸੀਂ ਇਗਨੋਰ ਨਹੀਂ ਕਰ ਸਕਦੇ। ਸੱਚ ਐਸ ਪਾ ਕੇ ਅੱਗੇ ਲਿਖ ਦੋ ਕਿਹੜੇ ਕਿਹੜੇ ਨੇ, ਸੱਚ ਐਸ ਇਨਕਰੀਜ਼ ਇਨ ਗਲੋਬਲ ਵਾਰਮਿੰਗ ਐਂਡ ਹੋਰ ਕੀ ਕੀਤਾ ਸੀ ਉਹਨੇ, ਜਿਹੜੇ ਕੀ ਕਰ ਰਹੇ ਸੀ, ਲਾਸ ਆਫ ਨੈਚੁਰਲ ਹੈਬਿਟੈਟ। ਓਵਰਆਲ ਸਰਵੇ ਹੁੰਦਾ ਮੈਮ ਕਨਕਲੂਜਨ। ਹਾਂਜੀ ਹਾਂਜੀ, ਓਵਰਆਲ ਬਸ ਟਾਸਕ 1 ਦੇ ਵਿੱਚ ਓਵਰਆਲ ਹੋ ਜਾਂਦਾ, ਇਹਦੇ ਵਿੱਚ ਕਨਕਲੂਜਨ ਬਣ ਜਾਂਦਾ। ਮੈਮ ਐਗਜ਼ਾਮਪਲ ਮੈਂਸ਼ਨ ਕਰਨਾ ਹੋਵੇ ਆਪਾਂ ਕਰ ਸਕਦੇ ਹਾਂ ਇਹਦੇ ਚ? ਬਿਲਕੁਲ ਜੀ, ਐਗਜ਼ਾਮਪਲ ਪਾ ਦਿਓ ਵੀ ਕੈਨੇਡਾ ਦੇ ਵਿੱਚ ਇਹ ਚੀਜ਼ ਹੋਈ ਸੀ, ਜਾਂ ਦਿੱਲੀ ਨੇ ਰਿਸੈਂਟਲੀ ਆਪਣੀਆਂ ਕੁਝ ਇੰਡਸਟਰੀਜ਼ ਮੂਵ ਕਰਤੀਆਂ ਸੀ ਉਹਦੇ ਰੂਰਲ ਏਰੀਆ ਵਿੱਚ, ਜਿਹਦੇ ਨਾਲ 80% ਉੱਥੋਂ ਦੇ ਹੈਬਿਟੈਟ ਕੀ ਹੋ ਗਏ, ਡਿਸਟਰੋਏ ਹੋ ਗਏ। ਬਸ ਇਹ ਐਗਜ਼ਾਮਪਲ ਬਣ ਗਈ। ਸਕਰੀਨਸ਼ਾਟ ਲਓ ਜੀ ਆਪਣਾ ਸਟੇਟਮੈਂਟ। ਡਨ ਮੈਮ। ਸੈਕਿੰਡ ਪੇਜ, ਸਟੇਟਮੈਂਟ ਵਾਲਾ ਕਰਿਓ। ਹਲੋ ਜੀ, ਡਨ ਮੈਮ। ਕਿਸੇ ਨੂੰ ਵੀ ਟਾਸਕ 2 ਦੀ ਕਲਾਸ ਦੇ ਵਿੱਚ ਕੋਈ ਵੀ ਡਾਊਟ ਰਿਹਾ ਹੋਵੇ ਜੀ, ਐਨੀਬਡੀ, ਕਿਸੇ ਵੀ ਬੱਚੇ ਨੂੰ ਕੋਈ ਵੀ ਡਾਊਟ ਰਹੇ? ਮੈਮ ਇਨਕਰੇਜ ਦਾ ਆਪਾਂ ਕੀ ਸਿਨੋਨਿਮ ਲਿਖ ਸਕਦੇ ਆ? ਇਹ ਮੋਟੀਵੇਟਸ ਕਰਨਾ ਉਹਨਾਂ ਨੂੰ। ਠੀਕ ਹੈ, ਸੋ ਹੁਣ ਆਪਾਂ ਕਰਾਂਗੇ ਆਪਣੀ ਲਿਸਨਿੰਗ। ਠੀਕ ਹੈ ਜੀ, 1 ਮਿੰਟ ਵੇਟ ਕਰੋਗੇ।
ਹਾਂਜੀ ਬੱਚੇ, ਸਕਰੀਨ ਵਿਜ਼ੀਬਲ ਆ ਸਾਰਿਆਂ ਨੂੰ? ਹਾਂਜੀ ਯੈਸ ਮੈਮ। ਮੈਮ। ਓਕੇ, Yes, ਸੋ ma'am. ਅੱਜ ਦੇਖੋ ਜੀ ਆਪਾਂ ਨੂੰ ਮੂਵਿੰਗ ਟੂ ਬੈਨਫੋਰਡ ਇੱਕ ਸਿਟੀ ਆ, ਉਹਦੇ ਵਿੱਚ ਕੋਈ ਬੰਦਾ ਮੂਵ ਹੋ ਰਿਹਾ, ਉਹਦੇ ਬਾਰੇ ਗੱਲ ਹੋਊਗੀ। ਪਹਿਲਾਂ ਦੇਖੋ ਜੀ ਵਰਡ ਲਿਮਿਟ ਕਿੰਨੀ ਆ? 1 ਵਰਡ ਜਾਂ ਇੱਕ ਨੰਬਰ, ਮਤਲਬ ਆਨਸਰ ਜਾਂ ਤਾਂ ਇੱਕ ਅੱਖਰ ਤੇ ਇੱਕ ਨੰਬਰ ਦੇ ਵਿੱਚ, ਕਿਉਂਕਿ ਐਂਡ ਪਾਇਆ ਹੋਇਆ, ਜਾਂ ਇੱਕ ਵਰਡ ਜਾਂ ਇੱਕ ਅੱਖਰ ਦੇ ਵਿੱਚ। ਅੱਖਰ ਨਮੈਰੀਅਲ 1 2 3 4 ਐਵੇਂ ਦਾ, ਠੀਕ ਹੈ ਜੀ। ਹੁਣ ਪਹਿਲਾਂ ਦੇਖੋ, ਕਹਿੰਦੇ ਐਵਰੇਜ ਰੈਂਟ, ਮਤਲਬ ਰੈਂਟ ਕੀ ਹੁੰਦਾ? ਕਿਰਾਇਆ। ਡਾਲਰ ਦਾ ਸਾਈਨ ਪਹਿਲਾਂ ਪਾਇਆ ਹੋਇਆ, ਅ ਮੰਥ, ਇੱਕ ਮਹੀਨੇ ਦਾ ਕਿੰਨਾ ਕਿਰਾਇਆ ਹੁੰਦਾ ਉਹ ਦੱਸੋਗੇ? ਲਿੰਡਾ ਟਰੈਵਲਸ ਟੂ ਵਰਕ ਬਾਏ ਡੈਸ਼, ਉਹ ਟਰੈਵਲ ਕਿਉਂ ਕਰ ਰਹੀ ਸੀ? ਟਰੈਵਲਸ ਟੂ ਵਰਕ ਬਾਏ, ਹੁਣ ਜਾਂ ਤਾਂ ਇਹ ਨਹੀਂ ਪਤਾ ਮੋਡ ਆਫ ਟਰਾਂਸਪੋਰਟੇਸ਼ਨ ਦੇ ਐ ਨਹੀਂ ਪਤਾ ਕਿਸੇ ਚੀਜ਼ ਦਾ ਨਾਮ ਦੇ ਦੇਣਾ। ਲਿਮਿਟਡ ਡੈਸ਼ ਇਨ ਸਿਟੀ ਸੈਂਟਰ, ਸਿਟੀ ਸੈਂਟਰ ਦੇ ਵਿੱਚ ਲਿਮਿਟਡ, ਲਿਮਿਟਡ ਕੀ ਹੁੰਦਾ? ਇੱਕ ਪ੍ਰੋਪਰ, ਜੇ 10 ਆ ਤਾਂ 10 ਹੀ ਆ, 10 ਤੋਂ ਵੱਧ ਨਹੀਂ ਹੋਊਗਾ। ਲਿਮਿਟਡ ਕਿਹੜੀ ਚੀਜ਼ ਆ ਉਹ ਦੱਸਣੀ ਆ। ਟ੍ਰੇਨਸ ਟੂ ਲੰਡਨ ਐਵਰੀ ਡੈਸ਼ ਮਿੰਟਸ, ਕਿੰਨੇ ਮਿੰਟਸ? ਹੁਣ ਆਨਸਰ ਪਤਾ ਲੱਗ ਗਿਆ ਵੀ ਟਾਈਪ ਮਿੰਟਸ ਆਊ, 10 ਮਿੰਟ 5 ਮਿੰਟ 6 ਮਿੰਟ, ਹੋਰ ਕੋਈ ਗੱਲ ਨਹੀਂ ਕਰੂਗੀ। ਪੂਅਰ ਟ੍ਰੇਨ ਸਰਵਿਸ ਐਟ, ਕਿੱਥੇ ਟ੍ਰੇਨ ਦੀ ਸਰਵਿਸ ਵਧੀਆ ਨਹੀਂ ਹੈਗੀ? ਪੂਅਰ ਐ ਨਹੀਂ, ਗਰੀਬ ਨਹੀਂ, ਮਤਲਬ ਮਾੜੀ ਹੈ, ਜਿੱਥੇ ਵਧੀਆ ਨਹੀਂ ਹੈਗੀ। ਫਿਰ ਕਹਿੰਦੇ ਐਡਵਾਂਟੇਜ ਕੀ ਨੇ ਉੱਥੇ ਰਹਿਣ ਦੇ? ਨਿਊ ਡੈਸ਼ ਓਪਨ ਰੀਸੈਂਟਲੀ, ਨਵੀਂ ਕਿਹੜੀ ਚੀਜ਼ ਖੁੱਲੀ ਹੈ? ਚੀਜ਼ ਦਾ ਨਾਮ। ਡੈਸ਼ ਹੈਜ਼ ਐਕਸੀਲੈਂਟ ਰੈਪੂਟੇਸ਼ਨ, ਹੈਜ਼ ਲੱਗਿਆ ਤਾਂ ਮੇਬੀ ਉਹ ਸਿੰਗੂਲਰ ਚੀਜ਼ ਦੀ ਗੱਲ ਕਰਨਗੇ। ਕਹਿੰਦੇ ਕਿਹੜੀ ਚੀਜ਼ ਦੀ ਰੈਪੂਟੇਸ਼ਨ, ਮਤਲਬ ਉਹਦਾ ਨਾਮ ਵਧੀਆ ਹੈਗਾ, ਉਹਦੀ ਇੱਜ਼ਤ ਬਹੁਤ ਵਧੀਆ, ਕਿਸੇ ਜਗ੍ਹਾ ਦੀ ਹੋ ਸਕਦੀ ਹੈ, ਕਿਸੇ ਪਰਸਨ ਦੀ ਹੋ ਸਕਦੀ ਆ। ਗੁੱਡ ਡੈਸ਼ ਔਨ ਬ੍ਰਿਜ ਸਟਰੀਟ, ਬ੍ਰਿਜ ਸਟਰੀਟ ਦੇ ਉੱਪਰ ਕੀ ਆ? ਔਨ, ਉੱਪਰ, ਠੀਕ ਹੈ ਜੀ। ਮੀਟ ਲਿੰਡਾ ਔਨ ਡੈਸ਼, ਉਹਨੂੰ ਕਦੋਂ ਮਿਲੋ? ਆਫਟਰ 5 PM, ਮਤਲਬ ਔਨ ਕੋਈ ਮੰਡੇ, ਟਿਊਜ਼ਡੇ, ਵੈਡਨਸਡੇ, ਡੇ ਵੀ ਬੋਲ ਸਕਦੇ ਨੇ, ਠੀਕ ਹੈ ਜੀ। ਕਹਿੰਦੇ 5:30 ਵਜੇ ਤੋਂ ਬਾਅਦ, ਕਿਸੇ ਜਗ੍ਹਾ ਦਾ ਨਾਮ ਵੀ ਬੋਲ ਸਕਦੇ ਨੇ। ਇਨ ਦਾ ਡੈਸ਼ opposite the station, in the dash, ਕਿੱਥੇ? ਜਿਹੜਾ opposite ਆ, ਉਲਟਾ, ਮਤਲਬ ਪਿੱਛੇ ਆ ਕਿਹਦੇ? ਸਟੇਸ਼ਨ ਦੇ opposite ਸਾਈਡ ਆ ਉਹਦੇ, ਠੀਕ ਹੈ ਜੀ। ਕਲੀਅਰ ਬੱਚੇ? ਕਰੋ ਜੀ ਆਪਣਾ ਪਹਿਲਾ ਸੈਕਸ਼ਨ। ਮੈਮ ਹਾਂਜੀ, ਮਤਲਬ ਇਹਦੇ ਵਿੱਚ ਜਿਵੇਂ 1 ਵਰਡ ਤੇ ਇੱਕ ਨੰਬਰ ਦਿੱਤਾ ਹੋਇਆ ਜੀ, ਇਹਦੇ ਵਿੱਚ ਦੋਏ ਵੀ ਆ ਸਕਦੇ ਨੇ, ਵੀ ਵਰਡ ਵੀ ਆ ਸਕਦਾ, ਨੰਬਰ ਵੀ ਆ ਹਾਂਜੀ, ਸਕਦਾ ਜੀ। ਐਂਡ ਪਾਇਆ ਹੋਇਆ ਨਾ, ਐਂਡ ਤੇ ਔਰ, ਜਾਂ ਇੱਕ ਨੰਬਰ, ਜਾਂ ਦੋ, ਇੱਕ ਨੰਬਰ ਤੇ ਇੱਕ ਵਰਡ, ਠੀਕ ਹੈ। ਮਤਲਬ ਇਕੱਠੇ ਵੀ ਆ ਸਕਦੇ ਨੇ ਮੈਮ ਹਾਂਜੀ ਇਹ? ਹਾਂਜੀ, ਐਂਡ ਤੇ ਔਰ ਦਾ ਮਤਲਬ ਜੇ ਕੱਲਾ ਐਂਡ ਪਾਇਆ ਤਾਂ ਵੀ, ਜੇ ਕੱਲਾ ਔਰ ਪਾਇਆ ਫੇਰ ਇੱਕ ਅੱਖਰ ਨਹੀਂ ਆਊਗਾ। ਐਂਡ ਕੀ ਹੁੰਦਾ? ਅਤੇ, ਔਰ, ਜਾਂ, ਠੀਕ ਹੈ। ਜਿਹਦੇ ਵਿੱਚ ਦੋ ਚੀਜ਼ਾਂ ਜਾਂ ਇੱਕ ਚੀਜ਼ ਆਉਂਦੀ ਹੁੰਦੀ ਹੈ, ਐਂਡ ਮਤਲਬ ਦੋਨੇ ਆ ਸਕਦੇ ਨੇ। ਠੀਕ ਹੈ ਮੈਮ। ਓਕੇ। Section 1. You will hear a man phoning a woman who lives in an English city called Bamford to get some advice about moving to that city. First, you have some time to look at questions 1 to 5. You will see that there is an example that has been done for you.
On this occasion only, the conversation relating to this will be played first. Hello, Linda speaking. Oh, hi, Linda. This is Matt Brooks. Alex White gave me your number. He said you'd be able to give me some advice about moving to Banford. Yes, Alex did mention you. How can I help? Well, first of all, which area to live in? Well, I live in Dalton, which is a really nice suburb. Not too expensive, and there's a nice park. Linda recommends a suburb called Dalton, so Dalton has been written in the space. Now we shall begin. You should answer the questions as you listen, because you will not hear the recording a second time. Listen carefully and answer questions 1 to 5. Hello, Linda speaking. Oh, hi, Linda. This is Matt Brooks. Alex White gave me your number. He said you'd be able to give me some advice about moving to Banford. Yes, Alex did mention you. How can I help? Well, first of all, which area to live in? Well, I live in Dalton, which is a really nice suburb. Not too expensive, and there's a nice park. Sounds good. Do you know how much it would be to rent a 2-bedroom flat there? Yeah, you should be able to get something reasonable for £850 per month. That's what people typically pay. You certainly wouldn't want to pay more than £900. That doesn't include bills or anything. No, that sounds all right. I'll definitely have a look there. Are the transport links easy from where you live? Well, I'm very lucky. I work in the city centre, so I don't have to use public transport. I go by bike. Oh, I wish I could do that. Is it safe to cycle around the city? Yes, it's fine. And it keeps me fit. Anyway, driving to work in the city centre would be a nightmare because there's hardly any parking. And the traffic during the rush hour can be bad. I'd be working from home, but I'd have to go to London 1 or 2 days a week. Oh, that's perfect. Getting to London is no problem. There's a fast train every 30 minutes, which only takes 45 minutes. That's good. Yeah, the train service isn't bad during the week, and they run quite late at night. It's weekends that are a problem. They're always doing engineering work, and you have to take a bus to Haddam and pick up the train there, which is really slow. But other than that, Banford's a great place to live. I've never been happier. Before you hear the rest of the conversation, you have some time to look at questions 6 to 10. Now listen and answer questions 6 to 10. There are some nice restaurants in the city centre and a brand new cinema, which has only been open a couple of months. There's a good arts centre too. Sounds like Banford's got it all. Yes, we're really lucky. There are lots of really good aspects to living here. The schools are good, and the hospital here is one of the best in the country.
Everyone I know who's been there's had a positive experience. Oh, I can give you the name of my dentist too, in Bridge Street, if you're interested. I've been going to him for years, and I've never had any problems. Oh, okay, thanks. I'll find his number and send it to you. Thanks. That would be really helpful. Are you planning to visit Banford soon? Yes, my wife and I are both coming next week. We want to make some appointments with estate agents. I could meet you if you like and show you around. Are you sure? We'd really appreciate that. Either Tuesday or Thursday is good for me, after 5:30. Thursday's preferable. Tuesday, I need to get home before 6 p.m. Okay, great. Let me know which train you're catching and I'll meet you in the cafe outside. You can't miss it. It's opposite the station and next to the museum. Brilliant. I'll text you next week then. Thanks so much for all the advice. No problem. I'll see you next week. That is the end of section 1. You now have half a minute to check your answers. ਲਓ ਜੀ ਬੱਚੇ ਪਾਰਟ 1 ਦੇ ਆਨਸਰ ਚੈੱਕ ਕਰੋ ਤੇ ਬਾਅਦ ਚੋਂ ਦੱਸ ਦਿਓ ਵੀ ਰੀਪਲੇ ਕਰਨ ਦੀ ਜ਼ਰੂਰਤ ਹੈਗੀ ਹੈ ਕਿ ਨਹੀਂ ਹੈਗੀ। ਸਪੈਲਿੰਗ ਧਿਆਨ ਨਾਲ ਦੇਖ ਲਿਓ। ਡੈਂਟਿਸਟ ਦੇ ਸਪੈਲਿੰਗ DENTIST ਹੁੰਦੇ ਨੇ, ਕਈ ਬੱਚੇ ਬਹੁਤ ਗਲਤੀ ਕਰਦੇ ਨੇ, ਤੇ ਥਰਸਡੇ ਦੇ ਸਪੈਲਿੰਗਸ ਵੀ। Now turn to section 2. Very good Pavan, Kulveer very good and Sharon very good, Jaspreet Chahal very good, Gagan कोई गल नहीं, की घटे very good, बाकी भी भेजो जी। सरबजीत very good, वीरा रानी सही है, इन्ने दिनों बाद ला रहे हो। दीपाली very good, मनजोत good, जसप्रीत कौर very good। जिन्हों दे 9 ਜਾਂ 10 ने उन्होंने तो कोई इशू होना नहीं चाहिए। पहले सैक्शन ईजी हुंदा जी, ਉਹਦੇ ਵਿੱਚੋਂ ट्राई करो भी 10 आउट ऑफ 10 ही रखो तुसी। वेरी गुड अमृतपाल, विपन, जसप्रीत वेरी गुड। चलिए जी सैक्शन 2 ते। यस मैम। ओके जी, ਹੁਣ ਦੇਖਦੇ ਆਪਣਾ ਸੈਕਸ਼ਨ 2 ਕੀ ਹੈ। ਇਹਦੇ ਵਿੱਚ ਦੇਖੋ ਜੀ, ਕਹਿੰਦੇ ਫਿਜ਼ੀਕਲ ਐਕਟੀਵਿਟੀਜ਼ ਨੇ, ਜਿਵੇਂ ਜਿਮ ਨੂੰ ਯੂਜ਼ ਕਰਨਾ, ਰਨਿੰਗ, ਸਵਿਮਿੰਗ, ਸਾਈਕਲਿੰਗ, ਯੋਗਾ ਤੇ ਟ੍ਰੇਨਿੰਗ ਵਿਦ ਅ ਪਰਸਨਲ ਟ੍ਰੇਨਰ। ਉਹ ਕੀ ਨੇ ਐਡਵਾਂਟੇਜ, ਫਾਇਦੇ ਕੀ ਨੇ ਉਹਦੇ। ਹੁਣ ਫਾਇਦੇ ਤੁਸੀਂ ਦੇਖੋਗੇ ਵੀ ਕਿਹੜਾ ਇੰਜੋਏਬਲ ਕੀ ਆ, ਲੋਅਰ ਰਿਸਕ ਇੰਜਰੀ ਦਾ ਕੀ, ਤਾਂ ਸੀਜ਼ਨ ਦੇ ਉੱਤੇ ਕਿਹੜੀ ਚੀਜ਼ ਡਿਪੈਂਡ ਨਹੀਂ ਕਰਦੀ। ਠੀਕ ਹੈ ਜੀ, ਇਹ ਮੈਚ ਕਰੋਗੇ। ਉਸ ਤੋਂ ਇਲਾਵਾ ਫਿਰ ਕਹਿੰਦੇ ਕਿਹੜੇ 2 ਰੀਜ਼ਨ ਨੇ ਜਿਹੜੇ ਸਪੀਕਰ ਨੇ ਕਿਹਾ ਵੀ ਜਿਹੜੇ ਲੋਕ ਗਿਵ ਅਪ ਕਰ ਦਿੰਦੇ ਨੇ ਗੋਇੰਗ ਟੂ ਜਿਮ, ਵੀ ਕਿਹੜੇ 2 ਰੀਜ਼ਨਾਂ ਕਰਕੇ ਲੋਕ ਜਿਮ ਨਹੀਂ ਜਾਂਦੇ। ਕਹਿੰਦੇ ਅੱਧੇ ਤਾਂ ਕਹਿੰਦੇ ਮੇਰੇ ਕੋਲ ਟਾਈਮ ਨਹੀਂ ਹੈਗਾ, ਅੱਧੇ ਕਹਿੰਦੇ ਮੇਰੇ 'ਚ ਕੌਨਫੀਡੈਂਸ ਹੀ ਨਹੀਂ ਹੈਗਾ, ਕੁਛ ਕੁ ਕਹਿੰਦੇ ਇਹਦੇ ਵਿੱਚ ਐਫਰਟ ਬਹੁਤ ਲੋੜ ਆ, ਕੋਈ ਕਹਿੰਦਾ ਇਹ ਮਹਿੰਗੀ ਬਾਰੀ ਹੈ, ਤੇ ਕਹਿੰਦੇ ਇੱਕ ਫੀਲਿੰਗ ਆ ਅਨਸਕਸੈਸਫੁਲ ਦੈਨ ਅਦਰਸ, ਵੀ ਅਸੀਂ ਸਕਸੈਸਫੁਲ ਹੋ ਹੀ ਨਹੀਂ ਸਕਦੇ, ਦੂਜਾ ਬੰਦਾ ਹੀ ਕਰ ਲੂ ਇਹਨੂੰ। ਤਾਂ ਅਗਲਾ ਦੇਖੋ ਜੀ 1920, what 2 piece of advice does the speaker gives, ਵੀ ਗੋਲ ਨੂੰ ਸੈੱਟ ਕਰਨ ਦੇ ਲਈ ਉਹਨੇ ਕੀ ਐਡਵਾਈਸ ਦਿੱਤੀ, ਵੀ ਜਿਹੜੇ ਆਪਣੇ ਗੋਲਸ ਨੇ ਉਹਨਾਂ ਨੂੰ ਕਹਿੰਦਾ ਲਿਖ ਲਓ। ਦੂਜਾ ਕਹਿੰਦਾ ਆਪਣੇ ਅਚੀਵੇਬਲ ਏਮਸ ਰੱਖੋ, ਵੀ ਜਿਨ੍ਹਾਂ ਨੂੰ ਤੁਸੀਂ ਅਚੀਵ ਕਰ ਸਕੋ। ਇਹ ਨਹੀਂ ਵੀ ਮੈਂ ਕੋਈ ਹੋਰ ਹੀ ਏਮ ਰੱਖ ਲਾ। ਸੈਟ ਅ ਟਾਈਮ ਲਿਮਿਟ, ਟਾਈਮ ਨੂੰ ਸੈੱਟ ਕਰੋ। ਗਿਵ ਯੂਅਰਸੈਲਫ ਰਿਵਾਰਡਸ, ਆਪਣੇ ਆਪ ਨੂੰ ਰਿਵਾਰਡਸ ਦਿਓ ਵੀ ਹਾਂ ਅੱਜ ਮੈਂ ਵਧੀਆ ਕਰਿਆ, ਚਲ ਮੈਂ ਅੱਜ ਕੁਛ ਕਰਦਾ। ਚੇਂਜ ਯੂਅਰਸੈਲਫ, ਸੌਰੀ ਚੈਲੰਜਸ ਯੂਅਰਸੈਲਫ, ਵੀ ਆਪਣੇ ਆਪ ਨੂੰ ਚੈਲੰਜਸ ਦਿਓ। ਠੀਕ ਹੈ ਜੀ, ਸੋ ਸਟਾਰਟ ਕਰਦੇ ਹਾਂ ਸੈਕਸ਼ਨ 2, ਪਲੇ ਹੈ ਜੀ। Section 2. You will hear a fitness instructor talking on the radio about different ways of keeping fit. First, you have some time to look at questions 11 to 16.
Now listen carefully and answer questions 11 to 16. So, if you're one of those people who hasn't found the perfect physical activity yet, here are some things to think about which might help you make the right decision for you. The first question to ask yourself is whether you would enjoy training in a gym. Many people are put off by the idea of having to fit a visit to the gym into their busy day. You often have to go very early or late, as some gyms can get very crowded. But with regular training, you'll see a big difference in a relatively short space of time. Running has become incredibly popular in recent years. That's probably got a lot to do with the fact that it's a very accessible form of exercise. Anyone can run, even if you can only run a few meters to begin with. But make sure you get the right shoes. It's worth investing in a high-quality pair, and they don't come cheap. Another great thing about running is that you can do it at any time of day or night. The only thing that may stop you is snow and ice. Swimming is another really good way to build fitness. What attracts many people is that you can swim in an indoor pool at any time of year. On the other hand, it can be quite boring or solitary. It's hard to chat to people while you're swimming lengths. Cycling has become almost as popular as running in recent years. That's probably because, as well as improving their fitness, many people say being out in the fresh air in a park or in the countryside can be fun, provided the conditions are right, of course. Only fanatics go out in the wind and rain. Yoga is a good choice for those of you looking for exercise which focuses on developing both a healthy mind and body. It's a good way of building strength, and with the right instructor, there's less chance of hurting yourself than with other more active sports. But don't expect to find it easy. It can be surprisingly challenging, especially for people who aren't very flexible. Getting a personal trainer is a good way to start your fitness program. Obviously, there can be significant costs involved, but if you've got someone there to encourage you and help you achieve your goals, you're less likely to give up. Make sure you get someone with a recognised qualification, though, or you could do yourself permanent damage. Before you hear the rest of the radio programme, you have some time to look at questions 17 to 20. Now listen and answer questions 17 to 20. Whatever you do, don't join a gym unless you're sure you'll make good use of it. So many people waste lots of money by signing up for membership and then hardly ever go. What happens to their good intentions? I don't think people suddenly stop caring about improving their fitness or decide they have more important things to do. I think people lose interest when they don't think they're making enough progress. That's when they give up hope and stop believing they'll ever achieve their goals. Also, what people sometimes don't realise when they start is that it takes a lot of determination and hard work to keep training week after week, and lots of people don't have that kind of commitment. One thing you can do to help yourself is to set manageable goals. Be realistic and don't push yourself too far. Some people advise writing goals down, but I think it's better to have a flexible approach. Give yourself a really nice treat every time you reach one of your goals. And don't get too upset if you experience setbacks. It's a journey. There are bound to be difficulties along the way. That is the end of section 2. You now have half a minute to check your answers.
ਸੈਕਸ਼ਨ 2 ਦੇ ਆਨਸਰ ਚੈੱਕ ਕਰੋ ਜੀ। ਤੇ ਸਕੋਰ ਭੇਜ ਦਿਓ ਬੱਚੇ Now ਜੀ। turn to section 3. ਡਨ ਬੱਚੇ ਜੀ ਸੈਕਸ਼ਨ 2। यस मैम। मैम जो 11th और 16 से वो नहीं ज्यादा समझ आते, एक बार मैम करवा दो। ਲਓ ਜੀ ਦੁਬਾਰਾ ਕਰਦੀ ਹਾਂ। Section 2. You will hear a fitness instructor talking on the radio about different ways of keeping fit. First, you have some time to look at questions 11 to 16. Now listen carefully and answer questions 11 to 16. So, if you're one of those people who hasn't found the perfect physical activity yet, here are some things to think about which might help you make the right decision for you. The first question to ask yourself is whether you would enjoy training in a gym. Many people are put off by the idea of having to fit a visit to the gym into their busy day. You often have to go very early or late, as some gyms can get very crowded. But with regular training, you'll see a big difference in a relatively short space of time. Running has become incredibly popular in recent years. That's probably got a lot to do with the fact that it's a very accessible form of exercise. Anyone can run, even if you can only run a few meters to begin with. But make sure you get the right shoes. It's worth investing in a high-quality pair, and they don't come cheap. Another great thing about running is that you can do it at any time of day or night. The only thing that may stop you is snow and ice. Swimming is another really good way to build fitness. What attracts many people is that you can swim in an indoor pool at any time of year. On the other hand, it can be quite boring or solitary. It's hard to chat to people while you're swimming lengths. Cycling has become almost as popular as running in recent years. That's probably because, as well as improving their fitness, many people say being out in the fresh air in a park or in the countryside can be fun. Provided the conditions are right, of course. Only fanatics go out in the wind and rain. Yoga is a good choice for those of you looking for exercise which focuses on developing both a healthy mind and body. It's a good way of building strength, and with the right instructor, there's less chance of hurting yourself than with other more active sports. But don't expect to find it easy. It can be surprisingly challenging, especially for people who aren't very flexible. Getting a personal trainer is a good way to start your fitness program. Obviously, there can be significant costs involved, but if you've got someone there to encourage you and help you achieve your goals, you're less likely to give up. Make sure you get someone with a recognised qualification, though, or you could do yourself permanent damage. Before you hear the rest of the radio program, you have some time to look at questions
ਹੁਣ ਦੇਖੋ ਜੀ ਰਜੇ, ਪਹਿਲਾ ਸੀਗਾ ਯੂਜ਼ਿੰਗ ਅ ਜਿਮ ਦੇ ਵਿੱਚ ਉਹਨਾਂ ਨੇ ਕੀ ਕਿਹਾ ਸੀ ਵੀ ਤੁਸੀਂ ਥੋੜੇ ਜਿਹੇ ਸਮੇਂ ਦੇ ਵਿੱਚ ਜ਼ਿਆਦਾ ਕੁਝ ਸਿੱਖ ਜਾਓਗੇ। ਮਤਲਬ ਫਿਰ ਇਹਦਾ ਆਨਸਰ ਕੀ ਬਣਿਆ ਸੀ? F F। ਦੈਨ ਉਸ ਤੋਂ ਬਾਅਦ ਸੀਗਾ ਜੀ ਰਨਿੰਗ। ਰਨਿੰਗ ਦੇ ਵਿੱਚ ਉਹਨਾਂ ਨੇ ਕੀ ਗੱਲ ਕਹੀ ਸੀ ਵੀ ਪਹਿਲਾਂ ਤਾਂ ਉਹਨਾਂ ਨੇ ਕਿਹਾ ਸੀ ਸ਼ੂਜ਼ ਦੀ ਗੱਲ ਕਰੀ ਸੀ ਵੀ ਤੁਹਾਡੇ ਸ਼ੂਜ਼ ਵਧੀਆ ਪਾਏ ਹੋਣ। ਸ਼ੂਜ਼ ਦੇ ਨਾਲ ਕੋਈ ਵੀ ਮਿਲਦਾ ਜੁਲਦਾ ਨਹੀਂ ਸੀ, ਬਟ ਉਹਨਾਂ ਨੇ ਕੀ ਕਿਹਾ ਸੀਗਾ, ਕਹਿੰਦੇ ਉਹਦੇ ਵਿੱਚ ਜੇ ਤੁਸੀਂ ਇਹ ਕਹੋ ਵੀ ਤੁਸੀਂ ਪ੍ਰੋਪਰ ਸਿਹਤਮੰਦ ਹੋਣੇ ਚਾਹੀਦੇ, ਉਹ ਚੀਜ਼ ਨਹੀਂ ਉੱਥੇ ਕੀ ਲਿਖਿਆ ਹੋਇਆ। ਫਿਰ ਫਿਟਨੈਸ ਲੈਵਲ ਆਨ ਇੰਪੋਰਟੈਂਟ, ਵੀ ਤੁਸੀਂ ਕਿੰਨੇ ਕੁ ਫਿੱਟ ਹੋ, ਉਹ ਚੀਜ਼ ਇੰਨੀ ਜ਼ਰੂਰੀ ਨਹੀਂ ਹੁੰਦੀ। ਦੈਟਸ ਵਾਈ 12 ਦਾ ਆਨਸਰ ਕੀ ਬਣਿਆ ਸੀ? D ਡੀ। ਉਸ ਤੋਂ ਬਾਅਦ ਆਨਸਰ ਸੀਗਾ ਸਵਿਮਿੰਗ। ਉਹ ਕਹਿੰਦੇ ਸਵਿਮਿੰਗ ਦੇ ਵਾਸਤੇ ਤੁਸੀਂ ਇਨਡੋਰ ਪੂਲ ਵੀ ਯੂਜ਼ ਕਰ ਸਕਦੇ ਹੋ। ਆਊਟਡੋਰ ਤਾਂ ਕਰਦੇ ਹੀ ਕਰਦੇ ਹੋ, ਇਨਡੋਰ ਵੀ ਯੂਜ਼ ਕਰ ਸਕਦੇ ਹੋ। ਮਤਲਬ ਉਹ ਸੀਜ਼ਨ ਦੇ ਉੱਤੇ ਡਿਪੈਂਡ ਨਹੀਂ ਕਰ ਸਕਦਾ। ਉਹਨਾਂ ਨੇ ਕੀ ਕਰਿਆ, ਜਿਹੜਾ 12 ਸੀ ਰਨਿੰਗ ਆ, ਉਹਦੇ ਵਿੱਚ ਕੀ ਕਿਹਾ ਸੀ, ਕਹਿੰਦੇ ਰਨਿੰਗ ਨੂੰ ਤੁਹਾਨੂੰ ਜਿਵੇਂ ਰੇਨ ਜਾਂ ਸਨੋ ਰੋਕ ਸਕਦੀ ਹੈ, ਬਟ ਸਵਿਮਿੰਗ ਦੇ ਵਿੱਚ ਕਹਿੰਦੇ ਤੁਸੀਂ ਇਸ ਚੀਜ਼ ਨੂੰ ਫਿਰ ਇਨਡੋਰ ਵੀ ਕਰ ਸਕਦੇ ਹੋ। ਹੁਣ ਆਊਟਡੋਰ ਤਾਂ ਹੁੰਦੀ ਹੈ, ਇਨਡੋਰ ਵੀ ਹੁੰਦੀ ਹੈ। ਮਤਲਬ ਆਨਸਰ ਕੀ ਬਣ ਗਿਆ? ਇਹ ਵੀ ਇਹ ਸੀਜ਼ਨ ਮੈਮ ਦੇ ਨਾਲੇ ਉੱਤੇ ਉਹਨੇ ਇਹ ਵੀ ਡਿਪੈਂਡ ਕਹਿਤਾ ਸੀ ਨਾ ਕਿ ਸਾਲ ਦੇ ਕਿਸੇ ਵੀ ਮਹੀਨੇ ਤੁਸੀਂ ਕਰ ਸਕਦੇ ਜੀ। ਹਾਂਜੀ, ਇਹ ਵੀ ਹੋ ਸਕਦਾ ਸੀ। ਉਸ ਤੋਂ ਬਾਅਦ ਵਾਲਾ ਸੀਗਾ ਆਪਾਂ ਨੂੰ ਜੀ ਸਾਈਕਲਿੰਗ। ਸਾਈਕਲਿੰਗ ਦੇ ਵਿੱਚ ਉਹਨਾਂ ਨੇ ਕਿਹਾ ਸੀ ਤੁਸੀਂ ਜਾਓਗੇ, ਅਲੱਗ-ਅਲੱਗ ਚੀਜ਼ਾਂ ਦੇਖੋਗੇ। ਮਤਲਬ ਉਹਦੇ ਵਿੱਚ ਕੀ ਸੀ, ਸਿੰਪਲ ਉਹਨਾਂ ਨੇ ਉਹਨੂੰ ਇੰਜੋਏਬਲ ਹੀ ਸ਼ੋਅ ਕੀਤਾ ਸੀ। ਯੋਗਾ ਦੇ ਵਿੱਚ ਉਹਨਾਂ ਨੇ ਕੀ ਕਿਹਾ ਸੀ, ਯੋਗਾ ਕਹਿੰਦੇ ਤੁਸੀਂ ਆਰਾਮ ਨਾਲ ਕਰ ਸਕਦੇ ਹੋ, ਜਿਹਦੇ ਵਿੱਚ ਤੁਸੀਂ ਆਪਦੇ ਆਪ ਨੂੰ ਹਰਟ ਨਹੀਂ ਕਰ ਸਕਦੇ। ਮਤਲਬ ਕੋਈ ਇੰਜਰੀ ਦਾ ਤੁਹਾਨੂੰ ਕੋਈ ਡਰ ਹੁੰਦਾ ਹੀ ਹੁੰਦਾ ਨਹੀਂ। ਤੇ ਟ੍ਰੇਨਿੰਗ ਵਿਦ ਅ ਪਰਸਨਲ ਟ੍ਰੇਨਰ, ਕਹਿੰਦੇ ਬੰਦਾ ਉਹ ਲੱਭਿਓ ਜਿਹੜਾ ਵਧੀਆ ਪੜ੍ਹਿਆ ਲਿਖਿਆ ਹੋਵੇ ਤੇ ਕਹਿੰਦੇ ਤੁਹਾਨੂੰ ਉਸ ਚੀਜ਼ ਨਾਲ ਕੋਈ ਸਟ੍ਰੈਸ ਨਾ ਹੋਵੇ। ਮਤਲਬ ਇੱਕ ਮੋਟੀਵੇਟਿੰਗ ਹੈ ਇਹ ਚੀਜ਼। ਠੀਕ ਹੈ ਜੀ। ਇਨਕਰਜ ਕਿਹਾ ਸੀਗਾ ਨਾ। ਹਾਂਜੀ, ਇਨਕਰੇਜ ਮੋਟੀਵੇਟਿੰਗ ਉਹੀ ਚੀਜ਼ ਹੈ। ਠੀਕ ਹੈ ਜੀ, ਕਲੀਅਰ? ਯੈਸ ਮੈਮ। ਘੁਮਾ ਫਿਰਾ ਕੇ ਬੋਲਦੇ ਨੇ, ਗੱਲਾਂ ਸੇਮ ਹੀ ਹੁੰਦੀਆਂ ਨੇ। ਦੈਨ ਨੈਚੁਰਲ ਡਾਈਜ਼ ਦੇ ਉੱਤੇ ਇੱਕ ਪ੍ਰੋਜੈਕਟ ਕੀਤਾ ਹੋਇਆ। ਪਹਿਲੀ ਇੰਸਪਾਇਰਡ ਜਿਮ ਟੂ ਚੂਜ਼ ਦਾ ਪ੍ਰੋਡਕਟ, ਕਿਹੜੀ ਚੀਜ਼ ਨੇ ਉਹਨੂੰ ਇੰਸਪਾਇਰ ਕੀਤਾ ਸੀ? ਜਿਮ। ਕਹਿੰਦੇ ਇਵੈਂਚੁਅਲੀ ਉਹਨੇ ਡਿਸਾਈਡ ਕਰਿਆ ਸੀ ਪ੍ਰੈਕਟੀਕਲ ਇਨਵੈਸਟੀਗੇਸ਼ਨ, ਜਿਹੜੀ ਕਿਹਨੂੰ ਇਨਵੋਲਵ ਕਰੂਗੀ ਉਹ ਤੁਸੀਂ ਦੇਖੋਗੇ। ਕਹਿੰਦੇ ਜਦੋਂ ਐਕਸਪੈਰੀਮੈਂਟ ਕਰ ਰਿਹਾ ਸੀ, ਜਿਮ ਸਰਪ੍ਰਾਈਜ਼ ਹੋ ਗਿਆ ਸੀ। ਕਿਹਦੇ ਨਾਲ ਹੋਇਆ ਸੀ ਉਹ ਤੁਸੀਂ ਦੱਸੋਗੇ। ਵਟ ਪ੍ਰੋਬਲਮ ਡਿਡ ਜਿਮ ਹੈਵ ਵਿਦ ਦਾ ਯੂਜ਼ਿੰਗ ਟੈਨਿਸਿਕ, ਮਤਲਬ ਕਿਹੜੀ ਇੱਕ ਪ੍ਰੋਪਰ ਚੀਜ਼ ਆ ਉਹਦੇ ਵਿੱਚ ਐਜ਼ ਅ ਫੈਬਰਿਕ ਡਾਈ, ਇੱਕ ਮਟੀਰੀਅਲ ਨੂੰ ਇੱਕ ਫਾਈਬਰ ਡਾਈ ਦੀ ਤਰ੍ਹਾਂ ਯੂਜ਼ ਕਰਕੇ ਉਹਨੂੰ ਕਿਹੜੀ ਪ੍ਰੋਬਲਮ ਆਈ ਸੀਗੀ। ਦੈਨ ਸੇਮ ਐਜ਼ ਇਟ ਇਜ਼ ਪ੍ਰੋਬਲਮ ਨੇ ਤੇ ਨੈਚੁਰਲ ਡਾਈਜ਼ ਦੇ ਨਾਮ ਦਿੱਤੇ ਹੋਏ ਨੇ। ਠੀਕ ਹੈ ਜੀ, ਧਿਆਨ ਨਾ ਕਰਿਓ। Yes, ਹੁਣੀ ma'am. MCQ ਕਰਕੇ ਹਟਿਆ ਤੇ ਲਾਸਟ ਵਾਲੀ ਕੁਐਸਚਨ ਟਾਈਪ ਤਾਂ ਸੇਮ 11 to 16 ਵਾਲੀ ਹੀ ਹੈ ਜੀ। ਠੀਕ ਹੈ ਬੱਚੇ, ਸੋ ਸਟਾਰਟ ਕਰਦੇ ਹਾਂ ਥਰਡ ਸੈਕਸ਼ਨ। Section 3. You will hear a textile design student called Jim discussing his project on using natural dyes for colouring fabrics with his tutor. First, you have some time to look at questions 21 to 24. Now listen carefully and answer questions 21 to 24. OK, Jim, you wanted to see me about your textile design project. That's right. I've been looking at how a range of natural dyes can be used to colour fabrics like cotton and wool. Why did you choose that topic? Well, I got a lot of useful ideas from the museum, you know, at that exhibition of textiles. But I've always been interested in anything to do with colour. Years ago, I went to a carpet shop with my parents when we were on holiday in Turkey, and I remember all the amazing colours. They might not all have been natural dyes. Maybe not, but for the project, I decided to follow it up. And I found a great book about a botanic garden in California that specialises in plants used for dyes. OK, so in your project, you had to include a practical investigation. Yeah. At first I couldn't decide on my variables. I was going to just look at one type of fibre, for example, like cotton. And see how different types of dyes affected it? Yes. Then I decided to include others as well.
So I looked at cotton and wool and nylon. With just one type of dye? Various types, including some that weren't natural, for comparison. Okay. So I did the experiments last week. I used some ready-made natural dyes. I found a website which supplied them. They came in just a few days, but I also made some of my own. That must have taken quite a bit of time. Yes. I thought it'd just be a matter of a teaspoon or so of dye, and actually that wasn't the case at all. Like, I was using one vegetable, a beetroot, for a red dye, and I had to chop up a whole pile of it. So it all took longer than I'd expected. One possibility is to use food colourings. I did use one. That was a yellow dye, an artificial one. Tartrazine? Yeah, I used it on cotton first. It came out a great colour. But when I rinsed the material, the colour just washed away. I'd been going to try it out on nylon, but I abandoned that idea. Were you worried about health issues? I thought if it's illegal food colouring, it must be safe. Well, it can occasionally cause allergic reactions, I believe. Before you hear the rest of the discussion, you have some time to look at questions 25 to 30. Now listen and answer questions 25 to 30. So what natural dyes did you look at? Well, one was turmeric. The colour's great. It's a really strong yellow. It's generally used in dishes like curry. It's meant to be quite good for your health when eaten, but you might find it's not permanent when it's used as a dye. A few washes and it's gone. Right. I used beetroot as a dye for wool. When I chop up beetroot to eat, I always end up with bright red hands. But the wool ended up just a sort of watery cream shade. Disappointing. There's a natural dye called Tyrian purple. Have you heard of that? Yes. It comes from a shellfish, and it was worn in ancient times, but only by important people, as it was so rare. I didn't use it. It fell out of use centuries ago, though one researcher managed to get hold of some recently. But that shade of purple can be produced by chemical dyes nowadays. Did you use any black dyes? Logwood. That was quite complicated. I had to prepare the fabric so the dye would take. I hope you were careful to wear gloves. Yes, I know the danger with that dye. Good, it can be extremely dangerous if it's ingested. Now, presumably you had a look at an insect-based dye, like cochineal, for example. Yes, I didn't actually make that. I didn't have time to start crushing up insects to get the red colour, and anyway, they're not available here. But I managed to get the dye quite easily from a website, but it cost a fortune. I can see why it's generally just used in cooking and in small quantities. Yes, it's very effective, but that's precisely why it's not used as a dye. I also read about using metal oxide. Apparently you can allow iron to rust while it's in contact with the fabric, and that colours it. Yes, that works well for dyeing cotton. But you have to be careful as the metal can actually affect the fabric, and so you can't expect to get a lot of wear out of fabrics treated in this way. And the colours are quite subtle. Not everyone likes them. Anyway, it looks as if you've done a lot of work. That is the end of section 3. You now have half a minute to check your answers. ਹਾਂਜੀ ਹੁਣ ਸੈਕਸ਼ਨ 3 ਦੇ ਆਨਸਰ ਚੈੱਕ ਕਰੋ ਰੋਜੇ ਜੀ Now turn to section 4.
ਡਨ ਬੱਚੇ ਸਾਰਿਆਂ ਦਾ? ਯੈਸ ਮੈਮ। ਓਕੇ, ਹੁਣ ਲਾਸਟ ਸੈਕਸ਼ਨ 4 ਰਹਿ ਗਿਆ ਜਿਹਦੇ ਵਿੱਚ ਆਪਾਂ ਨੂੰ ਲੈਕਚਰ ਮਿਲੂਗਾ ਕਾਦੇ ਉੱਤੇ ਆ? ਇੱਕ ਸਲੀਪੀ ਲਿਜ਼ਾਰਡ ਦੇ ਉੱਤੇ ਹੈਗਾ, ਮਤਲਬ ਇੱਕ ਐਨੀਮਲ ਦੇ ਆ। ਕਹਿੰਦੇ ਦੇ ਆਰ ਬਰਾਊਨ, ਕਹਿੰਦੇ ਉਹ ਹੈਗੇ ਤਾਂ ਬਰਾਊਨ ਨੇ, ਕਹਿੰਦੇ ਬਟ recognizable by their blue, ਉਹਨਾਂ ਦੀ ਦੇ ਆਰ ਬਲੂ, ਮਤਲਬ ਉਹਨਾਂ ਦੀ ਕਿਹੜੀ ਚੀਜ਼ ਬਲੂ ਆ ਗਈ। ਦੇ ਡਾਈਡ ਕੌਨਸਿਸਟ ਮੇਨਲੀ ਆਫ, ਕਿਹਦੇ ਕਰਕੇ ਉਹ ਮਰ ਜਾਂਦੇ ਨੇ? ਮੇਨਲੀ ਕਿਹੜੀ ਚੀਜ਼ ਕਰਕੇ? देयर ਮੇਨ ਪਰਪਸ, ਕਹਿੰਦੇ ਸੌਰੀ देयर ਮੇਨ ਪ੍ਰੈਡੀਟਰ, ਉਹਨਾਂ ਦੇ ਮੇਨ ਕੌਣ ਪ੍ਰੈਡੀਟਰ ਕੌਣ ਹੁੰਦੇ ਨੇ? ਵੱਡੇ ਬਰਡ ਤੇ ਹੋਰ ਕੌਣ ਹੁੰਦੇ ਨੇ? ਵਨ ਜਿਹੜੀ ਸਟੱਡੀ ਹੋਈ ਆ ਫਾਊਂਡ ਕੀਤਾ ਹੈ, ਕਹਿੰਦੇ ਲਿਜ਼ਾਰਡ ਕੈਨ ਯੂਜ਼ ਦਾ ਡੈਸ਼ ਟੂ ਹੈਲਪ them ਨੈਵੀਗੇਟ, ਕਿਹੜੀ ਚੀਜ਼ ਦੀ ਹੈਲਪ ਕਰਦੇ ਨੇ ਰਸਤਾ ਲੱਭਣ ਦੇ ਵਿੱਚ? ਕਹਿੰਦੇ observation show that these lizards keep the same dash for several, keep the same ਕਿਹੜੀ ਚੀਜ਼ ਨੂੰ ਸੇਮ ਰੱਖਦੇ ਨੇ ਬਹੁਤ ਸਾਰੇ ਸਾਲਾਂ ਦੇ ਲਈ, but little dash, ਕਿਹੜੀ ਚੀਜ਼ little? to provide dash for female, female ਨੂੰ ਕਿਹੜੀ ਚੀਜ਼ ਪ੍ਰੋਵਾਈਡ ਕਰਾਉਂਦੇ ਨੇ? attach to the dash of the lizard, ਕਿਹੜੀ ਚੀਜ਼ ਉਹਨਾਂ ਦੇ ਨਾਲ ਅਟੈਚ ਕੀਤੀ ਜਾਂਦੀ ਹੈ, ਉਹਨਾਂ ਦੇ attach to the dash, ਉਹਦੇ ਕਿਹੜੇ ਹਿੱਸੇ ਨਾਲ ਕਰੀ ਜਾਂਦੀ ਹੋ? the number of dash taken, ਕਿੰਨੇ number of dash, ਕੋਈ ਵੀ ਨੰਬਰ ਵੀ ਬੋਲ ਸਕਦੇ ਨੇ, ਕਿਸੇ ਚੀਜ਼ ਦਾ ਨਾਮ ਵੀ ਲਿਖ ਸਕਦੇ ਨੇ। reduce chances of dash, ਕਹਿੰਦੇ ਕਾਦੀ ਚਾਂਸਸ ਘਟ ਜਾਂਦੇ ਨੇ। ਠੀਕ ਹੈ ਜੀ, ਇੱਕ ਲੈਕਚਰ ਲੱਗੂਗਾ, ਥੋੜਾ ਜਿਹਾ ਤੇਜ਼ ਹੋ ਸਕਦਾ ਬਟ ਧਿਆਨ ਨਾਲ ਕਰੋਗੇ। ਕਲੀਅਰ? ਸਟਾਰਟ ਬੱਚੇ। Section 4. You will hear part of a biology lecture about an animal called the sleepy lizard that is common in parts of Australia. First, you have some time to look at questions 31 to 40. Now listen carefully and answer questions 31 to 40. Last week we started looking at reptiles, including crocodiles and snakes. Today, I'd like us to have a look at another reptile, the lizard, and in particular, at some studies that have been done on a particular type of lizard whose Latin name is Tiliqua rugosa. This is commonly known as the sleepy lizard because it's quite slow in its movements and spends quite a lot of its time dozing under rocks or lying in the sun. I'll start with a general description. Sleepy lizards live in Western and South Australia, where they're quite common. Unlike European lizards, which are mostly small, green and fast-moving, sleepy lizards are brown, but what's particularly distinctive about them is the colour of their tongue, which is dark blue, in contrast with the lining of their mouth, which is bright pink. And they're much bigger than most European lizards. They have quite a varied diet, including insects and even small animals, but they mostly eat plants of varying kinds. Even though they're quite large and powerful, with strong jaws that can crush beetles and snail shells, they still have quite a few predators. Large birds like cassowaries were one of the main ones in the past, but nowadays they're more likely to be caught and killed by snakes. Actually, another threat to their survival isn't a predator at all, but is man-made. Quite a large number of sleepy lizards are killed by cars when they're trying to cross highways. One study carried out by Michael Freak at Flinders University investigated the methods of navigation of these lizards. Though they move slowly, they can travel quite long distances. And he found that even if they were taken some distance away from their home territory, they could usually find their way back home as long as they could see the sky.
They didn't need any other landmarks on the ground. Observations of these lizards in the wild have also revealed that their mating habits are quite unusual. Unlike most animals, it seems that they're relatively monogamous, returning to the same partner year after year. And the male and female also stay together for a long time, both before and after the birth of their young. It's quite interesting to think about the possible reasons for this. It could be that it's to do with protecting their young. You'd expect them to have a much better chance of survival if they have both parents around. But in fact, observers have noted that once the babies have hatched out of their eggs, they have hardly any contact with their parents. So there's not really any evidence to support that idea. Another suggestion's based on the observation that male lizards in monogamous relationships tend to be bigger and stronger than other males. So maybe the male lizards stay around so they can give the female lizards protection from other males. But again, we're not really sure. Finally, I'd like to mention another study that involved collecting data by tracking the lizards. I was actually involved in this myself. So we caught some lizards in the wild and we developed a tiny GPS system that would allow us to track them, and we fixed this onto their tails. Then we set the lizards free again, and we were able to track them for 12 days and gather data, not just about their location, but even about how many steps they took during this period. One surprising thing we discovered from this is that there were far fewer meetings between lizards than we expected. It seems that they were actually trying to avoid one another. So why would that be? Well, again, we have no clear evidence, but one hypothesis is that male lizards can cause quite serious injuries to one another. So maybe this avoidance is a way of preventing this, of self-preservation, if you like. But we need to collect a lot more data before we can be sure of any of this. That is the end of section 4. You now have half a minute to check your answers. ਹੁਣ ਚੈੱਕ ਕਰੋ ਤੇ ਆਪਣਾ ਓਵਰਆਲ ਭੇਜੋਗੇ ਸਾਰੇ ਜਾਣੇ ਜੀ ਟੋਟਲ ਕਿੰਨੇ ਬਣੇ ਆਊਟ ਆਫ 40। That is the end of the listening test. In the IELTS test, you would now have 10 minutes to transfer your answers to the answer sheet. ਡਨ ਬੱਚੇ ਸਾਰਿਆਂ ਦਾ। ਹਾਂਜੀ ਮੈਮ। ਓਕੇ ਹੁਣ ਆਪਾਂ ਆਪਣੀ ਸਪੀਕਿੰਗ ਦੀ ਕਲਾਸ ਵੱਲ ਜਾਂਦੇ ਹਾਂ 1 ਮਿੰਟ ਵੇਟ ਕਰੋ।
ਹਾਂਜੀ ਬੱਚੇ, ਸੋ ਆਪਾਂ ਲਾਸਟ ਕਿਊ ਕਾਰਡ ਕਿਹੜਾ ਕਰਿਆ ਸੀ? ਮੈਮ ਸਟਰੀਟ ਮਾਰਕੀਟ ਵਾਲਾ। ਓਕੇ ਜੀ। Okay, so 22 ਕਰਿਆ ਸੀ, ਅੱਜ ਆਪਾਂ ਕਰਨਾ 23. Describe an occasion when you heard someone complaining about something in a restaurant, store or another business place. ਕਹਿੰਦੇ ਇੱਕ ਟਾਈਮ ਦੱਸਣਾ ਹੈ, ਇੱਕ ਓਕੇਜਨ ਦੱਸਣਾ ਜਦੋਂ ਕੋਈ ਵੀ ਬੰਦਾ ਕਿਸੇ ਚੀਜ਼ ਦੀ ਕੰਪਲੇਂਟ ਕਰ ਰਿਹਾ ਹੋਵੇ, ਭਾਵੇਂ ਦੀ ਰੈਸਟੋਰੈਂਟ ਦੀ ਕਰ ਰਿਹਾ ਹੋਵੇ। ਥੋੜੇ ਯਾਦ ਆ ਆਪਾਂ ਇੱਕ ਕਿਊ ਕਾਰਡ ਕਰਿਆ ਸੀ ਪਿਛਲੇ ਟਾਈਮ ਦੇ ਵਿੱਚ। Describe a time when you received bad service from restaurant. ਯੈਸ ਮੈਮ। ਉਹਨੂੰ ਹੀ ਤੁਸੀਂ ਆਲਟਰੇਸ਼ਨ ਕਰਕੇ ਉਹਦੇ ਵਿੱਚ ਉਹਨੂੰ ਸੁਣਾ ਸਕਦੇ ਹੋ। ਬਟ ਅੱਜ ਦੇਖੋ ਜੀ ਆਪਾਂ ਕੀ ਕਰਦੇ ਹਾਂ, ਪਹਿਲਾ ਹੈਗਾ when and where it happened, ਕਿੱਥੇ ਤੇ ਕਦੋਂ ਇਹ ਚੀਜ਼ ਹੋਈ। what he or she complained about, ਉਹ ਕੌਣ ਮੁੰਡਾ ਜਾਂ ਕੁੜੀ ਕਿਹਦੇ ਬਾਰੇ ਕੰਪਲੇਂਟ ਕਰ ਰਹੇ ਸੀ। what the result was, ਉਹਦਾ ਸਿੱਟਾ ਕੀ ਨਿਕਲਿਆ। and explain how you felt about the experience, ਤੁਸੀਂ ਉਸ ਐਕਸਪੀਰੀਅੰਸ ਬਾਰੇ ਕਿਵੇਂ ਫੀਲ ਕੀਤਾ। ਫਸਟ ਕੀ ਹੈ ਸਟ੍ਰਾਈਪ। ਸਟ੍ਰਾਈਪ ਦਾ ਮਤਲਬ ਕੀ ਹੁੰਦਾ? ट्राई करना। ਹਾਂਜੀ। then left a bitter taste, left a bitter taste। ਮੈਮ ਕੌੜਾ ਸਵਾਦ ਕਹਿ ਸਕਦੇ। ਹਾਂਜੀ। then engage, ਮੈਮ ਇੰਡਲਜ। indulge, delectable, ਦੱਸੋ ਜੀ। ਡਿਲਾਈਟਫੁਲ ਲਵਲੀ ਵਧੀਆ ਹੋਣਾ, ਅਪੀਲਿੰਗ ਵਧੀਆ ਹੋਣਾ, ਕਿਊਰੀਅਸ ਉਤਸੁਕਤਾ ਹੋਣੀ, ਐਨ ਅਪੈਲਿਜ਼ਿਟਿੰਗ ਪ੍ਰੈਜੈਂਟੇਸ਼ਨ। ਦੱਸੋ ਜੀ। ਮਾਊਥ ਵਾਟਰਿੰਗ, ਇੱਥੇ ਤੁਸੀਂ ਮਾਊਥ ਵਾਟਰਿੰਗ ਪ੍ਰੈਜੈਂਟੇਸ਼ਨ ਵੀ ਕਹਿ ਸਕਦੇ ਆ। ਇਟ ਲੁਕਸ ਮਾਊਥ ਵਾਟਰਿੰਗ, ਠੀਕ ਹੈ ਜੀ। ਯੈਸ ਮੈਮ। ਹੌਲੀ ਜੀ ਕਿਉਂ ਬੋਲ ਰਹੇ ਹੋ ਜੀ, ਸਮਝ ਨਹੀਂ ਆ ਰਿਹਾ। नो मैम। ਕਿਸੇ ਕੋਈ ਵੀ ਬੋਲ ਰਿਹਾ, ਬਾਕੀ ਸਾਰੇ ਚੁੱਪ ਜਿਹੇ ਹੀ ਹੋ। ਚਲੋ ਜੀ ਕਿਊ ਕਾਰਡ ਦੀ ਸ਼ੁਰੂਆਤ ਕਰਦੇ ਹਾਂ। From my perspective, ਕਹਿੰਦੇ ਮੇਰੇ ਅਕੋਰਡਿੰਗ ਬਿਜ਼ਨਸ ਅਕ੍ਰੋਸ ਵੇਰੀਅਸ ਇੰਡਸਟਰੀਜ਼ ਸਟ੍ਰਾਈਵ ਟੂ ਡਿਲੀਵਰ देयर ਬੈਸਟ ਟੂ ਇੰਡੀਵਿਜੂਅਲ। ਕਹਿੰਦੇ ਜਿਹੜੇ ਮੇਰੇ ਅਕੋਰਡਿੰਗ ਜਿਹੜੇ ਬਿਜ਼ਨਸਿਸ ਹੁੰਦੇ ਨੇ, ਬਹੁਤ ਸਾਰੀ ਇੰਡਸਟਰੀਜ਼, ਉਹਨਾਂ ਨੂੰ ਕੀ ਹੁੰਦਾ, ਇੱਕ ਵਧੀਆ ਐਕਸਪੀਰੀਅੰਸ ਆਪਣੇ ਜਿਹੜੇ ਕਸਟਮਰਸ ਨੇ ਉਹਨਾਂ ਨੂੰ ਵਧੀਆ ਚੀਜ਼ਾਂ ਡਿਲੀਵਰ ਕਰਨਾ। ਹਾਊਐਵਰ ਕਹਿੰਦੇ ਪਰ ਰੀਸੈਂਟਲੀ ਆਈ ਕੇਮ ਅਕ੍ਰੋਸ ਐਨ ਇਨਸੀਡੈਂਟ, ਕਹਿੰਦੇ ਪਰ ਹੁਣ ਮੈਂ ਇੱਕ ਇਨਸੀਡੈਂਟ ਦੇ ਕੋਲ ਆਇਆ ਜਿਹੜੀ ਨੇ ਲੈਫਟ ਆ ਬਿਟਰ ਟੇਸਟ, ਮਤਲਬ ਇੱਕ ਬੁਰਾ ਇੰਪ੍ਰੈਸ਼ਨ ਛੱਡਿਆ ਮੇਰੇ ਤੇ। ਜਦੋਂ ਮੇਰਾ ਨੇਬਰ ਡਿਊਰਿੰਗ ਅ ਵਿਜ਼ਿਟ ਟੂ ਅ ਰੈਸਟੋਰੈਂਟ, ਵੀ ਜਿਹੜਾ ਮੇਰਾ ਨੇਬਰ ਦੇ ਮੂੰਹ ਦੇ ਵਿੱਚ ਮਤਲਬ ਕੋਈ ਚੀਜ਼ ਉਹਨੂੰ ਵਧੀਆ ਨਹੀਂ ਮਿਲੀ ਸੀ ਇੱਕ ਰੈਸਟੋਰੈਂਟ ਦੇ ਵਿੱਚ। ਕਹਿੰਦੇ ਮਾਈ ਨੇਬਰ ਐਂਡ ਸ਼ੇਅਰ ਅ ਕਲੋਜ਼ ਫਰੈਂਡਸ਼ਿਪ, ਮੈਂ ਤੇ ਮੇਰਾ ਜਿਹੜਾ ਗੁਆਂਢੀ ਇੱਕ ਵਧੀਆ ਫਰੈਂਡਸ਼ਿਪ ਸ਼ੇਅਰ ਕਰਦੇ ਹਾਂ। ਇੰਗੇਜਿੰਗ ਇਨ ਡੇਲੀ ਕਨਵਰਸੇਸ਼ਨ, ਅਸੀਂ ਡੇਲੀ ਇੱਕ ਦੂਜੇ ਨਾਲ ਗੱਲਬਾਤ ਕਰਦੇ ਹਾਂ। ਐਕਸਚੇਂਜਿੰਗ ਡਿਟੇਲਸ ਅਬਾਊਟ ਆਰ ਡੇਜ਼, ਇੱਕ ਦੂਜੇ ਦੇ ਦਿਨ ਦੀਆਂ ਗੱਲਾਂ ਸਾਂਝੀਆਂ ਕਰਦੇ ਹਾਂ। ਦਿਸ ਪਰਟੀਕੂਲਰ ਇਨਸੀਡੈਂਟ unfolded last week when he along with his friend denied to a recently opened in a ਬਰਨਾਲਾ ਸਿਟੀ ਨੇਮ ਰੈਡੀਐਂਟ ਪਲਾਜ਼ਾ। ਕਹਿੰਦੇ ਇੱਕ ਰੈਸਟੋਰੈਂਟ ਦੇ ਵਿੱਚ ਗਿਆ ਆਪਣੇ ਦੋਸਤਾਂ ਦੇ ਨਾਲ, ਜਿਹਦਾ ਨਾਮ ਕੀ ਹੈ ਰੈਡੀਐਂਟ ਪਲਾਜ਼ਾ। ਬਰਨਾਲੇ ਦੇ ਵਿੱਚ ਇੱਕ ਹੋਟਲ ਖੁੱਲਿਆ ਸੀ। ਦ ਐਕਸਟੈਂਸਿਵ ਮੀਨੂ ਬੋਟਸ ਅ ਵੈਰਾਈਟੀ ਆਫ ਡੈਲੀਕੇਬਲ ਆਈਟਮਸ, ਕਹਿੰਦੇ ਜਿਹੜਾ ਉਹਦਾ ਬਹੁਤ ਵੱਡਾ ਮੈਨਿਊ ਸੀ ਨਾ, ਉਹਦੇ ਵਿੱਚ ਬਹੁਤ ਸਾਰੀਆਂ ਵਧੀਆ ਖਾਣ ਪੀਣ ਦੀਆਂ ਆਈਟਮਾਂ ਸੀਗੀਆਂ। ਤੁਸੀਂ ਕਹਿ ਸਕਦੇ ਹੋ ਦ ਹਿਊਜ ਮੈਨਿਊ ਕੀ ਕਰ ਰਿਹਾ ਸੀਗਾ,
ਪ੍ਰੈਜ਼ੈਂਟ ਕਰ ਰਿਹਾ ਸੀ ਵੈਰਾਈਟੀ ਆਫ ਡਿਸ਼ਿਜ਼, ਠੀਕ ਹੈ ਜੀ। ਸਮ ਆਰ ਫੋਰਨਰ ਔਰ ਸਮ ਆਰ ਲੋਕਲ, ਕੁਛ ਕੁ ਐਡ ਵੀ ਕਰ ਸਕਦੇ ਹੋ, ਕੁਛ ਕੁ ਫੋਰਨ ਫੂਡ ਸੀ, ਕੁਛ ਕੁ ਲੋਕਲ। ਵਿਦਾਊਟ ਹੈਜ਼ੀਟੇਸ਼ਨ ਮਾਈ ਨੇਬਰ ਆਰਡਰਡ ਹਿਸ ਫੇਵਰੇਟ ਡਿਸ਼ ਰੈਡ ਸੌਸ ਪਾਸਤਾ ਅਨਕਲੇਮਡ ਬਾਈ ਕ੍ਰਿਸਪੀ ਫ੍ਰੈਂਚ ਫਰਾਈਜ਼। ਤੇ ਕਹਿੰਦੇ ਉਹਨੇ ਬਿਨਾਂ ਦੇਰੀ ਲਾਇਆ ਆਪਦੀ ਫੇਵਰੇਟ ਰੈਡ ਸੌਸ ਪਾਸਤਾ ਉਹਨੇ ਮੰਗਾ ਲਿਆ ਤੇ ਨਾਲ ਉਹਦੇ ਨਾਲ ਕ੍ਰਿਸਪੀ ਫਰਾਈਜ਼ ਮੰਗਾ ਲਈਆਂ। The order arrived promptly with half an hour। ਤੇ ਕਹਿੰਦੇ ਅੱਧੇ ਘੰਟੇ ਦੇ ਤਕਰੀਬਨ ਜਿਹੜਾ ਆਰਡਰ ਆ ਗਿਆ ਸੀ। showcasing an amazing presentation, ਪਰ presentation ਵੀ ਕਹਿੰਦੇ ਬਹੁਤ ਵਧੀਆ ਸੀ। eager to document the moment, ਕਹਿੰਦੇ my neighbor captured a picture highlighting the well designed sauces that added an appealing touch to the pasta। ਕਹਿੰਦੇ ਉਹ ਮੂਵਮੈਂਟ ਨੂੰ ਕੈਪਚਰ ਕਰਨ ਦੇ ਲਈ ਉਹਨੂੰ ਇੱਕ ਟਰਮਸ ਆਫ ਡਾਕੂਮੈਂਟ ਬਣਾਉਣ ਦੇ ਲਈ ਉਹਨੇ ਕੀ ਕੀਤਾ, ਉਹਦੀ ਫੋਟੋ ਖਿੱਚ ਲਈ, ਕਿਉਂਕਿ ਜਿਹੜੀਆਂ ਉਹਦੇ ਉੱਤੇ ਸੌਸਸ ਸੀਗੀਆਂ ਉਹਨੂੰ ਬਹੁਤ ਸੋਹਣਾ ਅਪੀਲਿੰਗ ਟੱਚ ਦੇ ਰਹੀਆਂ ਸੀਗੀਆਂ, ਮਤਲਬ ਬਹੁਤ ਵਧੀਆ ਲੱਗ ਰਿਹਾ ਸੀ। my neighbor said that when he started eating the taste was also very delicious more than it took। ਤੇ ਕਹਿੰਦੇ ਜਦੋਂ ਉਹਨੇ ਖਾਧਾ ਉਹਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਸੀ। but after 3 bites he saw strange things and he felt like a black color hair in the food। ਕਹਿੰਦੇ 3 ਚਮਚੇ ਲਾਉਣ ਤੋਂ ਬਾਅਦ ਉਹਨੂੰ ਕੀ ਹੋਇਆ, ਕਹਿੰਦੇ ਜਿਹੜੇ ਇੱਕ ਕਾਲੇ ਰੰਗ ਦਾ ਬਾਲ ਦੇਖਿਆ। ਤੁਸੀਂ ਇੱਥੇ ਕੀ ਕਹਿ ਸਕਦੇ ਹੋ, at that time table was turned। ਉਸ ਟਾਈਮ ਟੇਬਲ ਬਦਲ ਗਿਆ, ਮਤਲਬ ਜਿਹੜੀ ਉਹਦੀ ਐਕਸਾਈਟਿੰਗ ਸੀ, ਹੈਪੀਨੈਸ ਸੀ, ਕਾਦੇ ਵਿੱਚ ਟਰਨ ਹੋ ਗਈ, ਡਾਊਨ ਇਨ ਦਾ ਡੰਪਸ ਦੇ ਵਿੱਚ ਟਰਨ ਹੋ ਗਈ। ਇਹ ਤੁਸੀਂ ਐਡੀਸ਼ਨਲੀ ਐਡ ਕਰ ਸਕਦੇ ਹੋ। ਕਹਿੰਦੇ ਜਦੋਂ ਉਹਨੇ ਦੇਖਿਆ ਵੀ ਇੱਕ ਬੰਦੇ ਦਾ ਵਾਲ ਸੀਗਾ, he was glad that he did not eat the bite। ਕਹਿੰਦੇ ਉਹ ਖੁਸ਼ ਸੀ ਵੀ ਮੈਂ ਚਲੋ ਇਹ ਖਾਦਾ ਤਾਂ ਨਹੀਂ। after that he went to the manager and took them about the carelessness of their staff। ਤੇ ਕਹਿੰਦੇ ਉਹ ਮੈਨੇਜਰ ਕੋਲੇ ਗਿਆ, ਉਹਨੇ ਕਿਹਾ ਵੀ ਤੁਹਾਡਾ ਸਟਾਫ ਦੀ ਕਿੰਨੀ ਇਹ ਆਪਾਂ ਨਹੀਂ ਕਹਿੰਦੇ ਵੀ ਕੇਅਰਲੈਸ ਹੋਣ ਨੂੰ ਆਪਾਂ ਪੰਜਾਬੀ ਚ ਕਹਿ ਦਿੰਦੇ ਆਂਗੇ ਵੀ ਲਾਪਰਵਾਹੀ, ਹਾਂਜੀ ਲਾਪਰਵਾਹੀ ਨੂੰ ਉਹਨੇ ਕਹਿ ਦਿੰਦੇ। ਕਹਿੰਦੇ ਮੈਨੇਜਰ ਟੋਲਡ ਦਾ EMPLOYEES who prepared the food। ਕਹਿੰਦੇ ਉਹਨੂੰ ਬੁਲਾ ਲਿਆ ਜਿਹਨੇ ਖਾਣਾ ਬਣਾਇਆ ਸੀ। he also shouted for that thing on him and he ate here and if he ate the bite then it was very dangerous for health। ਕਹਿੰਦੇ ਪਰ ਉਹਨੇ ਉਹਦੇ ਉੱਤੇ ਗੁੱਸਾ ਕਰਿਆ ਵੀ ਹਾਂ ਜੇ ਬੰਦਾ ਇਹ ਬਾਲ ਖਾ ਜਾਂਦਾ ਇਹਦੀ ਸਿਹਤ ਦੇ ਲਈ ਉਹ ਚੀਜ਼ ਕਿੰਨੀ ਮਾੜੀ ਹੋਣੀ ਸੀ। he also told them to wear paper bag or plastic bags on hair। ਤੇ ਉਹਨੇ ਕਿਹਾ ਵੀ ਆਪਦੇ ਬਾਲਾਂ ਦੇ ਪੇਪਰ ਬੈਗ ਪਾ, ਭਾਵੇਂ ਵੀ ਪਲਾਸਟਿਕ ਵਾਲਾ ਬੈਗ ਪਾ, ਠੀਕ ਹੈ। when they prepared food, ਜਦੋਂ ਵੀ ਉਹ ਖਾਣਾ ਬਣਾਉਂਦੇ ਵੀ all for this incident and for the mistake of employees, ਜਿਹੜਾ ਮੈਨੇਜਰ ਸੀਗਾ felt sorry and also again prepared food for them free of cost। ਤੇ ਕਹਿੰਦੇ ਫਿਰ ਉਹਨੇ ਕੀ ਕਰਿਆ ਵੀ ਉਹਦੇ ਵਾਸਤੇ ਸੌਰੀ ਕੀਤਾ ਤੇ ਉਹਨਾਂ ਲਈ ਦੁਬਾਰਾ ਖਾਣਾ ਬਣਾਇਆ। after listening all these incidents I felt a little bit curious about the health of people, but I thought it was just like a mistake in preparing food for customers on that time and I think it would be never repeated in the future। ਕਹਿੰਦੇ ਫਿਰ ਇਹ ਚੀਜ਼ ਤੋਂ ਬਾਅਦ ਮੈਂ ਥੋੜਾ ਜਿਹਾ ਕੌਨਸ਼ੀਅਸ ਹੋਇਆ, ਮਤਲਬ ਮੈਨੂੰ ਇਹ ਚੀਜ਼ ਹੋਇਆ ਵੀ ਬੰਦੇ ਦੀ ਸਿਹਤ ਦਾ ਕਿੰਨਾ ਜ਼ਰੂਰੀ ਹੈ। ਤੇ ਮੈਂ ਸੋਚਿਆ ਵੀ ਚੱਲ ਕੋਈ ਨਾ ਇੱਕ ਮਿਸਟੇਕ ਸੀਗੀ ਖਾਣਾ ਬਣਾਉਣ ਵਾਲੇ ਦੀ, ਤੇ ਅੱਗੇ ਤੋਂ ਇਹ ਚੀਜ਼ ਕਦੇ ਵੀ ਹੋਣੀ ਨਹੀਂ ਚਾਹੀਦੀ ਫਿਊਚਰ ਦੇ ਵਿੱਚ। ਸੋ ਦੈਟ ਇਜ਼ ਮਾਈ ਐਕਸਪੀਰੀਅੰਸ ਆਫ ਹੈਵਿੰਗ ਸਮਵਨ ਕੰਪਲੇਨਡ ਅਬਾਊਟ ਸਮਥਿੰਗ। ਠੀਕ ਹੈ ਜੀ, ਹਾਂਜੀ ਮੈਮ। ਬਸ ਸਿੰਪਲ ਸੀ। ਆਪਾਂ ਨਹੀਂ ਕਹਿੰਦੇ ਵੀ ਮੈਂ ਖਾਣਾ ਖਾਣ ਗਿਆ ਉੱਥੇ ਮੇਰੇ ਖਾਣੇ 'ਚ ਬਾਲ ਆ ਗਿਆ ਵਟਐਵਰ, ਆਪਾਂ ਰੀਲਸ ਵੀ ਦੇਖਦੇ ਹੁੰਦੇ, ਉਹਨੂੰ ਟਰਮਸ ਆਫ ਇੰਗਲਿਸ਼ ਦੇ ਵਿੱਚ ਚੇਂਜ ਕਰਨਾ ਸੀ, ਸੈਂਟੈਂਸਿਸ ਦੇ ਵਿੱਚ ਚੇਂਜ ਕਰਨਾ ਸੀ। ਠੀਕ ਹੈ ਜੀ, ਯੈਸ ਮੈਮ। ਓਕੇ, ਫੋਲੋ ਅਪ ਦੀ ਗੱਲ ਕਰੀਏ ਤਾਂ ਪਹਿਲਾਂ ਦੇਖੋ ਜੀ, ਹਾਊ ਡੂ ਕੰਪਨੀਜ਼ ਟ੍ਰੇਨ देयर ਸਟਾਫ ਟੂ ਡੀਲ ਵਿਦ ਕੰਪਲੇਂਟਸ। ਕਹਿੰਦੇ ਕੰਪਨੀਜ਼ ਨੂੰ ਕਿਵੇਂ ਆਪਣੇ ਸਟਾਫ ਨੂੰ ਉੱਥੇ ਜਿਹੜੇ ਕੰਮ ਕਰਦੇ ਉਹਨਾਂ ਨੂੰ ਟ੍ਰੇਨ ਕਰਨਾ ਚਾਹੀਦਾ ਕੰਪਲੇਂਟ ਦੇ। ਹੁਣ ਸਿੰਪਲ ਦੇਖੋ, ਮੈਂ ਕੰਮ ਕਰ ਰਹੀ ਹਾਂ, ਮੇਰੇ ਤੋਂ ਕੋਈ ਗਲਤੀ ਹੋ ਜੇ, ਮੇਰੇ ਓਨਰ ਨੂੰ ਮੈਨੂੰ ਕਿਵੇਂ ਟ੍ਰੇਨ ਕਰਨਾ ਚਾਹੀਦਾ ਵੀ ਜਿਵੇਂ ਮੈਨੂੰ ਕਿਵੇਂ ਮੈਂ ਡੀਲ ਕਰਾਂ। ਹੁਣ ਤੁਹਾਨੂੰ ਮੈਥੋਂ ਕੋਈ ਗਲਤ ਵਰਡ ਬੋਲਿਆ ਗਿਆ, ਕੋਈ ਗਲਤ ਚੀਜ਼ ਕਰਾਈ ਗਈ ਤੇ ਤੁਸੀਂ ਉਹਦੀ ਕੰਪਲੇਂਟ ਕਰਤੀ ਤਾਂ ਮੈਂ ਉਹਦੇ ਨਾਲ ਕਿਵੇਂ ਡੀਲ ਕਰੂੰ, ਉਹ ਮੈਨੂੰ ਮੇਰਾ ਇੰਪਲੋਇਰ ਹੀ ਸਿਖਾਊਗਾ ਨਾ। ਤੇ ਕਹਿੰਦੇ ਕੰਪਨੀਜ਼ ਕਹਿੰਦੇ ਆਪਣੇ EMPLOYEES ਨੂੰ ਟੀਚ ਕਰ ਸਕਦੀਆਂ ਨੇ ਕਿਵੇਂ ਹਾਇਰਿੰਗ ਪੀਪਲ ਵਿਦ ਗੁੱਡ ਕਸਟਮਰ ਸਰਵਿਸ ਸਕਿੱਲਸ, ਵੀ ਉਹ ਇਹੋ ਜਿਹੇ ਬੰਦਿਆਂ ਨੂੰ ਕੰਮ ਤੇ ਰੱਖਣ ਜਿਨ੍ਹਾਂ ਨੂੰ ਕਸਟਮਰ ਸਕਿੱਲਸ ਆਉਂਦੀਆਂ ਨੇ। ਉਹਨਾਂ ਨੂੰ ਟ੍ਰੇਨਿੰਗ ਸੈਸ਼ਨਸ ਦੇਣੇ ਚਾਹੀਦੇ ਨੇ ਕਿਉਂਕਿ ਉਹਨਾਂ ਨੂੰ ਉਸ ਚੀਜ਼ ਨਾਲ ਜ਼ਿਆਦਾ ਪਤਾ ਲੱਗ ਜੂ, ਅਵੇਅਰਨੈਸ ਹੋ ਜੂਗੀ। ਤੇ ਉਹਨਾਂ ਨੂੰ ਦੱਸਣਾ ਚਾਹੀਦਾ ਵੀ ਹਾਊ ਟੂ ਹੈਂਡਲ ਜਾਂ ਸੋਲਵ ਇਹ ਪ੍ਰੋਬਲਮ ਨੂੰ ਕਿਵੇਂ ਹੈਂਡਲ ਕਰਨਾ ਤੇ ਕਿਵੇਂ ਸੋਲਵ ਕਰਨਾ। ਠੀਕ ਹੈ ਜੀ, ਜਿਹਦੇ ਨਾਲ ਉਹਨਾਂ ਨੂੰ ਪਤਾ ਲੱਗ ਜੂ ਵੀ ਜਿਹੜੇ ਇਸ਼ੂਜ਼ ਨੇ ਕਿਵੇਂ ਸੋਲਵ ਕਰੀਦੇ ਨੇ ਤੇ ਕਸਟਮਰਸ ਨੂੰ ਕਿਵੇਂ ਸੈਟੀਸਫਾਈ ਕਰੀਦਾ। What do people usually complain about? ਲੋਕ ਕਾਦੇ ਬਾਰੇ ਕਹਿੰਦੇ ਅਕਸਰ, usually ਮਤਲਬ ਅਕਸਰ, ਕਹਿੰਦੇ people complain ਕਰਦੇ ਨੇ ਅਲੱਗ-ਅਲੱਗ ਚੀਜ਼ਾਂ ਬਾਰੇ। ਤੁਸੀਂ ਕਹਿ ਸਕਦੇ ਹੋ well it depends on person to person choice and complaints are differ from people to people। some people
ਕੰਪਲੇਂਟ ਕਰਦੇ ਨੇ ਫੂਡ ਦੇ ਬਾਰੇ, ਸਮ ਕਾਦੇ ਬਾਰੇ, ਪੂਅਰ ਕੁਆਲਿਟੀ ਆਫ ਜਿਹੜਾ ਐਂਬੀਐਂਸ ਹੁੰਦਾ, ਜਿਹੜਾ ਉੱਥੇ ਬਣਿਆ ਹੁੰਦਾ ਉਹਦੀ ਪੂਅਰ ਕੁਆਲਿਟੀ ਦੀ ਗੱਲ ਕਰਦੇ ਨੇ, ਠੀਕ ਹੈ ਜੀ, ਜਾਂ ਉਹਨਾਂ ਦੇ ਸਟਾਫ ਦੇ ਬਿਹੇਵੀਅਰ ਦੀ ਕੰਪਲੇਂਟ ਕਰਦੇ ਨੇ। ਇੱਕ ਮਿੰਟ ਰਜੀ, ਬਸ ਆਪਾਂ ਕਰਦੇ ਆਂ ਕੰਟੀਨਿਊ। ਹਾਂਜੀ ਬੱਚੇ, ਸੋ ਅਗਲੀ ਦੇਖੋ ਜੀ, ਹਾਊ ਡੂ ਮੋਸਟ ਪੀਪਲ ਕੰਪਲੇਨ ਇਨ ਰਾਈਟਿੰਗ ਔਰ ਬਾਈ ਅਦਰ ਮੈਥਡ। ਕਹਿੰਦੇ ਲੋਕ ਕੰਪਲੇਂਟ ਕਿਵੇਂ ਕਰਦੇ ਨੇ, ਹੁਣ ਲਿਖ ਕੇ ਕਰਦੇ ਨੇ ਕਿ ਦੂਸਰੇ ਨਾਲ ਕਰਦੇ ਨੇ। ਕਹਿੰਦੇ ਵੇ ਪੀਪਲ ਕੰਪਲੇਨ ਵੇਰੀ ਫਰੋਮ ਪਰਸਨ ਟੂ ਪਰਸਨ। ਹੁਣ ਕਿਵੇਂ ਕੰਪਲੇਨ ਕਰਦੇ ਨੇ ਉਹ ਵੀ ਅਲੱਗ-ਅਲੱਗ ਆ। ਕਈ ਲੋਕ ਬੋਲ ਕੇ ਵਰਬਲੀ ਕੰਪਲੇਂਟ ਕਰਦੇ ਨੇ, ਕਈ ਲੈਟਰਸ ਲਿਖ ਕੇ, ਤੇ ਕਈ ਫੋਨ ਕਾਲਸ ਬਣਾ ਕੇ ਕਰ ਦਿੰਦੇ ਨੇ, ਠੀਕ ਹੈ ਜੀ। then how do people often respond to poor customer service? ਲੋਕ ਜਿਹੜੀ poor customer service ਆ, ਹੁਣ ਮੈਂ ਕਿਸੇ ਰੈਸਟੋਰੈਂਟ 'ਚ ਗਿਆ, ਉਹਨਾਂ ਨੇ ਮੈਨੂੰ ਵਧੀਆ ਨਹੀਂ ਮੇਰਾ ਵੈਲਕਮ ਕਰਿਆ, ਉਹਨੂੰ ਕਿਵੇਂ ਰਿਸਪੌਂਸ ਕਰਦੇ ਨੇ? ਕਹਿੰਦੇ ਕੀ ਕਰਦੇ ਨੇ, ਜਾਂ ਤਾਂ ਉਹਨਾਂ ਦੀ ਕੰਪਲੇਂਟ ਸਿੱਧੀ ਕਹਿੰਦੇ ਉਹਦੇ ਮੈਨੇਜਰ ਨੂੰ ਕਰ ਦਿੰਦੇ ਨੇ, ਜਾਂ ਕੀ ਕਰਦੇ ਨੇ ਇੰਡੀਵਿਜੂਅਲੀ ਕੀ ਕਰਦੇ ਨੇ, ਕਹਿੰਦੇ ਉਹ ਕੰਪਲੇਂਟ ਕਰਦੇ ਹੀ ਨਹੀਂ ਹੈਗੇ, ਠੀਕ ਹੈ ਜੀ। ਜਾਂ ਇਨ ਮੋਰ ਸੀਰੀਅਸ ਕੇਸਿਸ ਕਹਿੰਦੇ ਉਹ ਕੀ ਕਰਦੇ ਨੇ, ਸਿੱਧਾ ਗਵਰਨਮੈਂਟ ਨੂੰ ਜਾਂ ਰੈਲੇਵੈਂਟ ਅਥਾਰਟੀਜ਼ ਨੂੰ, ਜਿਹੜੀ ਉਹਦੇ ਨਾਲ ਮਿਲਦੀ ਜੁਲਦੀ ਅਥਾਰਟੀ ਹੁੰਦੀ ਹੈ, ਉਹਨੂੰ ਕੰਪਲੇਂਟ ਕਰ ਦਿੰਦੇ ਨੇ। then fifth, how would you react if you receive a poor service in a restaurant? ਤੇ ਤੁਸੀਂ ਕਿਵੇਂ ਰਿਐਕਟ ਕਰੋਗੇ ਜੇ ਤੁਹਾਨੂੰ ਮਾੜੀ ਸਰਵਿਸ ਮਿਲੂਗੀ? if I were to experience poor service as a restaurant, ਕਹਿੰਦੇ ਜੇ ਮੈਨੂੰ ਸਰਵਿਸ ਮਿਲੂਗੀ ਤਾਂ ਮੈਂ ਕਿਹਨੂੰ ਕੰਪਲੇਂਟ ਕਰੂੰਗਾ? ਮੈਨੇਜਰ ਨੂੰ ਕਰੂੰਗਾ। if the problem is minor, then ਕੀ ਕਰੂੰਗਾ? ਮਾਈਨਰ ਹੁੰਦਾ ਛੋਟੀ ਹੋਣੀ, ਤਾਂ then ਮੈਨੂੰ ਆਪਣੇ ਆਪ ਹੀ ਹੈਂਡਲ ਕਰ ਲੂੰਗਾ, ਠੀਕ ਹੈ ਜੀ। ਕਹਿੰਦੇ who are more likely to make complaints? older people ਕੇ young people? ਕਹਿੰਦੇ ਜ਼ਿਆਦਾ ਕੰਪਲੇਂਟਸ ਕੌਣ ਕਰਦੇ ਨੇ, ਬਜ਼ੁਰਗ ਲੋਕ ਕਰਦੇ ਨੇ ਕਿ ਯੰਗ ਲੋਕ ਕਰਦੇ ਨੇ? ਕਹਿੰਦੇ ਕੰਪਲੇਂਟਸ ਡੂ ਨਾਟ ਰਿਲਾਈ ਔਨ ਏਜ। ਕਹਿੰਦੇ ਜਿਹੜੀਆਂ ਕੰਪਲੇਂਟਸ ਨੇ ਉਹ ਕਾਦੇ ਉੱਤੇ ਡਿਪੈਂਡ ਨਹੀਂ ਕਰਦੀਆਂ, ਵੀ ਉਮਰ ਦੇ ਉੱਤੇ ਡਿਪੈਂਡ ਨਹੀਂ ਕਰਦੀਆਂ, ਵੈਦਰ ਸਮਵਨ ਇਜ਼ ਯੰਗ ਔਰ ਓਲਡ। ਕਹਿੰਦੇ ਭਾਵੇਂ ਕੋਈ ਯੰਗ ਹੈ ਭਾਵੇਂ ਦੀ ਓਲਡ ਆ, ਜੇ ਉਹਨਾਂ ਨੂੰ ਬੁਰੀ ਸਰਵਿਸ ਮਿਲੂਗੀ ਦੈਨ ਉਹ ਆਪਣੇ ਕੰਸਰਨਸ ਐਕਸਪ੍ਰੈਸ ਕਰਨਗੇ ਹੀ ਕਰਨਗੇ ਬਾਈ ਕੰਪਲੇਨਿੰਗ, ਠੀਕ ਹੈ ਜੀ। ਯੈਸ ਮੈਮ। ਬਿਲਕੁਲ ਸੌਖਾ ਸੀ, ਕੋਈ ਚੀਜ਼ ਔਖੀ ਨਹੀਂ ਸੀ। ਕਿਊ ਕਾਰਡ ਤੇ ਫਾਲੋਅਪ ਦੇ ਵਿੱਚ ਕਿਸੇ ਨੂੰ ਟ੍ਰਾਂਸਲੇਸ਼ਨ ਕੁਐਸਚਨ ਦੀ ਸਮਝ ਨਾ ਆਈ ਹੋਵੇ, ਮੈਮ ਫੋਰਥ ਨਹੀਂ ਸਮਝ ਆਇਆ। ਕਹਿੰਦੇ ਹਾਊ ਡੂ ਪੀਪਲ ਆਫਨ ਰਿਸਪੌਂਡ ਟੂ ਪੂਅਰ ਕਸਟਮਰ? ਆਫਨ ਕਿਵੇਂ, ਅਕਸਰ ਕਿਵੇਂ, ਪਹਿਲਾਂ ਤਾਂ ਕਹਿੰਦੇ ਪੂਅਰ ਦੀ ਸਰਵਿਸ ਮਿਲੂਗੀ, ਦੈਨ ਉਹ ਕਹਿੰਦੇ ਡਾਇਰੈਕਟਲੀ ਮੈਨੇਜਰ ਨਾਲ ਗੱਲ ਕਰ ਲੈਂਦੇ ਨੇ। ਪਰ ਜੇ ਕਹਿੰਦੇ ਸੀਰੀਅਸ ਕੋਈ ਮੁੱਦਾ ਗਾ ਜਾਂ ਕੋਈ ਸੇਫਟੀ ਦਾ ਇਸ਼ੂ ਆ, ਦੈਨ ਉਹ ਕੀ ਕਰਦੇ ਨੇ, ਫਿਲਿੰਗ ਕੰਪਲੇਂਟਸ ਵਿਦ ਦਾ ਰੈਲੇਵੈਂਟ ਅਥਾਰਟੀ, ਕੋਈ ਨਾਲ ਮਿਲਦੀ ਜੁਲਦੀ। ਹੁਣ ਮੈਨੂੰ ਰੈਸਟੋਰੈਂਟ ਦੇ ਵਿੱਚ ਬਹੁਤ ਵੱਡੀ ਕੋਈ ਕੰਪਲੇਂਟ ਆਈ ਆ ਹਨਾ, ਤਾਂ ਮੈਂ ਜਿਹੜੀ ਰੈਸਟੋਰੈਂਟ ਦੀ ਹੈਡ ਕਮਿਊਨਿਟੀ ਹੋਊਗੀ ਉਹਦੇ ਵਿੱਚ ਮੈਂ ਕੰਪਲੇਂਟ ਕਰ ਦੂੰਗੀ, ਯੈਸ ਮੈਮ। ਠੀਕ ਹੈ ਜੀ। ਯੈਸ ਮੈਮ। ਸੋ ਡਾਊਟ ਰਿਹਾ ਹੋਵੇ ਕਿਸੇ ਨੂੰ? ਨੋ ਮੈਮ। ਓਕੇ ਜੀ, ਦੱਸ ਦਿਓ ਜੀ ਜੇ ਰਹਿ ਗਿਆ ਤਾਂ।
ਹੁਣ ਤੁਹਾਨੂੰ ਬੱਚੇ ਜੀ GT ਵਾਲੇ ਲੀਵ ਕਰ ਸਕਦੇ ਹੋ। ਅਕੈਡਮਿਕ ਤੁਹਾਨੂੰ 15 ਮਿੰਟ ਦੀ ਬ੍ਰੇਕ ਆ 12-15 ਤੱਕ, ਠੀਕ ਹੈ। ਉਸ ਤੋਂ ਬਾਅਦ Yes, ma'am. ਟਾਸਕ 1 ਕਰਾਂਗੇ। ਟਾਈਮ ਤੇ ਜੁਆਇਨ ਹੋ ਜਿਓ, ਇੰਜੋਏ ਯੂਰ ਬ੍ਰੇਕ ਰਜੇ। पढ़ लूँ फिर। ओके।
हाँ जी बच्चे, मैं ऑडिबल टू ऑल ऑफ यू? यस मैम। ਓਕੇ ਜੀ, ਸੋ ਇਸ ਵੀਕ ਆਪਾਂ ਸ਼ੁਰੂ ਕਰਨ ਵਾਲੇ ਆ ਮੈਪ। ਮੈਪ ਕੀ ਹੁੰਦਾ ਜੀ? ਟਾਸਕ 1 ਦੀ ਇੱਕ ਟਾਈਪ ਆ ਜਿਹਨੂੰ ਆਪਾਂ ਮੈਪ ਕਹਿ ਦਿੰਦੇ ਆ। ਮੈਪ 3 ਟਾਈਪ ਦੇ ਆਉਂਦੇ ਨੇ। ਪਹਿਲੇ ਜਾਂ ਤਾਂ ਦੋਨੇ ਪ੍ਰੈਜ਼ੈਂਟ ਦੇ ਹੋਣ, ਜਾਂ ਦੋਨੇ ਪਾਸਟ ਦੇ ਹੁੰਦੇ ਨੇ, ਜਾਂ ਥਰਡ ਟਾਈਪ ਹੁੰਦੀ ਆ ਇੱਕ ਪ੍ਰੈਜ਼ੈਂਟ ਦਾ ਤੇ ਇੱਕ ਫਿਊਚਰ ਦਾ, ਵੀ ਹੁਣ ਐਵੇਂ ਆ ਤੇ ਫਿਊਚਰ ਦੇ ਵਿੱਚ ਇਹ ਕਿਵੇਂ ਬਣ ਸਕਦਾ ਉਹਦਾ ਆ ਜਾਂਦਾ। ਠੀਕ ਹੈ ਜੀ। ਯਸ ਮੈਮ। ਸੋ ਅੱਜ ਮੈਪ ਹੈਗਾ ਪਾਸਟ ਦਾ ਤੇ ਇੱਕ ਅੱਜ ਦਾ, ਵੀ ਪਹਿਲਾਂ ਕਿਹੋ ਜਿਹਾ ਸੀ ਤੇ ਹੁਣ ਕਿਵੇਂ ਆ। ਮੈਪ ਦੀਆਂ ਸਟਰਕਚਰ ਮੇ ਵੀ ਕੱਲ ਨੂੰ ਤੁਹਾਨੂੰ ਕਰਵਾਈਆਂ ਜਾਣਗੀਆਂ ਵੀ ਕਿਵੇਂ ਇਹਨੂੰ ਲਿਖੀਦਾ ਹੁੰਦਾ। ਅੱਜ ਇੱਕ ਸੈਂਪਲ ਕਰਾਂਗੇ ਤੇ ਲਿਖਣ ਦਾ ਤਰੀਕਾ ਦੇਖਾਂਗੇ ਜੀ। ਕਹਿੰਦੇ ਦਾ ਮੈਪ ਬਿਲੋ ਸ਼ੋਜ਼ ਬੀਚ ਫਰੰਟ ਏਰੀਆ ਇਨ ਆਸਟ੍ਰੇਲੀਆ ਬਿਟਵੀਨ 1950 ਐਂਡ ਟੂਡੇ। ਕਹਿੰਦੇ ਜਿਹੜਾ ਮੈਪ ਆ ਉਹ ਕੀ ਦਿਖਾ ਰਿਹਾ ਹੈਗਾ? ਇੱਕ ਬੀਚ ਫਰੰਟ ਏਰੀਆ ਹੈਗਾ ਆਸਟ੍ਰੇਲੀਆ ਦੇ ਵਿੱਚ। ਠੀਕ ਹੈ ਜੀ। ਪਹਿਲਾਂ ਕਿਹੋ ਜਿਹਾ ਸੀ ਤੇ ਅੱਜ ਕਿਵੇਂ ਆ। ਹੁਣ ਬੇਸਿਕ ਦੱਸਦੀ ਆ ਜੀ। ਉੱਪਰ ਹੁੰਦੀ ਆ ਨਾਰਥ, ਥੱਲੇ ਸਾਊਥ, ਈਸਟ, ਵੈਸਟ। ਠੀਕ ਹੈ ਜੀ। ਇਹ ਸਾਈਡਸ ਹੁੰਦੇ, ਇਹਨੂੰ ਕਹਿੰਦੇ ਹੁੰਦੇ ਆ ਟੌਪ ਸਾਈਡ, ਇਹਨੂੰ ਕਹਿੰਦੇ ਹੁੰਦੇ ਆ ਬਾਟਮ। ਇੱਕ ਲੈਫਟ ਰਹਿ ਜਾਂਦਾ, ਇੱਕ ਰਾਈਟ। ਜਿਹੜੀ ਸੈਂਟਰ ਆ ਉਹਨੂੰ ਕੀ ਕਹਿ ਦਿੰਦੇ ਆ? ਸੈਂਟਰ ਹੀ ਬੋਲਾਂਗੇ ਉਹਨੂੰ। ਠੀਕ ਹੈ। ਹੁਣ ਅੱਜ ਪਹਿਲਾਂ ਦੇਖੋ ਜੀ, ਕਹਿੰਦੇ 1995 ਦੇ ਵਿੱਚ ਮੈਪ ਕੀ ਸੀਗਾ ਦੇਖੋ। ਹੁਣ ਦੇਖੋ 1950 ਦੇ ਵਿੱਚ ਜਿਹੜੀ ਕਹਿੰਦੇ ਸੜਕ ਹੈ ਉਹ ਅੱਧ ਤੱਕ ਜਾਂਦੀ ਹੈ। ਕਿੱਥੇ ਤੱਕ ਜਾ ਰਹੀ ਹੈ? ਕਾਰ ਪਾਰਕ ਤੱਕ ਜਾ ਰਹੀ ਹੈ। ਪਰ ਜਿਹੜੇ ਅੱਜ ਦੇ ਮੈਪ ਦੇ ਵਿੱਚ ਉਹ ਕਾਰ ਪਾਰਕ ਨਾਲ ਅਟੈਚ ਤਾਂ ਹੈਗੀ ਆ, ਬਟ ਜਾ ਕਿੱਥੇ ਤੱਕ ਰਹੀ ਆ? ਲਾਈਟ ਹਾਊਸ ਤੱਕ। ਲਾਈਟ ਹਾਊਸ ਪਹਿਲਾਂ ਤਾਂ ਸੀਗਾ ਛੋਟਾ, ਇਹ ਹੋ ਗਿਆ ਵੱਡਾ। ਵੱਡੇ ਨੂੰ ਕੀ ਕਹਿ ਦਿੰਦੇ ਆ? ਲਾਰਜ ਹੋ ਗਿਆ, ਐਨਲਾਰਜ ਹੋ ਗਿਆ। ਠੀਕ ਹੈ। ਕਾਰ ਪਾਰਕ ਦਾ ਸਾਈਜ਼ ਵੀ ਐਕਸਟੈਂਡ ਹੋ ਗਿਆ ਜਾਂ ਐਕਸਪੈਂਡ ਹੋ ਗਿਆ। ਠੀਕ ਹੈ। ਇਹ ਵਰਡ ਯੂਜ਼ ਹੋਣਗੇ। ਦੈਨ ਫਿਰ ਕਹਿੰਦੇ ਸਿਟੀ ਆ ਜਿਹੜਾ ਕਾਰ ਪਾਰਕ ਸੀਗਾ, ਇੱਥੇ ਕਾਰ ਪਾਰਕ ਹੈ ਨਹੀਂ ਸੀ, ਇੱਥੇ ਨਵਾਂ ਬਣ ਗਿਆ ਤਾਂ ਉਹਨੂੰ ਕੀ ਕਹਾਂਗੇ? ਕੰਸਟਰਕਟ ਹੋ ਗਿਆ ਜਾਂ ਐਡ ਹੋ ਗਿਆ। ਹੁਣ ਜਿਹੜੇ 4 ਡਾਈਨਿੰਗ ਟੇਬਲ ਨੇ ਉਹ ਸੇਮ ਜੇ ਰਹੇ ਨੇ, ਮੇ ਬੀ ਸ਼ਾਇਦ ਸਾਈਜ਼ ਘਟ ਗਿਆ ਬਟ ਸੇਮ ਹੀ ਲੱਗ ਰਹੇ ਨੇ। ਜਿਹੜਾ ਪੈਵੀਆਨ ਸੀ ਉਹ ਵੀ ਸੇਮ ਹੀ ਆ। ਪਲੇਗਰਾਉਂਡ ਸੀਗਾ ਉਹਨੂੰ ਕੀ ਕਰਤਾ? ਡਿਮੋਲਿਸ਼ ਕਰਤਾ, ਢਾਤਾ, ਡਿਮਿਨਿਸ਼ ਕਰਤਾ। ਠੀਕ ਹੈ ਜੀ। ਫਿਰ ਜਿਹੜਾ ਪੂਲ ਹੈ 25 mm ਦਾ ਸੀ, ਇੱਥੇ ਕਿੰਨੇ ਦਾ ਬਣ ਗਿਆ? 50 ਦਾ। ਤੇ ਜਿਹੜਾ ਦੂਜਾ 50 ਵਾਲਾ ਸੀ ਉਹ ਸੇਮ ਹੋ ਗਿਆ। ਲਾਈਟ ਹਾਊਸ ਦੇ ਉੱਪਰ ਸਾਈਡ ਕੀ ਬਣ ਗਿਆ? ਸਰਫ ਕਲੱਬ ਬਣ ਗਿਆ। ਤੇ ਜਿਹੜੀ ਬੀਚ ਆ ਉਹ ਵੀ ਸੇਮ ਰਹੀ ਆ। ਤੇ ਇੱਕ ਹੋਰ ਸਰਫ ਕਲੱਬ ਬਣ ਗਿਆ, ਪਲੱਸ ਇੱਕ ਰੈਸਟੋਰੈਂਟ ਨਵਾਂ ਬਣ ਗਿਆ। ਇਹ ਪਹਿਲਾਂ ਇਹਨੂੰ ਸਾਰੇ ਨੂੰ ਐਨਾਲਾਈਜ਼ ਕਰ ਲਿਆ। ਹੁਣ ਇਹਦੀ ਸਭ ਤੋਂ ਪਹਿਲਾਂ ਵੀ ਇੰਟਰੋ ਲਿਖੀ ਜਾਂਦੀ ਹੈ। ਕਹਿੰਦੇ the information regarding mutations ਜਾਂ changes। ਹੁਣ ਬਦਲਾਅ ਵੀ ਹੋਏ ਨੇ, ਉਹਨੂੰ mutations ਕਹਿ ਦੋਗੇ ਜਾਂ ਕਹਿ ਦੋਗੇ changes that have occurred in, ਜਿਹੜੇ ਕਿੱਥੇ ਹੋਏ ਸੀਗੇ in a beach front area in Australia between 1950 and in the present time ਜਾਂ present day has been depicted by the assigned given, assigned ਲਿਖ ਸਕਦੇ ਹੋ ਜਾਂ given maps। ਇੱਕ ਹੁੰਦਾ ਇਹਨੂੰ ਲਿਖਣ ਦਾ ਇਹ ਤਰੀਕਾ, ਇਹਨੂੰ ਕਹਿ ਦਿੰਦੇ ਜੀ ਪੈਸੇ ਵਾਲਾ। ਹੁਣ ਐਕਟਿਵ ਬਣਾਉਣਾ ਤਾਂ the assigned graph ਵਾਲੀ ਲਾਈਨ ਕੀ ਆਜੂ? ਅੱਗੇ ਆਜੂਗੀ। the assigned maps provides, ਇੱਥੇ depict ਪਹਿਲਾਂ ਲਿਖਿਆ ਉੱਥੇ ਬਾਅਦ ਚੋਂ, ਇੱਥੇ ed ਨਹੀਂ ਲੱਗੂਗੀ, ਇੱਥੇ ਲੱਗ ਜੂ s ਲੱਗ ਜੂ। depicts the information regarding mutation present day ਤੱਕ ਸੇਮ ਰਹਿ ਜੂਗਾ। ਲਿਖ ਕੇ ਦਿਖਾਵਾਂ ਦੂਸਰੀ ਟਾਈਪ ਇੰਟਰੋ ਲਿਖਣ ਦੀ? ਮੈਮ ਲਿਖਣੀ ਤਾਂ ਪੈਸਿਵ ਚ ਹੀ ਹੈ, ਇਹੀ ਰਹਿਣ ਦੋ। ਪੈਸਿਵ ਚ ਲਿਖਣੀ ਆ ਸਾਰਿਆਂ ਨੇ? ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆ ਜਾਂਦਾ ਓਵਰਆਲ। ਜੇ ਪੈਸਿਵ ਚ ਲਿਖੋਗੇ ਉਹ ਜ਼ਿਆਦਾ ਵਧੀਆ ਮੰਨਿਆ ਜਾਂਦਾ ਕਿਉਂਕਿ ਇੱਕ ਵੈਰਾਈਟੀ ਆਫ ਸੈਂਟੈਂਸਿਸ ਆ ਜਾਂਦਾ ਜੀ। ਓਵਰਆਲ ਕਹਿੰਦੇ ਓਵਰਆਲ ਇਹਦਾ ਰੱਟਾ ਹੀ ਮਾਰ ਲਿਓ ਭਾਵੇਂ ਦੀ। ਕਹਿੰਦੇ ਓਵਰਆਲ ਇਟ ਇਜ਼ ਕਲੀਅਰ ਦੈਟ ਬੀਚ ਫਰੰਟ ਏਰੀਆ ਹੈਜ਼ ਅੰਡਰਗੋਸ। ਜਿੱਥੇ ਬੀਚ ਫਰੰਟ ਏਰੀਆ ਲਿਖਿਆ ਹੋਇਆ ਉੱਥੇ ਜਿਹੜੀ ਵੀ ਚੀਜ਼ ਦਾ ਨਾਮ ਹੋ ਉਹ ਲਿਖਿਆ ਜਾਊ। ਹੈਜ਼ ਅੰਡਰਗੋਸ ਮਲਟੀਫੇਰੀਅਸ ਸਿਗਨੀਫਿਕੈਂਟ ਚੇਂਜਸ। ਕਹਿੰਦੇ ਕਿੰਨਾ ਦੇ ਥੱਲੋਂ ਦੀ ਲੰਘਿਆ, ਮਤਲਬ ਬਹੁਤ ਸਾਰੇ ਚੇਂਜਸ ਉਹਦੇ ਵਿੱਚ ਦੇਖੇ ਨੇ। ਆਫਟਰ ਮੋਡੀਫਿਕੇਸ਼ਨ ਐਂਡ ਐਡਿੰਗ ਸਮ ਫੈਸਿਲਿਟੀਜ਼ beach front region in Australia become more advanced and modernized। ਮਤਲਬ ਸਾਰਾ ਇਹ ਰੱਟਾ ਹੀ ਮਾਰਨਾ ਜੀ, ਇਹਦੇ ਵਿੱਚ ਓਵਰਆਲ ਸੇਮ ਹੀ ਰਹੂਗਾ ਸਾਰੇ ਕਿਤੇ।
ਠੀਕ ਹੈ ਜੀ, ਬਸ ਉਹਦਾ ਨਾਮ ਬਦਲੀ ਜਾਇਓ ਸਾਰੇ ਕਿਤੇ, ਜਿਵੇਂ ਆਪਾਂ ਪ੍ਰੋਸੈਸਡ ਹੈਡ ਦੇ ਵਿੱਚ ਸੇਮ ਲਿਖ ਦਿੰਦੇ ਸੀ ਨਾ, this process contains any steps, starts at, culminates at, ਠੀਕ ਹੈ, ਇਹਦਾ Yes, ਵੀ ma'am. ਓਵਰਆਲ ਸੇਮ ਹੀ ਰਹੂਗਾ। ਹੁਣ ਆਪਾਂ ਕਰਦੇ ਹਾਂ ਸ਼ੁਰੂਆਤ। ਹੁਣ ਆਪਾਂ ਇਹਦੇ ਬੱਚੇ ਦੋ ਤਰੀਕੇ ਹੁੰਦੇ ਨੇ ਲਿਖਣ ਦੇ ਮੈਪ ਨੂੰ, ਜਾਂ ਤਾਂ BP1 ਪਹਿਲੇ ਈਅਰ ਵਾਸਤੇ ਤੇ BP2 ਦੂਸਰੇ ਈਅਰ ਵਾਸਤੇ, ਜਾਂ ਸੈਂਟੈਂਸਿਸ ਦਾ ਕੰਪੈਰੀਜ਼ਨ ਬਣਦਾ ਵੀ ਜਿਵੇਂ ਰੋਡ ਚੱਕ ਲਿਆ, ਪਹਿਲਾ ਰੋਡ ਕਿਹੋ ਜਿਹਾ ਸੀ ਫਿਰ ਦੂਜੇ ਕਿਵੇਂ ਸੀਗਾ, ਠੀਕ ਹੈ ਜੀ, ਇਹ ਕੰਪੈਰੀਜ਼ਨ ਵਾਲੀ ਟਾਈਪ ਆ ਜਾਂਦੀ ਆ। ਹੁਣ ਕਹਿੰਦੇ ਟੂ ਬਿਗਨ ਵਿਦ, ਇਨ 1950 a road which was small in size ਕੰਸਟਰਕਟਡ ਇਨ ਦਾ ਅਪਰ ਸਾਈਡ। ਹੁਣ ਰੋਡ ਕਿੱਥੇ ਬਣਿਆ ਹੋਇਆ ਸੀ, ਉੱਪਰ ਸੀ, ਤੇ ਕੀ ਸਾਈਜ਼ ਕੀ ਸੀਗਾ ਉਹਦਾ, ਸਮਾਲ ਸੀਗਾ। ਇਜ਼ enlarged ਨਾਓ, ਇਜ਼ ਮਤਲਬ ਹੁਣ, ਟੂਡੇ ਕੀ ਹੋ ਗਿਆ, ਉਹ ਹੋ ਗਿਆ ਵੱਡਾ, ਵੱਡੇ ਲਈ ਕੀ ਵਰਡ ਹੋ ਗਿਆ enlarged ਨਾਓ। ਤਾਂ ਹੁਣ ਇੱਥੇ ਆਪਾਂ ਕੀ ਖਤਮ ਕਰਤਾ, ਰੋਡ ਦੀ ਗੱਲ ਖਤਮ ਹੋ ਗਈ। ਯੈਸ ਮੈਮ। ਰੋਡ ਚ ਡਾਊਟ, No, ma'am. No ਮੈਮ। ਆਲਸੋ ਆ ਪਲੇਗਰਾਉਂਡ, ਤੇ ਜਿਹੜਾ ਪਲੇਗਰਾਉਂਡ ਸੀਗਾ ਕਹਿੰਦੇ ਆਲਸੋ a playground in the left side of the road, ਤੇ ਕਹਿੰਦੇ ਜਿਹੜਾ ਪਲੇਗਰਾਉਂਡ ਸੀਗਾ ਸੋ ਦੇਖੋ ਜੀ, ਸੌਰੀ ਬੱਚੇ, ਆਲਸੋ ਕਹਿੰਦੇ ਇੱਕ ਜਿਹੜਾ ਪਲੇਗਰਾਉਂਡ ਆ ਲੈਫਟ ਸਾਈਡ ਦੇ ਉੱਤੇ ਸੀਗਾ ਰੋਡ ਦੇ ਉੱਤੇ, has been replaced, present ਚ ਕਰਿਆ ਤਾਂ has been replaced with a small, with a short side car park that is now merged with the road to move directly to the city। ਕਹਿੰਦੇ ਜਿਹੜਾ ਪਲੇਗਰਾਉਂਡ ਨਹੀਂ ਸੀਗਾ ਲੈਫਟ ਸਾਈਡ ਦੇ ਉੱਤੇ, ਹੁਣ ਆਹ ਦੇਖ ਪਲੇਗਰਾਉਂਡ ਕਿੱਥੇ ਆ, ਆ ਸੀ, ਕਹਿੰਦੇ ਇਹਨੂੰ ਕੀ ਕਰਤਾ ਉਹਨਾਂ ਨੇ, ਰਿਪਲੇਸਡ ਕਰਤਾ, ਮਤਲਬ ਇਹਦੀ ਜਗ੍ਹਾ ਕੋਈ ਹੋਰ ਚੀਜ਼ ਆ ਗਈ, ਜੇ ਜਗ੍ਹਾ ਹੋਰ ਆ ਜੇ ਤਾਂ ਉਹਨੂੰ ਰਿਪਲੇਸਡ ਕਹਿ ਦਿੰਦੇ ਆ ਵਿਦ ਅ ਸ਼ਾਰਟ ਸਾਈਜ਼, ਛੋਟੇ ਸਾਈਜ਼ ਦੇ ਪਾਰਕ ਦੇ ਨਾਲ, ਜਿਹੜਾ ਨਾਓ ਮਰਜਡ ਆ, ਜੁੜਿਆ ਹੋਇਆ ਕਿਹਦੇ ਨਾਲ, ਇੱਕ ਜਿਹੜੇ ਰੋਡ ਦੇ ਨਾਲ, ਜਿਹੜਾ ਡਾਇਰੈਕਟਲੀ ਮੂਵ ਹੋ ਕੇ ਆਉਂਦਾ ਸਿਟੀ ਦੇ ਵਿੱਚੋਂ, ਐਜ਼ ਕੰਪੇਅਰ ਟੂ ਦਾ ਪਾਸਟ। ਵੀ ਪਾਸਟ ਦੇ ਵਿੱਚ ਇਹ ਚੀਜ਼ ਹੈ ਨਹੀਂ ਸੀ, ਹੁਣ ਇਹ ਚੀਜ਼ ਹੋ ਗਈ। ਪਲੇਗਰਾਉਂਡ ਤੇ ਬੱਚੇ ਜੀ ਆਪਾਂ ਨੂੰ ਰੋਡ ਦੇ ਵਿੱਚ ਡਾਊਟ ਰਿਹਾ ਹੋਵੇ, No, ma'am. ਹੁਣ ਕਹਿੰਦੇ ਅੰਡਰ ਦਾ ਰੋਡ, ਰੋਡ ਦੇ ਨੀਚੇ ਕਹਿੰਦੇ ਇੱਕ ਏਰੀਆ ਡਾਈਨਿੰਗ ਟੇਬਲਸ ਦਾ, ਤੇ ਜੋ ਇੱਕ ਪੇਵਿਲਿਅਨਸ ਰਿਮੇਨ ਅਨਚੇਂਜਡ, ਤੇ ਜਿਹੜੇ ਪੇਵਿਲਾਨ ਸੀਗਾ ਤੇ ਡਾਈਨਿੰਗ ਟੇਬਲ ਉਹਨਾਂ ਚ ਕੋਈ ਬਦਲਾਅ ਨਹੀਂ ਆਇਆ।
ਬੱਚੇ ਚੀਜ਼ ਦੀ ਲੋਕੇਸ਼ਨ ਵੀ ਜ਼ਰੂਰ ਦੱਸੋਗੇ ਵੀ ਉਹ ਹੈਗੀ ਕਿੱਥੇ ਆ ਤੇ ਉਹਦੇ ਵਿੱਚ ਕੀ ਚੇਂਜ ਆਇਆ ਉਹ ਵੀ ਦੱਸੋਗੇ। ਕਹਿੰਦੇ ਡਾਈਨਿੰਗ ਟੇਬਲ ਤੇ ਪੀਵਾਨ ਰੋਡ ਦੇ ਥੱਲੇ ਸੀ ਪਰ ਉਹਨਾਂ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ ਤਾਂ ਕੀ ਲਿਖਾਂਗੇ ਰਿਮੇਨ ਅਨਚੇਂਜਡ, ਕੋਈ ਬਦਲਾਅ ਨਹੀਂ ਆਇਆ ਪ੍ਰੈਜ਼ੈਂਟ ਟਾਈਮ ਦੇ ਵਿੱਚ। ਵਾਈਲ ਕਹਿੰਦੇ ਪਰ ਜਿਹੜਾ ਅਨਦਰ ਕਾਰ ਪਾਰਕ ਸੀਗਾ ਉਹ ਰਾਈਟ ਕਾਰਨਰ ਤੇ ਸੀਗਾ, ਜਿਹੜਾ ਨਾਓ ਬਿਕਮ ਮੋਰ ਵਾਈਡਰ, ਹੁਣ ਕੀ ਹੋ ਗਿਆ ਉਹ ਜ਼ਿਆਦਾ ਵੱਡਾ ਹੋ ਗਿਆ। ਠੀਕ ਹੈ ਜੀ। ਯੈਸ ਮੈਮ। यस मैम। ਓਕੇ ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਲੈਂਥ ਹੋ ਗਈ, ਹੁਣ ਆਪਾਂ ਦੂਸਰੇ ਬੀਪੀ ਤੇ ਜਾਂਦੇ ਆ। ਦੂਸਰਾ ਬੀਪੀ ਮੂਵਿੰਗ ਫਰਦਰ, ਕਹਿੰਦੇ ਦਾ ਸਾਊਥ ਵੈਸਟ ਕਾਰਨਰ ਦੇ ਵਿੱਚ ਇੱਕ ਰੈਸਟੋਰੈਂਟ ਨਵਾਂ ਖੁੱਲਿਆ, ਨਿਊਲੀ ਓਪਨਡ, ਮੇਡ, ਡਿਵੈਲਪਡ ਜਾਂ ਕੰਸਟਰਕਟਡ। ਇੱਕ ਵਰਡ ਹੋੜਾ ਕਿਹੜਾ ਯੂਜ਼ ਹੋ ਸਕਦਾ? ਕੰਸਟਰਕਟਡ ਹੋਇਆਗਾ। ਐਂਡ ਦਾ ਏਰੀਆ ਆਫ ਪੂਲ ਇਨ ਦਾ ਲੈਫਟ ਸਾਈਡ, ਜਿਹੜਾ ਲੈਫਟ ਸਾਈਡ ਪੂਲ ਦਾ ਏਰੀਆ ਸੀ ਉਹ ਵੀ ਕਹਿੰਦੇ ਐਕਸਪੈਂਡ ਹੋ ਗਿਆ। ਪਹਿਲਾਂ ਉਹ ਕਿੰਨਾ ਸੀਗਾ 25 ਸੀ, ਉਦੋਂ ਕਿੰਨਾ ਬਣ ਗਿਆ 50 ਬਣ ਗਿਆ। ਠੀਕ ਹੈ ਜੀ। यस मैम। ਦੈਨ ਇੱਕ ਬੱਚਾ ਹੀ ਬੋਲਿਆ ਜੀ, ਦੂਜਿਆਂ ਨੂੰ ਸਮਝ ਨਹੀਂ ਆਈ। ਯੈਸ ਮੈਮ। ਯੈਸ ਮੈਮ। ਦੈਨ ਵੇਅਰ ਐਜ਼ ਕਹਿੰਦੇ ਜਿਹੜਾ ਪੂਲ ਸੀਗਾ ਐਨ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਰਿਮੇਨ ਕੀ ਰਿਹਾ ਸੇਮ, ਕਹਿੰਦੇ ਉਹ ਸੇਮ ਹੀ ਰਿਹਾ ਇਨ ਦਾ ਕਰੰਟ ਟਾਈਮ, ਅੱਜ ਦੇ ਟਾਈਮ ਦੇ ਵਿੱਚ ਉਹ ਜਮਾ ਸੇਮ ਰਿਹਾ। ਅਨਦਰ ਨੋਟੇਬਲ ਜਾਂ ਨੋਟਿਸੇਬਲ ਫੀਚਰ ਕੀ ਸੀਗਾ, ਜਿਹੜੇ ਦੋ ਸ਼ਰਪ ਕਲੱਬਸ ਨੇ ਐਡ ਕਿੱਥੇ ਹੋਏ ਨੇ ਲੈਫਟ ਤੇ ਰਾਈਟ ਸਾਈਡ ਦੇ ਉੱਤੇ ਰਿਸਪੈਕਟਿਵਲੀ। ਰਿਸਪੈਕਟਿਵਲੀ ਕਿਉਂ ਲਾਇਆ ਵੀ ਇੱਕ ਲੈਫਟ ਸਾਈਡ ਹੋਏ ਇੱਕ ਰਾਈਟ ਸਾਈਡ ਹੋਏ, ਆ ਹੋ ਗਏ ਦੋ ਹੋ ਗਿਆ ਨਾ, ਇੱਕ ਲੈਫਟ ਸਾਈਡ ਇੱਕ ਰਾਈਟ ਸਾਈਡ, ਫਿਰ ਕੀ ਪਤਾ ਰਿਸਪੈਕਟਿਵਲੀ ਪਾਤਾ। ਠੀਕ ਹੈ ਜੀ। ਕਹਿੰਦੇ ਬਿਲਡਿੰਗ ਆਫ ਲਾਈਟ ਹਾਊਸ, ਤੇ ਕਹਿੰਦੇ ਜਿਹੜੀ ਲਾਈਟ ਹਾਊਸ ਦੀ ਬਿਲਡਿੰਗ ਸੀ ਉਹ ਕੀ ਹੋ ਗਈ ਨਾਓ ਐਕਸਪੈਂਡਡ, ਉਹ ਕੀ ਹੋ ਗਈ ਵੱਡੀ ਹੋ ਗਈ ਜਾਂ ਐਨਲਾਰਜ ਹੋ ਗਈ। ਆਪਾਂ ਦੇਖਿਆ ਸੀ ਨਾ ਲਾਈਟ ਹਾਊਸ ਵੱਡਾ ਕਰਤਾ ਸੀ। यस मैम। ਠੀਕ ਹੈ ਜੀ। ਕੋਈ ਔਖਾ ਨਹੀਂ ਹੁੰਦਾ ਇਹਦੇ ਵਿੱਚ, ਬਸ ਇਹ ਦੱਸਣਾ ਜੇ ਚੀਜ਼ ਵੱਡੀ ਹੋ ਗਈ ਤਾਂ ਐਨਲਾਰਜ ਹੋ ਗਈ, ਜੇ ਘਟ ਗਈ ਤਾਂ ਸ਼ਰਿੰਕ ਹੋ ਗਈ, ਜਾਂ ਸਾਈਜ਼ ਉਹਦਾ ਰਿਡਿਊਸ ਹੋ ਗਿਆ। ਜੇ ਨਵੀਂ ਚੀਜ਼ ਕੋਈ ਬਿਲਡਿੰਗ ਬਣੀ ਹੈ ਤਾਂ ਕੰਸਟਰਕਟ, ਬਿਲਡ, ਮੇਡ ਇਹੋ ਜਿਹੇ ਵਰਡ। ਜੇ ਇੱਕ ਜਗ੍ਹਾ ਦੀ ਥਾਵੇਂ ਦੂਜੀ ਚੀਜ਼ ਨੇ ਆ ਕੇ ਲੈ ਲਈ ਤਾਂ ਉਹਨੂੰ ਰਿਪਲੇਸਡ ਕਹਾਂਗੇ। ਜੇ ਕੋਈ ਚੀਜ਼ ਢਾਤੀ ਉਹਨੂੰ ਡਿਮੋਲਿਸ਼ ਕਹਾਂਗੇ। ਠੀਕ ਹੈ ਜੀ। ਹੁਣ ਇਹ ਦੱਸੋ ਪਾਰਕ ਨੂੰ ਕੱਟ ਕੇ ਉਹਨਾਂ ਨੇ ਬਣਾਤਾ ਉੱਥੇ ਬੀਚ ਬਣਾਤੀ, ਤੁਸੀਂ ਇਹ ਨਹੀਂ ਕਹੋਗੇ ਵੀ ਪਾਰਕ ਡਿਮੋਲਿਸ਼ ਹੋ ਗਿਆ, ਪਾਰਕ ਰਿਪਲੇਸਡ ਹੋਇਆ ਕਿਹਦੇ ਨਾਲ ਉਹ ਦੱਸੋ। ਠੀਕ ਹੈ। ਮੈਮ ਰੀਪਲੇਸਡ ਆਪਾਂ ਵਰਡ ਕਿਦੋਂ ਯੂਜ਼ ਕਰਦੇ ਆ? ਜਦੋਂ ਕੋਈ ਕਿਸੇ ਚੀਜ਼ ਨਾਲ ਬਦਲਿਆ ਜਾਵੇ। ਤੁਹਾਡੀ ਜਗ੍ਹਾ ਮੈਂ ਕਲਾਸ 'ਚ ਕਿਸੇ ਹੋਰ ਬੱਚੇ ਨੂੰ ਬੋਲਣ ਦਾ ਮੌਕਾ ਦੇ ਦਾਂ, ਮੈਂ ਗਗਨ ਨੂੰ ਰਿਪਲੇਸ ਕਰਤਾ ਕਿਹਦੇ ਨਾਲ, ਕਿਸੇ ਹੋਰ ਬੱਚੇ ਨਾਲ। ਮੈਮ ਤੇ ਡਿਮੋਲਿਸ਼ ਕਿੱਥੇ ਯੂਜ਼ ਹੁੰਦਾ? ਜਿਹੜੀ ਚੀਜ਼ ਢਾਹ ਦਿੱਤੀ ਗਈ ਹੋਵੇ, ਉਹਦੀ ਜਗ੍ਹਾ ਕੋਈ ਨਵੀਂ ਚੀਜ਼ ਨਾ ਬਣੀ ਹੋਵੇ ਪਰ ਢਾਹਤੀ, ਖਤਮ ਕਰ ਦੇਣਾ। ਹੋਰ ਕੀ ਲਿਖ ਸਕਦੇ ਆ ਜੀ? ਉਹਨੂੰ ਰਿਪਲੇਸ ਕਰਤਾ, ਟਰਨ ਇਨਟੂ ਕਿਹਦੇ ਵਿੱਚ ਤਬਦੀਲ ਕਰਤਾ। ਟਰਾਈ ਕਰੂੰਗੀ ਵੀ ਇਹ ਸਾਰੇ ਸਿੰਨਮਸ ਤੁਹਾਨੂੰ ਕੱਲ ਨੂੰ ਕਰਵਾ ਦਿੱਤੇ ਜਾਣ। ਓਕੇ ਜੀ। ਮੈਮ ਜਦੋਂ ਕੋਈ ਮਤਲਬ ਚੇਂਜ ਨਹੀਂ ਹੁੰਦਾ ਫਿਰ ਆਪਾਂ ਲਿਖਦੇ ਆ ਨੋ ਐਨੀ ਕਾਈਂਡ ਆਫ ਚੇਂਜ। No any kind of change witnessed, noticed, recorded ਇਹ ਕਹਿ ਸਕਦੇ ਹੋ, unchanged ਕਹਿ ਸਕਦੇ ਹੋ, remain same ਕਹਿ ਸਕਦੇ ਹੋ। ਤਿੰਨ ਵਰਡ ਹੋ ਗਏ ਤੇ ਤਿੰਨ ਆਪਾਂ ਨੂੰ ਚੀਜ਼ਾਂ ਇਹ ਹੁੰਦੀਆਂ ਹੀ ਨਹੀਂ ਵੀ ਸੇਮ ਰਹਿਣ ਇੱਕ ਟਾਸਕ ਦੇ ਵਿੱਚ। ਠੀਕ ਹੈ ਜੀ। ਡਾਊਟ ਕੋਈ ਟਾਸਕ 1 ਦੀ ਕਲਾਸ ਦੇ ਵਿੱਚ? ਨੋ ਮੈਮ। ਸਕਰੀਨਸ਼ਾਟ ਲਓ ਜੀ। ਡਨ ਮੈਮ। वन मैम क्वेश्चन दिखा दो। ਲਓ ਜੀ डायग्राम क्वेश्चन। क्लियर सारिਆਂ ਨੂੰ ਜੀ? ਯੈਸ ਮੈਮ। ओके सो ਹੁਣ 2 ਮਿੰਟ ਵੇਟ ਕਰੋਗੇ, ਤੁਹਾਡੇ ਰੀਡਿੰਗ ਦੇ ਟੀਚਰ ਤੁਹਾਡੀ ਕਲਾਸ ਲਾਉਣਗੇ। ਥੈਂਕ ਯੂ ਬੱਚੇ। ਓਕੇ ਮੈਮ।
Good afternoon जी. Good afternoon, ma'am. मैम गुड आफ्टरनून मैम Good afternoon, Good afternoon जी. Reading ਦੀ class ਸ਼ੁਰੂ ਕਰੀਏ ਬੱਚੇ. Good afternoon, ma'am. Yes, ma'am. Mock test ਦੇ score ਭੇਜ ਦਿਓ ਜੀ. ਹੈਲੋ ਮੈਮ Ma'am, ਹਾਂਜੀ ਬੱਚੇ. मैम आंसर चेक करवाया थे ਇੱਕ ਬੱਚੇ ਕਰਵਾਏ ਨਹੀਂ ਹੈਗੇ. ਇੱਕ ਸੈਕਿੰਡ. मैम करवा दो yes ma'am ਸਕਰੀਨ ਵਿਜ਼ੀਬਲ ਆ ਬੱਚੇ ਸਾਰਿਆਂ ਨੂੰ. yes ma'am हाँ जी मैम ਓਕੇ ਜੀ. ਮੌਕ ਟੈਸਟ ਵਾਲੀ ਰੀਡਿੰਗ ਕਿਹੜੀ ਸੀ ਬੱਚੇ? मैम test number 7 मैम प्लांट सीक्वेंस ਓਕੇ ਜੀ. ਜਸਟ ਵੇਟ ਫॉर ਅ ਸੈਕਿੰਡ ਬੱਚੇ, ਆਪਾਂ ਆਨਸਰ ਦੱਸਦੇ ਆ. मैम शो करियो 1 मिनट ਬੱਚੇ ਆਨਸਰਸ ਵਿਜ਼ੀਬਲ ਨੇ ਜੀ ਸਾਰਿਆਂ ਨੂੰ? yes ma'am yes ma'am ਸੋ ਜਲਦੀ ਜਲਦੀ ਚੈੱਕ ਕਰੋ ਬੱਚੇ ਮੌਕ ਟੈਸਟ ਦੇ ਆਨਸਰਸ ਤੇ ਸਕੋਰਸ ਭੇਜੋ. ਠੀਕ ਹੈ ਜੀ. ਦੇਖਦੇ ਆ 40 ਤੋਂ ਕਿਹਦੇ ਹਾਈਐਸਟ ਆਉਂਦੇ ਆ. ਵੈਰੀ ਗੁੱਡ ਸ਼ਰਨਜੀਤ.
वेरी गुड जसप्रीत, वेरी नाइस गगन, वेरी गुड सरबजीत। बाकी भी भेजो जी जल्दी जल्दी। वेरी गुड अर्शन। हाँ जी, वेरी नाइस पवन। पॉपुलेशन बढ़ जूगी देखा अभी नहीं कहते फुल में ताकि कॉन्ट्राडिक्शन करके आएंगे ये मैं पॉइंट सोच के नहीं। बाकियों ने की नहीं जी। वेरी गुड शरण जी। मैम जी भेज दी। बाकी बच्चे भी भेजो बच्चे जल्दी जल्दी। ओके जी, सारे ने आंसर एक बार टैली कर ले जी। हाँ जी मैम। ओके। देखो बच्चे पैसे दिख रहे हैं जी सारे नु। टेस्ट 7 हाँ जी मैम। प्लांट सीक्वेंस क्लियर है जी सारे नु। यस मैम। थैंक्स। चलो जी, सारे नालों हाईएस्ट है जी मार्क्स सरबजीत कौर 31। बाकी काफी बच्चों ने सेकंड पोजीशन पे आया 30 और काफियों ने 29 नेगे। मतलब सब तो लीस्ट है 24 सब तो घट ने जी। बाकी किसी ਦੇ ਵੀ 28 ਤੋਂ ਨੀਚੇ ਨਹੀਂ ਹੈਗੇ ਜਿਨ੍ਹਾਂ ਨੇ ਵੀ ਮੈਨੂੰ ਭੇਜਿਆ। ਕਾਫੀ ਬੱਚਿਆਂ ਨੇ ਤਾਂ ਸੈਂਡ ਨਹੀਂ ਕੀਤੇ। चलो जी हम आप फर्स्ट पैसेज ਦੇ डाउट ਲਈਏ ਜੀ। ਪਹਿਲਾ ਹੈਗਾ ਜੀ ਆਪਣਾ ਪਲਾਂਟ ਸੈਂਸ। ਦੱਸੋ ਜੀ ਫਰਸਟ 13 ਕੁਐਸਚਨ ਦੇ ਵਿੱਚੋਂ ਡਾਊਟ ਬੱਚੇ ਚੈਟ ਬਾਕਸ ਦੇ ਵਿੱਚ ਲਿਖ ਕੇ ਦੱਸ ਦਿਓ ਜੀ। बस बच्चे और तो नहीं है कि किसी को कोई डाउट? नो मैम। चलो जी फिर अपना फर्स्ट सेकंड ਤੇ फोर्थ देखते हैं जी। फर्स्ट 4 क्वेश्चन की सी जी अपने ਕਿਹੜੇ ਪੈਰਾਗ੍ਰਾਫ ਦੇ ਵਿੱਚ ਕਿਹੜੀ ਇਨਫੋਰਮੇਸ਼ਨ ਗਿਵਨ ਹੈ ਜੀ। ਆਪਣੇ ਸੈਕਿੰਡ ਦਾ ਆਨਸਰ ਆਇਆ ਸੀ ਜੀ A ਸੀਕੈਂਟ ਹੈਲਪਸ ਪਲਾਂਟਸ ਪੋਲਿਨੇਸ਼ਨ ਕਿ ਜਿਹੜੇ ਸੀਕੈਂਟ ਨੇ ਉਹ ਕਾਜ ਹੈਲਪ ਕਰਦੇ ਆ ਜੀ। ਸੈਂਸ ਕਾਜ ਹੈਲਪ ਕਰਦੇ ਆ ਜੀ ਪਲਾਂਟ ਦੀ ਪੋਲਿਨੇਸ਼ਨ ਦੇ ਵਿੱਚ।
ਦੇਖੋ ਜੀ ਆਪਣਾ ਸੈਕੰਡ ਕੁਐਸਚਨ ਹੈ ਸੈਂਟਸ ਹੈਲਪ ਪਲਾਂਟਸ ਪੋਲੀਨੇਸ਼ਨ ਕਿ ਜਿਹੜੇ ਸੈਂਟਸ ਨੇ ਉਹ ਕਾਚ ਹੈਲਪ ਕਰਦੇ ਆ ਪਲਾਂਟ ਦੀ ਪੋਲੀਨੇਸ਼ਨ ਦੇ ਵਿੱਚ ਇਹਦਾ ਆਨਸਰ ਸੀ ਬੱਚੇ ਏ ਆਜੋ ਜੀ ਏ ਪੈਰਾਗ੍ਰਾਫ ਦੇ ਵਿੱਚ ਬਿਲਕੁਲ ਸਟਾਰਟਿੰਗ ਤੇ ਹੈ ਬੱਚੇ ਏ ਪੈਰਾਗ੍ਰਾਫ ਦੇ ਵਿੱਚ देखो हाईलाइट होया दिख रहा है बच्चे यस मैम। हाँ जी मैम। okay everyone is familiar with secant Everyone is familiar with the scented flowers, and many people have heard that floral odors help the plant attract pollinators. ਆਪਾਂ ਨੂੰ ਬਿਲਕੁਲ ਸਿੱਧਾ ਦਿੱਤਾ ਹੋਇਆ ਉਧਰ ਇਹ ਪੁੱਛਿਆ ਸੀ ਕਿ ਜਿਹੜੇ ਸੈਂਟ ਨੇ ਉਹ ਹੈਲਪ ਕਰਦੇ ਆ ਪਲਾਂਟ ਦੀ ਪੋਲੀਨੇਸ਼ਨ ਦੇ ਵਿੱਚ ਇੱਧਰ ਵੀ ਆਪਾਂ ਨੂੰ ਦਿੱਤਾ ਕਿ ਹਾਂ ਜਿਹੜੇ ਪਲਾਂਟ ਨੇ ਉਹ ਅਟਰੈਕਟ ਹੁੰਦੇ ਆ ਪੋਲੀਨੇਟਰਸ ਨਾਲ ਕਾਹਦੇ ਕਰਕੇ ਹੁੰਦੇ ਆ ਕਿਹਦੇ ਨਾਲ ਦੇ ਉਹ ਫੈਮਿਲੀਅਰ ਨੇਗੇ ਸੈਂਟਡ ਫਲਾਵਰਸ ਦੇ ਨਾਲ ਕਲੀਅਰ ਹੈ ਜੀ ਪਹਿਲੀ ਲਾਈਨ ਦੇ ਵਿੱਚੋਂ ਹੀ ਆਪਾਂ ਨੂੰ ਆਨਸਰ ਕਲੀਅਰ ਹੋ ਰਿਹਾ ਕਿ ਜੇ ਉਹ ਸੈਂਟਡ ਫਲਾਵਰਸ ਦੇ ਨਾਲ ਫੈਮਿਲੀਅਰ ਨੇ ਤਾਂ ਹੀ ਜਿਹੜੇ ਪਲਾਂਟ ਦੇ ਪੋਲੀਨੇਟਰ ਨੇ ਉਹਨਾਂ ਨੂੰ ਅਟਰੈਕਟ ਕਰਦੇ ਆ ਓਕੇ ਬੱਚੇ हाँ जी मैम। ਬੱਚੇ ਅਨਨੈਸੈਸਰੀ ਵੌਇਸ ਬੰਦ ਕਰੋ ਜੀ ਦੇਖੋ ਜੀ ਨੈਕਸਟ ਕੁਐਸਚਨ ਕਲੀਅਰ ਹੈ ਬੱਚੇ ਜਿਹਦਾ ਵੀ ਡਾਊਟ ਸੀਗਾ Yes, ma'am. ਓਕੇ देखो जी नेक्स्ट है जी अपना फोर्थ क्वेश्चन प्लांट्स सेंट अट्रैक्ट herbivores enemy for protection ਕਹਿੰਦੇ ਜਿਹੜੇ ਪਲਾਂਟ ਸੈਂਟਸ ਨੇ ਉਹ ਕਿਹੜੀ ਚੀਜ਼ ਨੂੰ ਅਟਰੈਕਟ ਕਰਦੇ ਹੈਗੇ ਹਾਰਬੀਵੋਰਸ ਨੂੰ ਕਾਦੇ ਲਈ ਜਿਹੜੇ ਕਾਦੇ ਦੁਸ਼ਮਣ ਹੁੰਦੇ ਹੈਗੇ ਐਨਮੀ ਫॉर ਪ੍ਰੋਟੈਕਸ਼ਨ ਆਪਦੀ ਪ੍ਰੋਟੈਕਸ਼ਨ ਦੇ ਲਈ ਉਹ ਕਿਹਨੂੰ ਅਟਰੈਕਟ ਕਰਦੇ ਆ ਹਾਰਬੀਵੋਰਸ ਨੂੰ देखो जी ये अपन सी पैराग्राफ दे विच गिवन है जी फोर्थ बच्चे थोड़ा जा इनडायरेक्ट वे नाल दिता होया बट लिखा एग्जैक्ट ही होयागा देखो जी सी पैराग्राफ दे विच आ जाओ बच्चे फोर्थ बिल्कुल स्टार्टिंग तो रीड करना शुरू करांगे अपन हार्बीवोर तो लेके प्लांट ईटर्स तक Herbivore induced volatiles often serve as indirect defenses. Defense ਦਾ ਮਤਲਬ ਕੀ ਹੁੰਦਾ ਜੀ ਕਿਸੇ ਨੂੰ ਪਤਾ ਹੋਵੇ ਬੱਚੇ ਡਿਫੈਂਸ ਦਾ ਮੀਨਿੰਗ ਬਚਾਉਣਾ ਯਾਨੀ ਕਿ ਜਿਹੜੇ ਹਾਰਬੀਵੋਰਸ ਨੇ ਉਹ ਇੰਨਾ ਕੁ ਇੰਡਿਊਸ ਕਰਦੇ ਹੈਗੇ ਇੰਡਿਊਸ ਦਾ ਮਤਲਬ ਹੁੰਦਾ ਕਿਸੇ ਚੀਜ਼ ਨੂੰ ਪਰਸੂਏਟ ਕਰਨਾ ਕਿ ਉਹ ਉਹਨਾਂ ਨੂੰ ਕੀ ਸਰਵ ਕਰ ਸਕਣ ਕੀ ਆਫਰ ਕਰ ਸਕਣ ਡਿਫੈਂਸ These bulk words exist in a variety of plant species, including corn, beans. ਅੱਗੇ plants ਦੇ ਨਾਮ ਦਿੱਤੇ ਹੋਏ ਕਿ ਇਹਨਾਂ ਦੇ ਵਿੱਚ ਇਹ ਚੀਜ਼ ਹੁੰਦੀ ਆ ਯਾਨੀ ਕਿ ਇਹਨਾਂ ਦੇ ਵਿੱਚ ਇਹ capacity ਹੁੰਦੀ ਹੈਗੀ Plants not only emit volatiles acutely at the site where caterpillar, mites, aphids or similar ਇਹ ਵੀ ਨਾਮ ਨੇ ਜੀ ਤਿੰਨ ਚਾਰ ਚੀਜ਼ਾਂ ਨੇ ਕਿ ਜਿੱਥੇ ਇਹ caterpillars ਵਗੈਰਾ ਆਪਾਂ ਦੇਖਦੇ ਨੇ ਪੱਤੇ ਖਾਂਦੇ ਹੁੰਦੇ ਯਾਨੀ ਕਿ ਹਾਰਬੀਵੋਰ ਚੀਜ਼ਾਂ ਖਾਂਦੇ ਨੇ ਹਾਰਬੀਵੋਰ ਇਨਸੈਕਟ ਕਿਹੜੇ ਹੁੰਦੇ ਆ ਜਿਹੜੇ ਪਲਾਂਟਸ ਵਗੈਰਾ ਨੂੰ ਖਾਂਦੇ ਆ ਜਾਂ ਕੋਈ ਜਾਨਵਰ ਲਾ ਲਓ ਜਿੱਦਾਂ ਜਿਰਾਫ ਹੁੰਦਾ ਹਨਾ ਤਾਂ ਉਹਨਾਂ ਨੂੰ ਹਾਰਬੀਵੋਰ ਕਹਿੰਦੇ ਹੈਗੇ insects are eating them but also generally from non-damaged parts of the plant these signals attract a variety of predatory insects that prey on plant eaters ਕਿ ਜਿਹੜੇ ਇਹ ਵਾਲੇ ਸਿਗਨਲਸ ਨੇ ਯਾਨੀ ਕਿ ਜਿਹੜੀਆਂ ਅਡੋਰਸ ਵਗੈਰਾ ਨੇ ਨਾ ਉਹ ਕਿਹਨੂੰ ਅਟਰੈਕਟ ਕਰਦੀਆਂ ਨੇ ਪ੍ਰੀਡੇਟਰੀ ਇਨਸੈਕਟਸ ਨੂੰ ਪ੍ਰੀਡੇਟਰੀ ਹੈਗੇ ਜਿਹੜੇ ਸ਼ਿਕਾਰ ਕਰਨ ਵਾਲੇ ਦਾ ਸ਼ਿਕਾਰੀ that prey on plant eaters ਜਿਹੜੇ ਕੀਤੇ prey ਕਰਦੇ ਕਿਹਦਾ ਸ਼ਿਕਾਰ ਕਰਦੇ ਆ plant eaters ਦਾ ਕਲੀਅਰ ਆ ਬੱਚੇ ਇਹੀ ਉਧਰ ਪੁੱਛਿਆ ਸੀ ਹਾਰਬੀਵੋਰਸ ਵਾਲਾ ਕਿ ਕਿਹਨੂੰ ਅਟਰੈਕਟ ਕਰਦੇ ਆ ਉਹ ਐਨੀਮੀਜ਼ ਨੂੰ ਆਪਦੀ ਪ੍ਰੋਟੈਕਸ਼ਨ ਦੇ ਲਈ ਕਿ ਜਿਹੜੇ ਉਹਨਾਂ ਨੂੰ ਖਤਮ ਕਰ ਸਕਣ ਸੀ ਪੈਰਾਗ੍ਰਾਫ ਦੇ ਵਿੱਚ ਗਿਵਨ ਹੈ ਜੀ ਫਰਸਟ ਲਾਈਨ ਦੇ ਵਿੱਚ ਹੀ ਕਲੀਅਰ ਹੋ ਗਿਆ ਬੱਚੇ हाँ जी मैम। Yes, ma'am. डाउट होवे जी ओके देखो जी फिर फिफ्थ क्वेश्चन फिफ्थ सेवंथ एंड एट
ਕੱਲਾ not given ਸਹੀ ਆ, ਬਾਕੀ ਸਾਰੇ ਦੇਖੋ ਜੀ true false not given ਸੀ ਬੱਚੇ। ਕਿਸੇ ਨੇ yes no ਤਾਂ ਨਹੀਂ ਲਿਖਿਆ ਜੀ? No, ma'am. No, ma'am. देखो जी fifth question, we have few evidence to support the idea that scent attracts pollinators। ਆਪਣੇ ਕੋਲੇ ਕੀ ਨੇ? ਥੋੜੇ ਆਈਡੀਆਜ਼ ਨੇ, ਮਤਲਬ ਜਿਹੜੇ ਆਪਣੇ ਕੋਲੇ ਆਈਡੀਆਜ਼ ਨੇ ਨਾ ਉਹਨਾਂ ਦਾ ਐਵੀਡੈਂਸ ਬਹੁਤ ਜ਼ਿਆਦਾ ਥੋੜਾ ਗਾ ਕਿ ਜਿਹੜਾ ਸਪੋਰਟ ਕਰ ਸਕੇ ਕਿ ਜਿਹੜੇ ਪੋਲੀਨੇਟਰਸ ਨੇ ਉਹ ਅਟਰੈਕਟ ਕਰਦੇ ਹੈਗੇ। ਟਰੂ ਹੈ ਇਹ ਕਿ ਹਾਂ ਆਪਣੇ ਕੋਲ ਉਹ ਐਵੀਡੈਂਸ ਥੋੜੇ ਨੇ। Yes, ma'am. ਹਾਂਜੀ Ma'am, ਦੇਖੋ ਜੀ page. ਕਿਹੜੇ ਪੈਰਾਗ੍ਰਾਫ ਚ ਹੀ ਦੱਸੋ। Ma'am, paragraph A ਦੇ ਵਿੱਚ starting 'ਚ ਦੱਸਿਆ ਹੋਇਆ। ਹਾਂਜੀ ਬੱਚੇ ਵੈਰੀ ਗੁੱਡ। ਪੈਰਾਗ੍ਰਾਫ ਏ ਦੇ ਵਿੱਚ ਆ ਜੀ ਬਿਲਕੁਲ ਸਟਾਰਟਿੰਗ ਦੇ ਵਿੱਚ। ਦੇਖੋ ਜੀ this common notion is mostly correct but it is surprising how little scientific proof for it exists। ਕਿ ਉਹ ਕੀ ਕਹਿ ਰਿਹਾ ਕਿ ਇਹ ਕਾਮਨ ਜਿਹਾ ਨੋਸ਼ਨ ਸਹੀ ਹੈ ਬਟ ਇਹ ਸਰਪ੍ਰਾਈਜ਼ ਦੀ ਗੱਲ ਹੈ ਕਿ ਆਪਣੇ ਕੋਲ ਇਹਦੇ ਰਿਲੇਟਡ ਪ੍ਰੂਫ ਬਹੁਤ ਘੱਟ ਨੇ। ਇਧਰ ਲਿਟਲ ਲਿਖਿਆ ਜੀ, ਉਧਰ ਕੀ ਲਿਖਿਆ ਸੀਗਾ? few। ਕਲੀਅਰ ਹੈ ਜੀ, ਇੱਕ ਸਿਨੋਨਿਮ ਯੂਜ਼ ਹੋਇਆ few ਐਂਡ ਲਿਟਲ ਵਾਲਾ। ਕਲੀਅਰ ਹੈ ਬੱਚੇ ਸਾਰਿਆਂ ਨੂੰ ਕਿ ਟਰੂ Yes. ਕਿੱਦਾਂ ਆਇਆ? Yes, ma'am. ਓਕੇ ਜੀ ਆ ਜੀ ਫਿਰ ਨੈਕਸਟ ਕੁਐਸਚਨ। ਨੈਕਸਟ ਹੈਗਾ ਜੀ 7, certain ants are attracted by volatiles to guard plants in rainforest। ਕਿ ਜਿਹੜੀਆਂ ਆਂਟਸ ਨੇ ਉਹ volatiles ਦੁਆਰਾ ਅਟਰੈਕਟ ਕੀਤੀ ਜਾਂਦੀਆਂ ਨੇ ਕਾਹਦੇ ਲਈ? ਰੇਨ ਫੋਰੈਸਟ ਦੇ ਵਿੱਚ, ਜਿਹੜੇ ਰੇਨ ਫੋਰੈਸਟ ਨੇ ਉੱਥੋਂ ਦੇ ਪਲਾਂਟਸ ਨੂੰ ਗਾਰਡ ਕਰਨ ਦੇ ਲਈ, ਯਾਨੀ ਕਿ ਬਚਾਉਣ ਦੇ ਲਈ। ਟਰੂ ਹੈ ਜੀ ਕਿ ਹਾਂ ਆਂਟਸ ਅਟਰੈਕਟ ਹੁੰਦੀਆਂ ਨੇ। ਦੇਖੋ ਜੀ 7th ਕੁਐਸਚਨ ਸੀ ਪੈਰਾਗ੍ਰਾਫ ਦੇ ਵਿੱਚ ਆ ਜਾਓ ਬੱਚੇ, ਬਿਲਕੁਲ ਲਾਸਟ ਜੇ ਤੇ in the rainforest understory tree। In the rainforest understory tree Leonardoxa africana ants of species। ਹੁਣ ਇੱਥੇ ਜੀ ants ਦਾ ਆਪਾਂ ਨੂੰ ਐਗਜ਼ੈਕਟ ਨਾਮ ਦਿੱਤਾ ਕਿ ਆਹ ਵਾਲੀ ants ਇਸ ਸਪੀਸੀਜ਼ ਦੀਆਂ। ਅੱਗੇ ਦਿੱਤਾ ਹੋਇਆ ਪੈਟਾਲੋਮਰਿਕਸ ਫਿਲਿਕਸ ਪੈਟਰੋਲ young leaves and attack any herbivores insect that they encounter। ਹੁਣ ਇੱਥੇ ਲਿਖਿਆ ਹੋਇਆ ਜੀ ਕਿ ਜਿੱਦਾਂ ਕੋਈ ਵੀ ਹਾਰਬੀਵੋਰ ਆਪਾਂ ਦੇਖਿਆ ਵੀ ਜਿਹੜਾ ਕੀ ਖਾਂਦੇ ਹੁੰਦੇ ਨੇ, ਪੌਦੇ ਜਾਂ ਪਲਾਂਟਸ ਵਗੈਰਾ ਕਿਸੇ ਵੀ ਤਰ੍ਹਾਂ ਦੇ, ਤਾਂ ਉਹਨਾਂ ਤੇ ਉਹ ਨਾਲ ਦੀ ਨਾਲ ਅਟੈਕ ਕਰਦੀਆਂ ਨੇ। ਜਿਹੜੇ ਕੀ ਕਰਦੇ ਹੈਗੇ ਯੰਗ ਲੀਵਸ ਨੂੰ ਖਾਂਦੇ ਆ। ਕੌਣ ਅਟੈਕ ਕਰਦੀਆਂ ਨੇ ਜੀ? ਆਂਟਸ, ਜਿਨ੍ਹਾਂ ਦਾ ਆਪਾਂ ਨੂੰ ਐਗਜ਼ੈਕਟ ਨਾਮ ਦਿੱਤਾ ਕਿ ਆਹ ਵਾਲੀਆਂ ਆਂਟਸ ਨਹੀਂ ਆ, ਉਹ ਨਾਲ ਦੀ ਨਾਲ ਉਹਨਾਂ ਤੇ ਅਟੈਕ ਕਰਦੀਆਂ ਨੇ। ਇਹੀ ਆਪਾਂ ਨੂੰ ਉਧਰ ਪੁੱਛਿਆ ਸੀ ਕਿ ਉਹਨਾਂ ਨੂੰ ਗਾਰਡ ਕਰਦੀਆਂ ਨੇ, ਬਚਾਉਂਦੀਆਂ ਨੇ ਜਾਂ ਨਹੀਂ। ਕਲੀਅਰ ਹੋ ਗਿਆ ਜੀ ਕਿ ਟਰੂ ਕਿਉਂ ਆਇਆ ਕਿ ਆਂਟਸ ਬਚਾਉਂਦੀਆਂ ਨੇ। ਇੱਧਰ ਵੀ ਇਹੀ ਸੀ ਕਿ ਹਾਂ ਉਹ ਗਾਰਡ ਕਰਦੀਆਂ ਨੇ। ਕਲੀਅਰ ਹੈ ਬੱਚੇ ਸਾਰਿਆਂ ਨੂੰ ਆਨਸਰ? Yes, ma'am. ਓਕੇ ਜੀ ਦੇਖੋ ਜੀ next question is pollination only affects fruit trees production rather than other crop trees। ਕਿ ਜਿਹੜਾ pollination ਆ ਉਹ ਕੱਲਾ fruit trees ਨੂੰ ਹੀ affect ਕਰਦਾ ਵਾ, ਹੋਰ ਕਿਸੇ crop ਨੂੰ ਨਹੀਂ affect ਕਰਦਾ। ਬਾਕੀ ਸਾਰਿਆਂ ਨੂੰ ਛੱਡ ਦਿੰਦਾ, ਕੱਲਿਆਂ fruits ਤੇ ਹੀ affect ਕਰਦਾ। false ਹੈ ਜੀ ਇਹ। ਜਾਂ ਤਾਂ ਇਹ ਹੋਊਗਾ ਕਿ ਉਹ ਸਾਰਿਆਂ ਨੂੰ ਕਰਦਾ ਗਾ ਜਾਂ ਫਿਰ ਕੁਝ ਹੋਰ ਹੋ ਸਕਦਾ ਜੀ। ਦੇਖੋ ਜੀ ਮੈਮ ਪੈਰਾਗ੍ਰਾਫ ਦੇ ਵਿੱਚ ਹਾਂਜੀ ਡੀ ਦੇ ਵਿੱਚ ਹੈ ਜੀ। ਆਜੋ ਜੀ ਡੀ ਪੈਰਾਗ੍ਰਾਫ ਤੇ ਬਿਲਕੁਲ ਸਟਾਰਟਿੰਗ ਦੇ ਵਿੱਚੋਂ ਦੇਖਦੇ ਹਾਂ ਜੀ। ਦੇਖੋ ਜੀ Florence and has a strong impact on the economic success of many agriculture crops that rely on insect pollinators including fruit trees such as bee pollinated fruit ਦੇ ਵਗੈਰਾ ਦੇ ਨਾਮ ਆ ਗਏ ਸਾਰੇ ਅੱਗੇ, ਚੈਰੀ, ਐਪਲ, apricot and peach as well as vegetable
and tropical plants such as papaya. ਇੱਥੋਂ ਆਪਾਂ ਨੂੰ ਕਲੀਅਰ ਹੋ ਗਿਆ ਜੀ ਕਿ ਉਹ ਕੱਲੇ ਫਰੂਟਸ ਤੇ ਨਹੀਂ, ਹੋਰ ਵੀ ਕ੍ਰੌਪਸ ਨੇ ਵੈਜੀਟੇਬਲ ਦੀਆਂ ਜਾਂ ਫਿਰ ਟ੍ਰੋਪੀਕਲ ਕ੍ਰੌਪਸ। ਸਟਾਰਟਿੰਗ ਦੀ ਲਾਈਨ ਦੇ ਵਿੱਚ ਵੀ ਕਲੀਅਰ ਹੁੰਦਾ ਕਿ ਉਹ ਬਹੁਤ ਸਾਰੇ ਐਗਰੀਕਲਚਰ ਕ੍ਰੌਪਸ ਤੇ ਕਰਦੇ। ਕਲੀਅਰ ਹੈ ਬੱਚੇ ਆਂਸਰ ਕਿ ਫੋਰਸ ਕਿਉਂ ਆਇਆ ਸੀ? ਉਧਰ ਆਪਾਂ ਨੂੰ ਪੁੱਛਿਆ ਸੀ ਕੱਲੇ ਫਰੂਟਸ ਤੇ ਕਰਦੇ, ਇੱਧਰ ਉਹਨਾਂ ਨੇ ਕਹਿਤਾ ਕਿ ਨਹੀਂ ਕੱਲੇ ਫਰੂਟਸ ਤੇ ਨਹੀਂ ਕਰਦੇ, ਹੋਰ ਵੀ ਕ੍ਰੌਪਸ ਨੂੰ ਕਰਦੇ। ਕਲੀਅਰ ਹੈ ਜੀ ਆਂਸਰ ਫਾਲਸ ਕਿਉਂ ਆਇਆ? Yes, ma'am. ਓਕੇ ਜੀ ਨੈਕਸਟ ਕੁਐਸਚਨ ਦੇਖੋ ਜੀ ਫਿਰ। ਨੈਕਸਟ ਹੈਗਾ ਜੀ ਆਪਣਾ 9th ਕੁਐਸਚਨ। ਇਹ ਸੀਗੇ ਜੀ ਆਪਣੇ MCQs। 9th ਕੁਐਸਚਨ ਦੇਖੋ, ਹਾਊ ਡੂ best protect plants when they are attracted by scents according to the passage। ਕਹਿੰਦੇ ਪੈਸੇਜ ਦੇ ਅਕੋਰਡਿੰਗ ਜਿਹੜੇ ਵੈਸਪ ਨੇ ਉਹ ਕਿਵੇਂ ਪਲਾਂਟ ਨੂੰ ਪ੍ਰੋਟੈਕਟ ਕਰਦੇ ਆ ਜਦੋਂ ਕਿ ਉਹ ਕਿਹਦੇ ਦੁਆਰਾ ਅਟਰੈਕਟ ਹੋ ਜਾਂਦੇ ਆ? ਸੈਂਟਸ ਦੇ ਦੁਆਰਾ। ਇਹਦਾ ਆਂਸਰ ਸੀਗਾ ਜੀ ਬੀ ਕਿ ਜਿਹੜੇ ਵੈਸਪ ਨੇ ਉਹ ਐਗਸ ਕਿੱਥੇ ਕਰਦੇ? ਇਨਟੂ ਕੈਟਰਪਿਲਰ। ਵੈਸਪ ਲੇ ਐਗਸ ਇਨਟੂ ਕੈਟਰਪਿਲਰ। ਦੇਖੋ ਜੀ ਬੀ ਆਪਸ਼ਨ ਆਪਣੀ ਕਿਵੇਂ ਆਉਂਦੀ ਆ। ਆ ਜਾਓ ਬੱਚੇ, ਸੀ ਪੈਰਾਗ੍ਰਾਫ ਦੇ ਵਿੱਚ ਹੀ ਆਂਸਰ ਹੈ ਜੀ ਆਪਣੇ 9th ਦਾ ਵੀ। Yes, ma'am. ਆਪਣੀ ਐਗਜ਼ਾਮਪਲ ਤੋਂ ਸ਼ੁਰੂ ਕਰਦੇ ਹਾਂ ਜੀ। ਦੇਖੋ ਜੀ, some parasitic bats can detect the volatile signature of a damaged plant and will lay their eggs inside the offending caterpillar। Offending ਹੁੰਦਾ ਜੀ ਬਚਾਉਣ ਵਾਲਾ। Eventually the wasp eggs hatch and the emerging larva feed on the caterpillar from the inside। Hatch and the emerging larva feed on the caterpillar from the inside out। ਹੁਣ ਦੇਖੋ ਜੀ, ਉਹਨਾਂ ਨੇ ਇਹੀ ਪੁੱਛਿਆ ਸੀ ਨਾ ਕਿ ਜਿਹੜੇ ਵੈਸਪ ਨੇ ਉਹ ਕਿਵੇਂ ਪ੍ਰੋਟੈਕਟ ਕਰਦੇ ਜਦੋਂ ਉਹਨਾਂ ਨੂੰ ਉਹ ਸਿਗਨਲ ਮਿਲ ਜਾਂਦਾ, ਯਾਨੀ ਕਿ ਉਹ ਅਟਰੈਕਟ ਹੋ ਜਾਂਦੇ ਉਸ ਚੀਜ਼ ਵੱਲ, ਤਾਂ ਉਹ ਕੀ ਕਰਦੇ ਹੈਗੇ ਆਪਦਾ ਜਿਹੜਾ ਐਗਸ ਹੁੰਦੇ ਉਹਨੂੰ ਕਿਹਦੇ ਅੰਦਰ? ਇੱਧਰ ਇਨਸਾਈਡ ਲਿਖਿਆ ਹੋਇਆ ਸੀ ਦੀ ਅਫੈਂਡਿੰਗ ਕੈਟਰਪਿਲਰ, ਯਾਨੀ ਕਿ ਜਿਹੜਾ ਉਹਨਾਂ ਨੂੰ ਬਚਾ ਸਕੇ ਉਸ ਕੈਟਰਪਿਲਰ ਦੇ ਅੰਦਰ ਉਹ ਆਪਦੇ ਐਗਸ ਲੇ ਕਰ ਦਿੰਦੇ ਆ। ਕਲੀਅਰ ਹੈ ਬੱਚੇ? ਉੱਧਰ ਲਿਖਿਆ ਸੀ ਲੇ ਦੇਅਰ ਐਗਸ, ਬਿਲਕੁਲ ਸੇਮ ਦਿੱਤਾ ਹੋਇਆ ਸੀ ਕਿ ਉਹ ਆਪਦੇ ਐਗਸ ਕਿੱਥੇ ਲੇ ਕਰ ਦਿੰਦੇ ਆ ਜੀ? ਇਨਸਾਈਡ ਦਾ ਅਫੈਂਡਿੰਗ ਕੈਟਰਪਿਲਰ। ਕਲੀਅਰ ਹੈ ਜੀ ਆਪਣੀ ਬੀ ਆਪਸ਼ਨ ਕਿਵੇਂ ਆਈ? ਓਕੇ ਜੀ। Yes. ਓਕੇ ਬੱਚੇ ਦੇਖੋ ਜੀ 13 ਕੁਐਸਚਨ। What is the weakness of unitic experiment on fragrance? ਕਿ ਜਿਹੜਾ ਐਕਸਪੈਰੀਮੈਂਟ ਹੋਇਆ ਸੀ ਫ੍ਰੈਗਰੈਂਸ ਤੇ ਉਹਦੀ ਵੀਕਨੈਸ ਕੀ ਸੀਗੀ? ਹੁਣ ਇਹ ਚੋਂ ਆਪਾਂ ਇਹ ਚੋਂ ਕੀ ਕਰਨਾ ਸੀ? ਇਹ ਚੋਂ ਆਪਾਂ ਐਲੀਮੀਨੇਟ ਕਰਕੇ ਆਂਸਰ ਕੱਢਣਾ ਸੀ ਜੀ। ਜਿੱਦਾਂ B C D ਆਪਾਂ ਸਾਰੀਆਂ ਲੈਮੀਨੇਟ ਕਰਾਂਗੇ ਕਿ ਕਿਹੜੀ ਕੱਟੀ ਜਾਊਗੀ ਕਿਹੜੀ ਨਹੀਂ, ਤਾਂ ਆਪਣੇ ਕੋਲੇ ਆਪਸ਼ਨ ਕਿਹੜੀ ਬਚਦੀ ਐਂਡ ਤੇ? A ਆਪਸ਼ਨ। ਤਾਂ ਆਪਣਾ ਆਨਸਰ ਵੀ ਇਹ ਸੀ। ਲਿਨਾਲੂ ਲੈਵਲ ਇਜ਼ ਟੂ ਲੋ ਟੂ ਸਮੈਲਟ ਬਾਈ ਨੋਜ਼। ਕਿ ਜਿਹੜੇ ਉਹਦਾ ਲੈਵਲ ਸੀ ਨਾ ਸੁੰਘਣ ਦਾ ਨਾ ਉਹ ਇੰਨਾ ਜ਼ਿਆਦਾ ਲੋ ਸੀ ਕਿ ਆਪਣਾ ਜਿਹੜਾ ਹਿਊਮਨ ਦਾ ਨਾਰਮਲ ਨੋਜ਼ ਆ ਉਹ ਉਹਨੂੰ ਨਹੀਂ ਸੁੰਘ ਸਕਦਾ ਸੀਗਾ। ਇਹ ਉਹਦੀ ਵੀਕਨੈਸ ਸੀਗੀ। ਦੇਖੋ ਜੀ ਆਪਣਾ 13 ਕਿੱਥੇ ਗਿਵਨ ਹੈ? ਮੈਮ ਲਾਸਟ ਪੈਰਾਗ੍ਰਾਫ ਚ। ਹਾਂਜੀ ਐਫ ਪੈਰਾਗ੍ਰਾਫ ਦੇ ਵਿੱਚ ਗਿਵਨ ਹੈ ਬੱਚੇ। ਹਾਂਜੀ ਮੈਮ। ਫॉर टेक्निकल रीजंस देखो जी, for technical reasons the gene was expressed everywhere in the plant, and although the transgenic plants did create small amounts of linalool, the level was below the threshold of detection for the human nose। ਦੇਖੋ ਜੀ ਬਿਲਕੁਲ ਸਿੱਧਾ ਲਿਖਿਆ, ਬਸ ਥੋੜਾ ਬਹੁਤ ਸਿਨੋਨੀਅਮ ਯੂਜ਼ ਕੀਤਾ, ਬਟ ਆਪਾਂ ਇਦਾਂ ਦੇ ਵਰਡ ਨਾਰਮਲ ਸੁਣਦੇ ਆ ਕਿ ਜਿਹੜਾ ਲੈਵਲ ਸੀ ਉਹ ਇੰਨਾ ਕੁ ਜ਼ਿਆਦਾ ਨੀਚੇ ਸੀ ਕਿ ਜਿਹੜੀ ਹਿਊਮਨ ਨੋਜ਼ ਸੀ ਉਹਨੂੰ ਡਿਟੈਕਟ ਨਹੀਂ ਕਰ ਸਕਦੀ, ਉਹਨੂੰ ਨਹੀਂ ਸਮਝ ਸਕਦੀ ਸੀ। ਕਲੀਅਰ ਹੈ ਜੀ ਕਿ ਆਪਣੀ A ਆਪਸ਼ਨ ਕਿਵੇਂ ਆਈ? Yes, ma'am. ਓਕੇ ਬੱਚੇ ਆ ਜਾਓ ਜੀ ਫਿਰ ਸੈਕਿੰਡ ਪੈਸੇਜ। ਫਰਸਟ ਪੈਸੇਜ ਸਾਰਿਆਂ ਨੂੰ ਕਲੀਅਰ ਹੈ ਜੀ 13 ਦੇ 13 ਕੁਐਸਚਨ? Yes, ma'am. Yes, ma'am. ਓਕੇ ਜੀ ਨੈਕਸਟ ਹੈਗਾ ਜੀ ਵੀ ਹੈਵ ਸਟਾਰ ਪਰਫਾਰਮਰ। ਉਦਾਂ ਹੀ ਬੱਚੇ ਇਸ ਪੈਰਾਗ੍ਰਾਫ ਦੇ ਵਿੱਚ ਜਿੰਨੇ ਵੀ ਡਾਊਟ ਨੇ ਚੈਟ ਬਾਕਸ ਦੇ ਵਿੱਚ ਲਿਖ ਕੇ ਭੇਜ ਦਿਓ ਜੀ 14 to 26 ਤੱਕ।
ਕਿਸੇ ਹੋਰ ਨੂੰ ਕੋਈ ਡਾਊਟ ਹੋਵੇ ਜੀ? ਸਾਰਿਆਂ ਨੇ ਭੇਜਤੇ ਜੀ? ਯੈਸ ਮੈਮ। ਓਕੇ ਜੀ, ਦੇਖੋ ਜੀ 14 to 17 ਕੁਐਸਚਨ ਉਦਾਂ ਹੀ ਸੀਗੇ ਜਿੱਦਾਂ ਆਪਾਂ ਪੈਰਾਗ੍ਰਾਫ 1 ਦੇ ਵਿੱਚ ਕਰਕੇ ਹੋਏ ਆ ਕਿ ਕਿਹੜੇ ਪੈਸੇਜ ਦੇ ਵਿੱਚ ਕਿਹੜੀ ਇਨਫੋਰਮੇਸ਼ਨ ਹੈ। ਦੇਖੋ ਬੱਚੇ ਫਰਸਟ ਕੁਐਸਚਨ 14 ਹੈਗਾ one example from non-commerce business settings that better system win bigger stars। ਇੱਕ ਐਗਜ਼ਾਮਪਲ ਦਿੱਤੀ ਹੋਈ ਹੈ ਪੈਰਾਗ੍ਰਾਫ ਦੇ ਵਿੱਚ ਕਿ ਜਿਹੜਾ ਨਾਨ ਕਮਰਸ ਬਿਜ਼ਨਸ ਦੀ ਸੈਟਿੰਗ ਹੈ ਉਹ ਬੈਟਰ ਸਿਸਟਮ ਦੁਆਰਾ ਵੱਡੇ ਸਟਾਰਸ ਵਿਨ ਕਰ ਸਕਦਾ। ਕਿਹੜੇ ਸਿਸਟਮ ਦੁਆਰਾ? ਬੈਟਰ ਸਿਸਟਮ ਦੁਆਰਾ। ਦੇਖੋ ਬੱਚੇ ਆਪਣਾ 14 ਦਾ ਆਨਸਰ ਆਉਂਦਾ ਸੀ ਜੀ ਐਫ। ਆ ਜਾਓ ਜੀ ਐਫ ਪੈਰਾਗ੍ਰਾਫ ਦੇ ਵਿੱਚ। significantly Thierry Henry, Patrick Vieira and Robert Paris are much bigger stars। ਤਿੰਨਾਂ ਦੇ ਨਾਮ ਦਿੱਤੇ, ਬਸ ਉਧਰ ਤੇ ਇਹਨਾਂ ਦੇ ਨਾਮ ਨਹੀਂ ਗਿਵਨ ਸੀ, ਉਧਰ ਸਿਰਫ ਕਿੰਨਾ ਲਿਖਿਆ ਸੀ? ਬਿਗਰ ਸਟਾਰਸ। then when arsenal bout them, ਇੱਥੇ arsenal ਬੱਚੇ ਉਸ ਦਾ ਸਿਨੋਨੀਅਮ ਹੈਗਾ better system ਦਾ। arsenal system, better system, their value in all senses enhanced by arsenal system ਕਿ ਉਹਦੀ value ਕਿਹਦੇ ਦੁਆਰਾ ਵਧੀ ਸੀ? ਕਿਹਦੇ ਦੁਆਰਾ enhance ਹੋਈ ਸੀ? arsenal system ਦੇ ਦੁਆਰਾ। ਉਧਰ ਬਸ ਉਹਨੂੰ better system ਦਿਖਾਇਆ ਗਿਆ ਜੀ, ਇੱਧਰ arsenal system। ਕਲੀਅਰ ਹੈ ਬੱਚੇ ਸਾਰਿਆਂ ਨੂੰ ਆਨਸਰ? ਯੈਸ ਮੈਮ। ਯੈਸ ਮੈਮ। ਓਕੇ ਬੱਚੇ, ਦੇਖੋ ਜੀ 15 ਕੁਐਸਚਨ one failed company that believes stars rather than the system। ਇੱਕ ਫੇਲ ਕੰਪਨੀ ਬਾਰੇ ਦੱਸਿਆ ਗਿਆ ਜਿਹੜੀ ਕਾਤੇ ਬਲੀਵ ਕਰਦੀ ਆ? ਸਟਾਰਸ ਤੇ, ਨਾ ਕਿ ਸਿਸਟਮ ਤੇ। ਯਾਨੀ ਕਿ ਉਹ ਸਿਸਟਮ ਤੇ ਬਲੀਵ ਨਹੀਂ ਕਰਦੀ, ਸਟਾਰਸ ਤੇ ਬਲੀਵ ਕਰਦੀ ਆ। ਬੀ ਪੈਰਾਗ੍ਰਾਫ ਦੇ ਵਿੱਚ ਗਿਵਨ ਹੈ ਜੀ। ਆ ਜਾਓ ਜੀ ਬੀ ਪੈਰਾਗ੍ਰਾਫ ਦੇ ਉੱਪਰ। ਐਨਰ Aaron believed in stars, noted author Malcolm Gladwell, because they didn't believe in systems। ਆਪਣਾ ਇੱਕ ਲਾਈਨ ਦੇ ਵਿੱਚ ਆਨਸਰ ਪਿਆ ਕਿ ਜਿਹੜੇ A ਨੇ ਉਹ ਕਾਤੇ ਬਲੀਵ ਕਰਦੇ ਆ? ਸਟਾਰਸ ਤੇ। ਕਾਤੇ ਨਹੀਂ ਕਰਦੇ? didn't believe in systems। ਉਧਰ ਵੀ ਆਪਾਂ ਨੂੰ ਇਹ ਪੁੱਛਿਆ ਸੀ ਕਿ ਕਿੱਥੇ ਗਿਵਨ ਹੈ। ਕਲੀਅਰ ਹੈ ਬੱਚੇ ਸਾਰਿਆਂ ਨੂੰ ਆਨਸਰ? ਯੈਸ ਮੈਮ। everyone? ਯੈਸ ਮੈਮ। देखो जी next question. Next question is 16. One suggestion that the author made to acquire employees then to win the competition nowadays। ਇੱਕ suggestion ਦਿੱਤੀ ਹੋਈ ਆ ਕਿ author ਨੂੰ ਕੀ ਕਰਨਾ ਚਾਹੀਦਾ? employees ਨੂੰ hire ਕਰਨਾ ਚਾਹੀਦਾ ਕਾਦੇ ਲਈ? competition ਜਿੱਤਣ ਦੇ ਲਈ। ਇਹਦਾ ਆਨਸਰ ਜੀ ਹੈ ਜੀ, ਆਪਣੇ ਜੀ ਪੈਰਾਗ੍ਰਾਫ ਦੇ ਵਿੱਚ ਗਿਵਨ ਹੈ। ਆ ਜਾਓ ਜੀ ਜੀ ਪੈਰਾਗ੍ਰਾਫ ਦੇ ਵਿੱਚ, ਬਿਲਕੁਲ ਫਸਟ ਲਾਈਨ ਦੇ ਵਿੱਚ ਦਿੱਤਾ ਹੋਇਆ ਜੀ। ਥੋੜਾ ਜਿਹਾ ਨਾਂ ਦੇ ਵਿੱਚ ਤੇ ਕੁਐਸਚਨ ਦੇ ਵਿੱਚ ਆ। So if not by hiring stars, how do you compete in the bar for talent? ਕਹਿੰਦੇ ਜੇ ਤੁਸੀਂ ਸਟਾਰਸ ਹਾਇਰ ਨਹੀਂ ਕਰੋਗੇ ਤਾਂ ਤੁਸੀਂ ਇਸ ਟੈਲੈਂਟ ਦੀ ਵਾਰ 'ਚ ਕਿਵੇਂ ਕੰਪੀਟ ਕਰੋਗੇ? ਕੰਪੀਟ ਕਰਕੇ ਫਿਰ ਜਿੱਤੋਗੇ ਵੀ ਕਿਵੇਂ ਜੇ ਤੁਸੀਂ ਸਟਾਰਸ ਹਾਇਰ ਨਹੀਂ ਕਰੋਗੇ? ਇੱਧਰ ਹਾਇਰ ਆ ਬੱਚੇ, ਉਧਰ ਕੀ ਸੀਗਾ ਜੀ? ਐਕਵਾਇਰ ਕਰਨਾ। ਦੋਨਾਂ ਦਾ ਹੀ ਮੀਨਿੰਗ ਸੇਮ ਆ, ਆਪਾਂ ਨੂੰ ਸਿਨੋਨੀਅਮ ਯੂਜ਼ ਹੋਏ ਨੇ ਐਕਵਾਇਰ ਐਂਡ ਹਾਇਰ। ਕਲੀਅਰ ਹੋ ਗਿਆ ਬੱਚੇ ਆਨਸਰ ਕਿ ਜੀ ਕਿੱਦਾਂ ਆਇਆ? ਯੈਸ ਮੈਮ। एवरीवन ਹਮ ਦੁਬਾਰਾ ਦੱਸਿਓ ਇੱਕ ਵਾਰ। ਦੇਖੋ ਜੀ ਫਸਟ ਲਾਈਨ ਦੇ ਵਿੱਚ ਦਿੱਤਾ ਹੋਇਆ ਸੋ ਇਫ ਨਾਟ ਬਾਈ ਹਾਇਰਿੰਗ ਸਟਾਰਸ ਹਾਊ ਡੂ ਯੂ ਕੰਪੀਟ ਇਨ ਦਾ ਵਾਰ ਫॉर ਟੈਲੈਂਟ। ਨਾਂ ਦੇ ਵਿੱਚ ਦੇਤਾ, ਉਧਰ ਆਪਾਂ ਨੂੰ ਸਿੰਪਲ ਸੀਗਾ ਕਿ ਜੇ ਤੁਸੀਂ ਸਟਾਰਸ ਹਾਇਰ ਨਹੀਂ ਕਰੋਗੇ ਤਾਂ ਤੁਸੀਂ ਜਿੱਤੋਗੇ ਕਿਵੇਂ? ਇਸ ਕੰਪੀਟੀਸ਼ਨ ਦੇ ਵਿੱਚ ਹਿੱਸਾ ਕਿਵੇਂ ਕਰੋਗੇ? ਉਹਨੂੰ ਕੰਪੀਟ ਕਿਵੇਂ ਕਰੋਗੇ? ਉਧਰ ਵੀ ਇਹੀ ਸੀ ਕਿ ਜੇ ਤੁਸੀਂ EMPLOYEES ਐਕਵਾਇਰ ਨਹੀਂ ਕਰੋਗੇ ਤਾਂ then to win the competition nowadays, ਅੱਜ ਦੇ ਦਿਨਾਂ ਤੁਸੀਂ ਉਹ ਕੰਪੀਟੀਸ਼ਨ ਕਿਵੇਂ ਜਿੱਤੋਗੇ? ਕਲੀਅਰ ਹੈ ਬੱਚੇ? ਬਸ ਹਾਇਰ ਤੇ ਐਕਵਾਇਰ ਦਾ ਸਿਨੋਨੀਅਮ ਯੂਜ਼ ਹੋਇਆ, ਉਹ ਤੁਸੀਂ ਲਿਖ ਲਓ ਜੀ ਕਿ ਉਧਰ ਹਾਇਰਿੰਗ ਇੱਧਰ ਐਕਵਾਇਰ। ਹੋ ਗਿਆ ਜੀ ਕਲੀਅਰ? ਯੈਸ ਮੈਮ। ਓਕੇ ਜੀ 17 ਕੁਐਸਚਨ ਦੇਖੋ ਜੀ one metaphor to human medical anatomy that illustrate the problem of hiring stars। ਇੱਕ ਮੈਟਾਫੋਰ ਦਿੱਤੀ ਹੋਈ ਹੈ ਯਾਨੀ ਕਿ ਕੋਈ ਇਮੇਜ ਦਰਸਾਈ ਹੋਈ ਆ ਜਿਹਦੇ ਵਿੱਚ ਹਿਊਮਨ ਮੈਡੀਕਲ ਐਨਾਟੋਮੀ ਇਹ ਦਰਸਾਉਂਦੀ ਆ ਕਿ ਕੀ ਪ੍ਰੋਬਲਮ ਆਉਂਦੀ ਆ ਸਟਾਰਸ ਨੂੰ ਹਾਇਰ ਕਰਨ ਦੇ ਵਿੱਚ। ਇਹ ਆਪਾਂ ਨੂੰ ਸੀ ਪੈਰਾਗ੍ਰਾਫ ਦੇ ਵਿੱਚ ਗਿਵਨ ਆ ਬੱਚੇ 17 ਆਨਸਰ।
ਆ ਲਓ ਜੀ ਸੀ ਪੈਰਾਗ੍ਰਾਫ ਦੇ ਵਿੱਚ ਦੇਖੋ ਜੀ one one respondent like देखो जी one respondent likened hiring a star to an organ transplant ਇੱਥੇ organ transplant ਦੇਤਾ ਜੀ ਉਧਰ ਆਪਾਂ ਨੂੰ ਉਹ ਸਟੱਡੀ ਦਾ ਨਾਮ ਦੱਸਦਾ ਕਿ ਕਿਹੜੀ ਸਟੱਡੀ ਹੈ ਹਿਊਮਨ ਮੈਡੀਕਲ ਐਨਾਟੋਮੀ ਦੀ ਇਧਰ ਆਪਾਂ ਨੂੰ ਜਸਟ ਉਹਦਾ ਵਿਕਲਪ ਹਿੱਸਾ ਦੱਸਦਾ ਕਿ ਉਹਦੇ ਵਿੱਚ ਕੀ ਹੁੰਦਾ ਆਰਗਨ ਟ੍ਰਾਂਸਪਲਾਂਟ ਵਗੈਰਾ ਹੁੰਦਾ ਅੱਗੇ ਉਹੀ ਸਾਰਾ ਮੈਥਡ ਡਿਸਕ੍ਰਾਈਬ ਕੀਤਾ ਹੋਇਆ ਜੇ ਤੁਸੀਂ ਪੜ੍ਹ ਕੇ ਦੇਖਣਾ ਤੁਸੀਂ ਪੜ੍ਹ ਲਿਓ ਤੁਹਾਨੂੰ ਕਲੀਅਰ ਹੋ ਜਾਊਗਾ ਠੀਕ ਹੈ ਬੱਚੇ ਅਦਰਵਾਈਜ਼ ਆਪਾਂ ਨੂੰ ਆਰਗਨ ਟ੍ਰਾਂਸਪਲਾਂਟ ਤੋਂ ਪਤਾ ਲੱਗਦਾ ਕਿ ਇਦਾਂ ਦੀ ਸਟੱਡੀ ਬਾਇਓਲੋਜੀ ਦੇ ਵਿੱਚ ਹੁੰਦੀ ਆ ਉਧਰ ਵੀ ਆਪਾਂ ਨੇ ਪੁੱਛਿਆ ਕਿ ਹਿਊਮਨ ਮੈਡੀਕਲ ਐਨਾਟੋਮੀ ਦੀ ਸਟੱਡੀ ਕਲੀਅਰ ਹੈ ਬੱਚੇ ਆਨਸਰ ਤਾਂ ਥੋੜਾ ਜਿਹਾ ਲੌਜੀਕ ਨਾਲ ਆਨਸਰ ਸੋਲਵ ਕਰਿਆ ਕਰੋ ਕਿਉਂਕਿ ਰੀਡਿੰਗ ਦੇ ਵਿੱਚ ਕਈ ਆਨਸਰ ਬਿਲਕੁਲ ਐਗਜ਼ੈਕਟ ਦਿੱਤੇ ਹੁੰਦੇ ਆ ਕਈ ਦੇ ਸਿਨੋਨਿਮ ਹੁੰਦੇ ਆ ਕਈ ਜਸਟ ਆਪਣੀ ਸੋਚ ਤੇ ਡਿਪੈਂਡ ਹੁੰਦੇ ਆ ਕਿ ਮੈਚ ਕਰਕੇ ਦੇਖਣਾ ਹੁੰਦਾ ਕਿ ਕਿਹੜਾ ਸਹੀ ਬਣਦਾ ਜਾਂ ਕਿਹੜਾ ਗਲਤ ਬਣਦਾ ਠੀਕ ਹੈ ਜੀ ਆਨਸਰ ਕਲੀਅਰ ਹੈ ਬੱਚੇ ਸਾਰਿਆਂ ਨੂੰ ਯੈਸ ਮੈਮ देखो जी फिर अपने 14 to 17 क्लियर ने जी यस मैम ओके जी आ जाओ जी अगे फिर 19 देखो जी 19 क्वेश्चन ਦੇ ਵਿੱਚ ਹੈਗਾ economic condition become one of the factors which decide whether or not a country would prefer to hire foreign employees ਕਹਿੰਦੇ ਕਹਿੰਦੇ ਕਿ ਇਕਨੋਮਿਕ ਕੰਡੀਸ਼ਨ ਇੱਕ ਇਹੋ ਜਿਹਾ ਫੈਕਟਰ ਬਣ ਰਹੀ ਆ ਜਿਹੜੀ ਇਹ ਡਿਸਾਈਡ ਕਰਦੇ ਆ ਕਿ ਕੰਟਰੀ ਨੂੰ ਫੋਰਨ EMPLOYEES ਨੂੰ ਹਾਇਰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ ਕਿ whether or not a country ਕਿ ਉਹਨੂੰ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ ਯੈਸ ਆ ਕਿ ਹਾਂ ਇਕਨੋਮਿਕ ਫੈਕਟਰ ਇਹਦੇ ਵਿੱਚ ਬਹੁਤ ਹਿੱਸਾ ਦਿੰਦਾ ਹੈ ਦੇਖੋ ਜੀ ਆਪਣਾ 19 ਕੁਐਸਚਨ ਕਿੱਥੇ ਗਿਵਨ ਹੈ ਆ ਜਾਓ ਜੀ ਫਸਟ ਪੈਰਾਗ੍ਰਾਫ ਦੇ ਵਿੱਚ ਇਹ ਪੈਰਾਗ੍ਰਾਫ ਦੇ ਵਿੱਚ ਗਿਵਨ ਹੈ ਜੀ although the intensity of the warfare subsequently subsided along with the air in the internet bubble, it has been warming up again as the economy tightens labor shortage. ਕਹਿੰਦੇ ਕਿ ਜਿਹੜੀ ਇੰਟੈਂਸਿਟੀ ਦਾ ਮਤਲਬ ਹੁੰਦਾ ਜੀ ਸਟਰੈਂਥ ਆਫ ਦਾ ਵਾਰਫੇਅਰ ਵਾਰ ਦੀ ਇੰਨੀ ਕੁ ਸਟਰੈਂਥ ਹੋਊਗੀ ਸਬਸੀਕੁਐਂਟਲੀ ਸਟਾਪ ਹੋ ਜੂਗੀ ਸਬਸਾਈਡਡ ਹੋ ਗਈ ਸਟਾਪ ਕਰਨਾ ਅਲੋਂਗ ਵਿਦ ਦਾ 에ਅਰ ਇਟ ਹੈਜ਼ ਬੀਨ ਵਾਰਮਿੰਗ ਅਪ ਅਗੇਨ ਉਹ ਦੁਬਾਰਾ ਵਾਰਮ ਅਪ ਹੋਊਗੀ ਅਗੇਨ ਐਜ਼ ਦਾ ਇਕਨੋਮੀ ਟਾਈਟਨ ਜਿਵੇਂ ਇਕਨੋਮੀ ਘਟੂਗੀ ਟਾਈਟ ਹੋਊਗੀ ਆਪਣੀ ਲੇਬਰ ਕੀ ਹੋਊਗੀ ਜੀ ਛੋਟੀ ਹੁੰਦੀ ਜਾਊਗੀ ਲੇਬਰ ਦੀ ਸ਼ਾਰਟੇਜ ਪੈਂਦੀ ਜਾਊਗੀ ਕਿਉਂਕਿ ਆਪਣੀ ਇਕਨੋਮੀ ਟਾਈਟਨ ਜਾਊਗੀ For example, are the reasons government has laid out the welcome mat for immigrants from the new Europe? ਕਿ ਤਾਂ ਕਰਕੇ ਗਵਰਨਮੈਂਟ ਨੇ ਮਨਾ ਕਰਤਾ ਕਿਹੜੇ ਇਮੀਗ੍ਰੈਂਟਸ ਨੂੰ ਜਿਹੜੇ ਯੂਰਪ ਤੋਂ ਆਏ ਸੀ ਇੱਥੇ ਆਪਾਂ ਨੂੰ ਇਮੀਗ੍ਰੈਂਟਸ ਗਿਵਨ ਹੈ ਜੀ ਉਧਰ ਆਪਾਂ ਨੂੰ ਕੀ ਗਿਵਨ ਹੈ ਫੋਰਨ EMPLOYEES ਕਲੀਅਰ ਹੈ ਬੱਚੇ ਸਾਰਿਆਂ ਨੂੰ ਇਮੀਗ੍ਰੈਂਟਸ ਫੋਰਨ EMPLOYEES ਹੋ ਗਏ ਬੱਚੇ ਕਲੀਅਰ ਹੈ ਕਿ ਇਹਦਾ ਆਨਸਰ ਕਿੱਦਾਂ ਆਇਆ Yes, ma'am. ओके जी देखो जी फिर नेक्स्ट 20 क्वेश्चन देखो बच्चे the collapse of Aaron is caused totally by an unfortunate incident instead of company's management mistake ਕਿ ਜਿਹੜੀ ਐਰਨ ਕੰਪਨੀ ਦਾ ਕੋਲੈਪਸ ਹੋਇਆ ਸੀ ਡਿੱਗੀ ਸੀ ਉਹ ਕਾਹਦੇ ਕਰਕੇ ਖਤਮ ਹੋਈ ਸੀ ਉਹ ਇਹ ਕਹਿੰਦੇ ਵੀ ਉਹ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਵੀ ਕੁਦਰਤੀ ਤੌਰ ਤੇ ਹੋ ਗਿਆ ਕੁਛ ਨਾ ਕਿ ਉਹਦੇ ਵਿੱਚ ਕੋਈ ਮੈਨੇਜਮੈਂਟ ਦੀ ਗਲਤੀ ਸੀ ਇਹਦਾ ਆਨਸਰ ਨੋ ਹੈ ਹੋ ਸਕਦਾ ਮੈਨੇਜਮੈਂਟ ਦੀ ਗਲਤੀ ਹੋਵੇ ਜਾਂ ਹੋ ਸਕਦਾ ਉਹ ਡਿੱਗੀ ਨਾ ਹੋਵੇ ਦੇਖੋ ਜੀ ਆਪਾਂ ਨੋ ਕਿਉਂ ਆਇਆ ਆ ਲਓ ਜੀ ਬੀ ਪੈਰਾਗ੍ਰਾਫ
20 ਸ਼ੁਰੂ ਹੁੰਦਾ ਜੀ ਬਟ ਕੰਪਨੀ But companies don't just create, they execute and complete the coordinates. The efforts of many people and the organization that are most successful at that task are the one where the system is the star. ਕਹਿੰਦੇ ਕੰਪਨੀਆਂ ਹੁੰਦੀਆਂ ਨੇ ਜਿਹੜੀਆਂ ਕ੍ਰੀਏਟ ਕਰਦੀਆਂ ਨੇ ਸਾਰਾ ਕੁਝ ਕਿਉਂਕਿ ਕੰਪਨੀਆਂ ਦੇ ਵਿੱਚ ਹੀ ਸਾਰਾ ਮੈਨੇਜ ਹੁੰਦਾ ਕੰਮ ਐਗਜ਼ੀਕਿਊਟ ਕਰਨਾ ਹਨਾ ਟਾਸਕ ਨੂੰ ਕਿ ਕਿਵੇਂ ਐਗਜ਼ੀਕਿਊਟ ਹੋਊਗਾ ਕਿਵੇਂ ਕੰਪਲੀਟ ਹੋਊਗਾ ਕਿੱਦਾਂ ਦੇ ਐਫਰਟ ਵਗੈਰਾ ਹੋਣਗੇ ਉਧਰ ਕਿਹਾ ਸੀ ਕਿ ਕੰਪਨੀ ਦਾ ਕੋਈ ਹਿੱਸਾ ਨਹੀਂ ਸੀ ਇਹਦੇ ਵਿੱਚ ਬਟ ਗੱਲ ਕੀ ਸੀਗਾ ਕਿ ਅਨਫੋਰਚੂਨੇਟ ਦਾ ਇਨਸੀਡੈਂਟ ਹੋ ਗਿਆ ਸੀ ਕੁਦਰਤੀ ਤੌਰ ਤੇ ਹੋ ਗਿਆ ਸੀ ਇੱਧਰ ਇਹਨਾਂ ਨੇ ਦੱਸਤਾ ਕਿ ਨਹੀਂ ਪੂਰਾ ਕੰਪਨੀ ਦਾ ਹੀ ਹਿੱਸਾ ਸੀ ਕਿਉਂਕਿ ਜੇ ਕੰਪਨੀ ਨੇ ਐਗਜ਼ੀਕਿਊਟ ਕੀਤਾ ਉਹਨੇ ਕੰਪਲੀਟ ਕੀਤਾ ਉਹਨੇ ਕੋਆਰਡੀਨੇਟ ਕੀਤਾ ਸਾਰਾ ਕੁਝ ਕੰਪਨੀ ਨੇ ਕੀਤਾ ਤਾਂ ਹੀ ਉਹ ਕੋਲੈਪਸ ਹੋਈ ਕਲੀਅਰ ਹੈ ਬੱਚੇ ਕਿ ਨੋ ਕਿਉਂ ਆਇਆ ਹਾਫ ਇਨਫੋਰਮੇਸ਼ਨ ਗਲਤ ਹੈ ਹਾਫ ਸਹੀ ਆ ਕਿ ਉਹ ਕੋਲੈਪਸ ਹੋਈ ਸੀ ਬਟ ਹੋਈ ਕਿਵੇਂ ਸੀਗੀ ਕੱਲਾ ਅਨਫੋਰਚੂਨੇਟ ਇਨਸੀਡੈਂਟ ਨਹੀਂ ਕੰਪਨੀ ਦੀ ਵੀ ਉਨੀ ਹੀ ਮਿਸਟੇਕ ਸੀ ਆਨਸਰ ਕਲੀਅਰ ਹੈ ਜੀ ਕਿ ਨੋ ਕਿੱਦਾਂ ਆਇਆ ਯੈਸ ਮੈਮ एवरीवन Yes, ma'am. okay जी 21st देखो जी football clubs that focus making stars in the setting are better than simply collecting stars ਕਿ ਜਿਹੜੇ ਫੁੱਟਬਾਲ ਕਲੱਬ ਨੇ ਉਹਨਾਂ ਨੂੰ ਕਾਤੇ ਫੋਕਸ ਕਰਨਾ ਚਾਹੀਦਾ ਸਟਾਰਸ ਨੂੰ ਬਣਾਉਣ ਤੇ ਰੈਦਰ ਦੈਨ ਕਿ ਵਧੀਆ ਸਟਾਰਸ ਨੂੰ ਇਕੱਠੇ ਕਰਨ ਤੇ ਯੈਸ ਕਿ ਹਾਂ ਉਹਨਾਂ ਨੂੰ ਸਟਾਰਸ ਬਣਾਉਣੇ ਚਾਹੀਦੇ ਆ ਦੇਖੋ ਜੀ 21 ਐਫ ਪੈਰਾਗ੍ਰਾਫ ਦੇ ਵਿੱਚ ਆ ਜਾਓ ਬੱਚੇ ਸੋ ਦਾ ਕਲੱਬ So the club that can afford more of them than anyone else will win. ਜਿਹੜੇ ਕਲੱਬ ਕੋਲੇ ਸਾਰਿਆਂ ਨਾਲੋਂ ਜ਼ਿਆਦਾ ਹੋਊਗਾ ਦੂਜਿਆਂ ਨਾਲੋਂ ਉਹੀ ਜਿੱਤੂਗਾ but the performance of Arsenal and Manchester United on one hand and Chelsea and Real Madrid on the other ਦੋਨਾਂ ਦੀ ਟੱਕਰ ਸੀ ਮੰਨ ਲਓ ਤੁਸੀਂ ਇੱਕ ਐਸਟੀਮੇਟ ਲਾ ਲਓ ਕਿ ਦੋਨਾਂ ਦੀ ਏਦਾਂ ਟੱਕਰ ਸੀ prove that it's not easy as that ਉਹਨਾਂ ਨੇ ਪ੍ਰੂਵ ਕਰਤਾ ਕਿ ਇੰਨਾ ਸੌਖਾ ਨਹੀਂ ਹੈਗਾ ਜਿੰਨਾ ਦਿਖ ਰਿਹਾ ਹੈਗਾ while Tesla and Real have the funds to compulsive stars. As with Juan's Western Baron, they are less successful than Arsenal and United, which like Liverpool before them and have put much more emphasis on developing. ਪਹਿਲੇ ਦੇ ਵਿੱਚ ਉਹਨਾਂ ਨੇ ਕੀ ਕਿਹਾ ਕਿ ਉਹਨਾਂ ਕੋਲ ਫੰਡ ਸੀਗੇ ਸਟਾਰਸ ਨੂੰ ਕਲੈਕਟ ਕਰਨ ਦੇ ਇੱਕ ਕੰਪਨੀ ਦਾ ਉਹਨਾਂ ਨੇ ਦੱਸਤਾ ਕਿ ਟੈਸਲਾ ਐਂਡ ਰੀਅਲ ਦੇ ਕੋਲੇ ਕੀ ਸੀਗੇ ਫੰਡ ਸੀਗੇ ਜਿਹੜੇ ਕਲੈਕਟ ਕਰਦੇ ਸੀ ਬਟ ਦੂਜੇ ਕੀ ਕਰਨ ਉਹ ਬਟ ਹੋ ਗਈ ਸੀਗੀ ਲੈਸ ਸਕਸੈਸਫੁਲ ਸੀਗੇ ਆਪਣਾ ਨੈਕਸਟ ਲਾਈਨ ਦੇ ਵਿੱਚ ਦਿੱਤਾ ਕਿ ਜਿਹੜੇ ਕਲੈਕਟ ਕਰਦੇ ਉਹ ਥੋੜੇ ਲੈਸ ਸਕਸੈਸਫੁਲ ਹੁੰਦੇ ਆ ਆਰਸੇਨਲ ਦੇ ਨਾਲੋਂ ਤੇ ਫਿਰ ਉਹ ਦੂਸਰੇ ਕੀ ਕਰਦੇ ਸੀਗੇ ਉਹ ਜ਼ਿਆਦਾ ਐਫਰਟ ਕਾਰ ਚ ਪਾਉਂਦੇ ਸੀ ਜੀ more emphasis on developing a setting within which stars in the making can flourish ਕਿ ਉਹ ਕਾਤੇ emphasis ਕਰਨ special importance ਕਾਨੂੰ ਦੇਣ ਦੀ develop ਕਰਨ emphasis on developing a setting within which stars is making can flourish ਕਿ ਉਹ ਜ਼ਿਆਦਾ emphasis ਜ਼ਿਆਦਾ focus stars ਨੂੰ ਬਣਾਉਣ ਤੇ ਕਰਨ ਜਿਹੜੇ ਕੀ ਹੋਣਗੇ flourish ਹੋਣਗੇ flourish ਦਾ ਮਤਲਬ ਹੈ ਕਿ ਇੱਥੇ to be strong and healthy ਜਿਹੜੇ ਜ਼ਿਆਦਾ ਸਟਰੋਂਗ ਹੋਣਗੇ ਉਹਨਾਂ ਤੇ ਇਹਨਾਂ ਨੂੰ ਫੋਕਸ ਕਰਨਾ ਚਾਹੀਦਾ ਕੁਐਸਚਨ ਦੇ ਵਿੱਚ ਵੀ ਇਹੀ ਸੀ ਕਿ ਹਾਂ ਉਹਨਾਂ ਨੂੰ ਸਟਾਰਸ ਬਣਾਉਣੇ ਚਾਹੀਦੇ ਰੈਦਰ ਦੈਨ ਕਲੈਕਟ ਕਰਨ ਦੇ ਨਾਲ ਕਲੀਅਰ ਹੈ ਬੱਚੇ ਆਨਸਰ ਕੀ ਯੈਸ ਕਿੱਦਾਂ ਆਇਆ Yes, ma'am. Yes, ma'am. ਓਕੇ ਜੀ ਦੇਖੋ ਜੀ ਫਿਰ 22 An investigation carried out on 1000 participants of a survey by Harvard Business Review ਇਨਵੈਸਟੀਗੇਸ਼ਨ ਹੋਈ ਆ ਕਿਹਦੇ ਉੱਤੇ ਹੋਈ ਆ ਜੀ 1000 ਐਨਾਲਿਸਟ ਦੇ ਉੱਪਰ ਜਿਨ੍ਹਾਂ ਨੇ ਕਾਹਦੇ ਵਿੱਚ ਪਾਰਟਿਸਿਪੇਟ ਕੀਤਾ ਸੀਗਾ ਸਰਵੇ ਦੇ ਵਿੱਚ ਜਿਹੜਾ ਹਾਰਵਰਡ ਬਿਜ਼ਨਸ ਰਿਵਿਊ ਕੰਪਨੀ ਦੁਆਰਾ ਕੱਢਿਆ ਗਿਆ ਐਨਾਲਿਸਟ ਲੱਭਣਾ ਜੀ ਆਪਾਂ ਕਿ 1000 ਐਨਾਲਿਸਟ ਪਾਰਟਿਸਿਪੈਂਟਸ ਦੇ ਉੱਪਰ ਸਰਵੇ ਹੋਇਆ ਸੀ ਦੇਖੋ ਜੀ ਆਪਣਾ 22 ਆਨਸਰ ਮੈਮ ਪੈਰਾਗ੍ਰਾਫ ਬੀ ਹੈ ਹਾਂਜੀ ਪੈਰਾਗ੍ਰਾਫ ਬੀ ਦੇ ਵਿੱਚ ਗਿਵਨ ਹੈ ਇਹ ਤਾਂ ਬੱਚੇ ਸੌਖਾ ਸੀ ਤੁਸੀਂ ਜਿਹਦੇ ਵਿੱਚ ਨੰਬਰਿੰਗ ਵਗੈਰਾ ਹੁੰਦੀ ਹੈ ਨਾ ਉਹਨੂੰ ਨੰਬਰ ਦੇ ਨਾਲ ਹੀ ਲੱਭਿਆ ਕਰੋ Yes, ma'am. ਕਲੀਅਰ ਹੈ ਜੀ ਆ ਦੇਖੋ ਜੀ ਇਨ ਦੀ ਸਟੱਡੀ ਆਫ ਕੈਰੀਅਰ ਆਫ 1000 ਸਟਾਕ ਸਟਾਰ ਐਨਾਲਿਸਿਸ 1000 ਸਟਾਕ ਸਟਾਰ ਐਨਾਲਿਸਟ
ਉਹਨਾਂ ਦੇ ਉੱਪਰ ਇੱਕ ਅੱਗੇ ਲਿਖਿਆ ਹੋਇਆ ਇਨ ਵਿੱਚ ਰਿਸਰਚਰਸ ਆਫ 1990 ਇਹਨਾਂ ਦੇ ਉੱਪਰ ਰਿਸਰਚ ਹੋਈ ਸੀ ਜਿਹੜੀ ਕੰਪਨੀ ਦਾ ਨਾਮ ਹੈ ਕਿ ਉਹਨੇ 3 ਚੀਜ਼ਾਂ ਲੱਭੀਆਂ ਰਿਸਰਚ ਦਾ ਆਪਾਂ ਨੇ ਲੈਣਾ ਦੇਣਾ ਕਾਹਦੇ ਵਿੱਚ ਆਪਾਂ ਨੇ ਸਿਰਫ ਇੰਨਾ ਪੁੱਛਿਆ ਕਿ ਰਿਸਰਚ ਹੋਈ ਕਾਹਦੇ ਸੀ ਐਨਾਲਿਸਟਸ ਦੇ ਉੱਪਰ ਹੋਈ ਸੀ ਕਲੀਅਰ ਹੈ ਜੀ 1000 ਐਨਾਲਿਸਟਸ ਦੇ ਉੱਪਰ ਕਲੀਅਰ ਹੈ ਬੱਚੇ ਸਾਰਿਆਂ ਨੂੰ ਆਨਸਰ ਕੀ ਐਨਾਲਿਸਟ ਕਿੱਦਾਂ ਆਇਆ Yes, ma'am. ਸਟਾਰ ਸਟਾਕ ਐਨਾਲਿਸਟ ਉਧਰ ਪਾਰਟਿਸਪੈਂਟ ਦੇ ਤਾਂ ਕਿਉਂਕਿ ਆਪਾਂ ਇਹਦੇ ਵਿੱਚ ਸਾਰੇ ਪਾਰਟਿਸਪੈਂਟਸ ਦੀ ਗੱਲ ਕਰ ਰਹੇ ਹਾਂ ਸਟਾਰ ਦੇ ਵਗੈਰਾ ਦੀ ਸਟਾਰਟਿੰਗ ਪੈਰਾਗ੍ਰਾਫ ਹੀ ਆਪਣਾ ਇਹ ਆ ਵੀ ਹੈਵ ਸਟਾਰ ਪਰਫਾਰਮਰ ਤਾਂ ਸਟਾਰ ਸਟਾਕ ਤਾਂ ਆ ਹੀ ਨਹੀਂ ਸਕਦਾ ਸੀ ਕਿਉਂਕਿ ਉਧਰ ਪਾਰਟਿਸਪੈਂਟ ਸੀ ਉਹਦਾ ਗਿਵਨ ਸੀਗਾ ਤਾਂ ਆਨਸਰ ਕੀ ਆਉਣਾ ਸੀ ਜੀ ਐਨਾਲਿਸਟ ਕਲੀਅਰ ਹੈ ਬੱਚੇ ਸਾਰਿਆਂ ਨੂੰ Yes, ma'am. ਓਕੇ ਜੀ ਆ ਜਾਓ ਜੀ 26 ਦੇ 26 ਦਾ answer ਸੀ ਜੀ rivals. Secondly, they faced rejections or refused from those dash within the team. ਕਿ ਦੂਜੇ ਨੰਬਰ ਤੇ ਉਹ ਕੀ ਫੇਸ ਕਰਦੇ ਆ ਰਿਜੈਕਸ਼ਨ ਫੇਸ ਕਰਦੇ ਆ ਕਿ ਤੇ ਰਿਫਿਊਜ਼ ਕਰ ਦਿੱਤੇ ਜਾਂਦੇ ਆ ਟੀਮ ਦੇ ਵਿੱਚੋਂ ਕੌਣ from those rivals. ਆਪਣਾ rivals ਆਨਸਰ ਹੈ ਜੀ ਦੇਖੋ ਜੀ 26 ਦਿੱਤੇ ਗਏ ਹਨ ਮੈਮ ਸੀ ਪੈਰਾਗ੍ਰਾਫ ਹਾਂਜੀ ਸੀ ਪੈਰਾਗ੍ਰਾਫ ਦੇ ਵਿੱਚ ਗਿਵਨ ਹੈ ਜੀ देखो जी so they moved upping their salary as they did 36% moved on within 3 years first even for Wall Street second उधर भी secondly given सी इधर भी second group performance suffered as a result of tension and resentment by rivals within the team given ਆਪਾਂ ਨੂੰ ਇਹਦੇ ਦੁਆਰਾ ਕਿਹੜੇ ਰਿਸੈਂਟਮੈਂਟਸ ਫੇਸ ਕਰਦੇ ਸੀ ਉਧਰ ਆਪਾਂ ਨੂੰ ਕਿਸੇ ਰਿਜੈਕਸ਼ਨ ਸੀਗਾ ਇਧਰ ਰਿਜੈਕਸ਼ਨ ਤਾਂ ਆਪਾਂ ਨੂੰ ਰਿਸੈਂਟਮੈਂਟ ਦੇਤਾ ਕਿ ਉਹਨਾਂ ਨੂੰ ਨਾਰਾਜ਼ਗੀ ਓਬਵੀਅਸਲੀ ਜਿਹੜਾ ਬੰਦਾ ਰਿਜੈਕਟ ਹੋ ਜਾਂਦਾ ਉਹਨੂੰ ਨਾਰਾਜ਼ਗੀ ਹੁੰਦੀ ਹੈ ਕਿਸੇ ਵੀ ਚੀਜ਼ ਤੋਂ ਰਿਜੈਕਟ ਹੁੰਦਾ ਹੋਵੇ ਇਹ ਨੈਚੁਰਲ ਹਿਊਮਨ ਦਾ ਨੇਚਰ ਹੈਗਾ ਦੂਜਾ ਸੀਗਾ ਜੀ ਰਿਸੈਂਟਮੈਂਟ ਬਾਈ ਰਾਈਵਲਸ ਯਾਨੀ ਕਿ ਉਹਨਾਂ ਦੇ ਓਪੋਨੈਂਟ ਦੁਆਰਾ ਉਹਨਾਂ ਨੂੰ ਰਿਸੈਂਟਮੈਂਟ ਉਹਨਾਂ ਨੂੰ ਓਪੋਨੈਂਟ ਦੁਆਰਾ ਨਾਰਾਜ਼ਗੀ ਮਿਲਦੀ ਹੈ ਰਾਈਵਲਸ ਦਾ ਇੱਥੇ ਮਤਲਬ ਹੈ ਜੀ ਉਹਨਾਂ ਦੇ ਓਪੋਨੈਂਟ ਕੁਇਟ ਤਾਂ ਆਪਣਾ ਆਨਸਰ ਕੀ ਆ ਗਿਆ ਜੀ ਰਾਈਵਲਸ ਕਲੀਅਰ ਹੈ ਬੱਚੇ ਸੈਕਿੰਡ ਗਰੁੱਪ ਦੇ ਵਿੱਚ ਕਿਹੜੀ ਚੀਜ਼ ਸੀਗੀ ਰਾਈਵਲਸ Yes, within ma'am. the team ਆ ਜਾਓ ਜੀ Ma'am, ਫਿਰ 23 ਕਰ ਦੋ ਕਿਹੜਾ ਬੱਚੇ 23 ਹਾਂਜੀ 23 ਦੇਖ ਲਓ ਜੀ 23 ਦਾ ਬੱਚੇ ਆਨਸਰ ਹੈ ਸਟਾਰ ਪਰਫਾਰਮਰ ਸਟਾਰ ਮੈਮ ਪੈਰਾਗ੍ਰਾਫ ਬੀ ਦੇ ਵਿੱਚ ਹਾਂਜੀ ਰਿਵਿਊ ਫਾਈਂਡ ਅ ਕੰਪਨੀ ਹਾਇਰ ਅ ਡੈਸ਼ ਐਜ਼ ਨੈਗੇਟਿਵ ਇਫੈਕਟ ਕਿ ਉਹਨਾਂ ਨੇ ਕੀ ਫਾਈਂਡ ਆਊਟ ਕੀਤਾ ਸੀ ਸਟਾਰ ਪਰਫਾਰਮਰ ਦੇਖੋ ਬੱਚੇ ਸਟਾਰ ਪਰਫਾਰਮਰ ਦਾ ਆਪਣਾ ਆਨਸਰ ਹੈ ਜੀ ਪੈਰਾਗ੍ਰਾਫ ਦੇ ਵਿੱਚ ਉੱਥੇ ਹੈ ਬੱਚੇ ਬਿਲਕੁਲ ਲਾਸਟ ਤੇ ਉਹੀ ਇਹਦੇ ਵਿੱਚ ਵੀ ਸਿਨੋਨਿਮ ਯੂਜ਼ ਕੀਤੇ ਹੋਏ ਆ the researchers found when a company recruited ਇੱਧਰ recruited ਦੇਤਾ ਜੀ ਉੱਧਰ ਦੇਤਾ ਆਪਾਂ ਨੂੰ hire a star performer clear ਹੈ ਬੱਚੇ ਆਪਾਂ ਨੂੰ ਲਿਖਿਆ ਹੋਇਆ ਸੀ ਇਸ ਲਈ ਆਪਾਂ ਕੀ ਲਿਖਣਾ ਸੀ ਕੱਲਾ star performer Yes, ma'am. clear ਹੋ ਗਿਆ ਬੱਚੇ Yes, ma'am. ਓਕੇ ਆ ਜਾਓ ਜੀ ਫਿਰ ਥਰਡ ਪੈਰਾਗ੍ਰਾਫ ਦੇ ਵਿੱਚ ਮੈਮਰੀ ਡੀਕੋਡਿੰਗ ਦੇਖੋ ਜੀ ਥਰਡ ਪੈਸੇਜ थर्ड दे डाउट भेज दो बच्चे मेमोरी डिकोडिंग और किसी ने कोई डाउट होवे जी गगन तो अलावा किसी और का कोई डाउट होवे बच्चे ओके देखो जी 29 क्वेश्चन 29 क्वेश्चन ਦੇ ਵਿੱਚ ਉਦਾਂ ਹੀ ਨੇ ਆਪਣੇ ਪਹਿਲੇ ਕੁਐਸਚਨ ਨੂੰ ਕੀ ਪੈਰਾਗ੍ਰਾਫ ਦੇ ਵਿੱਚੋਂ ਦੇਖ ਕੇ ਲਿਖਣੇ ਸੀ 29 question is a demonstrative example of extraordinary person did an unusual recalling game
ਇਹ ਐਗਜ਼ਾਮਪਲ ਦਰਸਾਈ ਗਈ ਆ ਜਿਹਦੇ ਵਿੱਚ ਜਿਹੜਾ ਐਕਸਟਰਾਆਰਡੀਨਰੀ ਪਰਸਨ ਉਹ ਕੀ ਕਰਦਾਗਾ ਅਨਯੂਜ਼ੁਅਲ ਰੀਕਾਲਿੰਗ ਗੇਮ ਖੇਡਦਾ ਹੋਊਗਾ ਜਾਂ ਯੂਜ਼ ਕਰਦਾ ਹੋਊਗਾ ਜੋ ਵੀ ਆ ਦੇਖਦੇ ਆ ਜੀ। ਸੀ ਪੈਰਾਗ੍ਰਾਫ ਦੇ ਵਿੱਚ ਗਿਵਨ ਹੈ ਜੀ ਆਪਾਂ ਨੂੰ 29th ਆ ਜਾਓ ਬੱਚੇ ਸੀ ਪੈਰਾਗ੍ਰਾਫ ਦੇ ਵਿੱਚ ਉੱਪਰ ਉਹਦਾ ਨਾਮ ਗਿਵਨ ਆ 23rd year old cognitive science graduate student with a shoulder length mop of curly hair is a grand master of brain storage ਕਿ ਉਹਦੇ ਕੋਲ ਸਟੋਰ ਬ੍ਰੇਨ ਦੇ ਵਿੱਚ ਨਾ ਕਾਫੀ ਕੁਝ ਉਹਦੇ ਕੋਲ ਸਟੋਰ ਕਰਨ ਨੂੰ ਬ੍ਰੇਨ ਬਹੁਤ ਵੱਡਾ ਕਿ ਉਹਦੇ ਵਿੱਚ ਚੀਜ਼ਾਂ ਉਹ ਈਜ਼ੀਲੀ ਸਟੋਰ ਕਰ ਸਕਦਾ ਉਦੋਂ ਪਹਿਲਾਂ ਉਹਦੀ ਜਸਟ ਪਰਸਨੈਲਿਟੀ ਦੱਸੀ ਹੈ ਕਿ ਉਹ ਏਦਾਂ ਏਦਾਂ ਨਾਲ ਦੇਖਦਾ he can memorize the order of 10 decks of playing a card is in less than an hour or one deck of card in less than a minute ਕਿ ਉਹ 10 ਡੈਕ ਦੇ ਆਰਡਰ ਯਾਦ ਕਰ ਲੈਂਦਾ ਗਾ ਕਿੰਨੇ ਮਿੰਟ ਦੇ ਵਿੱਚ ਜੀ 10 ਡੈਕ ਦੇ ਆਰਡਰ ਯਾਦ ਕਰਦਾ ਗਾ ਉਹ ਲੈਸ ਦੈਨ ਆ ਆਰ 1 ਘੰਟੇ ਤੋਂ ਵੀ ਘੱਟ ਟਾਈਮ ਦੇ ਵਿੱਚ ਉਹਨਾਂ ਨੂੰ ਯਾਦ ਕਰ ਲੈਂਦਾ ਤੇ ਇੱਕ ਕਾਰਡ ਦੇ ਸਾਰੇ ਆਰਡਰ ਤੋਂ 1 ਮਿੰਟ ਦੇ ਵਿੱਚ ਯਾਦ ਕਰ ਲੈਂਦਾ ਇੱਧਰ ਆਪਾਂ ਨੂੰ ਜਸਟ ਗੇਮ ਦੇਤੀ ਉਧਰ ਆਪਾਂ ਨੂੰ ਦੱਸਤਾ ਅਨਯੂਜ਼ੁਅਲ ਰੀਕਾਲਿੰਗ ਗੇਮ ਰੀਕਾਲਿੰਗ ਦੇ ਵਾਰ-ਵਾਰ ਜਿੱਦਾਂ ਆਪਾਂ ਰੀਕਾਲ ਕਰਦੇ ਨਾ ਦੁਬਾਰਾ ਯਾਦ ਰੱਖਣਾ ਆਪਾਂ ਕਹਿੰਦੇ ਆਈ ਵਿਵਡਲੀ ਰਿਮੈਂਬਰ ਆਈ ਵਿਵਡਲੀ ਰੀਕਾਲ ਦਾ ਟਾਈਮ ਤਾਂ ਇਧਰ ਉਹ ਗੇਮ ਦਾ ਨਾਮ ਦਿੱਤਾ ਕਿ ਇਦਾਂ ਰੀਕਾਲ ਕਰਦਾ ਇਦਾਂ ਯਾਦ ਰੱਖਦਾ ਕਿਉਂ ਰੱਖਦਾ ਕਿਉਂਕਿ ਉਹਦੀ ਬ੍ਰੇਨ ਦੀ ਸਟੋਰੇਜ ਜ਼ਿਆਦਾ ਆਪਾਂ ਤਾਂ ਜਸਟ ਇਹ ਦੇਖਣਾ ਸੀ ਕਿ ਕਿਹੜੇ ਪੈਰਾਗ੍ਰਾਫ ਦੇ ਵਿੱਚ ਇਹਦੀ ਐਗਜ਼ਾਮਪਲ ਦਰਸਾਈ ਗਈ ਆ ਇਹਦੀ ਐਗਜ਼ਾਮਪਲ ਦਿੱਤੀ ਗਈ ਆ ਸੀ ਪੈਰਾਗ੍ਰਾਫ ਦੇ ਕਲੀਅਰ ਆ ਬੱਚੇ ਸਾਰਿਆਂ ਨੂੰ ਯੈਸ ਮੈਮ ਓਕੇ ਜੀ ਨੈਕਸਟ ਦੇਖੋ ਜੀ 38 ਦਾ ਆਨਸਰ ਸੀ ਜੀ ਡੀ according to world memory championship what activities need good memory ਕਿ ਇਸ ਚੈਂਪੀਅਨਸ਼ਿਪ ਦੇ ਅਕੋਰਡਿੰਗ ਗੁੱਡ ਮੈਮਰੀ ਨੂੰ ਕਿਹੜੀਆਂ ਐਕਟੀਵਿਟੀਜ਼ ਦੀ ਲੋੜ ਪੈਂਦੀ ਹੈ ਡੀ ਆਨਸਰ ਮੈਚ ਨੇਮ ਵਿਦ ਪਿਕਚਰ ਐਂਡ ਫੀਚਰਸ ਕਿ ਜਿਹੜੇ ਨਾਮ ਨੇ ਉਹ ਕਾਹਦੇ ਨਾਲ ਮੈਚ ਕਰਨੇ ਹੋਣੇ ਚਾਹੀਦੇ ਆ ਪਿਕਚਰਸ ਤੇ ਫੀਚਰਸ ਨਾਲ ਦੇਖੋ ਜੀ ਆਪਣਾ 38 ਆਨਸਰ ਇਹ ਪੈਰਾਗ੍ਰਾਫ ਦੇ ਵਿੱਚ ਆਨਸਰ ਹੈ ਜੀ 38 ਦਾ ਸ਼ੁਰੂ ਤੋਂ ਹੀ ਦੇਖ ਲੈਣਾ ਬੱਚੇ in timed trials contestants were challenged to look at and then recite a 2-page poem memorize rows of 40-digit number recall the names of 110 people after looking at their photographs and perform 7 other feats of extraordinary retention ਉਧਰ ਵੀ ਇਹੀ ਸੀ ਕਿ ਉਹਨਾਂ ਨੂੰ ਕੀ ਮੈਚ ਕਰਨਾ ਚਾਹੀਦਾ ਨਾਮ ਤੇ ਫੀਚਰਸ ਇੱਧਰ ਉਹਨਾਂ ਨੇ 110 ਲੋਕਾਂ ਦੇ ਉਹਨਾਂ ਨੂੰ ਨਾਮ ਦਿੱਤੇ ਰੀਕਾਲ ਕਰਨ ਲਈ ਯਾਦ ਕਰਨ ਲਈ ਤੇ ਉਹਨਾਂ ਦੇ ਫੋਟੋਗ੍ਰਾਫਸ ਦਿਖਾਈਆਂ ਤੇ ਹੋਰ ਐਕਸਟਰਾਆਰਡੀਨਰੀ ਟੈਂਸ਼ਨ ਮਤਲਬ ਹੋਰ ਫੀਚਰਸ ਦਿਖਾਈਆਂ ਅੱਗੇ ਉਹ ਟੈਸਟ ਦਿੱਤਾ ਕਿ ਕਿੱਥੇ ਕਦੋਂ ਹੋਇਆ ਸੀਗਾ ਕਿਹੜੀ ਜਗ੍ਹਾ ਦਾ ਸੀ ਵਰਲਡ ਮੈਮਰੀ ਚੈਂਪੀਅਨਸ਼ਿਪ ਉਧਰ ਆਪਾਂ ਨੂੰ ਇਹੀ ਪੁੱਛਿਆ ਸੀ ਕਿ ਵਰਲਡ ਮੈਮਰੀ ਚੈਂਪੀਅਨਸ਼ਿਪ ਦੇ ਅਕੋਰਡਿੰਗ ਆਪਾਂ ਨੂੰ ਕਿਹੜੀਆਂ ਗੁੱਡ ਚੀਜ਼ਾਂ ਦੀ ਲੋੜ ਹੈ ਕਿਹੜੀ ਐਕਟੀਵਿਟੀਜ਼ ਦੀ ਲੋੜ ਹੈ ਗੁੱਡ ਮੈਮਰੀ ਦੇ ਲਈ ਕਲੀਅਰ ਹੋ ਗਿਆ ਬੱਚੇ ਨਾਮ ਤੋਂ ਤੇ ਉਹਦੇ ਫੋਟੋਗ੍ਰਾਫਸ ਤੇ ਹੋਰ ਉਹਦੀਆਂ ਫੀਚਰਸ ਵਗੈਰਾ ਹੋ ਗਿਆ ਜੀ ਕਲੀਅਰ ਆਨਸਰ ਯੈਸ ਮੈਮ ਓਕੇ ਬੱਚੇ ਦੇਖੋ ਜੀ 32 ਐਂਡ 36 ਦੇ ਵਿੱਚ ਵੀ ਡਾਊਟ ਹੈ ਫਿਲ ਇਨ ਦਾ ਬਲੈਂਕਸ ਆ ਜਾਓ ਜੀ ਪਹਿਲਾਂ 32 ਦੇਖ ਲਈਏ ਫਿਰ ਆਪਾਂ 40 ਦੇਖਦੇ ਹਾਂ ਲਾਸਟ ਤੇ 32 ਦਾ ਆਨਸਰ ਆਉਂਦਾ ਸੀ ਸਪੈਸੀਫਿਕ ਪਰਸਨ A man called at cook in a pub spoke a string of odd birds when he held 7 of the spades. Spades card ਦੇ ਵਿੱਚ ਹੁੰਦੀ ਹੈ ਜੀ ਇੱਕ ਸ਼ਾਇਦ ਚਿੜੀ ਨੂੰ ਕਹਿੰਦੇ ਆ ਜਿੱਦਾਂ ਪੰਜਾਬੀ ਦੇ ਵਿੱਚ ਕਹਿੰਦੇ ਹੁੰਦੇ ਆ was remembered as he encoded it to a specific person and the card deck to the memory. Remember ਕੀ ਕਰਦਾ ਸੀ ਉਹ ਕੀ encode ਕਰਕੇ ਰੱਖਦਾ ਸੀਗਾ as a to a specific person. ਹੁਣ ਇੱਥੇ ਜੀ ਰਿਮੈਂਬਰ ਦਾ ਸਿਨੇਰੀਓ ਹੋਊਗਾ ਦੇਖਦਾ ਤੁਸੀਂ ਕਿੱਥੇ ਉਲਝ ਗਏ ਜੀ ਕਿਉਂਕਿ ਫਿਲ ਇਨ ਦਾ ਬਲੈਂਕ ਬੱਚੇ ਬਹੁਤ ਈਜ਼ੀ ਹੁੰਦੀਆਂ ਨੇ ਥੋੜਾ ਜਿਹਾ ਧਿਆਨ ਨਾਲ ਸਮਝ ਕੇ ਕਰਿਆ ਕਰੋ ਠੀਕ ਹੈ ਜੀ ਆਇਓ ਜੀ ਬਿਲਕੁਲ ਡੀ ਪੈਰਾਗ੍ਰਾਫ ਦੀ ਸਟਾਰਟਿੰਗ ਦੇ ਵਿੱਚ ਹੀ ਪਿਆਗਾ ਸਪੈਸੀਫਿਕ ਪਰਸਨ
ਫਰਸਟ ਲਾਈਨ ਦੇ ਵਿੱਚ ਦੇਖੋ ਜੀ, ਹਾਊ ਡਿਡ ਹੀ ਡੂ ਇਟ, ਉਹ ਸੋਚਦਾ ਕਿ ਏਦਾਂ ਕਿਵੇਂ ਕਰ ਲੈਂਦਾ। ਕੁਕ ਹੈਜ਼ ਆਲਰੇਡੀ ਮੈਮੋਰਾਈਜ਼ਡ ਆ ਗਿਆ ਜੀ, ਉਧਰ ਸੀਗਾ ਰਿਮੈਂਬਰਡ ਕਿ ਆਲਰੇਡੀ ਯਾਦ ਕਰਕੇ ਰੱਖਦਾ, ਰਿਮੈਂਬਰ ਮੈਮੋਰਾਈਜ਼ ਕਰਕੇ ਰੱਖਦਾ। ਅ ਸਪੈਸੀਫਿਕ ਪਰਸਨ, ਕੀ ਮੈਮੋਰਾਈਜ਼ ਕਰਕੇ ਰੱਖਦਾ, ਸਪੈਸੀਫਿਕ ਪਰਸਨ। ਕਲੀਅਰ ਹੈ ਬੱਚੇ, ਆਪਣਾ ਆਂਸਰ ਆਉਣਾ ਜੀ ਸਪੈਸੀਫਿਕ ਪਰਸਨ। verb and object that he associate with each other card in the deck, ਕਿ ਜਿਹੜਾ ਹਰੇਕ ਕਾਰਡ ਦੇ ਵਿੱਚ ਅਲੱਗ-ਅਲੱਗ ਹੁੰਦੇ ਨੇਗੇ, ਤਾਂ ਉਸ ਪਰਸਨ ਨੂੰ ਕਾਰਡ ਦੇ ਉੱਪਰ ਛਪਿਆ ਹੁੰਦਾ ਨਾ, ਅਲੱਗ-ਅਲੱਗ ਕਾਰਟੂਨ ਦੇ ਟਾਈਪ ਕਹਿ ਲਓ ਜਾਂ ਕੋਈ ਹੋਰ ਚੀਜ਼, ਸਾਰੇ ਕਾਰਡ ਅਲੱਗ-ਅਲੱਗ ਹੁੰਦੇ, ਤਾਂ ਉਹ ਕੀ ਕਰਦਾ ਹੁੰਦਾ, ਕਾਰਡ ਨੂੰ ਪਹਿਲਾਂ ਹੀ ਯਾਦ ਕਰਕੇ ਰੱਖਦਾ, ਉਸ ਹਰੇਕ ਕਾਰਡ ਦੀ ਇੱਕ ਸਪੈਸੀਫਿਕ ਚੀਜ਼ ਯਾਦ ਕਰਕੇ ਰੱਖਦਾ, ਜੇ ਕਹਿ ਲਓ ਤੇ ਪਰਸਨ ਛਪਿਆ ਉਹ ਤਾਂ ਸਪੈਸੀਫਿਕ ਪਰਸਨ ਯਾਦ ਕਰਕੇ ਰੱਖਦਾ। ਕਲੀਅਰ ਹੈ ਜੀ ਆਪਣਾ ਆਂਸਰ? Yes, ma'am. ਓਕੇ ਜੀ, 36 ਦਾ ਆਂਸਰ ਸੀਗਾ ਜੀ ਐਜੂਕੇਸ਼ਨ। ਦੇਖੋ ਜੀ 36 ਕੁਐਸਚਨ, which had been a major subject was in ancient education, ਕਿ ਜਿਹੜਾ ਮੇਜਰ ਸਬਜੈਕਟ ਸੀਗਾ ਕਾਦੇ ਵਿੱਚ ਸੀ, ਐਂਸ਼ੀਅਟ ਪੁਰਾਣੇ ਜ਼ਮਾਨੇ ਦੀ ਐਜੂਕੇਸ਼ਨ ਦੇ ਵਿੱਚ। ਦੇਖੋ ਬੱਚੇ 36 ਦਾ ਆਂਸਰ ਕਿੱਥੋਂ ਆਉਂਦਾ ਗਾ, ਇਹ ਪੈਰਾਗ੍ਰਾਫ ਦੇ ਬਿਲਕੁਲ ਲਾਸਟ ਤੇ ਹੈ ਜੀ। Before printed books ਤੋਂ ਪਹਿਲਾਂ the art of memory was considered a staple of classical education on a par with the grammar, logic and rhetoric। ਕਹਿੰਦੇ ਬੁੱਕਸ ਦੇ ਛਪਣ ਤੋਂ ਪਹਿਲਾਂ ਹੀ ਜਿਹੜੀ ਮੈਮਰੀ ਦੀ ਆਰਟ ਸੀ ਉਹਦੇ ਵਿੱਚ ਕਲਾਸਿਕਲ, ਉਧਰ ਦੇ ਤਾਂ ਐਂਸ਼ੀਅਟ, ਇੱਧਰ ਦੇ ਤਾਂ ਕਲਾਸਿਕਲ, ਦੋਨੇ ਐਸਾ ਮੀਨਿੰਗ ਯੂਜ਼ ਕੀਤੇ ਗਏ ਆ ਜੀ ਇੱਥੇ, ਕਿ ਕਲਾਸਿਕਲ ਕਾਹਦੀ ਸੀ, ਐਜੂਕੇਸ਼ਨ, ਉਧਰ ਸੀ ਐਂਸ਼ੀਅਟ एजुकेशन। क्लियर है बच्चे आंसर की एजुकेशन किवें आया? Yes, ma'am. ओके जी, 40 देखो जी फिर। 40 ਦਾ ਆਨਸਰ ਆਉਂਦਾ ਜੀ ਕੀ। क्वेश्चन की थी, what is the result of psychologist Elizabeth Valentine and John Building MRI scan experiment find out, ਕਿ ਉਹਨਾਂ ਦਾ ਜਿਹੜਾ MRI scan ਹੋਈ ਸੀ ਉਸ ਐਕਸਪੈਰੀਮੈਂਟ ਦਾ ਸਿੱਟਾ ਕੀ ਨਿਕਲਿਆ ਸੀ। The answer is there is some part in the brain coping with the visual and spatial memory, कि brain ਦਾ ਕੁਝ ਹਿੱਸਾ ਹੈ ਜਿਹੜਾ coping ਕਰਦਾ ਕਿਹਨੂੰ, visual ਤੇ spatial memory। ਦੇਖੋ ਜੀ ਆਪਣਾ 40 ਆਨਸਰ ਮਿਲਦਾ ਜੀ। ਆਜੋ ਜੀ ਪੀ ਪੈਰਾਗ੍ਰਾਫ ਦੇ ਵਿੱਚ ਗਿਵਨ ਹੈ ਜੀ 40 ਆਨਸਰ। When the researcher analyzed the brain scans, ਕਹਿੰਦੇ ਜਦੋਂ ਰਿਸਰਚਰ ਨੇ ਐਨਾਲਾਈਜ਼ ਕੀਤਾ ਜਿਹੜੇ ਬ੍ਰੇਨ ਦੇ ਸਕੈਨ ਹੋਏ ਸੀਗੇ, they found that the memory chunks were activating some brain regions, ਕਿ ਜਿਹੜੇ memory chunks ਨੇ ਉਹ ਬ੍ਰੇਨ ਦੇ ਕੁਝ ਹਿੱਸਿਆਂ ਨੂੰ ਐਕਟੀਵੇਟ ਕਰਦੇ ਆ, that were different from those the control subjects were using, ਜਿਹੜੇ ਵੱਖਰੇ ਨੇ, ਕਿ ਜਿਹੜੇ ਆਪਾਂ ਕੰਟਰੋਲ ਦੇ ਯੂਜ਼ ਕਰਦੇ ਉਹਦੇ ਨਾਲੋਂ ਵੱਖਰੇ ਨੇਗੇ। These regions which included the right posture hippocampus are known to be involved in visual memory and spatial navigation। ਸਿੱਧਾ ਸਿੱਧਾ ਦਿੱਤਾ ਹੋਇਆ ਬੱਚੇ ਕਿ ਵਿਜ਼ੂਅਲ ਮੈਮਰੀ ਦੇ ਸਪੈਸ਼ਲ ਨੈਵੀਗੇਸ਼ਨ ਦੇ ਵਿੱਚ ਪਛਾਣਿਆ ਗਿਆ ਸੀ ਉਹ, ਤਾਂ ਉਸ ਮੈਮਰੀ ਦੇ ਵਿੱਚ ਇੱਧਰ ਵੀ ਇਹੀ ਪੁੱਛਿਆ ਗਿਆ ਸੀ ਕਿ ਕੁਝ ਹਿੱਸੇ ਨੇ ਬ੍ਰੇਨ ਦੇ ਜਿਹੜੇ ਕਾਪੀ ਕਰ ਲੈਂਦੇ ਸੀ, ਕਿਹੜੇ ਹਿੱਸੇ ਨੇਗੇ, ਵਿਜ਼ੂਅਲ ਮੈਮਰੀ ਤੇ ਸਪੈਸ਼ਲ ਨੈਵੀਗੇਸ਼ਨ। ਕੁਐਸਚਨ ਦੇ ਵਿੱਚ ਵੀ ਪੋਸਟੀਰੀਅਰ ਕਰਨਾ ਹੁੰਦਾ ਬੱਚੇ, ਕਾਪੀ ਕਰਨਾ, ਜਿੱਦਾਂ ਪੋਸਟਰ ਤੋਂ ਦੇਖ ਕੇ ਬਣਾਉਣਾ ਹੁੰਦਾ ਉਹ ਉਸ ਹਿੱਸੇ ਤੋਂ, ਜਿਹੜਾ ਉਹਦਾ ਦੂਜਾ ਹਿੱਸਾ ਸੀ ਉਹਦੇ ਤੋਂ ਕਾਪੀ ਕਰਕੇ ਉਹ ਇਹਦੇ ਵਿੱਚ ਇਨਕਲੂਡ ਕਰ ਲੈਂਦੇ ਸੀਗੇ। ਕਲੀਅਰ ਹੈ ਜੀ ਆਨਸਰ ਕੀ ਹਾਂ ਉਹ ਇਨਵੋਲਵ ਕੀ ਕਰਦੇ ਸੀ ਵਿਜ਼ੂਅਲ ਮੈਮਰੀ ਐਂਡ ਸਪੈਸ਼ਲ ਨੈਵੀਗੇਸ਼ਨ ਦੇ ਵਿੱਚ। ਇਹ ਆਪਾਂ ਨੂੰ ਕੁਐਸਚਨ ਦੇ ਵਿੱਚ ਪੁੱਛਿਆ ਸੀ। ਹੋ ਗਿਆ ਜੀ ਸਾਰਾ ਸਵਾਲ। ਕਿਸੇ ਨੂੰ ਕੋਈ ਡਾਊਟ ਹੋਵੇ ਜੀ ਪੂਰੀ ਰੀਡਿੰਗ ਦੇ ਵਿੱਚ? नो मैम। ਐਨੀਵਨ? ਓਕੇ ਜੀ, ਓਕੇ ਜੀ, ਓਕੇ। ਬੱਚੇ ਇੱਕ ਆਪਾਂ ਨੇ ਥਰਡ ਪੈਸੇਜ ਵੀ ਦਿੱਤਾ ਸੀ ਹੋਮਵਰਕ ਦੇ ਲਈ, ਕੀਤਾ ਕਿਸੇ ਨੇ ਜੀ ਉਹ? ਆਪਣੇ ਪਿਛਲੇ ਟੈਸਟ ਦਾ ਸੀਗਾ। But do babies know, ਕਿ ਬੇਬੀਜ਼ ਕੀ ਜਾਣਦੇ ਨੇ? ਆਪਣਾ ਐਕਸਟੈਂਟ ਵਾਲੇ ਦਾ ਸੀਗਾ ਜੀ, ਕਿਸੇ ਨੇ ਕੀਤਾ ਹੋਵੇ ਬੱਚੇ? Yes or no? नो मैम। Yes, ma'am.
ਬਾਕੀਆਂ ਨੇ ਕਿਉਂ ਨਹੀਂ ਕੀਤਾ ਜੀ? ਸਿਰਫ ਇੱਕ ਬੱਚੇ ਨੇ ਯੈਸ ਕਿਹਾ। ਦੱਸੋ ਬੱਚੇ। ਓਕੇ ਜੀ, ਫਿਰ ਤੁਹਾਡਾ ਇਹੀ ਹੋਮਵਰਕ ਹੈ। ਵਟ ਡੂ ਬੇਬੀਜ਼ ਨੋ, ਤੁਸੀਂ ਇਹਨੂੰ ਘਰੋਂ ਕਰਕੇ ਲਿਆਓਗੇ ਇੱਕ ਵਾਰੀ, ਠੀਕ ਹੈ ਜੀ। ਯਸ ਮੈਮ। ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਤੁਸੀਂ ਇਹਨੂੰ ਕਿੱਦਾਂ ਸੋਲਵ ਕਰਨਾ, ਕੁਝ ਟਿਪਸ ਦੇ ਦਿੰਦੇ ਹਾਂ ਸੋਲਵ ਕਰਨ ਦੇ। ਦੇਖੋ ਬੱਚੇ, ਪਹਿਲਾਂ ਆਪਣੇ ਹੈਗੇ ਟਰੂ ਫਾਲਸ ਨੋਟ ਗਿਵਨ 27 to 32 ਤੱਕ। ਜਸਪ੍ਰੀਤ ਬੱਚੇ, ਉਹ ਪ੍ਰੈਕਟਿਸ ਦੇ ਲਈ ਆ, ਤਾਂ ਤੁਸੀਂ ਉਹਨੂੰ ਬਾਰ-ਬਾਰ ਪ੍ਰੈਕਟਿਸ ਕਰੋ ਜਿਹੜਾ ਕੁਐਸਚਨ ਤੁਹਾਡਾ ਗਲਤ ਜਾਂਦਾਗਾ, ਕਿਉਂਕਿ ਜੇ ਤੁਸੀਂ ਆਪਦੀਆਂ ਗਲਤੀਆਂ ਖੁਦ ਸੋਲਵ ਕਰੋਗੇ ਤਾਂ ਤੁਹਾਨੂੰ ਜ਼ਿਆਦਾ ਅੰਡਰਸਟੈਂਡਿੰਗ ਵਧੀਆ ਹੋਊਗੀ। ਕਲੀਅਰ ਹੈ ਜੀ? ਜੇ ਤੁਹਾਨੂੰ ਫੇਰ ਵੀ ਨਹੀਂ ਸਮਝ ਆਉਂਦਾ, ਥੋੜਾ ਬਹੁਤ ਇੰਟਰਨੈਟ ਦੀ ਹੈਲਪ ਲਓ, ਤੁਹਾਨੂੰ ਡਾਊਟ ਓਬਵੀਅਸਲੀ ਕਲੀਅਰ ਹੋਊਗਾ, ਕਿਉਂਕਿ ਤੁਸੀਂ ਕਿੰਨੇ ਟਾਈਮ ਤੋਂ ਰੀਡਿੰਗ ਕਰਦੇ ਹੋ, ਤਾਂ ਤੁਹਾਨੂੰ ਹੋਣਾ ਹੀ ਚਾਹੀਦਾਗਾ। ਜੇ ਫੇਰ ਵੀ ਨਹੀਂ ਹੁੰਦਾ, ਫਿਰ ਤੁਸੀਂ ਪੁੱਛ ਲਿਓ, ਠੀਕ ਹੈ ਜੀ? ਓਕੇ ਮੈਮ। ਓਕੇ ਜੀ, ਹੁਣ ਦੇਖੋ ਜੀ 27 to 32 ਆਪਣੇ ਹੈਗਾ ਜੀ ਟਰੂ ਫਾਲਸ ਨੋਟ ਗਿਵਨ। ਬਿਨਾਂ ਕੁਐਸਚਨ ਪੜ੍ਹੇ ਕਦੇ ਵੀ ਆਨਸਰ ਤੇ ਨਹੀਂ ਜਾਣਾ ਚਾਹੀਦਾ। ਕੁਐਸਚਨ ਰੀਡ ਕਰੋ। ਪਹਿਲਾਂ ਤੁਸੀਂ ਕੀ ਕਰੋਗੇ, 27 to 32 ਕੁਐਸਚਨ ਰੀਡ ਕਰੋਗੇ, ਇਹਦੇ ਵਿੱਚੋਂ ਕੀਵਰਡਸ ਅੰਡਰਲਾਈਨ ਕਰੋਗੇ। ਇੰਨੀ ਕੁ ਮੈਮਰੀ ਸ਼ਾਰਪ ਕਰ ਲਓ ਕਿ ਜਿਹੜੇ ਵੀ ਕੀਵਰਡ ਤੁਸੀਂ ਅੰਡਰਲਾਈਨ ਕਰੋ ਤੁਹਾਡੇ ਦਿਮਾਗ ਦੇ ਵਿੱਚ ਬੈਠ ਜਾਣ, ਤੁਹਾਨੂੰ ਯਾਦ ਰਹਿਣ ਕਿ ਆਹ ਕੀਵਰਡ ਸੀ। ਤਾਂ ਜਦੋਂ ਤੁਸੀਂ ਪੈਸੇਜ ਦੇ ਵਿੱਚ ਜਾਓਗੇ, ਸਟਾਰਟਿੰਗ ਤੋਂ ਸ਼ੁਰੂ ਕਰ ਦਿਓ। ਜਿੱਥੇ ਜਿੱਥੇ ਤੁਹਾਨੂੰ ਕੀਵਰਡ ਮਿਲਣਗੇ, ਚਾਹੇ ਇੱਕ ਕੀਵਰਡ 4 ਵਾਰੀ ਮਿਲੇ, ਚਾਹੇ 3 ਵਾਰੀ ਮਿਲੇ, ਤੁਸੀਂ ਉਹ ਕੀਵਰਡ ਅੰਡਰਲਾਈਨ ਕਰਨਾ ਹੀ ਕਰਨਾ ਹੈ, ਠੀਕ ਹੈ ਜੀ? ਚਾਹੇ 4 ਵਾਰੀ ਕਰੋ, ਚਾਹੇ 3 ਵਾਰੀ। ਜਦੋਂ ਸਾਰੇ ਕੀਵਰਡ ਅੰਡਰਲਾਈਨ ਹੋ ਗਏ 27 to 32 ਕੁਐਸਚਨ ਤੇ, ਆਫਟਰ ਦੈਟ ਤੁਸੀਂ ਕੁਐਸਚਨ ਦੁਬਾਰਾ ਪੜੋਗੇ। 27 ਰੀਡ ਕੀਤਾ, ਉਹਨੂੰ ਸਮਝ ਆ ਗਈ ਕੁਐਸਚਨ ਕੀ ਕਹਿ ਰਿਹਾ, ਫਿਰ ਤੁਸੀਂ ਜਿੱਥੇ ਉਹਦਾ ਕੀਵਰਡ ਅੰਡਰਲਾਈਨ ਕੀਤਾ ਸੀ ਉੱਥੇ ਜਾ ਕੇ ਉਹਨੂੰ ਲੱਭਿਆ ਕਿ ਉੱਥੇ ਕੀ ਲਿਖਿਆ। ਜੇ ਤਾਂ ਬਿਲਕੁਲ ਐਗਜ਼ੈਕਟ ਲਿਖਿਆ ਤਾਂ ਆਪਾਂ ਟਰੂ ਲਾਤਾ, ਜੇ ਉਹ ਨਹੀਂ ਐਗਜ਼ੈਕਟ ਲਿਖਿਆ, ਅੱਧਾ ਗਲਤ ਹੈ ਜਾਂ ਅੱਧਾ ਸਹੀ ਹੈ, ਫਿਰ ਆਪਾਂ ਫਾਲਸ ਲਾਤਾ, ਠੀਕ ਹੈ ਜੀ? ਕੰਟਰਾਡਿਕਟ ਕਰ ਗਈ ਆਪਣੀ ਇਨਫੋਰਮੇਸ਼ਨ। ਤੇ ਜੇ ਆਪਾਂ ਨੂੰ ਉਹ ਦਿੱਤਾ ਹੀ ਨਹੀਂ ਹੋਇਆ, ਤੁਹਾਨੂੰ ਕੀਵਰਡ ਵੀ ਨਹੀਂ ਲੱਭਿਆ ਤੇ ਆਨਸਰ, ਕਈ ਵਾਰੀ ਕੀਵਰਡ ਲੱਭ ਜਾਂਦਾ ਬਟ ਉਹ ਨਾਟ ਗਿਵਨ ਹੁੰਦਾ, ਤਾਂ ਉਹਦਾ ਮਤਲਬ ਕੀ ਹੁੰਦਾ ਕਿ ਉੱਥੇ ਸਿਰਫ ਉਹ ਵਰਡ ਦਿੱਤਾ ਹੋਇਆ ਸੀ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਹੋਈ ਸੀ, ਠੀਕ ਹੈ ਜੀ? ਤਾਂ ਉਹਨੂੰ ਨਾਟ ਗਿਵਨ ਲਾ ਦਿਓ। ਕਲੀਅਰ ਹੈ ਜੀ? ਕੀਵਰਡ ਅੰਡਰਲਾਈਨ ਕਰਕੇ ਹੀ ਕਰਨੇ ਆ ਤਾਂ ਕਿ ਤੁਹਾਡੀ ਸਪੀਡ ਵੀ ਬਣੇ ਤੇ ਟਾਈਮ ਵੀ ਮੈਨੇਜਮੈਂਟ ਹੋਵੇ। ਓਕੇ ਬੱਚੇ? ਹਾਂਜੀ ਮੈਮ। ਓਕੇ ਜੀ, ਨੈਕਸਟ ਹੈਗੇ ਜੀ ਆਪਣੇ 33 to 37 ਨੇ ਜੀ। ਆਪਾਂ ਨੂੰ A to E ਐਂਡਿੰਗ ਦਿੱਤੀ ਹੋਈ ਨੇ ਆਪਣੇ ਸੈਂਟੈਂਸ ਦੀਆਂ, ਉਦੋਂ ਪਹਿਲਾਂ ਆਪਾਂ ਨੂੰ ਸੈਂਟੈਂਸ ਦਿੱਤੇ ਹੋਇਆ। ਇਹਦਾ ਬੱਚੇ ਪਤਾ ਕੀ ਆ, ਇਹ ਥੋੜੇ ਜਿਹੇ ਨਾ ਉਲਝੇ ਹੋਣਾ, ਇਹਦੇ ਵਿੱਚ ਉਲਝਣ ਵਾਲੇ ਨਹੀਂ ਕਹਿ ਰਹੀ ਮੈਂ, ਬਟ ਧਿਆਨ ਨਾਲ ਕਰਿਓ ਕਿਉਂਕਿ ਸਾਰੀਆਂ ਸਟੇਟਮੈਂਟ ਲਗਭਗ ਸੇਮ ਹੀ ਨੇ, ਠੀਕ ਹੈ ਜੀ? ਇਹਦੇ ਵਿੱਚ ਆਪਾਂ ਨੂੰ ਜਿਹੜੇ ਨਾਮ ਦਿੱਤੇ ਹੋਏ ਨੇ, ਜੇਨ ਪਿਗਟ ਜਾਂ ਹੋਰ ਸਾਇੰਟਿਸਟ ਵਗੈਰਾ ਨੇ, ਸਾਇਲੇਬਨ ਸਿਰੋਸ, ਇਦਾਂ ਦੀਆਂ ਕੀਵਰਡਸ ਵਧੀਆ ਨੇ, ਤੁਹਾਨੂੰ ਲੱਭਣੇ ਵੀ ਸੌਖੇ ਆ, ਜਲਦੀ ਅੰਡਰਲਾਈਨ ਹੋ ਜਾਣਗੇ। ਕੁਐਸਚਨ ਰੀਡ ਕਰਿਓ, ਉਹਨੂੰ ਸਮਝਿਓ, ਤੇ ਜਿੱਥੋਂ ਉਹਦੀ ਤੁਸੀਂ ਲੋਕੇਸ਼ਨ ਲੱਭੀ ਉੱਥੇ ਜਾ ਕੇ ਉਹਨੂੰ ਪੜ੍ਹਿਓ। ਜੇ ਤੁਹਾਨੂੰ ਇਹਨਾਂ ਆਪਸ਼ਨ ਚੋਂ ਲੱਗਦਾ, ਏਦਾਂ ਵੀ ਕਰ ਸਕਦੇ ਹੋ ਬੱਚੇ, ਜੇ ਤੁਹਾਨੂੰ ਸਿੱਧੀ ਆਪਸ਼ਨ ਨਹੀਂ ਮਿਲ ਰਹੀ ਨਾ, ਤਾਂ ਤੁਸੀਂ ਆਪਸ਼ਨਸ ਐਲੀਮੀਨੇਟ ਕਰਕੇ ਕਰਿਓ ਕਿ ਆਹ ਵਾਲਾ 33 ਤੇ ਮੰਨ ਲਓ A ਵੀ ਨਹੀਂ ਆਉਂਦਾ, B ਵੀ ਨਹੀਂ ਆਉਂਦਾ, C ਵੀ ਨਹੀਂ ਆਉਂਦਾ, E ਵੀ ਨਹੀਂ ਆਉਂਦਾ, ਤਾਂ ਆਪਣੇ ਕੋਲੇ ਬਚੀ ਕੀ D। ਇਟ ਮੀਨਸ A ਦਾ 33 ਦਾ ਆਨਸਰ ਕੀ ਆਊਗਾ ਜੀ ਆਪਣਾ D, ਠੀਕ ਹੈ ਜੀ? ਏਦਾਂ ਐਲੀਮੀਨੇਟ ਕਰਕੇ ਕਰ ਲਿਓ ਜਿਹੜੇ ਕੁਐਸਚਨ ਦੇ ਵਿੱਚ ਜ਼ਿਆਦਾ ਡਾਊਟ ਲੱਗੇ। ਓਕੇ ਬੱਚੇ? ਹਾਂਜੀ ਮੈਮ। ਓਕੇ ਓਕੇ ਬੱਚੇ, ਦੇਖੋ ਜੀ ਫਿਰ 38 to 40 ਇਹ ਹੈਗੇ ਜੀ ਆਪਣੇ MCQ। ਇਹਦਾ ਤੁਹਾਨੂੰ ਦੱਸਿਆ ਸੀ ਕਿ ਕਦੇ ਵੀ ਆਪਸ਼ਨਸ ਨਹੀਂ ਪੜ੍ਹਨੀਆਂ, ਜਸਟ ਕੁਐਸਚਨ ਰੀਡ ਆਊਟ ਕਰਨਾ, ਉਹਨੂੰ ਸਮਝਣਾ। ਦੇਖੋ ਆਹ ਵਾਲੇ ਤਾਂ ਬਹੁਤ ਸੌਖੇ ਹੁੰਦਾ ਬੱਚੇ, ਜਿਹਦੇ ਵਿੱਚ ਆਪਾਂ ਨੂੰ ਪੈਰਾਗ੍ਰਾਫ ਗਿਵਨ ਹੋਵੇ, ਕਿਉਂਕਿ ਆਪਾਂ ਸਿਰਫ ਉਸੇ ਪੈਰਾਗ੍ਰਾਫ ਦੇ ਵਿੱਚੋਂ ਆਨਸਰ ਲੱਭਣਾ ਹੁੰਦਾ। ਤੇ ਜਿੱਦਾਂ 38 ਆ, ਉਹਨੂੰ ਤੁਸੀਂ 3rd ਪੈਰਾਗ੍ਰਾਫ ਦੇ ਵਿੱਚ ਲੱਭਿਓ, ਕੁਐਸਚਨ ਪੜ੍ਹ ਲਿਓ, ਵਟ ਕੈਨ ਵੀ ਨੋ ਅਬਾਊਟ ਡੈਨੀਅਲ, ਕਿ ਆਪਾਂ ਡੈਨੀਅਲ ਬਾਰੇ ਕੀ ਜਾਣਦੇ ਆ। ਆਪਸ਼ਨ ਇੱਕ ਵੀ ਨਹੀਂ ਰੀਡ ਕਰਨੀ, ਕਿਉਂਕਿ ਫਿਰ ਤੁਹਾਡੇ ਦਿਮਾਗ 'ਚ ਆਪਸ਼ਨਾਂ ਘੁੰਮੀ ਜਾਣਗੀਆਂ, ਤੁਹਾਨੂੰ ਸਾਰੀਆਂ ਹੀ ਸਹੀ ਲੱਗਣਗੀਆਂ। ਜਦੋਂ ਤੁਸੀਂ ਜਾ ਕੇ ਪੈਰਾਗ੍ਰਾਫ ਪੜ੍ਹਿਆ, ਉਸ ਪੈਰਾਗ੍ਰਾਫ ਦੇ ਵਿੱਚ ਦਿੱਤਾ ਹੋਊ ਕਿ ਡੈਨੀਅਲ ਦੇ ਬਾਰੇ ਕੀ ਦਿੱਤਾ ਹੋਇਆ, ਫਿਰ ਉਹਨੂੰ ਆ ਕੇ ਆਪਸ਼ਨ ਦੇ ਨਾਲ ਮੈਚ ਕਰਨਾ, ਜਿਹੜੀ ਆਪਸ਼ਨ ਐਲੀਮੀਨੇਟ ਹੋ ਉਹਨੂੰ ਐਲੀਮੀਨੇਟ ਕਰੀ ਜਾਓ, ਐਂਡ ਤੇ ਜਿਹੜੀ ਬਚ ਜੂ ਉਹ ਤੁਹਾਡਾ ਆਨਸਰ। ਕਲੀਅਰ ਹੈ ਬੱਚੇ?
ਅਗਲਾ ਵੀ ਆਪਾਂ ਨੂੰ 4th ਪੈਰਾਗ੍ਰਾਫ ਦੇ ਵਿੱਚ ਹੈ ਤੇ ਲਾਸਟ ਆਪਾਂ ਨੂੰ 6th ਪੈਰਾਗ੍ਰਾਫ ਯਾਨੀ ਕਿ ਤੁਹਾਡੇ MCQ ਤਿੰਨੇ ਹੀ ਸੌਖੇ ਆ। ਪੈਰਾਗ੍ਰਾਫ ਗਿਵਨ ਨੇ, ਜੇ ਪੜ੍ਹੇ ਤਾਂ ਇੱਕ ਵਾਰੀ ਪੜ੍ਹੇ ਤੇ ਨਹੀਂ ਸਮਝ ਆਉਣਾ ਉਸ ਪੈਰਾਗ੍ਰਾਫ ਨੂੰ ਦੁਬਾਰਾ ਪੜ੍ਹੋ। ਠੀਕ ਹੈ ਜੀ, 2 ਵਾਰੀ ਪੜੋਗੇ 3 ਵਾਰੀ ਪੜੋਗੇ ਆਂਸਰ ਮਿਲੂਗਾ ਤਾਂ ਹੈਗਾ। ਕਲੀਅਰ ਹੈ ਬੱਚੇ? ਤਾਂ ਸਾਰੇ Yes, ਆਂਸਰ ਬਿਨਾਂ ਆਪਸ਼ਨ ਪੜ੍ਹੇ ਐਂਡ ਤੇ ਆਪਸ਼ਨਸ ਐਲੀਮੀਨੇਟ ਕਰਕੇ ਫਿਰ ਟਿਕ ਕਰਨੇ ਆ। ਓਕੇ ਆ ਜੀ? yes ma'am. ਇੱਕ ਬੱਚੇ ਟਾਈਮ ਮੈਨੇਜ ਕਰਿਓ, ਪੂਰੀ ਫਾਸਟ ਸਪੀਡ ਰੱਖਿਓ। ਠੀਕ ਹੈ ਜੀ? ਕਿਸੇ ਨੇ ਐ ਨਹੀਂ ਕਹਿਣਾ ਕਿ ਮੈਮ ਮੈਨੂੰ ਲੋਕੇਸ਼ਨ ਨਹੀਂ ਮਿਲੀ। ਡਾਊਟ ਭਾਵੇਂ 5 ਵਾਰੀ ਪੁੱਛ ਲਿਓ ਬਟ ਤੁਹਾਨੂੰ ਉਸ ਚੀਜ਼ ਦੀ ਲੋਕੇਸ਼ਨ ਮਿਲੀ ਹੋਣੀ ਚਾਹੀਦੀ ਹੈ। ਠੀਕ ਹੈ ਜੀ? ਚਾਹੇ ਕਿੰਨੇ ਮਰਜ਼ੀ ਵਾਰੀ ਕਲੀਅਰ ਕਰਵਾ ਲਈ, ਕਿਉਂਕਿ ਬੱਚੇ ਟਾਈਮ ਮੈਨੇਜਮੈਂਟ ਬਹੁਤ ਜ਼ਰੂਰੀ ਆ। ਉੱਥੇ 1 ਘੰਟੇ ਦਾ ਟਾਈਮ ਪਤਾ ਵੀ ਨਹੀਂ ਲੱਗਦਾ ਕਦੋਂ ਲੰਘ ਜਾਂਦਾ ਵਾ। ਆਪਣੇ ਸਾਹਮਣੇ ਐਡੀ ਸਕਰੀਨ ਲੱਗੀ ਹੁੰਦਾ, ਆਪਾਂ ਨੂੰ ਲੱਗਦਾ ਵੀ 1 ਘੰਟਾ ਗਾ, ਮਿੰਟਾਂ 'ਚ ਹੀ ਲੰਘ ਜਾਂਦਾ, ਆਪਾਂ ਦੇਖਦੇ ਰਹਿ ਜਾਂਦੇ ਹਾਂ। ਠੀਕ ਹੈ ਜੀ? ਆਪਾਂ 1 ਘੰਟੇ ਦੇ ਵਿੱਚ ਟ੍ਰਾਂਸਫਰ ਵੀ ਕਰਨੇ ਹੁੰਦੇ ਆ, ਲੱਭਣੇ ਵੀ ਹੁੰਦੇ ਆ, ਦੁਬਾਰਾ ਰੀਚੈਕ ਵੀ ਕਰਨੇ ਹੁੰਦੇ ਆ, ਤੇ ਇਵਨ ਟ੍ਰਾਂਸਫਰ ਵੀ ਆਪਾਂ ਕੈਪੀਟਲ ਲੈਟਰਸ 'ਚ ਕਰਨੇ ਆ। ਕਲੀਅਰ ਹੈ ਬੱਚੇ? ਇਸ ਲਈ ਟਾਈਮ ਮੈਨੇਜ ਵਧੀਆ ਕਰਿਓ। ਓਕੇ ਬੱਚੇ? ਓਕੇ ਬੱਚੇ, ਇਹ ਤੁਹਾਡਾ ਹੋਮਵਰਕ ਹੈ ਜੀ। ਇਹ ਵਾਲਾ ਪੈਸੇਜ ਜਿੱਦਾਂ ਸਮਝਾਇਆ ਉਦਾਂ ਹੀ ਸੋਲਵ ਕਰਿਓ। ਠੀਕ ਹੈ ਜੀ? Okay ma'am. ਓਕੇ ਜੀ, ਦਿਸ ਇਜ਼ ਦ ਐਂਡ ਆਫ ਯੋਰ ਕਲਾਸ। ਥੈਂਕ ਯੂ Ma'am, ਬੱਚੇ। ਹਾਂਜੀ, ਮੈਨੂੰ PDF ਸੈਂਡ ਕਰ ਦਿਓ ਜੀ। ਹੋਇਆ ਨਹੀਂ ਬੱਚੇ ਤੁਹਾਡੇ ਕੋਲ ਰੀਡਿੰਗ ਦਾ PDF? ਮੈਂ ਅੱਜ ਜੁਆਇਨ ਕਰੀ ਆ ਮੈਮ ਕਲਾਸ ਜੀ। ਓਕੇ ਜੀ ਬੱਚੇ, ਤੁਸੀਂ ਰੂਪ ਮੈਮ ਨੂੰ ਮੈਸੇਜ ਕਰ ਦਿਓ, ਉਹ ਤੁਹਾਨੂੰ ਸੈਂਡ ਕਰ ਦੇਣਗੇ ਕਿ ਮੈਮ ਮੈਨੂੰ ਰੀਡਿੰਗ ਦਾ PDF ਸੈਂਡ ਕਰ ਦਿਓ। ਠੀਕ ਹੈ ਜੀ? ਠੀਕ ਹੈ ਮੈਮ। ਓਕੇ ਜੀ। ਓਕੇ, ਦਿਸ ਇਜ਼ ਦ ਐਂਡ ਆਫ ਯੋਰ ਕਲਾਸ। ਥੈਂਕ ਯੂ ਬੱਚੇ। ਓਕੇ ਮੈਮ।